ਮੈਡਮ ਨੇ ਮੈਮ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਸ ਟੀਵੀ ਤੇ ਜੀ। ਬਹੁਤ ਬਹੁਤ ਤਾਂ ਸੋ ਅੱਜ ਜੇਕਰ ਗੱਲ ਕਰੀਏ ਤਾਂ ਨਤੀਜੇ ਸ਼ੁਰੂ ਹੋ ਜਾਣੇ ਆ ਥੋੜ੍ਹੇ ਸਮੇਂ ਤੱਕ। ਤਾਂ ਸਾਡੇ ਨਾਲ ਮੈਡਮ ਕਰਮਜੀਤ ਕੌਰ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਾਂਗੇ। ਪਿਛਲੇ ਦਿਨੀ ਜਿਹੜਾ ਕਿ ਦੁੱਖ ਸੀ ਇਸ ਪਰਿਵਾਰ ਦੇ ਉੱਪਰ ਆਇਆ, ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜਾ ਕਿ ਚਰਚਾ ਬਣੀ ਰਹੀ ਕਿ ਜਲੰਧਰ ਦਾ ਜਿਹੜਾ ਤਾਜ ਆ ਉਹ ਆਖਰ ਕਿਸ ਦੇ ਸਿਰ 'ਤੇ ਧਰਿਆ ਜਾਊਗਾ। ਤਾਂ ਸਾਡੇ ਨਾਲ ਮੈਡਮ ਨੇ ਮੈਮ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਡੋਸ ਟੀਵੀ ਤੇ ਜੀ। ਬਹੁਤ ਬਹੁਤ ਧੰਨਵਾਦ ਜੀ। ਮੈਮ ਕਿਵੇਂ ਦੇਖਦੇ ਹੋ ਅੱਜ ਜਿਹੜੇ ਨਤੀਜੇ ਹੈਗੇ ਉਹ ਕਾਊਂਟਿੰਗ ਹੋਣੀ ਸ਼ੁਰੂ ਹੋ ਜਾਣੀ ਆ, ਅਤੇ ਪਹਿਲਾਂ ਨਤੀਜੇ ਸੀ ਜਿਹੜੇ ਘਰਾਂ ਦੇ ਵਿੱਚ ਬੈਠ ਕੇ ਦੇਖਦੇ ਸੀ, ਅਤੇ ਅੱਜ ਖੁਦ ਉਹਨਾਂ ਨਤੀਜਿਆਂ ਦੇ ਵਿੱਚ ਸ਼ਾਮਲ ਹੋਣਾ ਪੈ ਰਿਹਾ। ਮੈਂ ਤੁਹਾਡੀ ਨੌਲੇਜ ਲਈ ਦੱਸਦਾ ਕਿ ਮੈਂ ਕਦੇ ਵੀ ਟੀਵੀ 'ਤੇ ਬੈਠ ਕੇ ਨਤੀਜੇ ਆਪਣੇ ਘਰ ਦੇ ਨਹੀਂ ਵੇਖਦੀ, ਔਰ ਇਹ ਜਿਹੜੀ ਮੇਰੀ ਆਦਤ ਹੈ ਉਹ ਅੱਜ ਵੀ ਹੈ। ਨਾ ਮੈਂ ਟੀਵੀ ਦੇਖਦੀ ਹਾਂ ਔਰ ਨਾ ਹੀ ਮੈਂ फ़ोन 'ਤੇ ਪੁੱਛਦੀ ਹਾਂ, ਅਤੇ ਮੈਂ ਸਿਰਫ ਆਪਣੇ ਰੂਮ 'ਚ ਰਹਿੰਦੀ ਹਾਂ ਔਰ ਮੈਂ ਪਾਠ ਕਰਦੀ ਹਾਂ, ਔਰ ਇਹ ਅੱਜ ਵੀ ਇਸੇ ਤਰ੍ਹਾਂ ਜਾਰੀ ਰਹੇਗਾ। ਜਿਨ੍ਹਾਂ ਨੇ ਆਪਣੇ ਸਟੇਸ਼ਨਰੀ ਔਰ ਐਂਟਰੀ ਪਾਸ ਵਗੈਰਾ ਸਾਡੇ ਵਰਕਰਸ ਨੇ ਲਿਜਾਣੇ ਸੀ ਉਹ ਲਿਜਾ ਚੁੱਕੇ ਨੇ, ਔਰ ਮੈਂ ਘਰ ਹਾਂ ਔਰ ਰੂਟੀਨ ਵਾਂਗ ਮੈਂ ਘਰ ਹੀ ਰਹਾਂਗੀ। ਕਾਫੀ ਚਰਚਾ ਰਹੀ ਹੈ ਜਲੰਧਰ ਸੀਟ ਦੀ, ਕਾਫੀ ਜਿਹੜਾ ਕਿ ਹਰ ਇੱਕ ਪਾਰਟੀ ਦਾ ਜ਼ੋਰ ਲੱਗਿਆ ਰਿਹਾ। ਉਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਤਾਂ ਤੁਹਾਡਾ ਵੀ ਕਾਫੀ ਜਿਹੜਾ ਕਿ ਵੋਟਾਂ ਵਾਲੇ ਦਿਨ ਕਾਫੀ ਜਿਹੜਾ ਕਿ ਕਾਂਗਰਸ ਦਾ ਰੌਲਾ ਗੋਲਾ ਰਿਹਾ ਕਿ ਬਾਹਰਲੀਆਂ ਉਸ ਤੋਂ ਪਿੰਡਾਂ ਦੇ ਵਿੱਚੋਂ ਜਿਹੜੇ ਕਿ ਹਲਕਿਆਂ ਤੋਂ ਲੋਕ ਆ ਕੇ ਬੂਥਾਂ ਦੇ ਉੱਪਰ ਬੈਠ ਗਏ, ਅਜਿਹਾ ਕੁਛ ਹੁੰਦਾ ਰਿਹਾ। ਪਰ ਅੱਜ ਜਿਹੜੇ ਨਤੀਜੇ ਆ ਉਹ ਆ ਜਾਣੇ ਆ, ਤਾਂ ਨਤੀਜਿਆਂ ਦੇ ਨਾਲ ਨਾਲ ਕੀ ਲੱਗਦਾ ਤੁਹਾਨੂੰ? ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਸਾਨੂੰ ਬਹੁਤ ਸਾਰੇ ਹੱਕ ਮਿਲੇ ਨੇ, ਔਰ ਸਾਨੂੰ ਪੂਰਾ ਹੱਕ ਹੈ ਕਿ ਅਸੀਂ ਉਹਨਾਂ ਦਾ ਇਸਤੇਮਾਲ ਕਰੀਏ, ਲੇਕਿਨ ਉਹਨਾਂ ਦੀ ਉਲੰਘਣਾ ਜਦੋਂ ਹੁੰਦੀ ਹੈ ਤਾਂ ਰੰਜ ਹੋਣਾ ਜਾਂ ਇਤਰਾਜ਼ ਹੋਣਾ ਵਾਜਿਬ ਹੈ। ਤੁਸੀਂ ਅਖੀਰਲੇ ਦਿਨ ਦੀ ਗੱਲ ਕੀਤੀ, ਇਸ 'ਚ ਕੋਈ ਸ਼ੱਕ ਨਹੀਂ ਕਿ ਰੂਲਿੰਗ ਪਾਰਟੀ ਨੇ ਜੋ ਵੀ ਪੋਸੀਬਲ ਹੱਥਕੰਡਾ ਉਹ ਵਰਤ ਸਕਦੇ ਸਨ, ਉਹਨਾਂ ਨੇ ਵਰਤਿਆ, ਜੋ ਮੰਦਭਾਗੀ ਗੱਲ ਹੈ। ਬੂਥ ਦੇ ਉੱਤੇ ਪਹਿਲੀ ਵਾਰੀ ਵੇਖਿਆ ਗਿਆ ਕਿ ਆਪਣੇ ਪਾਰਟੀ ਦੇ ਕਲਰ ਪਹਿਨ ਕੇ ਉਹ ਲਾਈਵ ਵੀ ਹੋ ਕੇ ਆਪਣੇ ਦੱਸ ਰਹੇ ਕਿ ਅਸੀਂ ਇੱਥੇ ਬੈਠੇ ਹਾਂ, ਆਪਣੀ ਫੋਟੋ ਲਾਈਵ ਕਰਕੇ ਦੱਸਦੇ ਵੇਖੇ ਗਏ, ਔਰ ਉਸ ਤੋਂ ਬਾਅਦ ਨਾਲ ਦਿਆਂ 'ਤੇ ਬੈਠ ਕੇ ਰੋਬ ਵੀ ਪਾਉਣਾ ਜਾਂ ਡਰਾਵਾ ਦੇਣਾ, ਇਹ ਪਹਿਲੀ ਵਾਰੀ ਵੇਖਿਆ ਗਿਆ ਹੈ। ਅਸੀਂ ਬਹੁਤ ਇਲੈਕਸ਼ਨਸ ਦੇਖੀਆਂ ਨੇ, ਲੇਕਿਨ ਇਸ ਤਰ੍ਹਾਂ ਦਾ ਓਛਾ ਜਿਹਾਪਣ ਅਸੀਂ ਕਦੇ ਵੇਖਿਆ ਨਹੀਂ, ਔਰ ਇਹ ਸਾਡੇ ਡੈਮੋਕ੍ਰੈਟਿਕ ਸੈਟਅਪ ਦੇ ਲਈ ਇੱਕ ਮੰਦਭਾਗੀ ਗੱਲ ਹੈ, ਜੋ ਨਾ ਹੋਣੀ ਚਾਹੀਦੀ ਹੈ, ਔਰ ਨਾ ਹੀ ਹੋਰ ਪਾਰਟੀਆਂ ਔਰ ਅਸੀਂ ਇਹਨੂੰ ਹੋਣ ਦੇਵਾਂਗੇ। ਮੈਮ ਜੇ ਗੱਲ ਕਰੀਏ, ਸੁਸ਼ੀਲ ਰਿੰਕੂ ਵੀ ਇਸੇ ਪਾਰਟੀ ਦੇ ਨਾਲ ਸੰਬੰਧਿਤ ਆਪਣਾ ਗੁਰੂ ਮੰਨਦੇ ਸੀਗੇ ਸ਼੍ਰੀ ਸੰਤੋਖ ਚੌਧਰੀ ਜੀ ਨੂੰ, ਪਰ ਤੁਹਾਡੇ ਖਿਲਾਫ ਹੀ ਇੱਕ ਇਲੈਕਸ਼ਨ ਉਹਨਾਂ ਨੇ ਲੜਨੀ ਸ਼ੁਰੂ ਕਰ ਦਿੱਤੀ ਇਸ ਵਾਰ ਜਲੰਧਰ ਦੀ। ਮੈਂ ਇਹਦੇ ਬਾਰੇ ਕੁਛ ਨਹੀਂ ਕਹਿਣਾ ਚਾਹਾਂਗੀ ਜੀ। ਉਹਨਾਂ ਨੂੰ ਅਸੀਂ ਆਪਣੇ ਬੱਚੇ ਵਾਂਗੂ ਸਮਝਦੇ ਸੀ, ਔਰ ਉਹਨਾਂ ਨੂੰ ਇੱਕ ਕਹਿ ਲਓ ਕਿ ਰਾਜਨੀਤਿਕ ਲੈਸਨਸ ਜਿਹੜੇ ਨੇ ਉਹ ਇਸ ਪਾਰਟੀ 'ਚ ਬੈਠ ਕੇ ਮਿਲੇ ਨੇ, ਔਰ ਉਹਨਾਂ ਨੇ ਆਪਣੀ MC ਤੋਂ ਲੈ ਕੇ MLA ਤੱਕ ਦੀ ਜੋ ਜਰਨੀ ਹੈ, ਯਾਤਰਾ ਹੈ, ਉਹ ਬੜੇ ਸਹਿਜੇ ਔਰ ਸਲੀਕੇ ਨਾਲ ਇੱਥੋਂ ਸਿੱਖੀ ਔਰ ਕੁਝ ਕਾਮਯਾਬੀ ਪਾਈ। ਇਹ ਉਹਨਾਂ ਦਾ ਨਿੱਜੀ ਫੈਸਲਾ ਹੈ, ਜਿਹਦੇ ਬਾਰੇ ਮੈਂ ਕੋਈ ਟਿੱਪਣੀ ਕਰਨਾ ਪਸੰਦ ਨਹੀਂ ਕਰਦੀ। ਜੇ ਗੱਲ ਕਰੀਏ ਤਾਂ ਕੱਲ੍ਹ ਜਦੋਂ ਅਸੀਂ ਇੱਥੇ ਆਏ ਘਰ ਦੇ ਵਿੱਚ, ਤਾਂ MLA ਸਾਹਿਬ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀ, ਤਾਂ MLA ਸਾਹਿਬ ਦੇ ਚਿਹਰਿਆਂ ਦੇ ਉੱਪਰ ਕੁਛ ਹੋਰ ਹੀ ਹਾਵ ਭਾਵ ਜਿਹੜੇ ਕਿ ਨਜ਼ਰ ਆ ਰਹੇ ਸੀ ਨਤੀਜਿਆਂ ਨੂੰ ਲੈ ਕੇ। ਉਹਨਾਂ ਦੇ ਕਾਫੀ ਜਿਹੜੇ ਵਰਕਰ ਸੀ ਤੁਹਾਡੇ, ਉਹ ਵੀ ਇੱਥੇ ਆਉਂਦੇ ਸੀ, ਉਹ ਵੀ ਆ ਕੇ ਹਰ ਇੱਕ ਮੁਬਾਰਕਬਾਦ ਦਿੰਦਾ ਸੀ, ਕਹਿੰਦੇ ਵੀ ਇਸ ਵਾਰ ਤਾਂ ਇਹ ਸੀਟ ਆ ਜਿਹੜੀ ਫੇਰ ਦੁਬਾਰਾ ਤੋਂ ਸਾਡੀ ਝੋਲੀ ਪੈਣ ਵਾਲੀ ਆ। ਦੇਖੋ, ਵਰਕਰਸ ਆਪਣੇ ਕੰਮ 'ਤੇ ਹੌਸਲਾ ਕਰਦੇ ਨੇ, ਇਹ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ ਕਿ ਇੱਕ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਸੀ, ਜਿਸ 'ਚ ਟੈਨਸ਼ਨ ਨਹੀਂ ਸੀਗੀ, ਕਿਉਂਕਿ ਸਾਰੀ ਸਮੁੱਚੀ ਕਾਂਗਰਸ ਹਰ ਜਗ੍ਹਾ, ਹਰ ਕਸਬੇ, ਹਰ ਗਲੀ, ਹਰ ਮੁਹੱਲੇ, ਹਰ ਸਟਰੀਟ 'ਤੇ ਤੁਹਾਨੂੰ ਨਜ਼ਰ ਆਈ,
ਔਰ ਉਹਨਾਂ ਨੇ ਮਿਹਨਤ ਕੀਤੀ ਔਰ ਮਿਹਨਤ ਕਰਕੇ ਤੁਹਾਨੂੰ ਇੱਕ ਪਤਾ ਲੱਗ ਜਾਂਦਾ ਹੈ ਕਿ ਤੁਹਾਡੇ ਪ੍ਰਤੀ ਲੋਕਾਂ ਦਾ ਕੀ ਇੰਪ੍ਰੈਸ਼ਨ ਹੈ ਔਰ ਕੀ ਤੁਹਾਨੂੰ ਰਿਐਕਸ਼ਨ ਸ਼ੋ ਕਰਦੇ ਹੈ। ਸੋ ਉਹਦੇ 'ਤੇ ਉਹ ਡਿਪੈਂਡ ਕਰਦੇ ਹੋਏ ਉਹਨਾਂ ਨੇ ਆਪਣੇ ਜਿਹੜੇ ਹੌਸਲੇ ਹੈ ਉਹ ਹੋਰ ਵਧਾਏ ਵੀ ਔਰ ਸਾਡੀ ਕਹਿ ਲਓ ਕਿ ਐਟਮੋਸਫੀਅਰ ਇੱਦਾਂ ਦਾ ਬਣਿਆ ਕਿ ਵਰਕਰਸ ਬੜੇ ਅਪਬੀਟ ਸੀ। ਸੋ ਇਹੀ ਕਾਰਨ ਰਿਹਾ ਕਿ ਉਹਨਾਂ ਦੇ ਹਾਵ ਭਾਵ ਜਿਹੜੇ ਸੀ ਉਹ ਖੁਸ਼ੀ ਭਰੇ ਦਿਖੇ। ਜਿੱਦਾਂ 2011 ਤੋਂ ਤੁਸੀਂ ਕਿਹਾ ਕਿ ਅਸੀਂ ਕੰਪੇਨਿੰਗ ਕਰਨੀ ਸ਼ੁਰੂ ਕਰਤੀ ਸੀ, ਰਿਟਾਇਰਮੈਂਟ ਤੋਂ ਬਾਅਦ ਕੰਪੇਨਿੰਗ ਦੇ ਵਿੱਚ ਆਏ ਹਾਂ, ਕਾਫੀ ਉਤਰਾਅ ਚੜਾਅ ਦੇਖੇ ਨੇ, ਪਾਰਟੀਆਂ ਦੇ ਵਿੱਚ ਆਉਂਦੇ ਰਹੇ ਨੇ, ਸਰਕਾਰਾਂ ਦੇ ਵਿੱਚ ਆਉਂਦੇ ਰਹੇ ਨੇ, ਪਰ ਇਸ ਵਾਰ ਜਿਹੜੀ ਕਿ ਇਸ ਕੰਪੇਨਿੰਗ ਦਾ ਖਾਸ ਕੀ ਰਿਹਾ ਗਾ ਜਿਹੜਾ ਕਿ ਤੁਸੀਂ ਕੰਪੇਨਿੰਗ ਦੇ ਵਿੱਚ ਗਏ ਹੋ, ਉੱਥੇ ਲੋਕਾਂ ਨੂੰ ਮਿਲੇ ਹੋ? 2011 ਤੋਂ ਬਾਅਦ ਮੈਂ ਜੋ ਪਹਿਲਾਂ ਬਿਹਾਈਂਡ ਦ ਕਰਟਨ ਰਾਜਨੀਤੀ 'ਚ ਮਦਦ ਕਰਦੀ ਸੀ ਆਪਣੇ ਪਰਿਵਾਰ ਦੀ ਔਰ ਪਾਰਟੀ ਦੀ। 2011 ਤੋਂ ਬਾਅਦ ਮੈਂ ਬਿਲਕੁਲ ਰਿਟਾਇਰਮੈਂਟ ਤੋਂ ਬਾਅਦ ਮੈਨੂੰ ਕੋਈ ਇਸ ਤਰ੍ਹਾਂ ਦੀ ਮੇਰੇ 'ਤੇ ਲਿਮਿਟੇਸ਼ਨ ਨਹੀਂ ਸੀ, ਇਸ ਕਰਕੇ ਮੈਂ ਖੁੱਲ੍ਹ ਕੇ ਪ੍ਰਚਾਰ ਦੇ ਵਿੱਚ ਆ ਗਈ, ਜਿਹਦੇ ਵਿੱਚ 2014 ਦੀ ਇਲੈਕਸ਼ਨਾਂ ਜਿਹੜੀਆਂ ਅਸੀਂ ਲੜੀਆਂ ਔਰ ਮੋਦੀ ਵੇਵ ਦੇ ਵਿੱਚ ਚੌਧਰੀ ਸਾਹਿਬ ਬਹੁਤ ਅੱਛੇ ਬਹੁਮਤ ਨਾਲ ਜਿੱਤ ਕੇ ਪਾਰਲੀਮੈਂਟ 'ਚ ਗਏ। ਫਿਰ 2019 ਦੀ ਤੋਂ ਪਹਿਲਾਂ 2017 ਵਿੱਚ ਵੀ ਮੇਰੇ ਬੇਟੇ ਨੇ ਇਲੈਕਸ਼ਨ ਲੜੀ ਔਰ ਉਹਦੇ 'ਚ ਉਹ ਥੋੜ੍ਹੀਆਂ ਵੋਟਾਂ ਤੋਂ ਰਹਿ ਗਏ। ਇਸ ਤਰ੍ਹਾਂ ਦੀ ਫੀਲਿੰਗਸ ਔਰ ਇਸ ਤਰ੍ਹਾਂ ਦੇ ਜਿਹੜੇ ਹਾਵ ਭਾਵ ਹੈ ਮੈਂ ਆਪਣੇ ਆਪ 'ਚ ਆਪਣੇ ਪਰਿਵਾਰ 'ਚ ਦੇਖੇ ਹੈ। ਉਤਾਰ ਚੜ੍ਹਾਅ ਕਹਿ ਲਓ ਇਹਨਾਂ ਨੂੰ ਔਰ ਐਕਸਪੀਰੀਅੰਸ ਵੀ ਕਹਿ ਲਓ। ਸੋ ਖੁਸ਼ੀ ਔਰ ਦੁੱਖ ਸਭ ਨੂੰ ਅਸੀਂ ਦੇਖਿਆ ਵੀ ਹੈ ਔਰ ਝੱਲਿਆ ਵੀ ਹੈ। 19 ਦੇ ਵਿੱਚ ਫਿਰ ਚੌਧਰੀ ਸਾਹਿਬ ਦੂਸਰੀ ਵਾਰ MP ਬਣੇ ਔਰ ਉਸ ਤੋਂ ਬਾਅਦ ਹੁਣ ਵਿਕਰਮਜੀਤ ਸਿੰਘ ਪੂਰੇ ਸਾਰੇ ਬਹੁਮਤ ਨਾਲ ਬਹੁਤ ਅੱਛੇ ਮਾਰਜਨ ਨਾਲ MLA ਬਣੇ। ਸੋ ਇਹ ਘਟਨਾਕ੍ਰਮ ਤਾਂ ਸਿਆਸੀ ਜ਼ਿੰਦਗੀ 'ਚ ਚੱਲਦਾ ਰਹਿੰਦਾ ਹੈ, ਲੇਕਿਨ ਅੱਜ ਜੋ ਮੈਂ ਆਪਣਾ ਦੇਖ ਰਹੀ ਹਾਂ ਉਹਦੇ 'ਚ ਵਾਜਿਬ ਹੈ ਕਿ ਮੇਰੀਆਂ ਵਿਅਕਤੀਗਤ ਫੀਲਿੰਗਸ ਹੁਣ ਅਲੱਗ ਨੇ ਥੋੜ੍ਹੀਆਂ, ਜਿਹਦੇ 'ਚ ਜ਼ਿੰਮੇਵਾਰੀ ਅੱਗੇ ਆਉਂਦੀ ਹੈ, ਜਿਹਦੇ ਵਿੱਚ ਆਪਣਾ ਨਵਾਂ ਜਿਹੜਾ ਇੱਕ ਅਧਿਆਏ ਮੇਰੀ ਡੈਸਟਨੀ ਨੇ, ਮੇਰੀ ਕਿਸਮਤ ਨੇ ਮੇਰੇ ਲਈ ਲਿਖਿਆ ਹੈ, ਉਹਦੇ 'ਤੇ ਚੱਲਣਾ, ਉਸ ਨੂੰ ਸਮਝਣਾ ਔਰ ਉਹਦੇ 'ਚ ਆਪਣੀ ਬੈਸਟ ਦੇਣ ਦਾ ਜੋ ਚੈਲੰਜ ਹੈ, ਉਸ ਤਰ੍ਹਾਂ ਦੀਆਂ ਫੀਲਿੰਗਸ ਮੇਰੇ ਅੰਦਰ ਹੈਗੀਆਂ ਨੇ। ਪਹਿਲਾਂ ਘਰ ਦੇ ਕੰਮਾਂ ਨੂੰ ਸੰਭਾਲਦੇ ਸੀ, ਜੇਕਰ ਕੋਈ ਚੌਧਰੀ ਸਾਹਿਬ ਨੂੰ ਨਹੀਂ ਮਿਲ ਪਾਉਂਦਾ ਸੀ ਉਹ ਤੁਹਾਡੇ ਕੋਲ ਆ ਜਾਂਦਾ ਸੀ, ਅਤੇ ਹੁਣ ਬਾਹਰਲੇ ਲੋਕਾਂ ਨੂੰ ਵੀ ਮਿਲਣਾ ਪਊ ਅਤੇ ਘਰ ਦੇ ਕੰਮ ਵੀ ਸੰਭਾਲਣੇ ਪੈਣੇ। ਅਤੇ ਇਹਦੇ 'ਚ ਕੁਛ ਨਵਾਂ ਨਹੀਂ ਹੈ। ਹਾਂ, ਚੌਧਰੀ ਸਾਹਿਬ ਦੀ ਕਾਟ ਹਰ ਪਲ ਖਟਕੇਗੀ ਔਰ ਦਿਲ ਨੂੰ ਦੁਖੀ ਵੀ ਕਰਦੀ ਹੈ। ਬਾਕੀ ਸਭ ਕੁਝ ਕੋਈ ਮੇਰੇ ਲਈ ਨਵਾਂ ਨਹੀਂ ਹੈ। ਜਿਵੇਂ MLA ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਦੀ ਕਾਫੀ ਮਿਹਨਤ ਆ ਜਿਹੜੀ ਕਿ ਦਿਨ ਰਾਤ ਲੱਗੇ ਰਹਿੰਦੇ ਨੇ ਪਾਰਟੀ ਪ੍ਰਤੀ। ਉਸ ਤੋਂ ਬਾਅਦ ਤੁਹਾਡੀ ਜਦੋਂ ਟਿਕਟ ਅਲਾਉਂਸ ਹੁੰਦੀ ਹੈ ਤਾਂ ਫਿਰ ਉਸ ਤੋਂ ਪਤਾ ਨਹੀਂ ਚੱਲਦਾ ਕਿ ਕਿਹੜੀਆਂ ਖੁੱਲ ਰਹੀਆਂ ਨੇ, ਉਸਦੇ ਨਾਲ ਲੀਡ ਵੇਰੀ ਕਰਦੀ ਹੈ। ਇਸੇ ਕਰਕੇ ਤੇ ਜਿਹੜਾ 1500 ਦਾ ਜਾਂ 1800 ਦਾ ਜਾਂ 2000 ਦਾ ਮਾਰਜਨ ਹੁੰਦਾ ਇਹਦਾ ਪਤਾ ਨਹੀਂ ਲੱਗਦਾ। ਕੋਈ ਵੀ ਇੱਕ ਬੂਥ ਖੁੱਲਿਆ ਤਾਂ ਉੱਥੇ ਇੱਕਦਮ ਵੋਟ ਪਰਸੈਂਟੇਜ ਪਲਟ ਗਈ ਤਾਂ 2000 ਦੀ ਲੀਡ ਤੇ ਉੱਥੇ ਕਵਰ ਹੋ ਜਾਣੀ ਹੈ। ਯਾਨੀ 2000 ਦੀ ਲੀਡ ਦਾ ਮਤਲਬ ਹੈ ਵੀ ਜੇ ਸਾਹਮਣੇ ਵਾਲੇ ਕੈਂਡੀਡੇਟ ਨੂੰ 1000 ਵੋਟ ਵੀ ਨਿਕਲ ਆਈ ਕਿਸੇ ਬੂਥ ਤੋਂ ਤਾਂ ਉਹ ਬਿਲਕੁਲ ਲੀਡ ਜ਼ੀਰੋ ਹੋ ਜਾਣੀ ਹੈ ਦੂਸਰੇ ਕੈਂਡੀਡੇਟ ਦੀ। ਸੋ ਇਸ ਤਰੀਕੇ ਨਾਲ ਇਹ ਹਾਲੇ ਬਹੁਤ ਸ਼ੁਰੂਆਤੀ ਦੌਰ ਹੈ, ਪਰ ਸ਼ੁਰੂਆਤੀ ਦੌਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਲਈ, ਸੱਤਾਧਾਰੀ ਪਾਰਟੀ ਦੇ ਲਈ ਇਹ ਚੰਗਾ ਸਾਈਨ ਹੈ ਜਾਂ ਚੰਗੀ ਖਬਰ ਹੈ ਕਿ ਸੱਤਾਧਾਰੀ ਪਾਰਟੀ ਲੀਡ ਕਰ ਰਹੀ ਹੈ। ਮਾਰਜਨ 1800-1900 ਦਾ ਹੈ ਔਰ ਥੋੜੀ ਦੇਰ ਦੇ ਵਿੱਚ ਹੋਰ ਜਿਵੇਂ ਜਿਵੇਂ ਗਿਣਤੀ ਵੋਟਾਂ ਦੀ ਵਧੇਗੀ, ਕਿਉਂਕਿ ਹਲੇ ਕਰੀਬ ਜਿਹੜੀ ਗਿਣਤੀ ਹੈ ਉਹ 60,000 ਵੋਟਾਂ ਦੀ ਹੋਈ ਹੈ, ਪਰ ਹਲੇ 7.5 ਲੱਖ ਵੋਟ ਗਿਣੀ ਜਾਣੀ, ਕਰੀਬ ਪੌਣੇ 8 ਲੱਖ ਵੋਟ ਗਿਣੀ ਜਾਣੀ ਬਾਕੀ ਹੈ ਔਰ ਉਹ ਵੋਟ ਡਿਸਾਈਡ ਕਰੇਗੀ ਕਿਸ ਪਾਸੇ ਵੱਲ ਜਿਹੜਾ ਹੈ ਇਹ
एक और खबर लेके आए आम आदमी पार्टी के लिए, एक चंगी खबर एक और आम आदमी पार्टी के लिए 1978 हो गई है वोटां दी लीड 1978 वोटां दे नाल इस समय आम आदमी पार्टी अगे है, जो लीड कट के 1500-1550 ਦੇ ਉੱਤੇ ਆ ਗਈ ਸੀ ਉਹ ਇੱਕ ਵਾਰ ਫੇਰ ਵੱਧ ਗਈ ਹੈ, ਕਰੀਬ 2000 ਵੋਟਾਂ ਦੇ ਉੱਤੇ ਪਹੁੰਚ ਗਈ ਹੈ। ਇਹ ਵੀ ਯਾਦ ਰੱਖੋ ਕਿ ਹਰ ਈਵੀਐਮ ਖੁੱਲਣ ਦੇ ਨਾਲ ਜੇ ਲੀਡ ਬਰਕਰਾਰ ਰਹਿੰਦੀ ਹੈ ਤਾਂ ਫਿਰ ਇਹ ਵੱਧਦੀ ਅਗਲੇ ਵਾਲੇ ਪਾਸੇ। ਹੁਣ ਜਿਵੇਂ ਮਿੰਟ ਨਿਕਲ ਰਹੇ ਨੇ, ਜਿਵੇਂ ਈਵੀਐਮ ਖੁੱਲ ਰਹੇ ਨੇ, ਆਪਾਂ ਰਿਜ਼ਲਟ ਵਾਲੇ ਪਾਸੇ ਵੱਧ ਰਹੇ ਹਾਂ ਕਿ ਰਿਜ਼ਲਟ ਵਾਲੇ ਪਾਸੇ ਵੱਧਦੇ ਜੇਕਰ ਇਹ ਲੀਡ 2000 3000 4000 5000 ਦੇ ਆਸ-ਪਾਸ ਬਰਕਰਾਰ ਰੱਖਣ ਦੇ ਵਿੱਚ ਆਮ ਆਦਮੀ ਪਾਰਟੀ ਕਾਮਯਾਬ ਰਹੀ ਤਾਂ ਜਿਵੇਂ ਪਿੱਛੇ ਟਾਈਮ ਜਾਂਦਾ ਰਹੇਗਾ। ਹੁਣ 9:20 ਦੇ ਆਸ-ਪਾਸ ਟਾਈਮ ਹੋਇਆ, 10:20 11:20 ਦੇ ਆਸ-ਪਾਸ ਜੇ ਲੀਡ ਬਰਕਰਾਰ ਰਹਿੰਦੀ ਹੈ ਤਾਂ ਫਿਰ ਉੱਥੋਂ ਵਾਪਸੀ ਕਰਨਾ ਮੁਸ਼ਕਿਲ ਹੁੰਦਾ ਰਹੇਗਾ ਕਿਸੇ ਵੀ ਸਿਆਸੀ ਆਗੂ ਦੇ ਲਈ। ਤਾਂ ਇਸ ਕਰਕੇ ਲੀਡ ਨੂੰ ਲੈ ਕੇ ਜਾਣਕਾਰੀ ਦੇ ਰਹੇ ਆਮ ਆਦਮੀ ਪਾਰਟੀ ਦੇ ਸੁਸ਼ੀਲ ਰਿੰਕੂ 1570 ਵੋਟਾਂ ਦੇ ਨਾਲ ਅੱਗੇ, 120 ਅੱਗੇ ਅਪਡੇਟ ਆ ਚੁੱਕੇ ਹੈ। ਅਪਡੇਟ ਇਹ ਹੈ ਕਿ ਕਰੀਬ 1900 ਵੋਟਾਂ 1900 ਵੋਟਾਂ ਦੇ ਨਾਲ ਇਸ ਸਮੇਂ ਅੱਗੇ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ, ਜੋ ਸਾਡੇ ਕੋਲ ਜਾਣਕਾਰੀ 1978 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਅੱਗੇ ਨੇ। ਤਾਂ 1978 ਦੀ ਲੀਡ ਹੈ ਆਮ ਆਦਮੀ ਪਾਰਟੀ ਦੇ, ਆਮ ਆਦਮੀ ਪਾਰਟੀ ਦੀ ਸੁਸ਼ੀਲ ਕੁਮਾਰ ਰਿੰਕੂ ਅੱਗੇ ਚੱਲ ਰਹੇ ਨੇ। ਇਹ ਈਸੀਜੀ ਹੈ, ਈਸੀਜੀ ਸਪਾਈਕ ਹੁੰਦਾ ਉਸੇ ਤਰੀਕੇ ਨਾਲ ਜਿਹੜੇ ਸਿਆਸੀ ਆਗੂ ਹੁੰਦੇ ਨੇ, ਰਾਜਨੀਤਿਕ ਪਾਰਟੀਆਂ ਦੇ ਨੇਤਾ ਹੁੰਦੇ ਨੇ, ਉਮੀਦਵਾਰ ਹੁੰਦੇ ਨੇ, ਜਿਸ ਦੀਆਂ ਨਜ਼ਰਾਂ ਟਿੱਕੀਆਂ ਹੁੰਦੀਆਂ ਨੇ, ਉਹਨਾਂ ਸਭ ਦੇ ਲਈ ਇੱਕ ਈਸੀਜੀ ਦੀ ਤਰ੍ਹਾਂ ਹੀ ਨਤੀਜੇ ਜਿਹੜੇ ਆ ਉਹ ਚੱਲਦੇ ਆ, ਕਿਉਂਕਿ 2000 ਦੀ ਲੀਡ ਹੈ, 1900 ਦੀ ਲੀਡ ਹੈ, 1800 ਦੀ ਲੀਡ ਹੈ। ਜਿਸ ਵੇਲੇ ਲੋਕ ਸਭਾ ਦੇ ਵਿੱਚ 8 ਲੱਖ 9 ਲੱਖ 10 ਲੱਖ ਵੋਟਾਂ ਦੀ ਗਿਣਤੀ ਹੋਣੀ ਹੋਵੇ, ਉਸ ਵੇਲੇ ਇਹ ਜਿਹੜੀਆਂ ਲੀਡ ਹੈ ਇਹ ਮਾਰਜਨ ਬਹੁਤ ਘੱਟ ਰਹਿ ਜਾਂਦੇ ਨੇ, ਬਹੁਤ ਉਨੀ ਦੇਰ ਸਪਾਈਕ ਚੱਲਦਾ ਹੈ ਜਾਂ ਉਨੀ ਦੇਰ ਬੰਦੇ ਦਾ ਜਿਹੜੀ ਧੜਕਣ ਹੈ ਉਹ ਵਧੀ ਰਹਿੰਦੀ ਹੈ। ਪਰ ਇੱਥੇ ਇੱਕ ਬੜਾ ਦਿਲਚਸਪ ਨਤੀਜਾ ਗੌਰਵ ਦੇਖਣ ਨੂੰ ਮਿਲ ਰਿਹਾ ਔਰ ਵਾਕਈ ਮਤਲਬ ਈਸੀਜੀ ਦੇ ਹਾਲੇ ਤੱਕ ਸਾਰੇ ਜਿਹੜੀ ਚੱਲ ਰਹੀ ਹੈ। ਮੈਨੂੰ ਲੱਗ ਰਿਹਾ ਕਿ ਨਾਲ ਸੁਣ ਰਹੇ ਨੇ ਸਾਰੇ ਜਿਹੜੇ ਦਰਸ਼ਕ, ਖਾਸ ਤੌਰ ਤੇ ਆਮ ਆਦਮੀ ਪਾਰਟੀ ਕਾਂਗਰਸ ਵਾਲੇ, ਕਿ ਅਗਲਾ ਰੁਝਾਨ ਕਿੰਨਾ ਆਏਗਾ। ਘੱਟ ਜਵੇ 400 ਦੀ ਵੋਟ ਜਾਂ ਲੀਡ ਘੱਟ ਜਵੇ, ਕਾਂਗਰਸ ਵਾਲੇ ਸੋਚ ਰਹੇ ਹੋਣਗੇ ਤੇ ਕਾਂਗਰਸ ਵਾਲੇ ਆਮ ਆਦਮੀ ਪਾਰਟੀ ਵਾਲੇ ਸੋਚ ਰਹੇ ਹੋਣਗੇ ਕਿ ਅਗਲਾ ਰੁਝਾਨ ਆਵੇ ਜਦੋਂ ਗੌਰਵ ਜੀ ਦੇ ਬੋਲਣ ਤੱਕ 500 ਦੀ ਲੀਡ ਵੱਧ ਗਈ ਹੋਵੇ। ਤਾਂ ਇਸੇ ਤਰੀਕੇ ਨਾਲ ਅਸੀਂ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ ਔਰ ਹਰ ਰਾਊਂਡ ਅੱਗੇ ਵੱਧ ਰਹੀ ਹੈ ਕਾਊਂਟਿੰਗ ਔਰ ਲੀਡ ਇਸ ਸਮੇਂ ਆਮ ਹੌਸਲਾ ਰੱਖੋ, ਥੋੜਾ ਜਿਹਾ ਅਜੇ ਜਸ਼ਨ ਮਨਾਉਣ ਦਾ ਇੰਤਜ਼ਾਰ ਕਰੋ, ਕਿਉਂਕਿ ਚਾਹੇ ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਅਕਾਲੀ ਦਲ ਹੈ ਜਾਂ ਫਿਰ ਬੀਜੇਪੀ ਹੈ, ਸਭ ਨੂੰ ਆਪਣੀ ਜਿੱਤ ਦਾ ਜ਼ਰੂਰ ਯਕੀਨ ਹੈ। ਪਰ ਵੱਖ-ਵੱਖ ਹਲਕਿਆਂ ਦਾ ਵੀ ਜ਼ਿਕਰ ਹੋ ਰਿਹਾ ਹੋਵੇਗਾ ਕਿ ਫਲਾਣਾ ਹਲਕਾ ਖੁੱਲ ਗਿਆ, ਕੋਈ ਗੱਲ ਨਹੀਂ, ਸਾਨੂੰ ਦੂਜੇ ਹਲਕੇ 'ਚ ਉਮੀਦ ਹੈ। ਇੱਕ ਹਲਕੇ ਦੇ ਵਿੱਚ ਕਰੀਬ 1.5 ਲੱਖ ਵੋਟ ਹੁੰਦੀ ਹੈ ਔਰ ਜੇ 60% ਦੇ ਹਿਸਾਬ ਨਾਲ 55% ਦੇ ਹਿਸਾਬ ਦੇ ਨਾਲ ਅਸੀਂ ਦੇਖੀਏ ਤਾਂ ਤੁਸੀਂ ਕਹਿ ਸਕਦੇ ਹੋ 1 ਲੱਖ ਦੇ ਕਰੀਬ VOTING ਪੋਲ ਹੋਈ ਹੋਵੇਗੀ। ਤਾਂ ਉਸ ਦਾ ਸਿੱਧਾ ਜਿਹਾ ਮਤਲਬ ਹੈ ਕਿ ਜੇ ਇੱਕ ਵਿਧਾਨ ਸਭਾ ਹਲਕਾ ਕੋਈ ਲੀਡ ਲੈਣ ਦੇ ਵਿੱਚ ਕਾਮਯਾਬ ਹੋ ਜਾਂਦਾ ਤਾਂ ਫਿਰ ਉਸ ਦਾ ਅਸਰ ਨਜ਼ਰ ਆਏਗਾ। ਜਿਵੇਂ ਸੁਸ਼ੀਲ ਰਿੰਕੂ ਬਹੁਤ ਚੈਲੰਜ ਕਰਦੇ ਹੋਏ ਨਜ਼ਰ ਆਏ ਸੀ ਕਿ ਖਾਸ ਤੌਰ ਤੇ ਜਲੰਧਰ ਵੈਸਟ ਇਲਾਕੇ ਦੇ ਵਿੱਚ ਫਿਰ ਲੀਡ ਵਧੀ ਹੈ 2008 ਵੋਟਾਂ ਦੇ ਨਾਲ ਸੁਸ਼ੀਲ ਰਿੰਕੂ ਅੱਗੇ ਹੋ ਗਏ ਨੇ। 2008 500 ਦਾ ਫਿਰ ਵਾਧਾ ਮਿਲਿਆ। 2008 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਅੱਗੇ ਚੱਲ ਰਹੇ ਨੇ ਕਾਂਗਰਸ ਦੇ ਉਮੀਦਵਾਰ ਕਰਮਜੀਤ ਕੌਰ ਚੌਧਰੀ ਤੋਂ। ਗੌਰਵ ਜੀ ਬਿਲਕੁਲ 2000 ਦਾ ਇੱਕ ਵਾਰੀ ਫਿਰ ਜੋ ਮੈਂ ਜ਼ਿਕਰ ਕਰ ਰਿਹਾ ਸੀ ਕਿ ਆਮ ਆਦਮੀ ਪਾਰਟੀ ਵਾਲੇ ਬੈਠ ਕੇ ਇਸ ਸਮੇਂ ਜ਼ਰੂਰ ਸੁਣ ਰਹੇ ਤੇ ਸੋਚ ਰਹੇ ਹੋਣਗੇ ਕਿ ਜਦੋਂ ਵੀ ਬੋਲਣਗੇ ਲੀਡ ਸਾਡੇ ਵਾਲੇ ਪਾਸੇ ਆਉਂਦੀ ਹੈ ਕਿ ਨਹੀਂ ਆਉਂਦੀ। ਗੌਰਵ ਇੱਕ ਹੋਰ ਵੱਡਾ ਸਪਾਈਕ 3579 ਵੋਟਾਂ ਦੀ ਲੀਡ ਹੋ ਗਈ ਹੈ ਸੁਸ਼ੀਲ ਕੁਮਾਰ ਰਿੰਕੂ ਦੀ। 3579 ਵੋਟਾਂ ਦੀ ਲੀਡ ਆਮ ਆਦਮੀ ਪਾਰਟੀ ਦੇ ਲਈ ਚੰਗੀ ਖਬਰ ਹੈ, ਸੱਤਾਧਾਰੀ ਪਾਰਟੀ ਦੇ ਲਈ ਚੰਗੀ ਖਬਰ ਹੈ। 3579 ਦੀ ਲੀਡ ਹੋ ਗਈ ਹੈ ਸੁਸ਼ੀਲ ਕੁਮਾਰ ਰਿੰਕੂ ਦੀ ਔਰ ਲਾਜ਼ਮੀ ਤੌਰ ਤੇ ਕਿਉਂਕਿ 3500 ਸਿੱਧਾ 1500 ਜੋ ਜ਼ਿਕਰ ਕਰ ਰਹੇ ਸੀ ਵਿਜੇ ਕਿ ਜਦੋਂ ਕੋਈ ਈਵੀਐਮ ਖੁੱਲੇਗੀ ਜੇ ਸਿੱਧੀਆਂ ਸਾਰੀਆਂ ਵੋਟਾਂ 1000 1500 ਇੱਕ ਵਾਲੇ ਪਾਸੇ ਜਾ ਕੇ ਪੈ ਗਈਆਂ
ਤਾਂ ਫਿਰ ਲੀਡ ਡਬਲ ਹੋ ਸਕਦੀ ਹੈ, ਜ਼ੀਰੋ ਹੋ ਸਕਦੀ ਹੈ। ਤਾਂ ਵੱਡਾ ਮੁਕਾਬਲਾ ਇਸ ਸਮੇਂ ਸਿੱਧੀ ਟੱਕਰ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ। ਜਿਹੜੇ ਦਰਸ਼ਕ ਹੁਣੇ ਜੁੜੇ ਨੇ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਲੀਡ ਵੱਧ ਕੇ 3500 ਵੋਟਾਂ ਦੀ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਦੀ। ਸੁਸ਼ੀਲ ਕੁਮਾਰ ਰਿੰਕੂ ਲਗਾਤਾਰ ਲੀਡ ਕਰ ਰਹੇ ਨੇ ਔਰ ਲੀਡ ਉਹਨਾਂ ਦੀ ਬਰਕਰਾਰ ਹੈ। बेशक लीड एक बार कट के 1500 तक पहुंच गई सी, उस तो बाद लगातार लीड अगे वधी और 3500 वोटां तक 3579 वोटां तक लीड पहुंच चुकी है आम आदमी पार्टी दी। सुशील कुमार रिंकू आम आदमी पार्टी के समर्थक उन्हां दे लई इस समय की वड्डी खबर जरूर है। कांग्रेस दूजे नंबर ते, अकाली दल बसपा दे उम्मीदवार तीजे नंबर ते, बीजेपी दा उम्मीदवार चौथे नंबर ते। विजय बिल्कुल बिल्कुल 3579 दी लीड, 3579 दा आंकड़ा समझ सकते हैं। 3579 दा आंकड़ा काफी वड्डा, खास करके जो नैक टू नैक फाइट होवे, बिल्कुल फसवा मुकाबला होवे, उस वेले 3579 का जिहड़ा आंकड़ा है वो अपने आप दे विच बहुत मायने रखता है। और सुशील कुमार रिंकू दे लई एक राहत भरी खबर जरूर है, एक राहत भरा आंकड़ा है कि 3579 वोटां दी लीड सुशील कुमार रिंकू नूं मिली है। अपडेट बहुत अहम हो जाता है। अपडेट इस समय लीड होर वध गई है, 3579 तो 3821 वोटां दी लीड हो चुकी है। ਤਾਂ ਸਾਡੇ ਸਹਿਯੋਗੀ ਸੁਰਿੰਦਰ ਕੰਬੋਜ ਇਹ ਲਗਾਤਾਰ ਅਪਡੇਟ ਪਹੁੰਚਾ ਰਹੇ ਨੇ। ਸਭ ਤੋਂ ਤੇਜ਼ ਇਸ ਸਮੇਂ ਸੁਰਿੰਦਰ ਕੰਬੋਜ ਸਾਡੇ ਸਹਿਯੋਗੀ ਜੋ ਜਲੰਧਰ ਦੇ ਵਿੱਚ ਕਾਊਂਟਿੰਗ ਸੈਂਟਰ ਦੇ ਵਿੱਚ ਮੌਜੂਦ ਨੇ, ਲਗਾਤਾਰ ਮੈਸੇਜ ਕਰ ਰਹੇ ਨੇ ਸਾਡੇ ਤੱਕ। ਇਸ ਕਰਕੇ ਨਿਊਜ਼ 18 ਪੰਜਾਬ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਏਗਾ। ਬਿਲਕੁਲ ਹੋਰ ਅਪਡੇਟ ਆ ਗਿਆ। ਲੀਡ ਜਿਹੜੀ ਹੈ 4007 ਤੇ ਚਲੀ ਗਈ ਹੈ। ਅਪਡੇਟ ਸਾਡੇ ਕੋਲੇ ਜਿਵੇਂ ਹੀ ਆ ਰਹੀਆਂ ਨੇ ਅਸੀਂ ਪਲ ਪਲ ਦੀ ਅਪਡੇਟ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ, ਇੱਕ ਇੱਕ ਮਿੰਟ ਦੇ ਵਿੱਚ। ਗੌਰਵ ਸਭ ਤੋਂ ਇੰਪੋਰਟੈਂਟ ਇਹ ਹੋ ਗਿਆ ਕਿ ਇੱਕ ਇੱਕ ਮਿੰਟ ਦੇ ਵਿੱਚ ਨਤੀਜੇ ਬਦਲਣ ਲੱਗੇ ਨੇ। 1 ਮਿੰਟ ਪਹਿਲਾਂ 3800 ਦੀ ਲੀਡ, ਅਗਲੇ 1 ਮਿੰਟ ਦੇ ਵਿੱਚ 4007 ਦੀ ਲੀਡ। ਜੀ ਬਿਲਕੁਲ, ਜੋ ਅਸੀਂ ਜ਼ਿਕਰ ਕਰ ਰਹੇ ਹਾਂ ਨਵਿੰਦਰ ਬਰਾੜ, ਪੰਕਜ ਕਪਾਹੀ, ਸੁਰਿੰਦਰ ਕੰਬੋਜ ਇਸ ਸਮੇਂ ਕਾਊਂਟਿੰਗ ਸੈਂਟਰ ਦੇ ਉੱਤੇ ਮੌਜੂਦ ਨੇ। ਸਭ ਤੋਂ ਭਰੋਸੇਮੰਦ ਟੀਮ ਸਾਡੇ ਕੋਲ ਮੌਜੂਦ ਹੈ ਜੋ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਔਰ 4000 ਵੋਟਾਂ ਦੀ ਲੀਡ ਕੀ ਇਹ ਟੁੱਟੇਗੀ, ਕੀ ਇਹ ਲੀਡ ਤੋੜਨ ਦੇ ਵਿੱਚ ਕਾਮਯਾਬ ਰਹਿਣਗੇ? ਹਲਚਲ ਇਸ ਸਮੇਂ ਕਾਊਂਟਿੰਗ ਸੈਂਟਰ ਦੇ ਬਾਹਰ। ਪੰਕਜ ਦਾ ਰੁਖ ਕਰਾਂਗੇ। ਪੰਕਜ, ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ ਤਾਂ ਜ਼ਰੂਰ ਸਾਡੇ ਤੱਕ ਆਵਾਜ਼ ਪਹੁੰਚਾਉਣਾ ਕਿ ਇਸ ਸਮੇਂ ਉੱਥੇ ਕੀ ਕੁਝ ਹਲਚਲ ਹੈ। ਅਸੀਂ ਜਲੰਧਰ ਦਾ ਰੁਖ ਕਰਾਂਗੇ ਪਰ ਅਸੀਂ ਵੋਟਿੰਗ ਕਾਊਂਟਿੰਗ ਉਸ ਦੇ ਉੱਤੇ ਜ਼ਿਆਦਾ ਫੋਕਸ ਕਰ ਰਹੇ ਹਾਂ ਕਿ ਪੋਲੀਟੀਕਲ ਸਟੇਟਮੈਂਟ ਦੇ ਨਾਲ ਕਾਊਂਟਿੰਗ ਸੈਂਟਰ ਦੇ ਉੱਤੇ ਵੀ ਜ਼ਰੂਰ ਨਜ਼ਰ ਰੱਖੋ। पंकज सानू स्क्रीन दे विच नजर आ रहे ने। पंकज, आवाज पहुंच रही है तो हाथे लाना, जिवें तुहाडे तक आवाज पहुंचेगी हाथे लाना। अपडेट असीं तुहाडे तो लैण आवांगे क्योंकि साडे कोल इस समय जो जानकारी है कि करीब 4000 वोटां दा फर्क है। पंकज, ओवर टू यू। बिल्कुल बिल्कुल 4007 वोटां तो सुशील रिंकू अगे चल रहे और भाजपा तीसरे नंबर ते चल रही है, कांग्रेस दूसरे नंबर ते चल रही। 4007 नकोदर वाले पासे की जानकारी मिल रही है कि नकोदर तो ये ਜਿਹੜੇ रुझान ने सामने आए ने। नकोदर तो ਵਿੱਚ ਹੀ 4007 ਜਿਹੜੇ ਹੁਣ ਤੱਕ ਜਿਹੜੇ ओवरऑल है सुशील रिंकू अगे चल रहे। तस्वीर एक बार मैं दिखाना चाहूँगा कि इस ਵੇਲੇ क्योंकि नीटू शटरां वाले इत्थे पहुंचे ने ਤਾਂ ਉਸ ਦੀ ਕਾਫੀ ਜ਼ਿਆਦਾ ਹਲਚਲ ਦੇਖਣ ਨੂੰ ਮਿਲੀ ਹੈ ਕਿਉਂਕਿ ਪਿਛਲੀ ਵਾਰ ਜਦੋਂ ਚੋਣ ਹੋਈ ਸੀ ਤਾਂ ਕਾਫੀ ਮਜ਼ਾਕ ਦਾ ਪਾਤਰ ਨੀਟੂ ਸ਼ਟਰਾਂ ਵਾਲਾ ਬਣਿਆ ਸੀਗਾ। ਔਰ ਇਸ ਵਾਰ ਖਾਸ ਤੌਰ ਦੇ ਉੱਤੇ ਜਿੱਥੇ ਅਕਾਲੀ ਦਲ, ਬੀਜੇਪੀ, ਆਮ ਆਦਮੀ ਪਾਰਟੀ, ਕਾਂਗਰਸ ਲਗਾਤਾਰ ਪ੍ਰਚਾਰ ਕਰ ਰਹੀ ਸੀ ਔਰ ਇਸ ਵੇਲੇ ਜੋ ਸ਼ੁਰੂਆਤੀ ਰੁਝਾਨ ਨੇ ਲਗਾਤਾਰ तमाम ਮੰਤਰੀ ਵੀ ਜਿਹੜੇ ਨੇ ਉਹ ਨਿਊਜ਼ 18 ਦੇਖ ਰਹੇ ਨੇ ਔਰ ਲਗਾਤਾਰ ਹਲਚਲ ਦੇਖ ਰਹੇ ਨੇ। 4636 ਦੀ ਲੀਡ ਆ ਰਹੀ ਹੈ। 4636 ਦੀ ਇੱਕ ਹੋਰ ਮੈਸੇਜ 4636 ਦੀ ਲੀਡ ਸੁਸ਼ੀਲ ਰਿੰਕੂ। ਬਿਲਕੁਲ ਬਿਲकुल इस ਵੇਲੇ 4636 ਸੁਸ਼ੀਲ ਰਿੰਕੂ ਜਿਹੜੇ ਨੇ ਉਹ ਪਹਿਲੇ ਨੰਬਰ ਤੇ 4636 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਤਾਂ ਇਸ ਵੇਲੇ ਸੁਸ਼ੀਲ ਰਿੰਕੂ ਆਪ ਤਾਂ ਨਹੀਂ ਪਹੁੰਚੇ, ਘਰੋਂ ਹੀ ਲਗਾਤਾਰ ਆਪਰੇਟ ਕਰ ਰਹੇ ਨੇ, ਲੇਕਿਨ ਇੱਕ ਸੁਸ਼ੀਲ ਰਿੰਕੂ ਦੇ ਲਈ ਚੰਗੀ ਖਬਰ ਜ਼ਰੂਰ ਹੈ। ਇਸ ਵੇਲੇ ਮੁੱਖ ਮੰਤਰੀ ਵੀ ਟੀਵੀ ਦੇਖ ਰਹੇ ਨੇ, ਲਗਾਤਾਰ ਇਸ ਵੇਲੇ ਹਲਚਲ ਵਧੀ ਹੋਈ ਹੈ ਕਿਉਂਕਿ ਜਿਮਨੀ ਚੋਣ ਸੰਗਰੂਰ ਤੋਂ ਬਾਅਦ ਹੋਰ ਗੱਲ ਜਿਹੜੀ ਤੁਸੀਂ ਕੀਤੀ, ਇੱਕ ਹੋਰ ਜਿਹੜੀ ਅਪਡੇਟ ਤੁਸੀਂ ਦਿੱਤੀ ਕਿ ਬੀਜੇਪੀ ਤੀਜੇ ਨੰਬਰ ਤੇ ਹੋ ਗਈ ਹੈ, ਅਕਾਲੀ ਦਲ ਚੌਥੇ ਤੇ ਚਲਾ ਗਿਆ, ਯਾਨੀ ਇੱਕ ਮੁਕਾਬਲਾ ਪੈਰਲਲ ਬੀਜੇਪੀ ਤੇ ਅਕਾਲੀ ਦਲ 'ਚ ਵੀ ਚੱਲ ਰਿਹਾ ਹੈ। ਬਿਲਕੁਲ ਤੀਸਰੇ ਅਤੇ ਚੌਥੇ ਨੰਬਰ ਦੀ ਫਾਈਟ ਜਿਹੜੀ ਆ ਉਹ ਅਕਾਲੀ ਦਲ ਅਤੇ ਬੀਜੇਪੀ ਦੇ ਵਿਚਾਲੇ ਚੱਲ ਰਹੀ ਹੈ। ਕਦੀ ਅਕਾਲੀ ਦਲ ਅੱਗੇ ਚੱਲਦਾ, ਕਦੀ ਬੀਜੇਪੀ ਅੱਗੇ ਚੱਲਦਾ ਕਿਉਂਕਿ ਸ਼ਹਿਰਾਂ ਦੇ ਵੇਲੇ ਪਾਸੇ ਜਦੋਂ ਰੁਝਾਨ ਸ਼ੁਰੂ ਆਣੇ ਹੁੰਦੇ ਨੇ ਤਾਂ ਉਸ ਵੇਲੇ ਬੀਜੇਪੀ ਅੱਗੇ ਬਾਜੀ ਮਾਰ ਲੈਂਦਾ ਹੈ ਔਰ ਜਿਵੇਂ ਪਿੰਡ ਦੇ ਰੁਝਾਨ ਆਉਂਦੇ ਨੇ ਤਾਂ ਉਸ ਵੇਲੇ ਅਕਾਲੀ ਦਲ ਅੱਗੇ ਵੱਧਦਾ ਹੋਇਆ ਨਜ਼ਰ ਆਉਂਦਾ। ਔਰ ਇਸ ਵੇਲੇ 4636 ਵੋਟਾਂ ਦੇ ਨਾਲ ਸੁਸ਼ੀਲ ਰਿੰਕੂ ਅੱਗੇ ਨੇ। ਔਰ ਓਵਰਆਲ ਸਥਿਤੀ ਦੀ ਗੱਲ ਕੀਤੀ ਜਾਵੇ ਜੋ ਸੁਰਿੰਦਰ ਕੰਬੋਜ ਨੇ ਜਾਣਕਾਰੀ ਦਿੱਤੀ, ਆਮ ਆਦਮੀ ਪਾਰਟੀ ਨੂੰ ਹੁਣ ਤੱਕ 40,930 ਵੋਟਾਂ ਪਈਆਂ ਨੇ, ਕਾਂਗਰਸ ਨੂੰ 37,053 ਵੋਟਾਂ ਪਈਆਂ ਨੇ ਤੇ ਬੀਜੇਪੀ ਨੂੰ 22,561 ਵੋਟਾਂ ਜਿਹੜੀਆਂ ਪਈਆਂ ਔਰ ਅਕਾਲੀ ਦਲ ਨੂੰ 19,151 ਵੋਟ ਜਿਹੜੀ ਹੈ ਉਹ ਹੁਣ ਤੱਕ ਪਈ ਹੈ। ਜੋ ਸ਼ੁਰੂਆਤੀ ਰੁਝਾਨ ਸਾਹਮਣੇ ਆਏ ਨੇ ਉਸ ਦੇ ਵਿੱਚ 40,930 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੁਸ਼ੀਲ ਰਿੰਕੂ ਪਹਿਲੇ ਨੰਬਰ ਤੇ ਨੇ। ਵਿਜੇ ਜੀ ਪੰਕਜ 4600 ਦੀ ਲੀਡ ਪੰਕਜ ਦੱਸ ਰਹੇ ਸੀ ਕੁਝ ਜਿਹੜੀ ਫਾਈਨਲ ਫਿਗਰ ਆਈ ਹੈ ਗੌਰਵ 40,930
ਫਿਰ 37053, ਫਿਰ 22561 ਬੀਜੇਪੀ ਤੇ ਅਕਾਲੀ ਦਲ 19151 ਬੀਜੇਪੀ 3000 ਵੋਟ ਅਕਾਲੀ ਦਲ ਤੋਂ ਅੱਗੇ ਹੋ ਗਈ ਹੈ ਔਰ ਕਰੀਬ 3700 ਤੇ 40900 ਕਰੀਬ 3900 ਵੋਟ ਜਿਹੜੀ ਹੈ ਉਹ ਸੁਸ਼ੀਲ ਕੁਮਾਰ ਰਿੰਕੂ ਦੀ ਲੀਡ ਹੈ 4600 ਤੋਂ ਕੁਝ ਫਰਕ ਪੈ ਕੇ 3900 ਤੇ ਲੀਡ ਬਣੀ ਹੈ। ਜੀ ਬਿਲਕੁਲ, ਤਾਂ ਲੀਡ ਉੱਪਰ ਨੀਚੇ ਜ਼ਰੂਰ ਹੋ ਰਹੀ ਹੈ, ਪਰ 4000 ਦੀ ਲੀਡ ਤੁਸੀਂ ਕਹਿ ਸਕਦੇ ਹੋ ਕਿ ਲਾਜ਼ਮੀ ਤੌਰ ਤੇ ਇੱਕ ਵੱਡੀ ਲੀਡ ਇਸ ਸਮੇਂ ਆਮ ਆਦਮੀ ਪਾਰਟੀ ਦੇ ਕੋਲ ਹੈ। ਇੰਟਰਸਟਿੰਗ ਇਹ ਵੀ ਹੈ ਕਿ ਬੀਜੇਪੀ ਇਸ ਸਮੇਂ, ਮੈਂ ਅਕਾਲੀ ਦਲ ਦੇ ਨਾਲੋਂ ਜ਼ਿਕਰ ਕਰਾਂ ਤਾਂ ਕਰੀਬ 3500 ਵੋਟਾਂ ਅੱਗੇ ਹੈ, ਤਾਂ ਬੀਜੇਪੀ ਤੇ ਅਕਾਲੀ ਦਲ ਦੇ ਵਿੱਚ ਵੀ ਇਸ ਸਮੇਂ ਫਾਈਟ ਤਾਂ ਲਾਜ਼ਮੀ ਤੌਰ ਤੇ ਤੀਜੇ ਤੇ ਚੌਥੇ ਨੰਬਰ ਦੇ ਵਿੱਚ ਨਜ਼ਰ ਆ ਰਹੀ ਹੈ, ਤਾਂ ਕਿ ਹਾਕਮ ਧਿਰ ਦੇ ਕੋਲ ਇੱਕ ਕੁਰਸੀ ਜਾਂਦੀ ਹੋਈ ਨਜ਼ਰ ਆ ਰਹੀ ਹੈ। ਲੱਗ ਰਿਹਾ ਵਿਜੇ ਕਿ ਫੋਨ ਦੀਆਂ ਘੰਟੀਆਂ ਵੱਜਣੀਆਂ ਸ਼ੁਰੂ ਹੋ ਗਈਆਂ ਹੋਣਗੀਆਂ ਆਮ ਆਦਮੀ ਪਾਰਟੀ ਵਾਲੇ ਪਾਸੇ ਕਿ ਲੱਡੂਆਂ ਦਾ ਆਰਡਰ ਕਰ ਦਈਏ ਕਿ ਥੋੜਾ ਜਿਹਾ ਵੇਟ ਕਰੀਏ ਹਜੇ। ਹਾਲਾਂਕਿ ਬਹੁਤ ਸਟਾਰਟਿੰਗ ਹੈ, ਕਰੀਬ 1 ਲੱਖ ਵੋਟਾਂ ਔਰ ਦੀ ਇੱਕ ਗਿਣਤੀ ਹੋ ਹੋਰ ਚੁੱਕੀ ਹੈ। ਵੱਡੀ ਅਪਡੇਟ 5494 ਵੋਟਾਂ ਨਾਲ ਸੁਸ਼ੀਲ ਰਿੰਕੂ ਅੱਗੇ ਹੋ ਗਏ ਨੇ। ਇੱਕ ਹੋਰ ਵੱਡੀ ਅਪਡੇਟ ਸਾਡੇ ਕੋਲ ਪਹੁੰਚੀ ਹੈ 5494 5494 ਦੀ ਲੀਡ ਸੁਸ਼ੀਲ ਕੁਮਾਰ ਰਿੰਕੂ ਦੀ। ਸੱਤਾਧਾਰੀ ਪਾਰਟੀ ਦੀ ਕਾਂਗਰਸ ਦੇ ਨਾਲ ਬੇहद ਫਸਵਾ ਮੁਕਾਬਲਾ, ਜਿਸ ਤਰੀਕੇ ਨਾਲ ਇਹ ਵੇਰੀ ਕਰ ਰਹੇ ਨੇ ਨਤੀਜੇ। ਹੁਣੇ ਅਸੀਂ 3900 ਦੀ ਲੀਡ ਦੱਸ ਰਹੇ ਸੀ 2 ਮਿੰਟ ਪਹਿਲਾਂ ਔਰ 2 ਮਿੰਟ ਬਾਅਦ ਲੀਡ ਜਿਹੜੀ ਹੈ ਉਹ 5494 ਦੀ ਹੋ ਗਈ ਹੈ। 5494 ਦੀ ਲੀਡ ਇੱਕ ਬੇहद ਗੌਰਵ ਜਿਹੜਾ ਹੈ ਸੰਤੁਸ਼ਟੀ ਭਰਿਆ ਆંકੜਾ ਜਿਹੜਾ ਹੈ ਆਮ ਆਦਮੀ ਪਾਰਟੀ ਲਈ ਕਿਹਾ ਜਾ ਸਕਦਾ ਹੈ। ਔਰ ਜੋ ਆਪਾਂ ਲਗਾਤਾਰ ਜ਼ਿਕਰ ਕਰ ਰਹੇ ਹਾਂ ਕਿ ਸਭ ਤੋਂ ਖਾਸ ਇਹ ਵੀ ਹੈ ਕਿ ਲੀਡ ਟੁੱਟੀ ਨਹੀਂ ਇੱਕ ਵਾਰ ਵੀ। ਇੱਕ ਵਾਰ ਇਹ ਨਹੀਂ ਹੋਇਆ ਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ ਪਿੱਛੇ ਹੋ ਗਿਆ ਹੋਵੇ। 5494 ਵੋਟਾਂ ਦੇ ਨਾਲ ਅੱਗੇ ਇਸ ਸਮੇਂ ਆਮ ਆਦਮੀ ਪਾਰਟੀ ਦੇ ਸੁਸ਼ੀਲ ਰਿੰਕੂ, ਤਾਂ ਇੱਥੋਂ ਜਿੱਤ ਤਾਂ ਨਜ਼ਰ ਆਉਣੀ ਸ਼ੁਰੂ ਹੋ ਗਈ ਹੋਏਗੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ। ਹਾਲਾਂਕਿ 1 ਲੱਖ ਵੋਟਾਂ ਦੀ ਕਰੀਬ 1 ਲੱਖ ਵੋਟਾਂ ਦੀ ਗਿਣਤੀ ਹੋਈ ਹੈ ਤੇ ਇਸ ਦੇ ਅੱਗੇ 7-8 ਲੱਖ ਵੋਟਾਂ ਹੋਰ ਪਈਆਂ ਨੇ। ਇਸ ਕਰਕੇ ਜੇ ਕਾਂਗਰਸ ਵਾਲੇ ਸਾਨੂੰ ਸੁਣ ਰਹੇ ਨੇ ਤਾਂ ਥੋੜਾ ਜਿਹਾ ਹੌਸਲਾ ਰੱਖੋ, ਅੱਗੇ ਜਾ ਕੇ ਗੇਮ ਤੁਹਾਡੇ ਮੁਤਾਬਕ ਘੁੰਮ ਵੀ ਸਕਦੀ ਹੈ। ਹੋ ਸਕਦਾ ਹੈ ਕਿ ਕੁਝ ਵੱਖਰਾ ਨਜ਼ਰ ਆਵੇ। ਫਿਰ 1000 ਦੇ ਕਰੀਬ ਜਿਹੜੀ ਹੈ ਫਿਗਰ ਨੀਚੇ ਆ ਗਈ ਹੈ। ਸੁਸ਼ੀਲ ਰਿੰਕੂ 4500 ਦੀ ਲੀਡ ਰਹਿ ਗਈ ਹੈ। 4503 ਵੋਟਾਂ ਸੁਸ਼ੀਲ ਰਿੰਕੂ ਦੀ ਜਿਹੜੀ ਲੀਡ ਹੈ ਉਹ ਰਹਿ ਗਈ ਹੈ। ਜਿਵੇਂ ਗਿਣਤੀ ਮੇਰੇ ਸਹਿਯੋਗੀ ਪੰਕਜ ਦੱਸ ਰਹੇ ਸੀ ਕਿ ਨਕੋਦਰ ਹਲਕੇ ਦੀ ਗਿਣਤੀ ਚੱਲ ਰਹੀ ਹੈ। ਨਕੋਦਰ ਹਲਕੇ ਦੇ ਵਿੱਚ ਇੱਕਦਮ ਸੁਸ਼ੀਲ ਰਿੰਕੂ ਨੂੰ ਲੀਡ ਮਿਲੀ ਔਰ ਫਿਰ ਉਸ ਤੋਂ ਬਾਅਦ ਜਿਵੇਂ ਬਾਕੀ ਬੂਥਾਂ ਦੀਆਂ ਈਵੀਐਮਸ ਖੁੱਲਦੀਆਂ ਨੇ ਤਾਂ ਉਸ ਦੇ ਵਿੱਚ ਨਤੀਜਾ ਵੈਰੀ ਕਰਦਾ ਹੈ। ਸਵੇਰ ਤੋਂ ਅਸੀਂ ਜਦੋਂ ਤੋਂ ਗਿਣਤੀ ਸ਼ੁਰੂ ਹੋਈ ਹੈ 1.5 ਘੰਟਾ ਹੋ ਚੁੱਕਿਆ। 1.5 ਘੰਟੇ ਦੇ ਵਿੱਚ ਕਿੰਨੇ ਉਤਾਰ ਚੜਾਅ ਦਰਸ਼ਕਾਂ ਨੇ ਦੇਖ ਲਏ ਹੋਣਗੇ, ਕਿੰਨੀਆਂ ਸਪਾਈਕਸ ਜਿਹੜੀਆਂ ਉਹ ਦਰਸ਼ਕਾਂ ਨੇ ਦੇਖ ਲੀਆਂ ਹੋਣਗੀਆਂ, ਸੁਣ ਲੀਆਂ ਹੋਣਗੀਆਂ। ਇਸੇ ਕਰਕੇ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਮਿੰਟ ਸੈਕਿੰਡ ਨਤੀਜੇ ਬਦਲ ਰਹੇ ਨੇ। ਤੁਸੀਂ ਨਿਊਜ਼ 18 ਨਾਲ ਜੁੜੇ ਰਹਿਣਾ ਹੈ। 1 ਸੈਕਿੰਡ ਵੀ ਛੱਡ ਕੇ ਪਾਸੇ ਹੋਏ ਤਾਂ ਨਤੀਜਾ ਗੌਰਵ ਬਦਲ ਜਾਣਾ ਹੈ। ਜੀ ਬਿਲਕੁਲ ਬਦਲ ਜਾਣਾ ਹੈ, ਪਰ ਇਹ 1000 ਵੋਟਾਂ ਦੀ ਲੀਡ ਥੋੜੀ ਜਿਹੀ ਘਟੀ ਜ਼ਰੂਰ ਹੈ, ਪਰ ਅਜੇ ਵੀ 4000 ਪਲੱਸ ਵੋਟਾਂ ਦੀ ਲੀਡ ਤੁਸੀਂ ਕਹਿ ਸਕਦੇ ਹੋ ਕਿ ਇੱਕ ਸੋਲਿਡ ਲੀਡ ਹੈ ਜਿਸ ਤਰੀਕੇ ਨਾਲ ਹੁਣ ਤੱਕ ਰੁਝਾਨ ਨਜ਼ਰ ਆਏ ਨੇ। ਨਕੋਦਰ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਇੱਕ ਹਲਕੇ ਦਾ ਜੇਕਰ ਇਸ ਤਰੀਕੇ ਦਾ ਰੁਝਾਨ ਹੈ ਤਾਂ ਇਸ ਤੋਂ ਬਾਅਦ ਕਾਂਗਰਸ ਨੂੰ ਬਹੁਤ ਸਾਰੀਆਂ ਉਮੀਦਾਂ ਫਿਲੌਰ ਤੋਂ ਹੋਣਗੀਆਂ, ਕਿਉਂਕਿ ਫਿਲੌਰ ਦੇ ਵਿੱਚ ਕਾਂਗਰਸ ਦੇ ਐਮਐਲਏ ਔਰ ਖੁਦ ਚੌਧਰੀ ਪਰਿਵਾਰ ਦਾ ਹੀ ਮੈਂਬਰ ਉੱਥੇ ਐਮਐਲਏ। ਉਸ ਤੋਂ ਬਾਅਦ ਸ਼ਾਹਕੋਟ ਦੇ ਵਿੱਚ ਇੱਕ ਚੰਗਾ ਆਧਾਰ 2022 ਦੀਆਂ ਚੋਣਾਂ ਦੇ ਵਿੱਚ ਵੀ ਨਜ਼ਰ ਆਇਆ ਸੀ। ਇਸ ਕਰਕੇ ਉਸ ਵਾਲੇ ਪਾਸੇ ਵੀ ਜਿਹੜੀ ਕਾਂਗਰਸ ਆ ਉਸ ਨੂੰ ਬਹੁਤ ਉਮੀਦਾਂ ਹੋਣਗੀਆਂ ਕਿ ਜਦੋਂ ਫਿਲੌਰ ਜਾਂ ਸ਼ਾਹਕੋਟ ਖੁੱਲਦਾ ਹੈ ਤਾਂ ਉਹ ਸਾਡੇ ਵਾਲੇ ਪਾਸੇ ਆ ਸਕਦਾ ਹੈ। ਪਰ ਜਿਵੇਂ ਸਮਾਂ ਨਿਕਲ ਰਿਹਾ, ਜੋ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਿਵੇਂ ਈਵੀਐਮ ਖੁੱਲਦੀਆਂ ਜਾ ਰਹੀਆਂ ਨੇ, ਸਮਾਂ ਨਿਕਲਦਾ ਜਾ ਰਿਹਾ ਹੈ, ਗੇਮ ਹੋਰ ਟਾਈਟ ਹੁੰਦੀ ਜਾਏਗੀ ਔਰ ਵਾਪਸੀ ਔਰ ਦੂਜੇ ਪਾਸੇ ਮੁਕਾਬਲਾ ਕਰੜਾ ਹੁੰਦਾ ਜਾਏਗਾ ਵਿਰੋਧੀਆਂ ਦੇ ਲਈ। ਆਮ ਆਦਮੀ ਪਾਰਟੀ ਦੇ ਜਿਹੜੇ ਵਿਰੋਧੀ ਨੇ, ਜੇਕਰ ਇਹ ਲੀਡ ਇਸ ਤਰੀਕੇ ਨਾਲ ਬਰਕਰਾਰ ਰਹਿੰਦੀ ਹੈ, ਪਹਿਲੇ 1.5 ਘੰਟੇ ਦੇ ਵਿੱਚ ਆਮ ਆਦਮੀ ਪਾਰਟੀ ਲੀਡ ਹਾਸਲ ਕਰਨ ਦੇ ਵਿੱਚ ਕਾਮਯਾਬ ਹੋਈ, ਲੀਡ ਨੂੰ ਬਰਕਰਾਰ ਰੱਖਣ ਦੇ ਵਿੱਚ ਕਾਮਯਾਬ ਹੋਈ ਔਰ ਉਸ ਦਾ ਅਸਰ ਨਜ਼ਰ ਆ ਰਿਹਾ ਹੈ ਕਿ ਕਰੀਬ 4500 ਵੋਟਾਂ ਦੇ ਨਾਲ ਇਸ ਸਮੇਂ ਆਮ ਆਦਮੀ ਪਾਰਟੀ ਦੇ ਸੁਸ਼ੀਲ ਰਿੰਕੂ ਅੱਗੇ ਚੱਲ ਰਹੇ ਨੇ ਔਰ ਇਹ ਲੀਡ ਕਦੋਂ ਤੱਕ ਬਰਕਰਾਰ ਰੱਖ ਪਾਉਂਦੇ ਨੇ ਉਸ ਦੇ ਉੱਤੇ ਨਜ਼ਰ ਰਹੇਗੀ। ਔਰ ਸਾਡੇ ਸਹਿਯੋਗੀ, ਮੈਂ ਇਸ ਕਰਕੇ ਵੀ ਜ਼ਿਕਰ ਕਰ ਰਿਹਾ ਕਿਉਂਕਿ ਇਸ ਸਮੇਂ ਸਕਰੀਨ ਦੇ ਉੱਤੇ ਨਜ਼ਰ ਨਾ ਆ ਰਹੇ ਹੁਣ ਸੁਰਿੰਦਰ ਕੰਬੋਜ, ਪੰਕਜ ਕਪਾਹੀ ਤੇ ਨਿਪਿੰਦਰ ਬਰਾੜ, ਪਰ ਉਹ ਪਲ ਦੀ ਅਪਡੇਟ ਸਾਡੇ ਤੱਕ ਪਹੁੰਚਾ ਰਹੇ ਨੇ, ਸਾਡੇ ਦਰਸ਼ਕਾਂ ਤੱਕ ਪਹੁੰਚਾ ਰਹੇ ਨੇ ਔਰ ਸਾਡੀ ਇਹੀ ਕੋਸ਼ਿਸ਼ ਹੈ ਕਿ ਅੰਦਰੋਂ ਕਾਊਂਟਿੰਗ ਸੈਂਟਰ ਤੋਂ ਮੈਸੇਜ ਆਉਂਦਾ ਹੈ, ਜਿਵੇਂ ਮੈਸੇਜ ਗਿਰਦਾ ਨਾਲ ਦੀ ਨਾਲ ਤੁਹਾਡੇ ਤੱਕ ਅਪਡੇਟ, ਔਰ ਇਹੀ ਸਾਡੀ ਕੋਸ਼ਿਸ਼ ਅੱਗੇ ਵੀ ਜਾਰੀ ਰਹੇਗੀ। ਬਿਲਕੁਲ ਕਾਊਂਟਿੰਗ ਸੈਂਟਰ ਤੋਂ ਸਿੱਧਾ ਜਿਹੜਾ ਹੈ ਰਿਜ਼ਲਟ ਅਸੀਂ ਦਰਸ਼ਕਾਂ ਨੂੰ ਦੱਸ ਰਹੇ ਹਾਂ। 4500 ਦੀ ਲੀਡ ਹੈ ਇਸ ਵੇਲੇ, 4503 ਵੋਟਾਂ ਦੀ ਸੁਸ਼ੀਲ ਕੁਮਾਰ ਰਿੰਕੂ ਦੀ ਔਰ 1 ਸੈਕਿੰਡ 2 ਸੈਕਿੰਡ 5 ਸੈਕਿੰਡ 10 ਸੈਕਿੰਡ ਇੰਤਜ਼ਾਰ ਰਹਿੰਦਾ ਹੈ ਕਿ ਮੈਸੇਜ ਫਿਰ ਵੱਜੇਗਾ ਔਰ ਫਿਰ ਉਸ ਦੇ ਵਿੱਚ ਲੀਡ ਪਤਾ ਲੱਗ ਜਾਏਗੀ। ਸੋ ਲਗਾਤਾਰ ਕਾਊਂਟਿੰਗ ਸੈਂਟਰ ਤੋਂ ਸਟੇਟ ਅਵੇ ਅਸੀਂ ਦਰਸ਼ਕਾਂ ਤੱਕ ਇਨਫੋਰਮੇਸ਼ਨ ਪਹੁੰਚਾ ਰਹੇ ਹਾਂ। ਸਾਡੇ ਸਹਿਯੋਗੀ
ਗਿਆ 8170 ਵੋਟਾਂ। ਸੁਸ਼ੀਲ ਰਿੰਕੂ 8170 ਵੋਟਾਂ ਦੇ ਨਾਲ ਇਸ ਸਮੇਂ ਅੱਗੇ ਨੇ। ਸਾਡੇ ਸਹਿਯੋਗੀ ਸੁਰਿੰਦਰ ਕੰਬੋਜ ਸੁਪਰਫਾਸਟ ਤਰੀਕੇ ਦੇ ਨਾਲ ਸਾਡੇ ਕੋਲ ਜਾਣਕਾਰੀ ਪਹੁੰਚਾ ਰਹੇ ਨੇ ਕਾਊਂਟਿੰਗ ਸੈਂਟਰ ਤੋਂ ਲਗਾਤਾਰ। ਤਾਂ ਲੀਡ ਜੋ 6800 ਹੋਈ ਸੀ ਹੁਣ ਵੱਧ ਕੇ 8000 ਨੂੰ ਪਾਰ ਕਰ ਚੁੱਕੀ ਹੈ ਔਰ ਲੀਡ ਲਗਾਤਾਰ ਵੱਧ ਰਹੀ ਹੈ। ਇੱਥੋਂ ਵਾਪਸੀ ਕਾਂਗਰਸ ਦੇ ਲਈ ਬਹੁਤ ਮੁਸ਼ਕਿਲ ਹੋ ਜਾਏਗੀ। ਅਸੀਂ ਜ਼ਿਕਰ ਕਰਨੇ ਕਿ 8000 ਘੱਟ ਨਹੀਂ ਹੁੰਦਾ, ਪਰ 8000 ਦਾ ਫਿਗਰ ਇੱਕ ਵੱਡਾ ਵੀ ਹੁੰਦਾ ਹੈ ਜਦੋਂ ਆਪਾਂ ਦੇਖਦੇ ਹਾਂ ਕਿ ਲੀਡ ਲਗਾਤਾਰ ਵੱਧ ਰਹੀ ਹੈ, ਘਟੀ ਨਹੀਂ ਹੈ, ਵੱਧ ਰਹੀ ਹੈ। ਹਰ ਕਾਊਂਟਿੰਗ ਫਲੋ ਹੁੰਦਾ ਹੈ ਗੌਰਵ, ਫਲੋ ਹੁੰਦਾ ਹੈ। ਜਿਸ ਤਰੀਕੇ ਨਾਲ ਜਦੋਂ ਸ਼ੁਰੂਆਤ ਦੇ ਵਿੱਚ ਵੋਟ ਤੁਹਾਨੂੰ ਨਿਕਲਣੀ ਸ਼ੁਰੂ ਹੋਗੀ ਤਾਂ ਤੁਸੀਂ ਉਸੇ ਫਲੋ 'ਚ ਜਾਂਦੇ ਹੋ ਔਰ ਉਸ ਫਲੋ ਦੇ ਵਿੱਚ ਜੇ ਲੀਡ ਤੁਹਾਡੀ 500 ਕਰਕੇ ਵੀ ਵੱਧਦੀ ਰਵੇ ਹਰ ਰਾਊਂਡ ਦੇ ਵਿੱਚ ਤਾਂ ਉਹ ਬਹੁਤ ਵੱਡਾ ਜਿਹੜਾ ਹੈ ਉਹ ਹੋ ਜਾਂਦਾ ਹੈ ਇੰਪੈਕਟ। ਇੱਕ ਹੋਰ ਅਪਡੇਟ ਆ ਗਿਆ ਸਾਡੇ ਕੋਲ, ਇੱਕ ਹੋਰ ਅਪਡੇਟ। ਆਮ ਆਦਮੀ ਪਾਰਟੀ ਵਾਲੇ ਤਾਂ ਖੂਬੀ ਨਿਊਜ਼ 18 ਸੁਣ ਰਹੇ ਹੋਣੇ ਨੇ। 8500 ਪਹਿਲਾਂ ਹੀ ਸੀ, ਹੁਣ ਨਾਮੁਮਕਿਨ ਹੁੰਦਾ ਜਾ ਰਿਹਾ ਹੈ। ਜਿਵੇਂ ਜਿਵੇਂ ਜੇ ਇਸ ਲੀਡ 'ਚ ਹੋਰ ਵਾਧਾ ਹੁੰਦਾ ਤਾਂ ਫਿਰ ਕਾਂਗਰਸ ਦੇ ਲਈ ਵਾਪਸੀ ਬੇहद ਮੁਸ਼ਕਿਲ ਹੋ ਜਾਏਗੀ ਔਰ ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਦੀ ਲੀਡ ਦੇ ਵਿੱਚ ਇਸੇ ਤਰੀਕੇ ਨਾਲ ਵਾਧਾ ਹੁੰਦਾ ਜਾਏਗਾ ਕਿਉਂਕਿ ਵੋਟਾਂ ਕਰੀਬ 2.5 ਲੱਖ ਦੇ ਕਰੀਬ ਗਿਣੀਆਂ ਜਾ ਚੁੱਕੀਆਂ ਨੇ ਔਰ ਜਿਵੇਂ ਜਿਵੇਂ ਵੋਟਾਂ ਅੱਗੇ ਗਿਣੀਆਂ ਜਾਂਦੀਆਂ ਨੇ ਉਵੇਂ ਉਵੇਂ ਆਮ ਆਦਮੀ ਪਾਰਟੀ ਦੇ ਚਾਂਸ ਵਧਦੇ ਜਾ ਰਹੇ ਨੇ ਤੇ ਕਾਂਗਰਸ ਪਾਰਟੀ ਦੇ ਚਾਂਸ ਉਨੇ ਹੀ ਘੱਟ ਹੁੰਦੇ ਜਾ ਰਹੇ ਨੇ ਔਰ ਇੱਕ ਮੁਕਾਬਲਾ ਤੀਜੇ ਤੇ ਚੌਥੇ ਨੰਬਰ ਦਾ ਵੀ ਪੈਰਲਲ ਚੱਲ ਰਿਹਾ ਹੈ बीजेपी ਤੇ ਅਕਾਲੀ ਦਲ ਦੇ ਵਿੱਚ। ਗੌਰਵ ਜੀ ਬਿਲਕੁਲ, ਤਾਂ ਇਥੋਂ ਵਾਪਸੀ ਬਹੁਤ ਮੁਸ਼ਕਿਲ ਹੋ ਜਾਏਗੀ। ਦੇਖੋ ਬੀਜੇਪੀ ਤੇ ਅਕਾਲੀ ਦਲ ਦੇ ਲਈ ਤਾਂ ਵਾਪਸੀ ਕਹੀ ਹੈ ਕਿ ਵਿਨਿੰਗ ਰੇਸ ਦੇ ਵਿੱਚ ਆਉਣਾ ਤਕਰੀਬਨ ਇਥੋਂ ਮੁਸ਼ਕਿਲ ਹੀ ਲੱਗ ਰਿਹਾ ਹੈ, ਨਾਮੁਮਕਿਨ ਹੈ, ਇੰਪੋਸੀਬਲ ਨਾਮੁਮਕਿਨ ਵਰਗਾ ਲੱਗਦਾ ਹੈ। ਪਰ ਦੂਜੇ ਪਾਸੇ ਇੱਕ ਹੋਰ ਅਪਡੇਟ ਆ ਗਿਆ, ਤੁਹਾਡੇ ਕੋਲ ਵੀ ਪਹੁੰਚਿਆ ਹੋਏਗਾ। ਅਪਡੇਟ ਆਮ ਆਦਮੀ ਪਾਰਟੀ ਦੇ ਲਈ ਹੈ 7636 ਵੋਟਾਂ। ਆਮ ਆਦਮੀ ਪਾਰਟੀ ਦੀ ਲੀਡ ਦੇ ਵਿੱਚ 1000 ਜਿਹੜੀ ਲੀਡ ਹੈ ਉਹ ਕੱਟੀ ਹੈ 7636 ਵੋਟਾਂ। ਜਿਵੇਂ ਅਸੀਂ ਕਹਿ ਰਹੇ ਹਾਂ ਕਿ ਇਹ ਜਿਸ ਤਰੀਕੇ ਦਾ ਫਲੋ ਹੁੰਦਾ ਵੋਟਾਂ ਦਾ ਉਸੇ ਤਰੀਕੇ ਨਾਲ ਵੇਰੀ ਕਰਦਾ ਹੈ। 1000 ਵੋਟ, 1500 ਵੋਟ, 2000 ਵੋਟ, ਪਰ ਸ਼ਹਿਰੀ ਜਿਹੜੇ ਬਕਸੇ ਨੇ ਉਹ ਖੁੱਲੇ ਨੇ ਔਰ ਸ਼ਹਿਰੀ ਬਕਸਿਆਂ ਦੇ ਵਿੱਚ ਬੀਜੇਪੀ ਨੂੰ ਸਮਰਥਨ ਜਿਹੜਾ ਹੈ ਉਹ ਵੱਧ ਮਿਲਦਾ ਨਜ਼ਰ ਆ ਰਿਹਾ ਹੈ ਅਕਾਲੀ ਦਲ ਤੋਂ ਔਰ ਦੂਸਰੀਆਂ ਪਾਰਟੀਆਂ ਦੀ ਵੀ, ਕਿਉਂਕਿ ਗੌਰਵ ਲੀਡ ਜਦੋਂ ਕੋਈ ਤੀਸਰੇ ਨੰਬਰ ਦੀ ਜਾਂ ਚੌਥੇ ਨੰਬਰ ਦੀ ਪਾਰਟੀ ਵੋਟਾਂ ਲੈ ਕੇ ਜਾਂਦੀ ਹੈ ਤਾਂ ਫਿਰ ਉਹ ਜਿਹੜਾ ਵਿਨਿੰਗ ਮਾਰਜਨ ਹੈ ਜਾਂ ਜਿਹੜੀ ਤੁਸੀਂ ਲੀਡ ਲੈ ਕੇ ਚੱਲ ਰਹੇ ਹੋ ਉਹਦੇ ਤੇ ਵੀ ਅਸਰ ਪਾਉਂਦੀ ਹੈ। ਹਾਂ ਬਿਲਕੁਲ, ਲਾਜ਼ਮੀ ਤੌਰ ਤੇ, ਕਿਉਂਕਿ 2.5 ਲੱਖ ਵੋਟਾਂ ਦੀ ਅਜੇ ਤੱਕ ਗਿਣਤੀ ਹੋਈ ਹੈ। ਕਾਂਗਰਸ ਵਾਲੇ ਜਿਹੜੇ ਜੁੜੇ ਹੋਏ ਨੇ, ਅਕਾਲੀ ਦਲ ਵਾਲੇ ਜਾਂ ਫਿਰ ਬੀਜੇਪੀ ਵਾਲੇ, ਅਜੇ ਥੋੜਾ ਜਿਹਾ ਹੋਰ ਹੌਸਲਾ ਰੱਖੋ ਕਿਉਂਕਿ ਹੋ ਸਕਦਾ ਕਿ ਕੋਈ ਹਲਕਾ ਖੁੱਲੇ। ਕਾਂਗਰਸ ਵਾਲੇ ਖਾਸ ਤੌਰ ਤੇ ਫਿਲੌਰ ਦਾ ਇੰਤਜ਼ਾਰ ਕਰਦੇ ਹੋਣੇ ਨੇ, ਤੁਸੀਂ ਇੰਤਜ਼ਾਰ ਕਰ ਰਹੇ ਹੋ, ਅਸੀਂ ਵੀ ਕਰ ਰਹੇ ਹਾਂ ਕਿ ਫਿਲੌਰ ਦੇ ਵਿੱਚ ਕੀ ਹੁੰਦਾ ਹੈ। ਸ਼ਾਹਕੋਟ ਦਾ ਤੁਸੀਂ ਇੰਤਜ਼ਾਰ ਕਰ ਰਹੇ ਹੋਵੋਗੇ ਕਿ ਸ਼ਾਹਕੋਟ ਦੇ ਵਿੱਚ ਜਦੋਂ ਈਵੀਐਮ ਖੁੱਲਦੀਆਂ ਨੇ ਤਾਂ ਉੱਥੇ ਕੀ ਕੁਝ ਹੁੰਦਾ ਹੈ। ਲਾਡੀ ਸ਼ੇਰੋਵਾਲੀਆ ਕਿਹਾ ਜਾਂਦਾ ਕਿ ਉੱਥੇ ਬਹੁਤ ਚੰਗਾ ਆਧਾਰ ਹੈ, ਖਾਸ ਤੌਰ ਤੇ ਰਾਣਾ ਗੁਰਜੀਤ ਦਾ ਆਧਾਰ ਉਸ ਪੂਰੇ ਇਲਾਕੇ ਦੇ ਵਿੱਚ ਕਿਹਾ ਜਾਂਦਾ ਹੈ। ਫਿਰ 8170 ਦੀ ਲੀਡ ਹੋ ਬਿਲਕੁਲ, ਤਾਂ ਲੀਡ ਉੱਪਰ ਨੀਚੇ ਹੋ ਰਹੀ ਹੈ। ਆਮ ਆਦਮੀ ਪਾਰਟੀ ਦੇ ਕੋਲ ਇਸ ਸਮੇਂ ਲੀਡ ਹੈਗੀ ਹੈ, ਪਰ ਜੇ ਕਾਂਗਰਸ ਦੇ ਸਮਰਥਕ ਤੁਸੀਂ ਹੋ ਤਾਂ ਥੋੜਾ ਜਿਹਾ ਇੰਤਜ਼ਾਰ ਕਰ ਲਓ ਕਿਉਂਕਿ ਅਜੇ ਕਰੀਬ 5 ਲੱਖ ਵੋਟਾਂ ਦੀ ਗਿਣਤੀ ਬਾਕੀ ਹੈ। 5 ਤੋਂ 6 ਲੱਖ ਵੋਟਾਂ ਦੀ ਗਿਣਤੀ ਬਾਕੀ ਹੈ ਔਰ 6 ਲੱਖ ਵੋਟਾਂ ਦੇ ਵਿੱਚ Why are you not a crorepati? Crorepati क्यों नहीं हो?
ਇੰਟਰਸਟਿੰਗ ਹੈ ਕਿਉਂਕਿ ਨੀਟੂ ਸ਼ਟਰਾਂ ਵਾਲਾ ਅੱਜਕੱਲ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਆ, ਉੱਥੇ ਤਾਂ ਵਿਊਜ਼ ਮਿਲਦੇ ਨੇ, ਇੱਥੇ ਵੋਟਾਂ 900 ਦੇ ਕਰੀਬ ਹੀ ਮਿਲੀਆਂ ਨੇ। ਔਰ ਅਪਡੇਟ ਇੱਕ ਵਾਰ ਫਿਰ ਤੋਂ ਦੇ ਰਹੀ ਹੈ 9324 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਸੁਸ਼ੀਲ ਰਿੰਕੂ ਇਸ ਸਮੇਂ ਲੀਡ ਕਰ ਰਹੇ ਨੇ ਔਰ ਕਾਂਗਰਸ ਦੇ ਉਮੀਦਵਾਰ ਦੂਜੇ ਨੰਬਰ ਦੇ ਉੱਤੇ ਨੇ ਔਰ ਤੀਜੇ ਨੰਬਰ ਦੇ ਉੱਤੇ ਬੀਜੇਪੀ ਦੇ ਉਮੀਦਵਾਰ ਨੇ ਇੰਦਰ ਇਕਬਾਲ ਅਟਵਾਲ ਤੇ ਚੌਥੇ ਨੰਬਰ ਤੇ ਜਿਹੜੀ ਦੂਸਰੀ ਪੈਰਲਲ ਰੇਸ ਚੱਲ ਰਹੀ ਹੈ ਗੌਰਵ, ਉਸ ਦੇ ਵਿੱਚ ਵੀ ਜਿਹੜਾ ਮਾਰਜਨ ਹੈ, ਹੁਣ ਆਪਾਂ ਨੂੰ ਦੋ ਮਾਰਜਨ ਦੱਸਣੇ ਪੈਣਗੇ। ਜੇ ਆਪਾਂ ਦੋ ਰੇਸ ਦਾ ਜ਼ਿਕਰ ਕਰਦੇ ਹਾਂ ਤਾਂ 8800 ਵੋਟਾਂ ਦਾ ਮਾਰਜਨ ਹੈ, 8834 ਵੋਟਾਂ ਦਾ ਜਿਹੜਾ ਮਾਰਜਨ ਹੈ ਉਹ ਬੀਜੇਪੀ ਲੀਡ ਲੈ ਰਹੀ ਹੈ ਅਕਾਲੀ ਦਲ ਤੋਂ। ਤੀਜਾ ਤੇ ਚੌਥਾ ਮੁਕਾਬਲਾ ਜਿਹੜਾ ਤੀਜੇ ਤੇ ਚੌਥੇ ਨੰਬਰ ਦਾ, ਉਹਦੇ 'ਚ ਬੀਜੇਪੀ ਅਕਾਲੀ ਦਲ ਨਾਲੋਂ 8834 ਵੋਟ ਦੀ ਲੀਡ ਲੈ ਚੁੱਕੀ ਹੈ, ਜੋ ਹੁਣ ਤੱਕ ਦੀ ਫਿਗਰ ਸਾਡੇ ਕੋਲੇ ਆਈ ਹੈ। ਵੱਡੀ ਖਬਰ ਜੀ, ਵੱਡੀ ਖਬਰ ਇਸ ਸਮੇਂ ਅਪਡੇਟ ਇਸ ਸਮੇਂ ਹੈ ਕਿ ਆਮ ਆਦਮੀ ਪਾਰਟੀ ਦੀ ਲੀਡ 12000 ਪਾਰ ਕਰ ਗਈ ਹੈ। 12021 ਵੋਟਾਂ ਦੇ ਨਾਲ ਇਸ ਸਮੇਂ ਸੁਸ਼ੀਲ ਰਿੰਕੂ ਅੱਗੇ ਨੇ। ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ, 12021 ਵੋਟਾਂ ਦੇ ਨਾਲ 10000 ਤੋਂ ਵੀ ਲੀਡ ਪਾਰ ਕੀਤੀ ਔਰ ਇੱਕ ਝਟਕੇ ਦੇ ਵਿੱਚ 2-2500 ਵੋਟਾਂ ਦੀ ਲੀਡ ਹੋ ਗਈ। ਲੀਡ ਦਾ ਮਤਲਬ ਕੀ ਹੁੰਦਾ ਹੈ? ਲੀਡ ਦਾ ਮਤਲਬ ਹੁੰਦਾ ਹੈ ਕਿ ਦੂਜੇ ਉਮੀਦਵਾਰ ਤੋਂ ਪਹਿਲੇ ਉਮੀਦਵਾਰ ਨੂੰ ਵੋਟਾਂ ਕਿੰਨੀਆਂ ਵੱਧ ਪਈਆਂ। ਕਰਮਜੀਤ ਕੌਰ ਚੌਧਰੀ ਤੋਂ ਹੁਣ ਤੱਕ ਜਿਹੜੀ ਵੋਟਾਂ ਦੀ ਗਿਣਤੀ ਹੋਈ ਉਸ ਦੇ ਵਿੱਚ ਸੁਸ਼ੀਲ ਰਿੰਕੂ ਨੂੰ ਕਿੰਨੀਆਂ ਵੋਟਾਂ ਵੱਧ ਪਈਆਂ, ਉਹ ਲੀਡ ਹੁੰਦੀ ਹੈ। 12000 ਤੋਂ ਜ਼ਿਆਦਾ ਵੋਟਾਂ ਦੀ ਲੀਡ। ਗੌਰਵ, ਇਹ ਬਿਲਕੁਲ ਲਗਭਗ ਹੁਣ ਇਸ ਲੀਡ ਨੂੰ ਕਵਰ ਕਰਨਾ ਬਹੁਤ ਜ਼ਿਆਦਾ ਔਖਾ, ਹੁਣ ਆਪਾਂ ਕਹਿ ਸਕਦੇ ਹਾਂ ਇੱਕ ਤਰੀਕੇ ਨਾਲ ਇੰਪੋਸੀਬਲ ਹੁੰਦਾ ਜਾ ਰਿਹਾ ਹੈ, ਕਿਉਂਕਿ ਜਦੋਂ ਮੁਕਾਬਲਾ ਇੰਨਾ ਨੈਕ ਟੂ ਨੈਕ, ਇੰਨਾ ਫਸਵਾ ਕਾਂਟੇ ਦੀ ਟੱਕਰ ਹੋਵੇ ਔਰ ਉਸ ਕਾਂਟੇ ਦੀ ਟੱਕਰ ਦੇ ਵਿੱਚ ਤੁਸੀਂ 12000 ਦੀ ਲੀਡ ਲੈ ਜਾਓ। 12000 ਦੀ ਲੀਡ ਦਾ ਮਤਲਬ ਹੈ ਜਿਹੜੇ ਆਮ ਆਦਮੀ ਪਾਰਟੀ ਦੇ ਕਈ ਐਸੇ ਲੀਡਰ ਜਿਹੜੇ ਦਬੀ ਜ਼ੁਬਾਨ ਦੇ ਵਿੱਚ ਜਾਂ ਆਫ ਕੈਮਰਾ ਇਹ ਕਹਿ ਰਹੇ ਸੀ ਕਿ ਅਸੀਂ 20000 ਦੇ ਆਸ-ਪਾਸ ਜਿੱਤਾਂਗੇ, ਸਾਨੂੰ ਕੌਨਫੀਡੈਂਸ ਹੈ, ਸੋ ਉਹਨਾਂ ਦੀ ਲੀਡ ਵੱਲ ਇਹ ਜਿਹੜਾ ਮਾਰਜਨ ਹੈ ਉਹ ਜਾਂਦਾ ਨਜ਼ਰ ਆ ਰਿਹਾ ਹੈ। ਯਾਨੀ ਕਿਤੇ ਨਾ ਕਿਤੇ ਜਿਹੜੀਆਂ ਰਿਪੋਰਟਸ ਸੀ ਸਰਕਾਰ ਦੇ ਕੋਲ, ਉਹਨਾਂ ਦੇ ਮੰਤਰੀਆਂ ਦੇ ਕੋਲ, ਉਹ ਰਿਪੋਰਟਸ ਉਸੇ ਤਰੀਕੇ ਨਾਲ ਜਿਹੜੀਆਂ ਸੀ ਉਹ ਢੁਕਵੀਆਂ ਜਾਪ ਰਹੀਆਂ ਨੇ, ਜਿਸ ਤਰੀਕੇ ਦਾ ਨਤੀਜਾ ਆ ਰਿਹਾ ਹੈ। 12000 ਦੀ ਲੀਡ ਹੋ ਚੁੱਕੀ ਹੈ। ਜਿਵੇਂ ਇਹ ਮਾਰਜਨ ਅੱਗੇ ਜਾਏਗਾ, ਜਿਵੇਂ ਕਾਊਂਟਿੰਗ ਹੋਰ ਅੱਗੇ ਵਧੇਗੀ, ਕਿਉਂਕਿ ਹਲੇ ਤੱਕ 3 ਲੱਖ ਵੋਟਾਂ ਦੀ ਗਿਣਤੀ ਹੋਈ ਹੈ, ਹਲੇ ਕਰੀਬ 5 ਲੱਖ ਦੇ ਕਰੀਬ ਵੋਟਾਂ ਦੀ ਗਿਣਤੀ ਬਾਕੀ ਪਈ ਹੈ। ਸੋ ਉਸ ਦੇ ਵਿੱਚ ਮਾਰਜਨ ਨੂੰ ਐਡ ਕਰਕੇ, ਜਿਸ ਤਰੀਕੇ ਨਾਲ ਇਹ ਮਾਰਜਨ ਵੱਧਦਾ ਜਾ ਰਿਹਾ ਹੈ, ਉਸ ਨੂੰ ਐਡ ਕਰਕੇ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਹ ਲੀਡ ਕਿਸ ਪਾਸੇ ਵੱਲ ਜਾਏਗੀ। ਪਰ 12000 ਦੀ ਲੀਡ ਇੱਕ ਬਹੁਤ ਵੱਡਾ ਐਜ ਹੈ ਸੱਤਾਧਾਰੀ ਪਾਰਟੀ ਦੇ ਲਈ। ਜੀ ਬਿਲਕੁਲ ਇੱਕ ਵੱਡਾ ਐਜ ਹੈ। ਤਾਂ ਦੂਜਾ ਪੁਆਇੰਟ ਇਹੀ ਹੈ, ਇਸ ਸਮੇਂ ਚਰਚਾ ਇਹ ਵੀ ਸ਼ੁਰੂ ਹੋ ਗਈ ਹੈ ਕਿ ਜੇ ਅਕਾਲੀ ਦਲ ਅਤੇ ਬੀਜੇਪੀ ਇਕੱਠੇ ਹੋ ਕੇ ਚੋਣ ਮੈਦਾਨ ਦੇ ਵਿੱਚ ਉਤਰ ਜਾਂਦੇ ਤਾਂ ਕੀ ਸਮੀਕਰਨ ਵੱਖਰੇ ਹੋ ਸਕਦੇ ਸੀ। ਖੈਰ ਗਠਜੋੜ ਟੁੱਟਿਆ ਤੇ ਦੂਜੇ ਨੰਬਰ ਦੇ ਉੱਤੇ 2019 ਦੇ ਵਿੱਚ ਗਠਜੋੜ ਇਹ ਦੋਵੇਂ ਸੀ, ਯਾਨੀ ਕਿ ਅਕਾਲੀ ਦਲ ਤੇ ਬੀਜੇਪੀ ਦੇ ਉਮੀਦਵਾਰ ਦੂਜੇ ਨੰਬਰ ਦੇ ਉੱਤੇ ਸੀ। ਜੇ ਤੁਹਾਨੂੰ ਯਾਦ ਹੋਵੇ 2000 I like to keep it smart and simple as 1, 2, 3. I'm fine with good roads.
ਕੈਂਡੀਡੇਟ 14000 ਦੀ ਲੀਡ 5ਵੇਂ ਮੁਕਾਬਲੇ ਦੇ ਵਿੱਚ ਲੈ ਜਾਵੇ ਤਾਂ ਫਿਰ ਇਹ ਇੱਕ ਵੱਡਾ ਐਜ ਉਸ ਪਾਰਟੀ ਦੇ ਲਈ ਹੋ ਜਾਂਦਾ ਹੈ, ਔਰ ਉਸ ਐਜ ਨੂੰ ਹੁਣ ਕਵਰ ਅਪ ਕਰਨਾ ਵਿਰੋਧੀ ਪਾਰਟੀਆਂ ਦੇ ਲਈ ਬੇहद ਮੁਸ਼ਕਿਲ, ਇੱਕ ਤਰੀਕੇ ਨਾਲ ਇੰਪੋਸੀਬਲ, ਅਸੰਭਵ ਹੋ ਚੁੱਕਿਆ ਹੈ। ਬਾਕੀ ਇਹ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਬਹੁਤ ਕੁਝ ਹੁੰਦਾ ਹੈ, ਇਸ ਦੀਆਂ ਕਿਆ ਸਰਾਈਆਂ ਤੁਸੀਂ ਉਸ ਤਰੀਕੇ ਨਾਲ ਨਹੀਂ ਲਾ ਸਕਦੇ। ਕਈ ਵਾਰੀ ਬਹੁਤ ਵੱਡੇ ਬਦਲਾਅ ਦੇਖਣ ਨੂੰ ਮਿਲਦੇ ਨੇ, ਪਰ ਇੱਥੇ ਫਿਲਹਾਲ ਜਿਹੜਾ ਹੈ ਉਹ ਲੀਡ 14000 ਦੀ ਆਮ ਆਦਮੀ ਪਾਰਟੀ ਨੂੰ ਮਿਲ ਚੁੱਕੀ ਹੈ, ਔਰ ਕਾਫੀ ਉਤਸ਼ਾਹ, ਗੌਰਵ ਆਪਾਂ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਦੇ ਹੁਣ ਵਰਕਰਾਂ ਤੇ ਲੀਡਰਾਂ 'ਚ ਵੀ ਨਜ਼ਰ ਆ ਰਿਹਾ ਹੈ। ਜੋ ਮੈਂ ਜ਼ਿਕਰ ਕਰ ਰਿਹਾ ਸੀ 5000 6000 ਵੋਟਾਂ ਦੇ ਆਲੇ ਦੁਆਲੇ ਕੀ ਫੋਨ ਵੱਜਣੇ ਸ਼ੁਰੂ ਹੋ ਗਏ ਹੋਣੇ, ਸ਼ਾਇਦ ਉਸ ਟਾਈਮ ਸੋਚ ਰਹੇ ਹੋਣੇ ਆ ਆਮ ਆਦਮੀ ਪਾਰਟੀ ਵਾਲੇ ਕਿ ਹੁਣ ਲੱਡੂ ਆਰਡਰ ਕਰ ਦਈਏ ਕਿ ਨਾ, ਪਰ 14000 ਦੀ ਲੀਡ ਤੋਂ ਬਾਅਦ ਉਮੀਦ ਹੈ ਕਿ ਇਹ ਉਸ ਵਾਲੇ ਪਾਸੇ ਨੂੰ ਜ਼ਰੂਰ ਸ਼ਾਇਦ ਵੱਧ ਕੇ ਹੁਣ ਕਿ ਚਲੋ ਹੁਣ ਢੋਲ ਵਾਲਾ ਵੀ ਕਰ ਲਈਏ ਤੇ ਲੱਡੂ ਵਾਲੇ ਵੀ ਬੁਲਾ ਲਈਏ, ਤਾਂ ਜ਼ਰੂਰੀ ਹੈ ਥੋੜਾ ਜਿਹਾ ਇੰਤਜ਼ਾਰ ਹੋਰ ਕਰਨਾ। 13000 14000 ਦੀ ਲੀਡ ਹੈ ਤੇ ਅਗਲਾ ਅਪਡੇਟ ਕੁਝ ਹੀ ਪਲਾਂ ਦੇ ਵਿੱਚ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਕਿ 14000 ਦੀ ਲੀਡ ਤੋਂ ਬਾਅਦ ਵੀ ਕਾਂਗਰਸ ਵਾਪਸੀ ਕਰ ਸਕੇਗੀ ਕਿ ਕਰਮਜੀਤ ਕੌਰ ਚੌਧਰੀ ਦੇ ਲਈ ਅਜੇ ਵੀ ਗੇਮ ਦੇ ਵਿੱਚ ਕੁਝ ਬਾਕੀ ਹੈ, ਕਿ ਇਲੈਕਸ਼ਨ ਦੇ ਵਿੱਚ ਕੋਈ ਉਲਟਫੇਰ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਅਜੇ ਵੀ 4 ਲੱਖ ਵੋਟਾਂ ਦੀ ਗਿਣਤੀ ਬਾਕੀ ਹੈ। 4 ਲੱਖ ਦੇ ਵਿੱਚ 14000 ਦੀ ਲੀਡ ਵੀ ਕੋਈ ਬਹੁਤ ਵੱਡੀ ਗੱਲ ਨਹੀਂ ਹੁੰਦੀ। ਜੇਕਰ 1 ਲੱਖ ਵੋਟਾਂ ਦੇ ਵਿੱਚ ਵੀ ਅੰਕੜਾ ਘੁੰਮਿਆ ਤਾਂ ਇਹ ਲੀਡ ਘਟ ਕੇ ਕਾਂਗਰਸ ਵਾਲੇ ਪਾਸੇ ਜਾ ਸਕਦੀ ਹੈ, ਪਰ ਜ਼ਰੂਰ ਚੁਣੌਤੀ ਵੱਡੀ ਹੈ, ਇੱਥੋਂ ਵਾਪਸੀ ਕਰਨਾ ਬਹੁਤ ਮੁਸ਼ਕਿਲ ਹੈ। ਆਮ ਆਦਮੀ ਪਾਰਟੀ ਇਸ ਸਮੇਂ ਬਹੁਤ ਜ਼ਬਰਦਸਤ ਲੀਡ ਦੇ ਨਾਲ ਅੱਗੇ ਵਧ ਰਹੀ ਹੈ ਔਰ 14000 ਵੋਟਾਂ ਦੀ ਲੀਡ जो मैं बार-बार जिक्र कर रहे हैं कि मेरे दवाइयाँ काफी महंगे होते थे, फिर मैंने ट्रूमेट्स ट्राई किया। ये अब काफी आसान है। ट्रूमेट्स पे अपनी ਨੇ ਇਸ ਇਲੈਕਸ਼ਨ ਨੂੰ ਢਿੱਲਾ ਨਹੀਂ ਛੱਡਿਆ ਔਰ ਕੋਈ ਕੋਨਾ ਨਹੀਂ ਛੱਡਿਆ, ਔਰ ਉਹਨਾਂ ਦੀ ਇਹ ਕੋਸ਼ਿਸ਼ ਰਹੀ ਕਿ ਦੁਬਾਰਾ ਸਾਡੇ ਨਾਲ ਸੰਗਰੂਰ ਵਰਗਾ ਕੋਈ ਵਰਤਾਰਾ ਨਾ ਹੋਵੇ, ਕਿਉਂਕਿ ਸੰਗਰੂਰ ਵੇਲੇ ਨਵੀਂ ਸਰਕਾਰ ਬਣੀ ਸੀ ਔਰ ਉਦੋਂ ਸੰਗਰੂਰ ਦੀ ਸੱਟ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਵੱਜੀ ਸੀ। ਗੌਰਵ ਅਪਡੇਟ ਆ ਗਿਆ, ਇੱਕ ਹੋਰ ਅਪਡੇਟ ਆ ਗਿਆ 15262 ਵੋਟਾਂ ਦੇ ਨਾਲ ਸੁਸ਼ੀਲ ਕੁਮਾਰ ਰਿੰਕੂ ਅੱਗੇ ਨੇ। 15000 ਦੀ ਲੀਡ ਹੋ ਚੁੱਕੀ ਹੈ ਇਸ ਸਮੇਂ ਸੁਸ਼ੀਲ ਕੁਮਾਰ ਰਿੰਕੂ ਦੀ। ਜੋ ਮੁਕਾਬਲਾ ਲੱਗ ਰਿਹਾ ਸੀ ਕਿ ਸ਼ਾਇਦ 4-5000 ਵੋਟਾਂ ਦੇ ਉੱਤੇ ਸਿਮਟ ਜਾਵੇ, ਪਰ ਇੱਥੇ ਤਾਂ ਲੀਡ ਵੱਡੀ ਹੁੰਦੀ ਨਜ਼ਰ ਆ ਰਹੀ ਹੈ। ਜਿਵੇਂ ਈਵੀਐਮ ਖੁੱਲ ਰਹੇ ਨੇ ਉਵੇਂ ਵੋਟਾਂ ਦੀ ਗਿਣਤੀ ਹੋ ਰਹੀ ਹੈ ਤੇ ਉਸੇ ਤਰੀਕੇ ਨਾਲ ਵੋਟਾਂ ਲਗਾਤਾਰ ਆਮ ਆਦਮੀ ਪਾਰਟੀ ਵਾਲੇ ਖਾਤੇ ਦੇ ਵਿੱਚ ਵਧਦੀਆਂ ਹੋਈਆਂ ਔਰ ਇਹ ਲੀਡ ਵਧਦੀ ਕਰੀਬ 15000 ਵੋਟਾਂ 15262 ਵੋਟਾਂ ਦੀ ਲੀਡ ਇਸ ਸਮੇਂ ਹੋ ਚੁੱਕੀ ਹੈ। ਦੁਬਾਰਾ ਬੋਲ ਰਹੇ ਹਾਂ 15262 ਵੋਟਾਂ ਜਿਸ ਦੀ ਲੀਡ ਇਸ ਸਮੇਂ ਆਮ ਆਦਮੀ ਪਾਰਟੀ ਦੇ ਕੋਲ। ਲੀਡ ਹੋਰ ਵਧੀ ਹੈ ਗੌਰਵ, ਹੋਰ ਅਪਡੇਟ ਆਈ ਹੈ 16624 ਦੀ ਲੀਡ ਹੋ ਗਈ ਹੈ ਸੁਸ਼ੀਲ ਕੁਮਾਰ ਰਿੰਕੂ ਦੀ। ਯਾਨੀ ਹੁਣ ਸਿਰਫ ਮਾਰਜਨ ਹੈ, ਮਾਰਜਨ ਕਿੰਨਾ ਲੈ ਕੇ ਜਾਂਦੀ ਹੈ ਆਮ ਆਦਮੀ ਪਾਰਟੀ। ਹੁਣ ਇਸ ਪਾਸੇ ਵੱਲ ਜਿਹੜਾ ਸਿਨੈਰੀਓ ਹੈ ਉਹ ਜਾਣਾ ਸ਼ੁਰੂ ਹੋ ਗਿਆ ਕਿ ਮਾਰਜਨ ਕਿੰਨਾ ਰਹਿੰਦਾ ਹੈ। ਵੈਸੇ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਹੈ ਉਸ ਤੋਂ ਤੇ ਮਾਰਜਨ ਲੱਖਾਂ ਦੇ ਵਿੱਚ ਵੀ ਐਕਸਪੈਕਟ ਕੀਤਾ ਜਾਂਦਾ ਹੈ ਕਿ ਜੇ ਸੁਨੀਲ ਜਾਖੜ ਗੁਰਦਾਸਪੁਰ ਤੋਂ ਚੋਣ ਲੜਦੇ ਨੇ, ਕਾਂਗਰਸ ਦੇ ਟੈਨਿਓਰ ਦੇ ਵਿੱਚ ਬਾਈ ਇਲੈਕਸ਼ਨ ਸੀ ਉਹ ਵੀ, ਤਾਂ ਜਾਖੜ 1.5-2 ਲੱਖ ਵੋਟ ਤੇ ਜਿੱਤਦੇ ਨੇ, ਪਰ ਬਾਅਦ ਦੇ ਵਿੱਚ ਜਦੋਂ ਉੱਥੇ ਸਨੀ ਦਿਓਲ ਆ ਕੇ ਖੜੇ ਹੋ ਜਾਂਦੇ ਨੇ ਦੁਬਾਰਾ ਚੋਣ ਦੇ ਵਿੱਚ ਜਾਖੜ ਦੇ ਸਾਹਮਣੇ, ਤਾਂ ਉਹੀ ਜਾਖੜ 1 ਲੱਖ ਵੋਟ ਦੇ ਕਰੀਬ ਹਾਰ ਜਾਂਦੇ ਨੇ। ਸੋ ਇਹ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਬਹੁਤ ਕੁਝ ਹੁੰਦਾ ਹੈ, ਪਰ ਜ਼ਿਮਨੀ ਚੋਣ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਸਰਕਾਰ ਵੱਡੀ ਲੀਡ ਲਏਗੀ। ਇੱਥੇ ਮੁਕਾਬਲਾ ਫਸਵਾਂ ਸੀ, ਆਮ ਆਦਮੀ ਪਾਰਟੀ ਨੇ ਪੂਰਾ ਜ਼ੋਰ ਲਾਇਆ ਔਰ ਉਸ ਜ਼ੋਰ ਦਾ ਨਤੀਜਾ ਗੌਰਵ ਇਹਨਾਂ ਆંકੜਿਆਂ ਦੇ ਵਿੱਚ ਨਜ਼ਰ ਆ ਰਿਹਾ ਹੈ। ਬਿਲਕੁਲ, ਜੇ ਕਾਂਗਰਸ ਵਾਲੇ ਸੁਣ ਰਹੇ ਨੇ ਤਾਂ ਉਹਨਾਂ ਦੇ ਲਈ ਇਸ ਸਮੇਂ ਖਬਰ ਹੈ ਲੀਡ ਥੋੜੀ ਜਿਹੀ ਘਟੀ ਹੈ। ਜੋ 16624 ਦੀ ਹੋ ਗਈ ਸੀ, ਇਸ ਸਮੇਂ ਉਹ ਲੀਡ ਕਰੀਬ 700 ਵੋਟਾਂ ਘਟ ਕੇ 15905 ਵੋਟਾਂ ਦੀ ਹੋ ਗਈ ਹੈ। ਤਾਂ ਕਾਂਗਰਸ ਵਾਲੇ ਜੇਕਰ ਸੁਣ ਰਹੇ ਨੇ ਤਾਂ ਲੀਡ ਜੇਕਰ ਇਸ ਤਰੀਕੇ ਨਾਲ ਘਟਦੀ ਹੈ, ਅੱਗੇ ਪਿੱਛੇ ਹੁੰਦੀ ਹੈ, ਤਾਂ ਅੰਕੜਾ ਸਮੀਕਰਨ ਸਭ ਕੁਝ ਬਦਲਦੇ ਹੋਏ ਨਜ਼ਰ ਆ ਸਕਦੇ ਨੇ। ਇਸ ਕਰਕੇ ਸਾਡੇ ਨਾਲ ਜੁੜੇ ਰਹੋ, ਖਾਸ ਤੌਰ ਤੇ ਜਿਹੜੇ ਬਿਲਕੁਲ ਐਂਡ ਤੱਕ ਅਸੀਂ ਇਲੈਕਸ਼ਨ ਤੁਹਾਨੂੰ ਦੱਸਾਂਗੇ ਕਿ ਜਿੱਤ ਕਿਸ ਦੀ ਹੁੰਦੀ ਹੈ। ਫਿਲਹਾਲ ਰੁਝਾਨ ਲੀਡਸ ਇਸ ਸਮੇਂ ਸਾਡੇ ਕੋਲ ਪਹੁੰਚ ਰਹੀਆਂ ਨੇ ਔਰ ਲੀਡਸ ਦੇ ਵਿੱਚ 15905 ਵੋਟਾਂ ਦੇ ਨਾਲ ਸੁਸ਼ੀਲ ਕੁਮਾਰ ਰਿੰਕੂ ਅੱਗੇ ਨੇ। ਜੋ ਅੰਕੜਾ ਫਿਰ ਵਧੀ ਹੈ ਇੱਕ ਹੋਰ ਅੰਕੜਾ ਆਇਆ 16579 ਲੀਡ ਫਿਰ 16579 ਦੀ ਹੋ ਗਈ ਹੈ ਸੁਸ਼ੀਲ ਕੁਮਾਰ ਰਿੰਕੂ ਦੀ। ਯਾਨੀ ਜੋ ਸਪਾਈਕ ਚੱਲ ਰਿਹਾ, ਵੇਰੀ ਕਰ ਰਿਹਾ, ਹੁਣ ਉਸ ਦੇ ਵਿੱਚ ਲੀਡ ਦੇ ਵਿੱਚ ਥੋੜਾ ਫਰਕ ਆਉਣਾ ਸ਼ੁਰੂ ਹੋ ਗਿਆ, ਪਰ
ਇਹ ਜਿਹੜਾ ਹੈ ਨੰਬਰ 1 ਆਮ ਆਦਮੀ ਪਾਰਟੀ ਬਣੀ ਹੋਈ ਹੈ, ਲਗਾਤਾਰ ਪਹਿਲੇ ਨੰਬਰ ਤੇ ਚੱਲ ਰਹੀ ਹੈ, ਦੂਸਰੇ ਨੰਬਰ ਤੇ ਕਾਂਗਰਸ ਹੈ ਔਰ ਪੈਰਲਲ ਰੇਸ ਇੱਕ ਪੈਰਲਲ ਬਰਾਬਰ ਦੀ ਦੌੜ ਬੀਜੇਪੀ ਤੇ ਅਕਾਲੀ ਦਲ ਦੇ ਵਿੱਚ ਚੱਲ ਰਹੀ ਹੈ ਔਰ ਉੱਥੇ ਬੀਜੇਪੀ ਨੇ ਅਕਾਲੀ ਦਲ ਤੋਂ ਕਰੀਬ 9000 ਦੀ ਲੀਡ ਬਣਾਈ ਹੋਈ ਹੈ ਔਰ ਬੀਜੇਪੀ ਵਾਲੇ ਇਹ ਸੋਚ ਕੇ ਜ਼ਰੂਰ ਖੁਸ਼ ਹੋ ਸਕਦੇ ਨੇ ਕਿ ਉਹਨਾਂ ਦੀ ਭਾਈਵਾਲ ਪਾਰਟੀ, ਜਿਹੜੀ ਪਾਰਟੀ ਉਹਨਾਂ ਨੂੰ ਛੱਡ ਕੇ ਗਈ, ਜਿਹੜੀ ਪਾਰਟੀ ਤੋਂ ਵੱਖਰੇ ਹੋਏ, ਉਹਨਾਂ ਨੇ ਘੱਟੋ ਘੱਟ ਉਸ ਪਾਰਟੀ ਤੋਂ ਲੀਡ ਜ਼ਰੂਰ ਲਈ ਹੈ। ਸੋ ਇਹ ਇੱਕ ਪੈਰਲਲ ਰੇਸ ਦਾ ਰਿਜ਼ਲਟ ਵੀ ਅਸੀਂ ਵਿੱਚ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਮੇਨ ਜਿਹੜੀ ਲੜਾਈ ਹੈ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਔਰ ਉਸ ਦੇ ਵਿੱਚ ਆਮ ਆਦਮੀ ਪਾਰਟੀ 16000 ਤੋਂ ਉੱਤੇ ਲੀਡ ਕਰ ਰਹੀ ਹੈ। ਜੀ ਬਿਲਕੁਲ, ਤਾਂ 16000 ਵੋਟਾਂ ਤੇ ਇਸ ਸਮੇਂ ਲੀਡ ਕਰਦੀ ਹੋਈ ਆਮ ਆਦਮੀ ਪਾਰਟੀ ਨਜ਼ਰ ਆ ਰਹੀ ਹੈ। ਤਾਂ ਕੀ ਆਮ ਆਦਮੀ ਪਾਰਟੀ ਦਾ ਫ੍ਰੀ ਬਿਜਲੀ ਵਾਲਾ ਫਾਰਮੂਲਾ ਕੰਮ ਕਰ ਗਿਆ? ਕਿ ਆਮ ਆਦਮੀ ਪਾਰਟੀ ਨੂੰ ਬਿਜਲੀ ਬਿੱਲ ਜ਼ੀਰੋ ਵਾਲਾ ਫਾਰਮੂਲਾ ਕੰਮ ਕਰ ਗਿਆ? ਕਿ ਲੋਕ ਮੁਹੱਲਾ ਕਲੀਨਿਕ ਦੇ ਵਿੱਚ ਹੁੰਦੇ ਇਲਾਜ ਦੇ ਦਾਅਵੇ ਤੋਂ ਖੁਸ਼ ਨਜ਼ਰ ਆ ਰਹੇ ਨੇ ਪੰਜਾਬ ਦੇ ਵਿੱਚ? ਕਿ ਜਲੰਧਰ ਬਾਈ ਇਲੈਕਸ਼ਨ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਜੋੜਿਆ ਜਾਵੇ? ਕਿ ਕਰੀਬ 1 ਲੱਖ ਵੋਟਾਂ, ਕਰੀਬ 4 ਲੱਖ ਵੋਟਾਂ ਦਾ ਹੁਣ ਤੱਕ ਕਾਊਂਟਿੰਗ ਹੋ ਚੁੱਕੀ ਹੈ? ਤਾਂ ਕੀ ਇਸ ਨੂੰ ਸਮਝਿਆ ਜਾਵੇ ਕਿ ਜਲੰਧਰ ਦਾ ਫਤਵਾ ਆਮ ਆਦਮੀ ਪਾਰਟੀ ਦੇ 13-14 ਮਹੀਨੇ ਦੇ ਕਾਰਜਕਾਲ ਦੇ ਉੱਤੇ ਮੋਹਰ ਲਗਾਈ ਗਈ ਹੈ ਲੋਕਾਂ ਦੇ ਵੱਲੋਂ? ਜਲੰਧਰ ਨੂੰ ਇਸ ਤਰੀਕੇ ਨਾਲ ਹੀ ਦੇਖਿਆ ਜਾ ਰਿਹਾ ਸੀ, ਤਾਂ ਜਲੰਧਰ ਦਾ ਜ਼ਿਕਰ ਹੋ ਰਿਹਾ ਸੀ ਔਰ ਲਗਾਤਾਰ ਅਸੀਂ ਇਸ ਕਰਕੇ ਵੀ ਕਹਿ ਰਹੇ ਹਾਂ ਕਿਉਂਕਿ ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ 14 ਮਹੀਨਿਆਂ 'ਚ ਕੰਮ ਕੀਤੇ ਨੇ, ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦਿੱਤੀ ਹੈ, ਅਸੀਂ ਮੁਹੱਲਾ ਕਲੀਨਿਕ ਬਣਾ ਦਿੱਤੇ ਨੇ ਔਰ ਅਸੀਂ ਕਾਨੂੰਨ ਵਿਵਸਥਾ ਠੀਕ ਕੀਤੀ ਹੈ। ਇਹ ਸਾਰੇ ਦਾਅਵਿਆਂ ਦੇ ਵਿਚਾਲੇ ਆਮ ਆਦਮੀ ਪਾਰਟੀ ਜਿੱਤ ਵਾਲੇ ਪਾਸੇ ਵਧਦੀ ਹੋਈ, ਤਾਂ ਇਸ ਦੇ ਉੱਤੇ ਹੀ ਚਰਚਾ। ਦੋ ਮੁਕਾਬਲੇ ਇਸ ਸਮੇਂ ਨਜ਼ਰ ਆ ਰਹੇ ਹਨ, ਮੁਕਾਬਲਾ ਕਾਂਗਰਸ ਵਰਸਸ ਆਮ ਆਦਮੀ ਪਾਰਟੀ ਦਾ, ਮੁਕਾਬਲਾ ਬੀਜੇਪੀ ਵਰਸਸ ਅਕਾਲੀ ਦਲ ਦਾ। ਕਾਂਗਰਸ ਤੇ ਆਮ ਆਦਮੀ ਪਾਰਟੀ ਅੱਗੇ ਹੈ ਕਰੀਬ 16000 ਵੋਟਾਂ ਦੇ ਨਾਲ। ਤੀਜੇ ਤੇ ਚੌਥੇ ਨੰਬਰ ਦਾ ਮੁਕਾਬਲਾ ਬੀਜੇਪੀ ਅਤੇ ਅਕਾਲੀ ਦਲ ਦੇ ਵਿੱਚ, ਤੇ ਬੀਜੇਪੀ ਇਸ ਸਮੇਂ ਅਕਾਲੀ ਦਲ ਤੋਂ ਕਾਫੀ ਅੱਗੇ ਤੀਜੇ ਨੰਬਰ ਦੀ ਪੋਜੀਸ਼ਨ ਦੇ ਲਈ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਵਿਜੇ, ਬਿਲਕੁਲ 16579 ਦੀ ਲੀਡ ਹੈ ਆਮ ਆਦਮੀ ਪਾਰਟੀ। ਕਿ ਉਹ ਆਪਣੀ ਪਾਰਟੀ ਛੱਡ ਕੇ ਦੂਸਰੀ ਪਾਰਟੀ 'ਚ ਗਏ ਨੇ ਤੇ ਲੋਕ ਸੁਸ਼ੀਲ ਕੁਮਾਰ ਰਿੰਕੂ ਨੂੰ ਇਸ ਦਾ ਮੂੰਹ ਤੋੜ ਜਵਾਬ ਦੇਣਗੇ। ਪਰ ਸੁਸ਼ੀਲ ਕੁਮਾਰ ਰਿੰਕੂ, ਉਹਨਾਂ ਦਾ ਲੱਕ ਕੰਮ ਕੀਤਾ ਹੈ, ਉਹਨਾਂ ਦੀ ਕਿਸਮਤ ਕੰਮ ਕੀਤੀ ਹੈ, ਆਮ ਆਦਮੀ ਪਾਰਟੀ ਦਾ ਜ਼ੋਰ ਚੱਲਿਆ ਹੈ ਔਰ ਹਰ ਵਿਅਕਤੀ ਨੇ, ਆਮ ਆਦਮੀ ਪਾਰਟੀ ਦੇ ਹਰ ਆਗੂ ਨੇ ਇਸ ਚੋਣ ਪ੍ਰਚਾਰ ਦੇ ਵਿੱਚ ਆਪਣਾ ਜ਼ੋਰ ਦਿਖਾਇਆ। ਪੂਰੇ ਜੀ ਜਾਨ ਦੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸੀ, ਜਿਹੜੇ ਉਹਨਾਂ ਦੇ ਆਗੂ ਸੀ, ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਸੀ, ਉਹ ਇਸ ਚੋਣ ਪ੍ਰਚਾਰ ਦੇ ਵਿੱਚ ਡਟੇ ਰਹੇ ਨੇ ਔਰ ਉਸ ਦਾ ਨਤੀਜਾ ਅੱਜ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ। ਬੇहद ਫਸਵੇਂ ਮੁਕਾਬਲਾ ਸੀ, ਪਰ ਫਸਵੇਂ ਮੁਕਾਬਲੇ ਦੇ ਵਿੱਚ ਪਾਰਟੀ ਨੇ ਕਿਤੇ ਢਿੱਲ ਛੱਡੀ ਨਹੀਂ, ਇਸ ਕਰਕੇ ਉਹਨਾਂ ਨੂੰ ਇਸ ਦੇ ਨਤੀਜੇ ਵੀ ਬਿਹਤਰ ਮਿਲ ਰਹੇ ਨੇ ਔਰ ਆਮ ਆਦਮੀ ਪਾਰਟੀ ਦੇ ਵਰਕਰ ਜ਼ਰੂਰ ਖੁਸ਼ ਹੋਣਗੇ। ਦਾਅਵੇ ਜਿਹੜੇ ਨੇ ਉਹ ਥੋੜੀ ਦੇਰ ਦੇ ਵਿੱਚ ਸਾਹਮਣੇ ਆਉਣੇ ਸ਼ੁਰੂ ਹੋ ਜਾਣਗੇ ਔਰ ਇੱਕ ਜਿਵੇਂ ਬਿਆਨ ਆਉਂਦੇ ਨੇ ਜਦੋਂ ਲੀਡਰਾਂ ਦੇ ਸਾਹਮਣੇ, ਤਾਂ ਸਭ ਤੋਂ ਪਹਿਲਾ ਬਿਆਨ ਆਮ ਆਦਮੀ ਪਾਰਟੀ ਦਾ ਇਹੀ ਸਮਝਿਆ ਜਾ ਸਕਦਾ ਹੈ ਜਾਂ ਇਹੀ ਉਹ ਕਹਿਣ ਦੀ ਕੋਸ਼ਿਸ਼ ਕਰਨਗੇ ਕਿ 1 ਸਾਲ ਦੇ ਅੰਦਰ ਜਿਹੜੇ ਉਹਨਾਂ ਨੇ ਫੈਸਲੇ ਲਏ ਨੇ, ਉਹਨਾਂ ਫੈਸਲਿਆਂ ਤੇ ਲੋਕਾਂ ਨੇ ਮੋਹਰ ਲਗਾਈ ਹੈ। ਇਹ ਕਿਸੇ ਵੀ ਸੱਤਾਧਾਰੀ ਪਾਰਟੀ ਦੇ ਲਈ ਇੱਕ ਸੁਖਾਵਾਂ ਪਲ ਜ਼ਰੂਰ ਹੁੰਦਾ, ਕਿਹਾ ਜਾ ਸਕਦਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਜਦੋਂ ਉਹਨਾਂ ਨੂੰ ਲੀਡ ਮਿਲਦੀ ਹੈ ਤਾਂ ਫਿਰ ਉਹਨਾਂ ਦੇ ਕੋਲ ਸਭ ਤੋਂ ਵੱਡਾ ਦਾਅਵਾ ਇਹੀ ਹੁੰਦਾ ਕਿ ਉਹਨਾਂ ਨੇ ਜਿਹੜੇ 1 ਸਾਲ ਦੇ ਵਿੱਚ ਕੰਮ ਕੀਤੇ ਨੇ, ਗੌਰਵ, ਉਸ ਤੇ ਮੋਹਰ ਲਾਈ ਹੈ। ਔਰ ਜਿਵੇਂ ਤੁਸੀਂ ਕਹਿ ਰਹੇ ਸੀ ਕਿ ਫ੍ਰੀ ਬਿਜਲੀ ਵਾਲਾ ਉਹ ਫੈਸਲਾ ਹੈ ਜਿਸ ਫੈਸਲੇ ਬਾਰੇ ਸਭ ਤੋਂ ਵੱਧ ਅਸੀਂ ਚਰਚਾ ਕੀਤੀ ਸੀ ਕਿ ਇਹ ਫੈਸਲਾ ਜਿਹੜਾ
ਪੁਆਇੰਟ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਆਮ ਤੌਰ ਤੇ ਜਦੋਂ ਰਿਐਕਟ ਕਰਦੀ ਹੈ, ਆਮ ਆਦਮੀ ਪਾਰਟੀ ਦੇ ਲਈ ਇਹ ਵੀ ਚੀਜ਼ ਕਹੀ ਜਾਂਦੀ ਹੈ ਕਿ ਗਰਾਊਂਡ ਦੇ ਉੱਤੇ ਜਾ ਕੇ ਨੀਚੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ, ਉੱਪਰ ਰੌਲਾ ਬੇਸ਼ੱਕ ਬਾਅਦ ਦੇ ਵਿੱਚ ਜ਼ਰੂਰ ਨਜ਼ਰ ਆਵੇ। ਇਹ ਇੱਕ ਹਵਾ ਦਾ ਆਪਾਂ ਜ਼ਿਕਰ ਕਰਦੇ ਹਾਂ ਕਿ ਪੋਲੀਟੀਕਲ ਪਾਰਟੀਆਂ ਇੱਕ ਹਵਾ ਬਣਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਤਾਂ ਕੀ ਉਸ ਦੇ ਵਿੱਚ ਵੀ ਕਾਮਯਾਬ ਰਹੀ ਕਿ ਕਾਂਗਰਸ ਜੋ ਇਕਜੁੱਟ ਹੋਣ ਦੀ ਜਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਉਹ ਮੈਸੇਜ ਨਹੀਂ ਜਾ ਪਾਇਆ ਕਿ ਕਾਂਗਰਸ ਦਾ ਗੜ ਇਸ ਤਰੀਕੇ ਨਾਲ ਢਹਿ ਢੇਰੀ ਹੋ ਗਿਆ ਕਿ ਉਹਨਾਂ ਦਾ ਇੱਕ ਸ਼ਖਸ ਆਮ ਆਦਮੀ ਪਾਰਟੀ ਵਾਲੇ ਪਾਸੇ ਚਲਾ ਗਿਆ। ਸੁਸ਼ੀਲ ਰਿੰਕੂ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਸੁਸ਼ੀਲ ਰਿੰਕੂ ਬਹੁਤ ਕੌਨਫੀਡੈਂਟ ਸੀ, ਕਹਿੰਦੇ ਸੀ ਦੇਖਿਓ ਜਲੰਧਰ ਵੈਸਟ ਦੇ ਵਿੱਚ 25000 ਵੋਟਾਂ ਦੀ ਲੀਡ ਹੋਏਗੀ। 2022 ਚ ਹਾਰੇ ਨੇ ਉੱਥੇ ਸ਼ੀਤਲ ਅੰਗਰਾਲ ਤੋਂ, ਤੇ ਇਸ ਵਾਰ ਜਦੋਂ ਆਮ ਆਦਮੀ ਪਾਰਟੀ ਜਾਏ ਤਾਂ ਦਾਅਵਾ ਕਰਦੇ ਨਜ਼ਰ ਆਏ ਕਿ ਦੇਖਿਓ ਕਰੀਬ 25000 ਵੋਟਾਂ ਦੀ ਤਾਂ ਲੀਡ ਸਿਰਫ ਜਲੰਧਰ ਵੈਸਟ ਤੋਂ ਹੋਏਗੀ। ਬਿਲਕੁਲ ਗੌਰਵ, ਇਹ ਕਿਉਂਕਿ ਦੇਖੋ ਜਿਹੜੇ ਦੋ ਉੱਥੇ ਚਿਹਰੇ ਨੇ, ਦੋ ਚਿਹਰੇ ਆਪਸ ਦੇ ਵਿੱਚ ਲੜੇ ਔਰ ਉਸ ਤੋਂ ਬਾਅਦ ਅਗਲੀ ਚੋਣ ਦੇ ਵਿੱਚ ਉਹ ਦੋ ਚਿਹਰੇ ਇਕੱਠੇ ਹੋ ਜਾਂਦੇ ਨੇ, ਤਾਂ ਜ਼ਾਹਿਰ ਜੀ ਗੱਲ ਹੈ ਵੋਟਰ ਤੇ ਉਹੀ ਨੇ, ਵੋਟਰ ਤੇ ਉਹਨੇ ਹੀ ਨੇ, ਔਰ ਇਸ ਕਰਕੇ ਫਿਰ ਉੱਥੋਂ ਵੱਡੀ ਲੀਡ ਉਹ ਐਕਸਪੈਕਟ ਕਰ ਰਹੇ ਸੀ। ਔਰ ਜਦੋਂ ਇਸ ਦਾ ਐਨਾਲਿਸਿਸ ਹੋਏਗਾ, ਉਸ ਸੀਟ ਦਾ ਐਨਾਲਿਸਿਸ ਅਸੀਂ ਜ਼ਰੂਰ ਕਰਾਂਗੇ ਕਿ ਉਸ ਸੀਟ ਤੇ ਲੀਡ ਕਿੰਨੀ ਰਹੀ ਹੈ, ਕੀ ਉੱਥੇ ਜਿਹੜੇ ਦੋਵੇਂ ਆਗੂ ਇਕੱਠੇ ਹੋ ਗਏ ਉਸ ਦਾ ਫਾਇਦਾ ਹੋਇਆ ਆਮ ਆਦਮੀ ਪਾਰਟੀ ਨੂੰ, ਔਰ ਉੱਥੋਂ ਵੱਡਾ ਮਾਰਜਨ ਆਮ ਆਦਮੀ ਪਾਰਟੀ ਨੇ ਲਿਆ ਹੈ ਜਿਹਦੇ ਕਰਕੇ ਉਹਨਾਂ ਦੀ ਲੀਡ ਬਰਕਰਾਰ ਹੈ। ਕਿਉਂਕਿ 9 ਹਲਕੇ ਨੇ ਔਰ 9 ਹਲਕਿਆਂ ਦੇ ਵਿੱਚ ਕਿਹੜੇ ਹਲਕੇ 'ਚ ਪਾਰਟੀ ਨੂੰ ਕਿੰਨੀ ਲੀਡ ਮਿਲੀ ਹੈ, ਇਹ ਜ਼ਰੂਰ ਐਨਾਲਿਸਿਸ ਹੋਏਗਾ। ਜਿਵੇਂ ਇਹ ਨਤੀਜੇ ਖਤਮ ਹੋ ਗਏ ਜਦੋਂ ਦੁਪਹਿਰ ਬਾਅਦ, ਉਸ ਤੋਂ ਬਾਅਦ ਅਸੀਂ ਹਲਕਾ ਵਾਈਜ਼ ਇਸ ਦਾ ਐਨਾਲਿਸਿਸ ਕਰਾਂਗੇ ਕਿ ਕਿਹੜੇ ਹਲਕੇ 'ਚ ਪਾਰਟੀ ਅੱਗੇ ਗਈ ਹੈ ਔਰ ਉਸਦੇ ਕੀ ਫੈਕਟਰ ਰਹੇ ਨੇ। ਔਰ ਨਾਲ ਦੀ ਨਾਲ ਸੈਕੰਡ ਰੇਸ ਵਾਰ-ਵਾਰ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਇੱਕ ਦੂਜੀ ਰੇਸ, ਇੱਕ ਦੂਜੀ ਦੌੜ ਹੋਰ ਚੱਲ ਰਹੀ ਹੈ ਪੈਰਲਲ। ਉਸ ਦੌੜ ਦੇ ਵਿੱਚ ਕੌਣ ਅੱਗੇ ਨਿਕਲਦਾ ਹੈ, ਕਿਉਂਕਿ ਫਿਲਹਾਲ ਬੀਜੇਪੀ ਉਸ ਦੌੜ ਦੇ ਵਿੱਚ ਆਪਣੇ ਪੁਰਾਣੇ ਭਾਈਵਾਲ ਤੋਂ ਅੱਗੇ ਜਾ ਚੁੱਕੀ ਹੈ ਔਰ ਬੀਜੇਪੀ ਦੇ ਨੇਤਾ ਇਸ ਗੱਲ ਨੂੰ ਲੈ ਕੇ ਸੰਤੁਸ਼ਟ ਨਜ਼ਰ ਆ ਰਹੇ ਨੇ ਕਿ ਘੱਟੋ ਘੱਟ ਉਹਨਾਂ ਨੇ ਅਕਾਲੀ ਦਲ ਨੂੰ ਪਛਾੜ ਦਿੱਤਾ ਹੈ। ਜੋ ਹੁਣ ਤੱਕ ਦੇ ਨਤੀਜੇ ਨੇ, ਹੁਣ ਤੱਕ ਦੇ ਰੁਝਾਨ ਨੇ, ਉਸ ਦੇ ਵਿੱਚ ਅਕਾਲੀ ਦਲ ਨਾਲੋਂ ਕਰੀਬ 9000 ਵੋਟ ਦੀ ਲੀਡ ਲੈ ਕੇ ਬੀਜੇਪੀ ਅੱਗੇ ਵਧ ਰਹੀ ਹੈ। ਦੂਸਰੇ ਮੁਕਾਬਲੇ ਦੇ ਵਿੱਚ ਸੀਟ ਇੱਕੋ ਹੀ ਹੈ ਪਰ ਮੁਕਾਬਲੇ ਦੋ ਸੀ, ਇੱਕ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ 'ਚ ਤੇ ਦੂਸਰਾ ਮੁਕਾਬਲਾ ਬੀਜੇਪੀ ਤੇ ਅਕਾਲੀ ਦਲ ਦੇ ਵਿੱਚ। ਗੌਰਵ ਜੀ ਬਿਲਕੁਲ, ਤਾਂ ਦੋ ਮੁਕਾਬਲੇ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਤੇ ਇਸ ਸਭ ਦੇ ਵਿੱਚ ਵਾਲੇ ਬਾਕੀ ਦੇ ਜਿਹੜੇ ਉਮੀਦਵਾਰ ਨੇ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦਾ ਅਸੀਂ ਜ਼ਿਕਰ ਕਰ ਲਈਏ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਮੈਂ ਜ਼ਿਕਰ ਕਰ ਰਿਹਾ, ਗੁਰਜੰਟ ਸਿੰਘ ਗੱਟੂ, ਉਸ ਤੋਂ ਬਾਅਦ ਵਿਜੇ, ਜਿਵੇਂ ਤੁਸੀਂ ਨੀਟੂ ਸ਼ਟਰਾਂ ਵਾਲੇ ਦਾ ਜ਼ਿਕਰ ਕੀਤਾ ਸੀ, ਉਹ ਵੀ ਇੰਟਰਸਟਿੰਗ ਹੈ। ਲੋਕ ਜਾਣਨਾ ਚਾਹੁੰਦੇ ਨੇ ਕਿ ਕਿੰਨੀਆਂ ਵੋਟਾਂ ਲਗਾ क्या निकला? ਜਿਹੜੀ 16000 ਦੀ ਲੀਡ ਹੈ ਉਹ ਫਸਵੇਂ ਮੁਕਾਬਲੇ ਦੇ ਵਿੱਚ ਕਿੰਨੇ ਜ਼ਿਆਦਾ ਮਾਇਨੇ ਰੱਖਦੀ ਹੈ ਗੌਰਵ? ਜੀ ਬਿਲਕੁਲ, ਤਾਂ ਫਸਵੇਂ ਮੁਕਾਬਲੇ ਦੇ ਵਿੱਚ ਕਿਉਂਕਿ 17000 ਗੌਰਵ ਹੋ ਗਈ ਹੈ, 17763 ਯਾਨੀ 1000 ਹੋਰ ਵੱਧ ਗਿਆ, 17763 ਦੀ ਲੀਡ ਹੋ ਗਈ ਹੈ। ਤਾਂ ਕਰੀਬ 18000 ਦੇ ਨੇੜੇ ਹੁਣ ਹੋ ਚੁੱਕੀ ਹੈ। 17763, ਦੁਬਾਰਾ ਬੋਲ ਰਹੇ ਹਾਂ 17763। ਆਮ ਆਦਮੀ ਪਾਰਟੀ ਕੋਲ ਇਸ ਸਮੇਂ ਲੀਡ ਹੋ ਚੁੱਕੀ ਹੈ ਕਰੀਬ 18000 ਵੋਟਾਂ ਦੀ, ਔਰ ਇੱਥੋਂ ਵਾਪਸੀ ਮੁਸ਼ਕਿਲ ਨਜ਼ਰ ਆਉਂਦੀ ਹੈ ਪਰ ਨਾਮੁਮਕਿਨ ਤਾਂ ਨਹੀਂ ਹੈ ਕਿਉਂਕਿ ਕਰੀਬ 4 ਲੱਖ ਵੋਟਾਂ ਦੀ ਗਿਣਤੀ ਅਜੇ ਬਾਕੀ ਹੈ। ਇਸ ਕਰਕੇ ਨਿਊਜ਼ 18 ਦੇ ਨਾਲ ਜੁੜੇ ਰਹੋ ਆਖਰੀ ਵੋਟ ਤੱਕ। ਵੋਟਾਂ ਉਹਨਾਂ ਨੇ ਨੋਟਾ ਵਾਲਾ ਬਟਨ ਦੱਬਿਆ ਹੈ। ਮੈਂ ਨੀਟੂ ਸ਼ਟਰਾਂ ਵਾਲੇ ਦਾ ਜ਼ਿਕਰ ਕਰ ਦਵਾਂ, ਬਹੁਤ ਇੰਟਰਸਟਿੰਗ, ਲੋਕ ਜਾਣਨਾ ਵੀ ਚਾਹੁੰਦੇ ਹੋਣਗੇ। ਕਰੀਬ 1497 ਵੋਟਾਂ ਨੀਟੂ ਸ਼ਟਰਾਂ ਵਾਲੇ ਨੂੰ ਹੁਣ ਤੱਕ ਪਈਆਂ ਨੇ। ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿ ਅਜਿਹੇ ਉਮੀਦਵਾਰ ਕਈ ਵਾਰ ਚੋਣ ਮੈਦਾਨ ਦੇ ਵਿੱਚ ਹੁੰਦੇ ਨੇ, ਬਹੁਤ ਜ਼ਿਆਦਾ ਇੰਪੈਕਟ ਨਜ਼ਰ ਨਹੀਂ ਆਉਂਦਾ, ਪਰ ਨੀਟੂ ਸ਼ਟਰਾਂ ਵਾਲਾ ਆਪਣੀਆਂ ਵੀਡੀਓਜ਼ ਨੂੰ ਲੈ ਕੇ ਚਰਚਾ 'ਚ ਰਹਿੰਦਾ, ਇਸ ਕਰਕੇ ਜ਼ਿਕਰ ਹੋਣਾ ਬਣਦਾ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬਾਰੇ ਜਿਹੜੇ ਜਾਣਨਾ ਚਾਹੁੰਦੇ ਨੇ ਉਹਨਾਂ ਨੂੰ ਦੱਸ ਦਈਏ ਕਿ ਹੁਣ ਤੱਕ 8093 ਵੋਟਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਗੁਰਜੰਟ ਸਿੰਘ ਕੱਟੂ ਨੂੰ ਪਈਆਂ ਨੇ।
ਉਹ ਤੁਸੀਂ ਕਹਿ ਸਕਦੇ ਹੋ ਕਿ ਜਿੱਤਣ ਵਾਲੀ ਰੇਸ ਦੇ ਵਿੱਚੋਂ ਤਕਰੀਬਨ ਬਾਹਰ ਹੋ ਚੁੱਕੇ ਨੇ। ਤਾਂ ਮੁਕਾਬਲਾ ਸਿੱਧੇ ਤੌਰ ਦੇ ਉੱਤੇ ਦੋ ਕੈਂਡੀਡੇਟਸ ਦੇ ਵਿਚਾਲੇ ਨਜ਼ਰ ਆ ਰਿਹਾ ਹੈ, ਆਮ ਆਦਮੀ ਪਾਰਟੀ ਅਤੇ ਕਾਂਗਰਸ ਦੀ ਕਰਮਜੀਤ ਕੌਰ ਚੌਧਰੀ, ਜੋ ਪਹਿਲੇ ਤੇ ਦੂਜੇ ਨੰਬਰ ਦੇ ਉੱਤੇ ਨੇ। ਬਿਲਕੁਲ ਦੋ ਰੇਸ ਦਾ ਅਸੀਂ ਜ਼ਿਕਰ ਵਾਰ-ਵਾਰ ਕਰ ਰਹੇ ਹਾਂ। 17,763 ਇਸ ਵੇਲੇ ਜਿਹੜੀ ਹੈ 17,763 ਦੀ ਲੀਡ ਹੈ ਸੁਸ਼ੀਲ ਕੁਮਾਰ ਰਿੰਕੂ ਦੀ, ਔਰ ਇਸ ਲੀਡ ਨੂੰ ਹੁਣ ਤੋੜਨਾ ਅਸੰਭਵ ਹੈ। ਹੁਣ ਕਾਂਗਰਸ ਦੇ ਲਈ ਕਵਰ ਅਪ ਕਰਨਾ ਇੱਕ ਤਰੀਕੇ ਨਾਲ ਇੰਪੋਸੀਬਲ ਹੋ ਚੁੱਕਿਆ ਹੈ। ਕਰੀਬ 3.5 ਲੱਖ, ਪੌਣੇ 4 ਲੱਖ ਵੋਟਾਂ ਦੀ ਗਿਣਤੀ ਹੋ ਚੁੱਕੀ ਹੈ। ਥੋੜੀ ਦੇਰ ਦੇ ਵਿੱਚ ਜਿਹੜੀ ਅੱਧੀਆਂ ਵੋਟਾਂ ਗਿਣੀਆਂ ਜਾਣਗੀਆਂ, ਔਰ ਅੱਧੀਆਂ ਵੋਟਾਂ ਦਾ ਜੋ ਫਲੋ ਹੈ, ਅੱਧੀਆਂ ਵੋਟਾਂ ਦਾ ਫਲੋ ਇਹ ਦੱਸਦਾ ਹੈ ਕਿ ਜਦੋਂ ਇੱਕ ਪਾਰਟੀ ਦੀ ਲੀਡ ਇਸ ਤਰੀਕੇ ਨਾਲ ਖੜੀ ਹੋ ਜਾਂਦੀ ਹੈ, ਜਿਸ ਦੇ ਵਿੱਚ ਬਹੁਤ ਜ਼ਿਆਦਾ ਵੇਰੀਏਸ਼ਨ ਨਹੀਂ ਆਉਂਦੀ, ਜਿਸ ਦੇ ਵਿੱਚ ਬਹੁਤ ਜ਼ਿਆਦਾ ਉਤਾਰ ਚੜਾਅ ਨਹੀਂ ਆਉਂਦੇ, ਜੇ ਤੇ ਹਰ ਰਾਉਂਡ ਬਾਅਦ 2-2 4-4 5-5 ਹਜ਼ਾਰ ਦਾ ਵੇਰੀਏਸ਼ਨ ਆ ਰਹੀ ਹੋਵੇ, ਉਤਾਰ ਚੜਾਅ ਆ ਰਹੇ ਹੋਣ, ਫਿਰ ਤੇ ਮੰਨਿਆ ਜਾ ਸਕਦਾ ਹੈ ਕਿ ਇਹ ਲੀਡ ਟੁੱਟਣ ਦੇ ਚਾਂਸਸ ਨੇ। ਪਰ ਜਿੱਥੇ ਕੋਈ ਐਸੀ ਵੇਰੀਏਸ਼ਨ ਨਹੀਂ ਆ ਰਹੀ, ਜਿੱਥੇ 500 1000 ਵੋਟ 2000 ਵੋਟ 1500 ਵੋਟ ਹਰ ਰਾਉਂਡ ਤੇ ਵੱਧਦੀ ਜਾ ਰਹੀ ਹੈ, ਤਾਂ ਐਸੇ ਵਿੱਚ ਫਿਰ ਸਮਝ ਸਕਦੇ ਹਾਂ ਕਿ ਇਹ ਲੀਡ ਕਿਸ ਪਾਸੇ ਵੱਲ ਜਾ ਰਹੀ ਹੈ, ਔਰ ਇਹ ਲੀਡ ਨੇ ਆਮ ਆਦਮੀ ਪਾਰਟੀ ਨੂੰ ਕਿੰਨਾ ਵੱਡਾ ਐਚ ਦਿੱਤਾ ਹੈ। ਅਪਡੇਟ ਆ ਚੁੱਕਿਆ, ਕਰੀਬ 20000 ਵੋਟਾਂ ਦੀ ਲੀਡ ਹੋ ਚੁੱਕੀ ਹੈ। 19745 ਵੋਟਾਂ ਦੀ ਲੀਡ ਇਸ ਸਮੇਂ ਆਮ ਆਦਮੀ ਪਾਰਟੀ ਦੇ ਕੋਲ। ਸੁਸ਼ੀਲ ਕੁਮਾਰ ਰਿੰਕੂ। Hi guys and welcome back to another ਮਾਰਜਨ 20000 ਦੇ ਕਰੀਬ ਹੈ। 20000 ਵੋਟ, ਕਰੀਬ 20000 ਵੋਟ ਆਮ ਆਦਮੀ ਪਾਰਟੀ ਦੇ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਉਮੀਦਵਾਰ ਨੇ ਅੱਗੇ ਚੱਲ ਰਹੇ ਨੇ ਆਪਣੇ ਵਿਰੋਧੀ ਕਰਮਜੀਤ ਕੌਰ ਚੌਧਰੀ ਤੋਂ। ਕਾਂਗਰਸ ਦੇ ਗੜ੍ਹ ਦੇ ਵਿੱਚ ਸੇਂਧਮਾਰੀ ਕੀਤੀ ਹੈ ਕਾਂਗਰਸ ਦੇ ਹੀ ਇੱਕ ਪੁਰਾਣੇ ਆਗੂ ਨੇ, ਜਿਸ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਗਿਆ, ਜਾ ਕੇ ਕਾਂਗਰਸ ਦੇ ਗੜ੍ਹ ਦੇ ਵਿੱਚ ਹੀ ਚੁਣੌਤੀ ਦਿੱਤੀ, ਵਿਧਾਨ ਸਭਾ ਦੀ ਸੀਟ ਤੋਂ ਉੱਠ ਕੇ ਲੋਕ ਸਭਾ ਦੀ ਸੀਟ ਤੇ ਚੁਣੌਤੀ ਦਿੱਤੀ, ਔਰ ਲੋਕ ਸਭਾ ਦੀ ਸੀਟ ਤੇ ਇੱਕ ਤੁਰੰਦਰ ਪਾਰਟੀ ਔਰ ਇੱਕ ਤੁਰੰਦਰ ਪਰਿਵਾਰ ਜਿਨ੍ਹਾਂ ਦਾ ਪਿਛਲੇ 10 ਸਾਲਾਂ ਤੋਂ 15 ਸਾਲਾਂ ਤੋਂ ਜਿਨ੍ਹਾਂ ਦਾ ਦਬਦਬਾ ਦੇ ਫਰਕ ਦੇ ਨਾਲ ਅੱਗੇ ਚੱਲ ਰਹੇ ਨੇ। ਸੋ ਲਗਾਤਾਰ ਅਪਡੇਟ ਨਿਊਜ਼ 18 ਪੰਜਾਬ ਤੇ ਅਸੀਂ ਦਰਸ਼ਕਾਂ ਨੂੰ ਦਿੰਦੇ ਰਵਾਂਗੇ। और भी है कि कोई लीड पहले दूजे राउंड या 3 राउंड 4 राउंड के बाद नहीं है। ਇਹ ਕਰੀਬ 2-2.5 ਘੰਟੇ ਹੋ ਚੁੱਕੇ ਨੇ ਜਦੋਂ ਵੋਟਾਂ ਦੀ ਗਿਣਤੀ ਜਾਰੀ ਹੈ, ਔਰ ਇੱਥੋਂ ਵਾਪਸ ਆਉਣਾ, ਇੱਥੋਂ ਕਾਂਗਰਸ ਲਈ ਵਾਪਸੀ ਕਰਨਾ ਮੁਸ਼ਕਿਲ ਨਜ਼ਰ ਆ ਰਿਹਾ ਹੈ। ਪਰ ਕਰੀਬ 4 ਲੱਖ ਵੋਟਾਂ ਦੀ ਅਜੇ ਵੀ ਗਿਣਤੀ ਬਾਕੀ ਹੈ। ਮੈਂ ਵਾਰ-ਵਾਰ ਇਸ ਕਰਕੇ ਕਹਿ ਰਿਹਾ ਕਿਉਂਕਿ ਇਹ ਪਾਸਾ ਕਈ ਵਾਰ 2020 ਮੁਕਾਬਲੇ ਦੀ ਤਰ੍ਹਾਂ ਹੁੰਦਾ। ਅੱਜਕੱਲ IPL ਚੱਲ ਰਿਹਾ ਹੈ ਤੇ ਕਈ ਵਾਰ ਆਖਰੀ ਮੁਕਾਬਲਾ ਜਾਂ ਆਖਰੀ ਮੈਚ ਦੇ ਵਿੱਚ ਜਾ ਕੇ ਰਿੰਕੂ ਸਿੰਘ ਵਰਗਾ 5 ਬੋਲਾਂ ਤੇ 5 ਛੱਕੇ ਮਾਰ ਦਿੰਦਾ ਹੈ ਤਾਂ ਮੁਕਾਬਲਾ ਬਿਲਕੁਲ ਪਲਟ ਕੇ ਰੱਖ ਦਿੰਦਾ ਹੈ। ਤਾਂ ਕੀ ਕੋਈ ਹਲਕਾ ਕਾਂਗਰਸ ਦੇ ਲਈ ਰਿੰਕੂ ਸਿੰਘ ਸਾਬਤ ਹੋ ਸਕਦਾ ਹੈ ਕਿ ਆਖਰੀ ਓਵਰ ਦੇ ਵਿੱਚ ਕਾਂਗਰਸ ਦੇ ਲਈ ਕੋਈ ਹਲਕਾ ਬੈਕ ਟੂ ਬੈਕ ਵੋਟਾਂ ਦੇ 6 ਮਾਰ ਕੇ ਬਾਜ਼ੀ ਨੂੰ ਪਲਟ ਸਕਦਾ ਹੈ? ਕਾਂਗਰਸ ਵਾਲੇ ਉਮੀਦ ਕਰ ਰਹੇ ਨੇ, ਇਸ ਕਰਕੇ ਅਸੀਂ ਵੀ ਤੁਹਾਡੇ ਤੱਕ ਅਪਡੇਟ ਪਹੁੰਚਾ ਰਹੇ ਹਾਂ। ਮੁਕਾਬਲਾ ਉਹ ਕਹਿੰਦੇ ਨੇ ਨਾ ਕਿ ਆਖਰੀ ਓਵਰ ਦੇ ਵਿੱਚ 6 ਬਾਲਾਂ 36 ਰਨ ਚਾਹੀਦੇ ਹੁਣ, ਤਾਂ ਵੀ ਚਾਂਸ ਹੁੰਦਾ ਜਿੱਤਣ ਦਾ ਕਿ ਯੁਵਰਾਜ ਸਿੰਘ ਵਰਗਾ ਸਾਹਮਣੇ ਹੋਵੇ ਤਾਂ 6 ਛੱਕੇ ਮਾਰ ਕੇ ਜਿਤਾ ਸਕਦਾ ਹੈ। ਤਾਂ ਕਾਂਗਰਸ ਨੂੰ ਬਸ ਉਸ ਤਰੀਕੇ ਦੇ ਹੀ ਯੁਵਰਾਜ ਸਿੰਘ ਦਾ ਇੰਤਜ਼ਾਰ ਹੋਏਗਾ ਕਿ ਕਿਹੜਾ ਹਲਕਾ ਯੁਵਰਾਜ ਸਿੰਘ ਉਹਨਾਂ ਦੇ ਲਈ ਬਣ ਜਾਂਦਾ ਹੈ, ਔਰ ਇਸ ਕ੍ਰਿਕਟਿੰਗ ਫੀਵਰ ਦੇ ਵਿਚਾਲੇ ਕਾਂਗਰਸ ਦੇ ਲਈ ਕੋਈ ਸੰਕਟ ਮੋਚਕ ਦੀ ਭੂਮਿਕਾ ਅਦਾ ਕਰ ਦਿੰਦਾ ਹੈ।
ਕੀ ਉਹ ਕੋਈ ਹਲਕਾ ਹੈ ਜਿਹੜਾ ਆ ਕੇ 25-30 ਹਜ਼ਾਰ 50 ਹਜ਼ਾਰ ਦੀ ਲੀਡ ਵਾਲੇ ਪਾਸੇ ਪਹੁੰਚ ਜਾਵੇ, ਬਿਲਕੁਲ ਵਨ ਸਾਈਡਡ ਮੁਕਾਬਲਾ ਕਰ ਦੇਵੇ? ਲੀਡ ਵਧ ਰਹੀ ਹੋਵੇ ਇਸ ਵੇਲੇ ਵੋਟਿੰਗ ਸੈਂਟਰ ਦੇ ਬਾਹਰ ਆਮ ਆਦਮੀ ਪਾਰਟੀ ਦੇ ਵਰਕਰ ਪਹੁੰਚਣੇ ਸ਼ੁਰੂ ਹੋ ਗਏ ਨੇ। ਜਸ਼ਨ ਦੀਆਂ ਤਿਆਰੀਆਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ ਨੇ। ਆਮ ਆਦਮੀ ਪਾਰਟੀ ਜ਼ਿੰਦਾਬਾਦ, ਇਸ ਤਰੀਕੇ ਦੇ ਜਸ਼ਨ ਜਿਹੜੇ ਨੇ ਉਹ ਨਾਰੇ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਅਸੀਂ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਤਸ਼ਾਹ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਨਜ਼ਰ ਆ ਰਿਹਾ। ਕਿੰਨਾ ਉਤਸ਼ਾਹ ਜਿਹੜਾ ਹੈ ਉਹ ਨਜ਼ਰ ਆ ਰਿਹਾ। ਕੀ ਲੱਗ ਰਿਹਾ ਮਾਹੌਲ, ਕੀ ਲੱਗ ਰਿਹਾ? ਐਲਾਨ ਹੋਣਾ ਬਾਕੀ ਹੈ ਕਿਉਂਕਿ 2020 ਚ ਕਹਿੰਦੇ ਆਖਰੀ ਓਵਰ 'ਚ ਵੀ ਰਿੰਕੂ ਸਿੰਘ ਵਰਗੇ ਛੱਕੇ ਮਾਰਦੇ। ਦੇਖੋ ਜੀ, ਆਮ ਆਦਮੀ ਪਾਰਟੀ ਦੇ ਲੋਕਾਂ ਦਾ ਪਿਆਰ ਆ। ਜਲੰਧਰ ਦੇ ਵੋਟਰਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਤੇ ਇੰਨਾ ਪਿਆਰ ਤੇ ਵਿਸ਼ਵਾਸ ਜਤਾਇਆ ਤੇ ਸਾਡੇ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਜਿਹੜਾ ਮੈਂਬਰ ਪਾਰਲੀਮੈਂਟ ਬਣਾ ਕੇ ਲੋਕ ਸਭਾ ਅਜੇ 4 ਲੱਖ ਤੋਂ ਜ਼ਿਆਦਾ ਵੋਟ ਪਈ ਹੈ ਗਿਣਨ ਵਾਸਤੇ। ਤੁਹਾਨੂੰ ਪਹਿਲਾਂ ਹੀ ਲੱਗ ਰਿਹਾ ਕਿ ਜੀ ਲੋਕਾਂ ਦਾ ਪਿਆਰ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਨਾਲ ਆ। ਲੋਕਾਂ ਦਾ ਜਿਹੜਾ ਪਿਆਰ ਆ, ਜਲੰਧਰ ਦੇ ਲੋਕ ਜਿਹੜੇ ਬੜੇ ਸੂਝਵਾਨ ਤੇ ਸਿਆਣੇ ਨੇ, ਉਹਨਾਂ ਨੇ ਆਪਣਾ ਜਿਹੜਾ ਉਮੀਦਵਾਰ ਸੁਸ਼ੀਲ ਕੁਮਾਰ ਜੀ ਨੂੰ ਚੁਣਿਆ ਤੇ ਲੋਕ ਸਭਾ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਹੀ ਜਾਣਗੇ। ਪੱਕੀ ਉਮੀਦ ਹੈ ਕਿਉਂਕਿ ਕਈ ਵਾਰ ਹੁੰਦਾ ਬਾਜੀ ਪਲਟ ਜਾਂਦੀ ਹੈ। ਨਹੀਂ ਜੀ, ਬਾਜੀ ਦੀ ਪਾਰਟੀ ਕੀ ਆਮ ਆਦਮੀ ਪਾਰਟੀ ਦੀ ਬਾਜੀ ਜੇ ਪਲਟ ਨਹੀਂ ਹੁੰਦੀ, ਪਹਿਲਾਂ ਪਲਟ ਦਿੰਦੇ। 92 ਸੀਟਾਂ ਲੈ ਕੇ ਪੰਜਾਬ ਦੇ ਲੋਕਾਂ ਨੇ ਇੰਨਾ ਪਿਆਰ ਜਤਾਇਆ ਤੇ ਹੁਣ ਮੈਂਬਰ ਪਾਰਲੀਮੈਂਟ ਵੀ ਇੱਥੋਂ ਬਣਾ ਕੇ ਇਹ ਉਤਸ਼ਾਹ ਹੈ ਵਿਜੇ, ਇਹ ਉਤਸ਼ਾਹ ਹੈ। ਜਸ਼ਨ ਦੀ ਤਿਆਰੀ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਕਹਿ ਰਹੇ ਕਿ ਪਹਿਲਾਂ ਵਿਧਾਨ ਸਭਾ Do you want the best deal on Hatch? ਚੁੱਕੀ ਹੈ 22,000 ਵਿਜੇ ਇੱਕ ਗੱਲ ਹੋਰ 22,200
ਜੀ ਪੰਕਜ ਵਿਜੇ ਇੱਕ ਜਾਣਕਾਰੀ ਹੋਰ ਮਿਲ ਰਹੀ ਹੈ ਕਿ ਹਰਪਾਲ ਸਿੰਘ ਚੀਮਾ ਜੋ ਆਮ ਆਦਮੀ ਪਾਰਟੀ ਦੇ ਇਸ ਇਲੈਕਸ਼ਨ ਤੇ ਇੰਚਾਰਜ ਸੀ, ਉਹਨਾਂ ਨੇ ਵੀ ਚੰਡੀਗੜ੍ਹ ਤੋਂ ਜਲੰਧਰ ਵਾਲੇ ਪਾਸੇ ਗੱਡੀ ਮੋੜ ਲਈ ਹੈ। ਉਹ ਵੀ ਜਲੰਧਰ ਆਣਾ ਸ਼ੁਰੂ ਤਿਆਰੀ ਕਰ ਰਹੇ ਆ, ਚੰਡੀਗੜ੍ਹ ਤੋਂ ਜਲੰਧਰ ਆ ਰਹੇ ਨੇ ਔਰ ਅਗਲੇ 1.5-2 ਘੰਟੇ 'ਚ ਚੰਡੀਗੜ੍ਹ ਤੋਂ ਜਲੰਧਰ ਪਹੁੰਚ ਜਾਣਗੇ ਹਰਪਾਲ ਸਿੰਘ ਚੀਮਾ। ਤੇ ਇੱਕ ਪੂਰੀ ਤਿਆਰੀ ਆਮ ਆਦਮੀ ਪਾਰਟੀ ਦੇ ਵੱਲੋਂ ਕਰਨੀ ਸ਼ੁਰੂ ਕਰ ਦਿੱਤੀ ਔਰ ਤਸਵੀਰਾਂ ਦੇ ਜ਼ਰੀਏ ਮੈਂ ਦਿਖਾਣਾ ਚਾਹੂੰਗਾ ਭੰਗੜਾ ਪੈਣਾ ਸ਼ੁਰੂ ਹੋ ਗਿਆ, ਜਸ਼ਨ ਮਨਾਇਆ ਜਾ ਰਿਹਾ ਹੈ, ਨੱਚਿਆ ਜਾ ਰਿਹਾ ਹੈ। ਦਿਖਾਉਂਦੇ ਰਹੋ 23120 ਲੀਡ ਦੱਸਣੀ ਬੜੀ ਜ਼ਰੂਰੀ ਹੈ ਇਸ ਵੇਲੇ ਦਰਸ਼ਕਾਂ ਨੂੰ। ਗੱਲਬਾਤ ਚੱਲਦੀ ਰਹੇਗੀ। 23120 ਲੀਡ ਹੋ ਚੁੱਕੀ ਹੈ ਗੌਰਵ। ਬਿਲਕੁਲ 23120 ਇਹ ਲੀਡ ਲਗਾਤਾਰ ਵਧ ਰਹੀ ਹੈ ਔਰ ਇੱਥੋਂ ਵਾਪਸੀ ਵਾਲਾ ਕੋਈ ਚੈਪਟਰ ਨਜ਼ਰ ਨਹੀਂ ਆ ਰਿਹਾ ਕਾਂਗਰਸ ਦੇ ਲਈ। ਤਾਂ ਆਮ ਆਦਮੀ ਪਾਰਟੀ ਵੀ ਉਸ ਚੀਜ਼ ਨੂੰ ਸਮਝ ਰਹੀ ਹੈ, ਇਸ ਕਰਕੇ ਉੱਥੇ ਜਮਾਵੜਾ ਆਮ ਆਦਮੀ ਪਾਰਟੀ ਦੇ ਸਮਰਥਕਾਂ ਦਾ ਲੱਗਣਾ ਸ਼ੁਰੂ ਵੀ ਹੋ ਗਿਆ ਹੈ ਕਿ ਆਮ ਆਦਮੀ ਪਾਰਟੀ ਇਸ ਸਮੇਂ ਕਿਸ ਤਰੀਕੇ ਨਾਲ ਅੱਗੇ ਵਧ ਰਹੀ ਹੈ ਕਿ 23000 ਦੀ ਲੀਡ ਹੋ ਗਈ ਔਰ ਲੀਡ ਲਗਾਤਾਰ ਵਧ ਰਹੀ ਹੈ। ਪਹਿਲਾਂ ਲੀਡ ਕਿੰਨੀ ਸੀ? ਇਹ ਮੈਂ ਸ਼ੁਰੂਆਤ ਤੋਂ ਚੱਲਾਂ ਤਾਂ ਸਵੇਰ ਦੇ ਸਮੇਂ 1500 1800 2000 3000 5000 7000 10000 ਫਿਰ ਉਸ ਤੋਂ ਬਾਅਦ ਤਾਂ ਪੂਰਾ ਇੱਕ ਲੀਡ ਦਾ ਸਿਲਸਿਲਾ ਅੱਗੇ ਵਧਦਾ ਗਿਆ। ਲੀਡ ਦੇ ਵਿੱਚ ਵੋਟਾਂ ਜੁੜਦੀਆਂ ਹੁਣ 23000 ਤੋਂ ਪਾਰ ਕਰ ਚੁੱਕੀ ਹੈ। 23120 ਵੋਟਾਂ ਦੇ ਨਾਲ ਸੁਸ਼ੀਲ ਕੁਮਾਰ ਰਿੰਕੂ ਇਸ ਸਮੇਂ ਅੱਗੇ ਚੱਲ ਰਹੇ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਕੌਰ ਚੌਧਰੀ, ਉਹਨਾਂ ਨੂੰ ਲੱਗ ਨਹੀਂ ਰਿਹਾ ਕਿ ਇੱਥੋਂ ਜਿੱਤ ਨਸੀਬ ਹੋਏਗੀ ਔਰ ਇੱਥੇ ਬਹੁਤ ਜ਼ਿਆਦਾ ਨੈਰੋ ਹੁੰਦਾ ਜਾਂਦਾ ਹੈ। ਜਿਵੇਂ ਅੱਗੇ ਪੂਰੀ ਕਾਊਂਟਿੰਗ ਸ਼ੁਰੂ ਹੁੰਦੀ ਹੈ ਉਸ ਤੋਂ ਬਾਅਦ ਅੱਗੇ ਵਧਦੀ ਜਾਂਦੀ ਹੈ ਤਾਂ ਲੀਡ ਜੇਕਰ ਵੱਧਦੀ ਰਹੇ ਤਾਂ ਫਿਰ ਵਾਪਸੀ ਦੇ ਜਿਹੜੇ ਤੁਸੀਂ ਕਹਿ ਸਕਦੇ ਹੋ ਕਿ ਕੋਨੇ ਜਾਂ ਫਿਰ ਵਾਪਸੀ ਦੇ ਮੌਕੇ ਰਾਹ ਸਭ ਬੰਦ ਹੁੰਦੇ ਜਾਂਦੇ ਨੇ। ਬਹੁਤ ਸਾਰੇ ਹਲਕਿਆਂ ਦੇ ਰਾਹ ਬੰਦ ਹੋ ਚੁੱਕੇ ਨੇ। ਇਨਫੈਕਟ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਸੀ ਉਹ ਕਹਿ ਰਹੇ ਸੀ ਕਿ ਜਲੰਧਰ ਕੈਂਟ ਅਜੇ ਖੁੱਲਣਾ ਹੈ ਪ੍ਰਗਟ ਸਿੰਘ ਵਾਲਾ, ਬੜੀ ਉਮੀਦ ਹੈ, ਕਹਿੰਦੇ ਸਾਨੂੰ ਉਸ ਦੇ ਵਿੱਚ ਦੇਖਿਓ ਹਨੇਰੀ ਆਏਗੀ। ਆਮ ਆਦਮੀ ਪਾਰਟੀ ਬਹੁਤ ਕੌਨਫੀਡੈਂਟ ਹੈ ਕਿ ਜਿਹੜੇ ਕਾਂਗਰਸ ਜਿੱਤਣ ਦੇ ਵਿੱਚ ਕਾਮਯਾਬ ਰਹੀ ਸੀ 2022 ਦੇ ਵਿੱਚ, ਉੱਥੇ ਵੀ ਅਸੀਂ ਵਧੀਆ ਪਰਫਾਰਮ ਕਰਾਂਗੇ। ਬਿਲਕੁਲ ਗੌਰਵ, ਕਿਉਂਕਿ ਹੁਣ ਤੇ ਲੀਡ ਰਹਿ ਗਈ ਹੈ। ਹੁਣ ਇਹਦੇ ਚ ਕਹਿਣ ਚ ਕੋਈ ਹਰਜ ਨਹੀਂ ਹੈ ਕਿ ਹੁਣ ਕਾਂਗਰਸ ਉੱਥੋਂ ਤੱਕ ਨਹੀਂ ਪਹੁੰਚ ਪਾਏਗੀ ਕਿਉਂਕਿ ਉਸ ਦੇ ਲਈ ਤੁਹਾਨੂੰ ਡਬਲ ਵੋਟ ਚਾਹੀਦੀ ਹੁੰਦੀ ਹੈ ਉਹ ਕੱਟਣ ਦੇ ਲਈ। ਸੋ 23000 ਦੀ ਲੀਡ ਕਵਰ ਕਰਨਾ ਕਾਂਗਰਸ ਦੇ ਲਈ ਇੰਪੋਸੀਬਲ ਹੋ ਚੁੱਕਿਆ ਹੈ। 23000 ਦੀ ਲੀਡ ਔਰ ਜਿਵੇਂ ਗਿਣਤੀ ਅੱਗੇ ਵਧ ਰਹੀ ਹੈ ਉਵੇਂ ਲੀਡ ਵਧ ਰਹੀ ਹੈ। ਸੋ ਇਸ ਲੀਡ ਨੂੰ ਕਵਰ ਕਰਨਾ ਤੇ ਬੇहद ਮੁਸ਼ਕਿਲ ਹੈ। ਜਲੰਧਰ ਕੈਂਟ ਦਾ ਜਿਵੇਂ ਗੌਰਵ ਜ਼ਿਕਰ ਕਰ ਰਹੇ ਨੇ ਕਿ ਜਲੰਧਰ ਕੈਂਟ ਜਿੱਥੇ ਕਾਂਗਰਸ ਦੇ ਵਿਧਾਇਕ ਨੇ, ਹੁਣ ਉੱਥੋਂ ਕੀ ਪਰਫਾਰਮੈਂਸ ਰਹਿੰਦੀ ਹੈ, ਉੱਥੇ ਕਿਸ ਤਰੀਕੇ ਨਾਲ ਜਿਹੜੀ ਹੈ ਅੱਗੇ ਹੁਣ ਉਸ ਦੇ ਵਿੱਚ ਕਾਂਗਰਸ ਨੂੰ ਜੇ ਲੀਡ ਮਿਲਦੀ ਹੈ ਤਾਂ ਕੀ ਉਹਨਾਂ ਦਾ ਉਹ ਮਾਰਜਨ ਨੂੰ ਕਵਰ ਕਰ ਪਾਉਂਦੇ ਆ ਜਾਂ ਫਿਰ ਜੇ ਆਮ ਆਦਮੀ ਪਾਰਟੀ ਉੱਥੋਂ ਵੀ ਲੀਡ ਲੈ ਜਾਂਦੀ ਹੈ ਤਾਂ ਆਮ ਆਦਮੀ ਪਾਰਟੀ ਦੇ ਮਾਰਜਨ ਦੇ ਵਿੱਚ ਹੋਰ ਵਾਧਾ ਹੋ ਜਾਏਗਾ। ਸੋ 4 ਉਮੀਦਵਾਰ ਚੋਣ
ਕਾबिल गौर है कि प्रताप सिंह बाजवा दावा कर रहे थे कि 1,51,000 वोटां दे नाल कांग्रेस के उम्मीदवार जितणगे। मैं एक बार फिर तो दोबारा तुहानूं अंकड़ा दस दवां, लीड का असीं जिक्र कर रहे हैं। लीड करीब 25,000 वोटां की हो चुकी है हुण तक जो साडे कोल जानकारी है। 1,30,597 वोटां आम आदमी पार्टी के सुशील रिंकू नूं, उस तो बाद 1,07,477 वोटां कांग्रेस की करमजीत कौर चौधरी नूं, उस तो बाद तीजे नंबर के उत्ते है इंदर इकबाल सिंह अडवाल बीजेपी के, जिन्हां नूं 69,849 वोटां पईयां ने। उस तो बाद चौथे नंबर के उत्ते ने डॉक्टर सुखी, 64,788 वोटां हुण तक उन्हां दे खाते च गिण चुकियां ने। और मैं अटवाल और डॉक्टर सुखी के विचाले का जिक्र करा तो यह जिहड़ा फर्क है करीब 5,000 वोटां दा है, यानी बीजेपी 5,000 वोटां इस समय ज्यादा गेन कर चुकी है अकाली दल तो। अकाली दल चौथे नंबर के उत्ते है। श्रोमणी अकाली दल अमृतसर बारे भी जानना चाहते होंगे साडे दर्शक, तो अमृतसर श्रोमणी अकाली दल अमृतसर सिमरनजीत सिंह मान की पार्टी है। 9472 वोटां हुण तक उन्होंने मिलियां ने। तुसीं कह सकते हो कि वो बिल्कुल रेस तो बाहर हो चुके हैं। इस करके असीं पहले जिहड़े 4 ने उन्हां दा ही बार बार जिक्र कर रहे हैं। और बीजेपी और अकाली दल भी विजय गेम चों तां बाहर हो चुके हैं। इलैक्शन जितण वाली पोजीशन दे विच तां नहीं, तीजे चौथे दे लई फाइट जरूर। बिल्कुल तीजे चौथे ਲਈ फाइट है। अकाली दल ते बीजेपी दी गेम चों बाहर हो चुके ने और कांग्रेस हले लड़ जरूर रही है, पर वो भी लगभग गेम चों बाहर जाण दे किनारे ते है, क्योंकि 25,000 ਦੀ ਲੀਡ ਜਦੋਂ ਅੱਧੀਆਂ ਵੋਟਾਂ ਗਿਣੀਆਂ ਜਾ ਚੁੱਕੀਆਂ ਨੇ। ਅੱਧੀਆਂ ਵੋਟਾਂ ਤੋਂ ਬਾਅਦ 25,000 ਦੀ ਲੀਡ ਜਿਹੜੀ ਹੈ ਉਹ ਤੋੜਨੀ बेहद मुश्किल हो जाती है। रुपिंदर बराड़ नजर आ रहे हैं स्क्रीन पे। इस सब के विचाले दस दवां कि 26,157 वोटां की लीड हो चुकी है। 26,157। ਅਸੀਂ ਨਪਿੰਦਰ ਦਾ ਰੁਖ ਕਰਦੇ ਹਾਂ। ਨਪਿੰਦਰ ਇਸ ਸਮੇਂ ਵਿਕਰਮ ਚੌਧਰੀ ਦੇ ਨਾਲ ਨਜ਼ਰ ਆ ਰਹੇ ਨੇ, ਕਾਂਗਰਸ ਦੇ ਉਮੀਦਵਾਰ ਦੇ ਬੇਟੇ ਨੇ। ਨਪਿੰਦਰ ਓਵਰ ਟੂ ਯੂ ਜੀ। ਤਾਂ ਬਿਲਕੁਲ ਅੱਧੇ ਦੇ ਕਰੀਬ ਵੋਟਾਂ ਗਿਣੀਆਂ ਗਈਆਂ। 26,000 ਦਾ ਫਰਕ ਹੈ। ਸੱਤਾ ਤੇ ਆਮ ਆਦਮੀ ਪਾਰਟੀ 26,000 ਦੇ ਕਰੀਬ ਦੀ ਲੀਡ ਨਾਲ ਅੱਗੇ ਚੱਲ ਰਹੀ ਹੈ। ਤਾਂ ਐਸੇ ਦੇ ਵਿੱਚ ਕਾਂਗਰਸ ਜਿਹੜੀ ਲਗਾਤਾਰ ਦਾਅਵਾ ਕਰਦੀ ਸੀ ਕਿ ਇੱਥੇ ਸਾਡਾ ਗੜ੍ਹ ਹੈ, ਆਖਿਰ ਕੀ ਫਰਕ ਪਿਆ, ਆਖਿਰ ਕਿਉਂ ਇੰਨਾ ਵੱਡਾ ਮਾਰਜਨ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ, ਕਿਉਂਕਿ ਪਹਿਲੇ ਰਾਊਂਡ ਤੋਂ ਲੈ ਕੇ ਹੁਣ ਤੱਕ ਜਿਹੜਾ ਹੈਗਾ ਲਗਾਤਾਰ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ। ਵਿਕਰਮਜੀਤ ਸਿੰਘ ਚੌਧਰੀ ਉਮੀਦਵਾਰ ਕਰਮਜੀਤ ਕੌਰ ਹੋਰਾਂ ਦੇ ਪੁੱਤਰ ਨੇ ਔਰ ਵਿਧਾਇਕ ਨੇ, ਫਲੋਰ ਤੋਂ ਕਾਂਗਰਸ ਵਿਧਾਇਕ ਨੇ। ਚੌਧਰੀ ਸਾਹਿਬ ਕਿਵੇਂ ਦੇਖਦੇ ਹੋ? ਇਹ ਤਾਂ ਤੁਹਾਡਾ ਗੜ੍ਹ ਮੰਨਿਆ ਜਾਂਦਾ ਸੀ, ਔਰ ਪਰ ਜਦੋਂ ਅੱਧੀ ਵੋਟ ਗਿਣ ਲਈ ਜਾਵੇ, ਮਾਰਜਨ ਲਗਾਤਾਰ ਵੱਧਦਾ ਜਾ ਰਿਹਾ ਹੋਵੇ, ਸ਼ੁਰੂ ਤੋਂ ਲੈ ਕੇ ਹੁਣ ਤੱਕ ਕੋਈ ਵੀ ਰਾਊਂਡ ਤੁਸੀਂ ਅੱਗੇ ਨਹੀਂ ਆਏ, ਕੀ ਫਰਕ ਲੱਗਦਾ ਹੈ ਔਰ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਨਤੀਜਾ ਕੀ ਰਹਿਣ ਵਾਲਾ? देखो जी, हाफ वे काउंटिंग हो चुकी है और तकरीबन जिदा तुसीं दस्सिया 25,329 वोटां ते आम आदमी पार्टी अगे चल रही है और तकरीबन 4 लाख वोट काउंट हो चुकी है। 4,80,000 वोट होर काउंट होने वाली बाकी है और मैनू हजे भी उम्मीद है कि कांग्रेस पार्टी इनू इलैक्शन नू इनू कम बैक करेगी और नतीजे साडे पक्ष च आउणगे। देखो बिल्कुल आस तो अखीर तक रहिंदी है, चाहे वो कोई भी काम क्यों ना हो, चाहे किसी चीज़ का नतीजा देखो। पर जिहड़ा आपां शुरू तो लैके हुण तक की गल कीती, पहला भी आपां गल कीती कि लोकां दे वाधू उम्मीद प्रचार लोग वोटां पाउंदे क्यों नहीं? तुहानूं लोग भरोसा दे दिंदे आ। रो ना पहलां तां रो ना अजे राउंड पे है, राउंड पे जित्तिया दे साला अजे राउंड पे है। सुनो अजे फैसला नहीं रोवो ना तुसीं अंदर जाके आओ, पहला अंदर जाके आओ, अंदर जाके आओ, अंदर जाके आओ, अजे पे है राउंड पे अंदर जाके आओ पहला। अंदर स्कूटर पे नहीं जा स्कूटर लड्डू लेके आए, सारा कुछ लड्डू भी लेते हैं, हार भी लेके आए नीटू छतरा वाले। देखो लोगों के वाधू उम्मीद काफी सी काफी है सर। लड्डू 11 किलो लड्डू कैसे सर लोग प्रचार लोग वोटां पाउंदे क्यों नहीं? तुहानूं लोग भरोसा दे दिंदे आ। रो ना पहलां तां रो ना अजे राउंड पे है, राउंड पे जित्तिया दे साला अजे राउंड पे है। सुनो अजे फैसला नहीं रोवो ना तुसीं अंदर जाके आओ, पहला अंदर जाके आओ, अंदर जाके आओ, अंदर जाके आओ, अजे पे है राउंड पे अंदर जाके आओ पहला।
ਅੰਦਰ ਸਕੂਟਰ ਤੇ ਨਹੀਂ ਜਾ ਸਕਦੇ, ਪੈਦਲ ਜਾਓ। ਆ ਲੱਡੂ ਲੁੱਡੂ ਲੈ ਕੇ ਆਏ, ਸਾਰਾ ਕੁਝ ਲੱਡੂ ਵੀ ਲੈਂਦੇ ਆ, ਹਾਰ ਵੀ ਲੈ ਕੇ ਆਏ ਨੇ। ਨੀਟੂ ਛਤਰਾ ਵਾਲੇ ਦੇਖੋ ਜੇ ਬਦਲਾਵ ਨਹੀਂ ਚਾਹੋਗੇ ਤੇ ਫਿਰ ਕਿੱਦਾਂ ਕੰਮ ਬਣੂਗਾ? ਕਿਸੇ ਸਹੀ ਜਿਹੇ ਬੰਦੇ ਨੂੰ ਭੇਜੋ। ਤੁਸੀਂ ਕੀ ਸਮਝਦੇ ਬਦਲਾਅ ਦੇ ਨਾਂ ਤੇ ਤੁਹਾਨੂੰ ਹੀ ਵੋਟ ਕਿਉਂ ਪਾਵੇ? ਉਹ ਸਾਰੀਆਂ ਪਾਰਟੀਆਂ ਬਦਲਾਅ ਲਈ ਵੋਟਾਂ ਪਵਾ ਰਹੀਆਂ, ਉਹ ਕਹਿੰਦੇ ਅਸੀਂ ਬਦਲਾਅ ਕਰਾਂਗੇ। ਸਾਰੇ ਬੇੜਾ ਕਰ ਖੜੇ ਹੁਣ ਬੰਦੇ ਕੀ ਰਹਿ ਚਲੋ ਹੁਣ ਤੁਸੀਂ ਇੱਕ ਵਾਰ ਅੰਦਰ ਰਾਉਂਡ ਮਾਰਿਓ, ਪਹਿਲਾਂ ਜਾਇਓ ਇੱਕ ਵਾਰ ਅੰਦਰ। ਜਾਣ ਦਿਓ ਯਾਰ, ਜਾਣ ਦਿਓ। ਲੋਕਾਂ ਦੇ ਵਾਧੂ ਉਮੀਦ ਕਾਫੀ ਸੀ। ਕਾਫੀ ਹੈ ਸਰ, ਲੱਡੂ 11 ਕਿਲੋ ਲੱਡੂ ਕੈਸੇ ਸਰ ਲੋਕੀ ਜਿੱਤੂ ਪ੍ਰਚਾਰ ਦੇ ਲੋਕ ਵੋਟਾਂ ਪਾਉਂਦੇ ਕਿਉਂ ਨਹੀਂ? ਤੁਹਾਨੂੰ ਲੋਕ ਭਰੋਸਾ ਦੇ ਦਿੰਦੇ ਆ। ਰੋ ਨਾ, ਪਹਿਲਾਂ ਤਾਂ ਰੋ ਨਾ, ਰੋ ਨਾ। ਹਜੇ ਰਾਉਂਡ ਪਏ ਆ, ਰਾਉਂਡ ਦਾ ਜਿੱਤਿਆ ਮੈਂ ਸਾਲਾ ਹਜੇ ਰਾਉਂਡ ਪਏ। ਸੁਣੋ ਹਜੇ ਫੈਸਲਾ ਨਹੀਂ ਹੋਇਆ। ਤੁਸੀਂ ਅੰਦਰ ਜਾ ਕੇ ਆਓ, ਪਹਿਲਾਂ ਅੰਦਰ ਜਾ ਕੇ ਆਓ, ਅੰਦਰ ਜਾ ਕੇ ਆਓ, ਅੰਦਰ ਜਾ ਕੇ ਆਓ, ਹਜੇ ਪਏ ਆ ਰਾਉਂਡ ਪਏ। ਅੰਦਰ ਜਾ ਕੇ ਆਓ ਪਹਿਲਾਂ। ਅੰਦਰ ਸਕੂਟਰ ਤੇ ਨਹੀਂ ਜਾ ਸਕਦੇ, ਪੈਦਲ ਜਾਓ। ਆ ਲੱਡੂ ਲੁੱਡੂ ਲੈ ਕੇ ਆਏ, ਸਾਰਾ ਕੁਝ ਲੱਡੂ ਵੀ ਲੈਂਦੇ ਆ, ਹਾਰ ਵੀ ਲੈ ਕੇ ਆਏ ਨੇ। ਨੀਟੂ ਛਤਰਾ ਵਾਲੇ ਦੇਖੋ ਜੇ ਬਦਲਾਵ ਨਹੀਂ ਚਾਹੋਗੇ ਤੇ ਫਿਰ ਕਿੱਦਾਂ ਕੰਮ ਬਣੂਗਾ? ਕਿਸੇ ਸਹੀ ਜਿਹੇ ਬੰਦੇ ਨੂੰ ਭੇਜੋ। ਤੁਸੀਂ ਕੀ ਸਮਝਦੇ ਬਦਲਾਅ ਦੇ ਨਾਂ ਤੇ ਤੁਹਾਨੂੰ ਹੀ ਵੋਟ ਕਿਉਂ ਪਾਵੇ? ਉਹ ਸਾਰੀਆਂ ਪਾਰਟੀਆਂ ਬਦਲਾਅ ਲਈ ਵੋਟਾਂ ਪਵਾ ਰਹੀਆਂ, ਉਹ ਕਹਿੰਦੇ ਅਸੀਂ ਬਦਲਾਅ ਕਰਾਂਗੇ। ਸਾਰੇ ਬੇੜਾ ਕਰ ਖੜੇ ਹੁਣ ਬੰਦੇ ਕੀ ਰਹਿ ਚਲੋ ਹੁਣ ਤੁਸੀਂ ਇੱਕ ਵਾਰ ਅੰਦਰ ਰਾਉਂਡ ਮਾਰਿਓ, ਪਹਿਲਾਂ ਜਾਇਓ ਇੱਕ ਵਾਰ ਅੰਦਰ। ਜਾਣ ਦਿਓ ਯਾਰ, ਜਾਣ ਦਿਓ। ਲੋਕਾਂ ਦੇ ਵਾਧੂ ਉਮੀਦ ਕਾਫੀ ਸੀ। ਕਾਫੀ ਹੈ ਸਰ, ਲੱਡੂ 11 ਕਿਲੋ ਲੱਡੂ ਕੈਸੇ ਸਰ ਲੋਕੀ ਜਿੱਤੂ ਪ੍ਰਚਾਰ ਦੇ ਲੋਕ ਵੋਟਾਂ ਪਾਉਂਦੇ ਕਿਉਂ ਨਹੀਂ? ਤੁਹਾਨੂੰ ਲੋਕ ਭਰੋਸਾ ਦੇ ਦਿੰਦੇ ਆ। ਰੋ ਨਾ, ਪਹਿਲਾਂ ਤਾਂ ਰੋ ਨਾ, ਰੋ ਨਾ। ਹਜੇ ਰਾਉਂਡ ਪਏ ਆ, ਰਾਉਂਡ ਦਾ ਜਿੱਤਿਆ ਮੈਂ ਸਾਲਾ ਹਜੇ ਰਾਉਂਡ ਪਏ। ਸੁਣੋ ਹਜੇ ਫੈਸਲਾ ਨਹੀਂ ਹੋਇਆ। ਤੁਸੀਂ ਅੰਦਰ ਜਾ ਕੇ ਆਓ, ਪਹਿਲਾਂ ਅੰਦਰ ਜਾ ਕੇ ਆਓ, ਅੰਦਰ ਜਾ ਕੇ ਆਓ, ਅੰਦਰ ਜਾ ਕੇ ਆਓ, ਹਜੇ ਪਏ ਆ ਰਾਉਂਡ ਪਏ। ਅੰਦਰ ਜਾ ਕੇ ਆਓ ਪਹਿਲਾਂ। ਅੰਦਰ ਸਕੂਟਰ ਤੇ ਨਹੀਂ ਜਾ ਸਕਦੇ, ਪੈਦਲ ਜਾਓ। ਆ ਲੱਡੂ ਲੁੱਡੂ ਲੈ ਕੇ ਆਏ, ਸਾਰਾ ਕੁਝ ਲੱਡੂ ਵੀ ਲੈਂਦੇ ਆ, ਹਾਰ ਵੀ ਲੈ ਕੇ ਆਏ ਨੇ। ਨੀਟੂ ਛਤਰਾ ਵਾਲੇ ਦੇਖੋ ਜੇ ਬਦਲਾਵ ਨਹੀਂ ਚਾਹੋਗੇ ਤੇ ਫਿਰ ਕਿੱਦਾਂ ਕੰਮ ਬਣੂਗਾ? ਕਿਸੇ ਸਹੀ ਜਿਹੇ ਬੰਦੇ ਨੂੰ ਭੇਜੋ। ਤੁਸੀਂ ਕੀ ਸਮਝਦੇ ਬਦਲਾਅ ਦੇ ਨਾਂ ਤੇ ਤੁਹਾਨੂੰ ਹੀ ਵੋਟ ਕਿਉਂ ਪਾਵੇ? ਉਹ ਸਾਰੀਆਂ ਪਾਰਟੀਆਂ ਬਦਲਾਅ ਲਈ ਵੋਟਾਂ ਪਵਾ ਰਹੀਆਂ, ਉਹ ਕਹਿੰਦੇ ਅਸੀਂ ਬਦਲਾਅ ਕਰਾਂਗੇ। ਸਾਰੇ ਬੇੜਾ ਕਰ ਖੜੇ ਹੁਣ ਬੰਦੇ ਕੀ ਰਹਿ ਚਲੋ ਹੁਣ ਤੁਸੀਂ ਇੱਕ ਵਾਰ ਅੰਦਰ ਰਾਉਂਡ ਮਾਰਿਓ, ਪਹਿਲਾਂ ਜਾਇਓ ਇੱਕ ਵਾਰ ਅੰਦਰ। ਜਾਣ ਦਿਓ ਯਾਰ, ਜਾਣ ਦਿਓ। ਲੋਕਾਂ ਦੇ ਵਾਧੂ ਉਮੀਦ ਕਾਫੀ ਸੀ। ਕਾਫੀ ਹੈ ਸਰ, ਲੱਡੂ 11 ਕਿਲੋ ਲੱਡੂ ਕੈਸੇ ਸਰ ਲੋਕੀ ਜਿੱਤੂ ਪ੍ਰਚਾਰ ਦੇ ਲੋਕ ਵੋਟਾਂ ਪਾਉਂਦੇ ਕਿਉਂ ਨਹੀਂ? ਤੁਹਾਨੂੰ ਲੋਕ ਭਰੋਸਾ ਦੇ ਦਿੰਦੇ ਆ। ਰੋ ਨਾ, ਪਹਿਲਾਂ ਤਾਂ ਰੋ ਨਾ, ਰੋ ਨਾ। ਹਜੇ ਰਾਉਂਡ ਪਏ ਆ, ਰਾਉਂਡ ਦਾ ਜਿੱਤਿਆ ਮੈਂ ਸਾਲਾ ਹਜੇ ਰਾਉਂਡ ਪਏ। ਸੁਣੋ ਹਜੇ ਫੈਸਲਾ ਨਹੀਂ ਹੋਇਆ। ਤੁਸੀਂ ਅੰਦਰ ਜਾ ਕੇ ਆਓ, ਪਹਿਲਾਂ ਅੰਦਰ ਜਾ ਕੇ ਆਓ, ਅੰਦਰ ਜਾ ਕੇ ਆਓ, ਅੰਦਰ ਜਾ ਕੇ ਆਓ, ਹਜੇ ਪਏ ਆ ਰਾਉਂਡ ਪਏ। ਅੰਦਰ ਜਾ ਕੇ ਆਓ ਪਹਿਲਾਂ। ਅੰਦਰ ਸਕੂਟਰ ਤੇ ਨਹੀਂ ਜਾ ਸਕਦੇ, ਪੈਦਲ ਜਾਓ। ਆ ਲੱਡੂ ਲੁੱਡੂ ਲੈ ਕੇ ਆਏ, ਸਾਰਾ ਕੁਝ ਲੱਡੂ ਵੀ ਲੈਂਦੇ ਆ, ਹਾਰ ਵੀ ਲੈ ਕੇ ਆਏ ਨੇ। ਨੀਟੂ ਛਤਰਾ ਵਾਲੇ ਦੇਖੋ ਜੇ ਬਦਲਾਵ ਨਹੀਂ ਚਾਹੋਗੇ ਤੇ ਫਿਰ ਕਿੱਦਾਂ ਕੰਮ ਬਣੂਗਾ? ਕਿਸੇ ਸਹੀ ਜਿਹੇ ਬੰਦੇ ਨੂੰ ਭੇਜੋ। ਤੁਸੀਂ ਕੀ ਸਮਝਦੇ ਬਦਲਾਅ ਦੇ ਨਾਂ ਤੇ ਤੁਹਾਨੂੰ ਹੀ ਵੋਟ ਕਿਉਂ ਪਾਵੇ? ਉਹ ਸਾਰੀਆਂ ਪਾਰਟੀਆਂ ਬਦਲਾਅ ਲਈ ਵੋਟਾਂ ਪਵਾ ਰਹੀਆਂ, ਉਹ ਕਹਿੰਦੇ ਅਸੀਂ ਬਦਲਾਅ ਕਰਾਂਗੇ। ਸਾਰੇ ਬੇੜਾ ਕਰ ਖੜੇ ਹੁਣ ਬੰਦੇ ਕੀ ਰਹਿ ਚਲੋ ਹੁਣ ਤੁਸੀਂ ਇੱਕ ਵਾਰ ਅੰਦਰ ਰਾਉਂਡ ਮਾਰਿਓ, ਪਹਿਲਾਂ ਜਾਇਓ ਇੱਕ ਵਾਰ ਅੰਦਰ। ਜਾਣ ਦਿਓ ਯਾਰ, ਜਾਣ ਦਿਓ। ਲੋਕਾਂ ਦੇ ਵਾਧੂ ਉਮੀਦ ਕਾਫੀ ਸੀ। ਕਾਫੀ ਹੈ ਸਰ, ਲੱਡੂ 11 ਕਿਲੋ ਲੱਡੂ ਕੈਸੇ ਸਰ ਲੋਕੀ ਜਿੱਤੂ ਪ੍ਰਚਾਰ ਦੇ ਲੋਕ ਵੋਟਾਂ ਪਾਉਂਦੇ ਕਿਉਂ ਨਹੀਂ? ਤੁਹਾਨੂੰ ਲੋਕ ਭਰੋਸਾ ਦੇ ਦਿੰਦੇ ਆ। ਰੋ ਨਾ, ਪਹਿਲਾਂ ਤਾਂ ਰੋ ਨਾ, ਰੋ ਨਾ। ਹਜੇ ਰਾਉਂਡ ਪਏ ਆ, ਰਾਉਂਡ ਦਾ ਜਿੱਤਿਆ ਮੈਂ ਸਾਲਾ ਅੰਦਰ ਜਾ ਕੇ ਆਓ, ਪਹਿਲਾਂ ਅੰਦਰ ਜਾ ਕੇ ਆਓ, ਅੰਦਰ ਜਾ ਕੇ ਆਓ, ਅੰਦਰ ਜਾ ਕੇ ਆਓ, ਹਜੇ ਪਏ ਆ ਰਾਉਂਡ ਪਏ। ਅੰਦਰ ਜਾ ਕੇ ਆਓ ਪਹਿਲਾਂ। ਅੰਦਰ ਸਕੂਟਰ ਤੇ ਨਹੀਂ ਜਾ ਸਕਦੇ, ਪੈਦਲ ਜਾਓ। ਆ ਲੱਡੂ ਲੁੱਡੂ ਲੈ ਕੇ ਆਏ।
ਜਿਹੜੀ ਜਨਤਾ ਦੀ ਆਵਾਜ਼ ਹੁੰਦੀ ਉਹ ਸਭ ਦੀ ਆਵਾਜ਼ ਹੁੰਦੀ ਹੈ ਤੇ ਜਿਹੜੀ ਰੱਬ ਦੀ ਆਵਾਜ਼ ਹੈ ਹਾਂ ਬਈ ਕਰੀਆਂ ਕਰਕੇ ਸ਼ਸ਼ੀਰ ਕੁਮਾਰ ਮੋਦੀ ਹਾਲਾਂਕਿ ਅੱਧੀਆਂ ਵੋਟਾਂ ਜਿਹੜੀ ਹੋਣੀ ਬਾਕੀ ਆ 4 ਸਵਾ 4 ਬਸ ਦੇਖਿਓ ਹੁਣ ਓਕੇ ਲੈ ਸੁਖਿਆ। ਸੋ ਅੱਜ ਅਸੀਂ ਜਲੰਧਰ ਦੇ ਵਿੱਚ ਆ ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਤੁਹਾਨੂੰ ਅਸੀਂ ਜਲੰਧਰ ਦੀ ਜਿਹੜੀ ਕਿ ਜਿਮਣੀ ਚੋਣ ਸੀ ਜਿਹੜੀ ਕਿ ਬਾਈ ਇਲੈਕਸ਼ਨ ਸੀ ਉਸ ਦੇ ਰਿਜ਼ਲਟ ਆ ਉਹ ਵੀ ਦੱਸਾਂਗੇ ਨਾਲ ਨਾਲ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਲੀਡ ਆ ਅੱਗੇ ਚੱਲ ਰਹੀ ਆ। ਤਾਂ ਅਸੀਂ ਤੁਹਾਨੂੰ ਪਹਿਲਾਂ ਅੰਕੜੇ ਦੱਸ ਦਈਏ ਕਿ ਕਿੰਨੀ ਲੀਡ ਅੱਗੇ ਆ ਤੇ ਕਿੰਨੇ ਜਿਹੜੇ ਕਿ ਕਾਂਗਰਸ ਦੀ ਲੀਡ ਪਿੱਛੇ ਆ ਤੇ ਕਿੰਨੇ ਜਿਹੜੇ ਕਿ ਵੱਖ-ਵੱਖ ਜਿਹੜੇ ਕਿ ਨੁਮਾਇੰਦੇ ਨੇ ਉਹਨਾਂ ਨੂੰ ਵੋਟਾਂ ਪਈਆਂ ਨੇ। ਤਾਂ ਇੱਥੇ ਅਸੀਂ ਹੁਣ ਤੱਕ ਦੀ ਜਿਹੜੀ ਅਪਡੇਟ ਆ ਰਹੀ ਆ ਸੁਸ਼ੀਲ ਕੁਮਾਰ ਰਿੰਕੂ ਨੂੰ 1,43,931 ਵੋਟਾਂ ਨੇ ਜਿਹੜੀਆਂ ਕਿ ਉਹ ਨੇ ਪਈਆਂ ਹੋਈਆਂ। ਤਾਂ ਉਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਜਿਹੜੇ ਕਿ ਉਹਨਾਂ ਨੂੰ 69,350 ਨੇ ਵੋਟਾਂ। ਤਾਂ ਇਸ ਦੇ ਨਾਲ ਹੀ ਇੰਦਰ ਇਕਬਾਲ ਸਿੰਘ ਅਟਵਾਲ ਜਿਹੜੇ ਕਿ ਹੈਗੇ ਨੇ ਉਹਨਾਂ ਨੂੰ 75,672 ਜਿਹੜੀਆਂ ਕਿ ਵੋਟਾਂ ਨੇ। ਤਾਂ ਦੂਸਰੇ ਪਾਸੇ ਜੇਕਰ ਅਸੀਂ ਗੱਲ ਕਰੀਏ ਕਰਮਜੀਤ ਕੌਰ ਚੌਧਰੀ ਜਿਹੜੇ ਕਿ ਕਾਂਗਰਸ ਦੇ ਉਮੀਦਵਾਰ ਸੀ ਤਾਂ ਉਹਨਾਂ ਨੂੰ 1,16,431 ਵੋਟਾਂ ਨੇ ਜਿਹੜੀਆਂ ਕਿ ਉਹ ਹੁਣ ਤੱਕ ਦੀਆਂ ਜਿਹੜੀਆਂ ਕਿ ਪੋਲ ਹੋ ਚੁੱਕੀਆਂ ਨੇ। ਤੇ ਉਸ ਦੇ ਨਾਲ ਹੀ ਜੇਕਰ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ ਤਾਂ ਉਸ ਦੇ ਨਾਲ 99,139 ਜਿਹੜੀਆਂ ਕਿ ਵੋਟਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਨੇ ਜਿਹੜੀਆਂ ਉਹ ਪੋਲ ਹੋ ਚੁੱਕੀਆਂ ਨੇ ਜਿਹੜੀਆਂ ਕਿ ਹੁਣ ਤੱਕ ਦੇ ਅੰਕੜੇ ਸਾਹਮਣੇ ਆ ਰਹੇ ਨੇ। ਜੇਕਰ ਅਸੀਂ ਦੂਸਰੇ ਪਾਸੇ ਗੱਲ ਕਰੀਏ ਤਾਂ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ ਜਿਹੜੇ ਝੰਡੇ ਨੇ ਉਹ ਲਹਿਰਾਏ ਜਾ ਰਹੇ ਨੇ। ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਿਹੜੇ ਕਿ ਉਹਨਾਂ ਦੇ ਵਰਕਰ ਨੇ ਉਹ ਸਮਰਥਨ ਕਰਨ ਦੇ ਲਈ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲਬਾਤ ਕਰਾਂਗੇ ਇੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ, ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨਾਲ। ਤਾਂ ਸਾਡਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ, ਇੱਕ ਵਾਰ ਇਹ ਤਸਵੀਰ ਦਿਖਾ ਦਿੱਤੀ ਜਾਵੇ ਜਲੰਧਰ ਜਿਹੜਾ ਕਿ ਸਰਕਾਰੀ ਆਰਟਸ ਅਤੇ ਸਪੋਰਟਸ ਕਾਲਜ ਜਲੰਧਰ ਦੀਆਂ ਤਸਵੀਰਾਂ ਨੇ। ਇਸ ਦੇ ਅੰਦਰ ਹੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਉੱਥੇ ਹੀ ਅੱਜ ਦਾ ਜਿਹੜਾ ਕਿ ਤਾਜ ਆ ਜਲੰਧਰ ਦਾ ਉਹ ਚਿਣਿਆ ਜਾਣਾਗਾ। ਤਾਂ ਅੱਜ ਅਸੀਂ ਤੁਹਾਡੇ ਨਾਲ ਇਹ ਜਿਹੜੀ ਵਾਰਤਾਲਾਪ ਉਹ ਕਰ ਰਹੇ ਹਾਂ ਇਸ ਵਕਤ ਦੀ। ਤੁਸੀਂ ਦੇਖ ਸਕਦੇ ਹੋ ਕਿੰਨੀ ਕਿ ਖੁਸ਼ੀ ਦੀ ਜਿਹੜੀ ਕਿ ਲਹਿਰ ਆ ਇਹਨਾਂ ਦੇ ਵਿੱਚ। ਤਾਂ ਦੂਸਰੇ ਪਾਸੇ ਜੇਕਰ ਅਸੀਂ ਗੱਲ ਕਰਦੇ ਹਾਂ ਸਾਡੇ ਨਾਲ ਮੈਮ ਜੁੜੇ ਨੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਣ ਵਾਲੇ ਨੇ। ਤਾਂ ਸੋ ਗੱਲਬਾਤ ਕਰਾਂਗੇ ਮੈਮ। ਕਾਫੀ ਲੀਡ ਅੱਗੇ ਜਾ ਰਹੀ ਹੈ ਤੁਹਾਡੀ, ਕਿੰਨੀ ਕੁ ਖੁਸ਼ੀ ਕਿੰਨੀ ਕੁ ਜ਼ਾਹਰ ਕਰ ਰਹੇ ਹੋ? ਬਹੁਤ ਖੁਸ਼ੀ ਆ ਸਾਡੇ ਵਰਕਰਾਂ 'ਚ, ਦੇਖੋ ਕਿੰਨੀ ਖੁਸ਼ੀ ਦੀ ਲਹਿਰ ਆ। ਤੇ ਇਹ ਜਿਹੜੀ ਕਾਂਗਰਸ ਆਪਣੇ ਆਪ ਨੂੰ ਮੰਨ ਰਹੀ ਸੀ ਕਿ ਇਹ ਸਾਡੀ ਸੀਟ ਆ, ਅੱਜ ਲੋਕਾਂ ਨੇ ਦਿਖਾ ਦਿੱਤਾ ਕਿ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਆ ਤੇ ਅਸੀਂ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ। ਕੀ ਕਾਰਨ ਮੰਨਦੇ ਹੋ ਜਿਹੜਾ ਕਿ ਇੰਨੀ ਲੀਡ ਅੱਗੇ ਇੱਕਦਮ ਇੱਕ ਟਾਈਮ ਦੇ ਲਈ ਇਹ ਸੀਗਾ ਕਿ ਸੁਸ਼ੀਲ ਕੁਮਾਰ ਰਿੰਕੂ ਨਹੀਂ ਅੱਗੇ ਜਾ ਸਕਦੇ, ਨਹੀਂ ਜਿੱਤ ਸਕਦੇ? ਕਾਂਗਰਸ ਦੇ ਉਮੀਦਵਾਰਾਂ ਦੇ ਵਿੱਚ, ਵਰਕਰਾਂ ਦੇ ਵਿੱਚ ਕਾਫੀ ਉਤਸ਼ਾਹ ਸੀ, ਪਰ ਅੱਜ ਜਿਹੜਾ ਕਿ 50,000 ਦੇ ਤਕਰੀਬਨ ਜਿਹੜੀ ਕਿ ਅੱਗੇ ਲੀਡ ਤੁਹਾਡੀ ਚੱਲ ਰਹੀ ਆ। ਇਹ ਲੋਕਾਂ ਦਾ ਪਿਆਰ ਆ ਆਮ ਆਦਮੀ ਪਾਰਟੀ ਦੇ ਨਾਲ ਤੇ ਆਮ ਆਦਮੀ ਪਾਰਟੀ ਦੇ 1 ਸਾਲ ਦੇ ਕੰਮ ਆ ਜਿਹੜੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ 1 ਸਾਲ ਦੇ ਵਿੱਚ ਕੰਮ ਕਰਕੇ ਦਿਖਾ ਦਿੱਤੇ ਕਿ ਨੀਅਤ ਸਾਫ਼ ਹੋਵੇ ਤੇ ਬਹੁਤ ਕੁਝ ਹੋ ਸਕਦਾ। ਇਸ ਲਈ ਪਹਿਲਾਂ ਵੀ ਪੰਜਾਬ ਦੇ ਲੋਕਾਂ ਨੇ ਬੜਾ ਪਿਆਰ ਦਿੱਤਾ ਆਮ ਆਦਮੀ ਪਾਰਟੀ ਨੂੰ, 92 ਸੀਟਾਂ ਦੇ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ। ਅੱਜ ਲੋਕ ਸਭਾ ਦੇ ਵਿੱਚ ਸਾਡਾ ਮੈਂਬਰ ਪਾਰਲੀਮੈਂਟ ਬਣਾ ਕੇ ਜਲੰਧਰ ਦੇ ਲੋਕ ਭੇਜ ਰਹੇ ਆ। ਇੱਥੋਂ ਪਤਾ ਲੱਗਦਾ ਕਿ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਹੁਤ ਖੁਸ਼ ਨੇ। ਇਸ ਲਈ ਲੋਕਾਂ ਨੇ ਵੋਟਰਾਂ ਦਾ ਮੈਂ ਪਹਿਲਾਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੰਨਾ ਪਿਆਰ ਜਤਾਇਆ, ਆਮ ਆਦਮੀ ਪਾਰਟੀ ਦੇ ਵਿਸ਼ਵਾਸ ਜਤਾਇਆ। ਇਸ ਲਈ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਲੋਕਾਂ ਦਾ ਪਿਆਰ ਆ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਆ। ਕਿਤੇ ਨਾ ਕਿਤੇ ਜਾ ਕੇ ਵਾਅਦਿਆਂ ਤੋਂ ਮੁੱਕਰਦੀ ਵੀ ਨਜ਼ਰ ਆਈ ਆਮ ਆਦਮੀ ਪਾਰਟੀ, ਜਿਹੜੀ ਕਹਿੰਦੀ ਸੀ ਇਹ ਦਰੀਆਂ ਵਿਛਾਉਣ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਸਾਡੇ ਵਰਕਰ ਰਿਕਸ਼ੇ ਵਾਲੇ ਜਾਂ ਜੁੱਤੇ ਸਿਉਣ ਵਾਲੇ ਟਿਕਟ ਦੇ ਹੱਕਦਾਰ ਹੋਣਗੇ। ਪਰ ਕਾਂਗਰਸ ਇਲਜ਼ਾਮ ਲਾਉਂਦੀ ਰਹੀ ਕਿ
ਜਿਹੜਾ ਉਮੀਦਵਾਰ ਆ ਉਹ ਤਾਂ ਸਾਡੀ ਪਾਰਟੀ ਤੋਂ ਉਧਾਰਾ ਲੈਤਾ ਆਮ ਆਦਮੀ ਪਾਰਟੀ ਨੇ। ਸਾਡੇ ਜਿਹੜੇ ਵਿਧਾਨ ਸਭਾ ਦੇ ਉਮੀਦਵਾਰ ਸੀ, ਸਾਡੇ ਜਿਹੜੇ ਵਿਧਾਇਕ ਬਣੇ ਆ, ਉਹ ਕੋਈ ਮੈਨੂੰ ਲੱਗਦਾ ਇੱਕ ਤਾਂ ਮੈਨੂੰ ਲੱਗਦਾ ਲਾਭ ਸਿੰਘ ਉਗੋਕੇ ਜਿਹੜੇ ਬਣੇ ਆ, ਉਹਨਾਂ ਦੀ ਮਦਰ ਜਿਹੜੀ ਆ ਉਹ ਸਕੂਲ ਦੇ ਵਿੱਚ ਸਫਾਈ ਕਰਦੀ ਆ। ਕੋਈ ਸਾਡੇ ਜਿਹੜੇ ਡਿਪਟੀ ਸਪੀਕਰ ਸਾਹਿਬ ਨੇ, ਉਹਨਾਂ ਦੀ ਇੱਕ ਮੋਬਾਈਲਾਂ ਦੀ ਸ਼ਾਪ ਸੀ। ਇਦਾਂ ਕਿੱਦਾਂ ਕਹਿ ਸਕਦੇ ਆ? ਵਿਰੋਧੀਆਂ ਦਾ ਕੰਮ ਆ ਤੰਜ ਕੱਛਣਾ, ਵਿਰੋਧੀਆਂ ਨੂੰ ਬਖਲਾਹਟ ਵਿੱਚ ਆ ਕੇ ਹੁਣ ਬਹੁਤ ਕੁਝ ਬੋਲਣਗੇ, ਬਹੁਤ ਕੁਝ ਕਰਨਗੇ। ਠੀਕ ਆ, ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਅੱਛੀਆਂ ਲੱਗੀਆਂ, ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਤੇ ਅਸੀਂ ਉਹਨਾਂ ਦਾ ਸਵਾਗਤ ਕੀਤਾ। ਆਮ ਆਦਮੀ ਪਾਰਟੀ ਦੇ ਵਿੱਚ ਚੰਗੇ ਲੋਕਾਂ ਦਾ ਆਉਣਾ, ਅਸੀਂ ਆਮ ਆਦਮੀ ਪਾਰਟੀ ਸਵਾਗਤ ਕਰਦੀ ਆ ਉਹਨਾਂ ਦਾ। ਇਹਨਾਂ ਦਾ ਕੰਮ ਆ ਵਿਰੋਧੀਆਂ ਦਾ ਬੋਲਣਾ। ਉਹ ਜਿਹੜੇ ਕਹਿੰਦੇ ਸੀ ਕੱਲ ਤੱਕ ਕਿ ਅਸੀਂ ਬਹੁਤ ਵੱਡੀ ਲੀਡ ਦੇ ਨਾਲ ਜਿੱਤਾਂਗੇ, ਅੱਜ ਕਿੱਥੇ ਰਹਿ ਗਏ? ਕੱਲ ਤੱਕ ਸੁਸ਼ੀਲ ਕੁਮਾਰ ਰਿੰਕੂ ਵੀ ਕਹਿੰਦੇ ਰਹੇ ਨੇ ਕਿ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ, ਸਿੱਧੂ ਮੂਸੇਵਾਲੇ ਦਾ ਕਤਲ ਆ ਜਿਹੜਾ ਉਹ ਸਰਕਾਰ ਦੀ ਵਜ੍ਹਾ ਕਰਕੇ ਹੋਇਆਗਾ। ਚਲੋ ਵਿਰੋਧੀ ਜਦੋਂ ਵਿਰੋਧੀ ਪਾਰਟੀਆਂ 'ਚ ਹੁੰਦੇ ਬੰਦਾ ਸਾਰੇ ਹੀ ਕਰਦੇ ਆ ਇੱਕ ਦੂਸਰੇ ਦੇ ਨਾਲ। ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਿੱਸਾ ਆ ਅੱਜ ਸੁਸ਼ੀਲ ਕੁਮਾਰ ਰਿੰਕੂ, ਤੇ ਉਹ ਹਮੇਸ਼ਾ ਰਹੇਗਾ। ਬਾਕੀ ਆ ਸਾਨੂੰ ਤਾਂ ਲੋਕਾਂ ਦਾ ਪਿਆਰ ਆ, ਜੋ ਮਰਜ਼ੀ ਕਰ ਲੈਣ ਵਿਰੋਧੀ। ਲੋਕਾਂ ਦਾ ਪਿਆਰ ਜਿਹੜਾ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਲੋਕਾਂ ਦਾ ਪਿਆਰ ਆਮ ਆਦਮੀ ਪਾਰਟੀ ਦੇ ਨਾਲ ਰਹੇਗਾ। ਲਤੀਫਪੁਰੇ ਦੇ ਵਿੱਚ ਕਾਫੀ ਨੁਕਸਾਨ ਹੋਇਆ, ਲਤੀਫਪੁਰੇ ਦੇ ਵਿੱਚੋਂ ਵੀ ਕਾਫੀ ਆਵਾਜ਼ ਉੱਠੀ ਕਿ ਆਮ ਆਦਮੀ ਪਾਰਟੀ ਨੇ ਸਾਡਾ ਨੁਕਸਾਨ ਕਰਿਆ, ਘਰ ਨੇ ਜਿਹੜੇ ਉਹ ਢਹਿ ਢੇਰੀ ਕਰਤੇ। ਕੱਲ ਅਸੀਂ ਜਾ ਕੇ ਆਏ ਲਤੀਫਪੁਰੇ ਦੇ ਲੋਕਾਂ ਦੇ ਨਾਲ ਗੱਲਬਾਤ ਕਰੀ ਆ, ਤਾਂ ਲਤੀਫਪੁਰੇ ਦੇ ਲੋਕਾਂ ਦਾ ਜਿਹੜਾ ਦੁੱਖ ਸੀ ਉਹ ਵੀ ਨਹੀਂ ਦੇਖਿਆ ਜਾ ਰਿਹਾ ਸੀ। ਲਤੀਫਪੁਰੇ ਦੇ ਜਿਹੜੇ ਆਰਡਰ ਆ, ਹੁਣ ਉਹਨਾਂ ਨੂੰ ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਤਾਂ ਪੰਜਾਬ ਸਰਕਾਰ ਤੇ ਉਹਨਾਂ ਨੂੰ ਆਪਸ਼ਨ ਦੇ ਰਹੀ ਆ ਕਿ ਤੁਸੀਂ ਦੱਸੋ ਤੁਹਾਨੂੰ ਕਿੱਥੇ ਘਰ ਬਣਾ ਕੇ ਦਈਏ। ਦੂਸਰੀਆਂ ਪਾਰਟੀਆਂ ਦੇ ਵਿਰੋਧੀਆਂ ਦੇ ਚੱਕ ਵਿੱਚ ਆ ਕੇ ਉਹ ਇਦਾਂ ਕਰ ਰਹੇ ਆ। ਲਤੀਫਪੁਰੇ ਦੇ ਨਾਲ ਆ ਅਸੀਂ ਬਿਲਕੁਲ। ਸਾਡਾ ਮੈਂ ਜਿਸ ਦਿਨ ਵੋਟਾਂ ਪੈ ਰਹੀਆਂ ਸੀਗੀਆਂ ਤਾਂ ਮੈਂ ਇੱਕ ਬੂਥ ਤੇ ਗਈ ਤਾਂ ਉੱਥੇ ਲਤੀਫਪੁਰੇ ਦੇ 3-4 ਲੋਕ ਆਏ ਸੀਗੇ ਤੇ ਕਹਿੰਦੇ ਵੋਟ ਤੇ ਆਮ ਆਦਮੀ ਪਾਰਟੀ ਨੂੰ ਦੇਣੀ ਆ ਅਸੀਂ। ਤੇ ਉਹੀ ਸਾਡਾ ਦਰਦ ਸਮਝ ਸਕਦੀ ਆ ਤੇ ਕੋਈ ਗੱਲ ਨਹੀਂ ਸੁਣੇਗੀ ਤੇ ਅਸੀਂ ਆਮ ਆਦਮੀ ਪਾਰਟੀ ਨਾਲ ਆ ਲਤੀਫਪੁਰੇ ਵਾਲਿਆਂ ਦੇ। ਬਿਲਕੁਲ, ਤਾਂ ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ, ਤਸਵੀਰਾਂ ਬਿਆਨ ਕਰਦੀਆਂ ਨੇ ਕਿ ਆਖਰ ਢੋਲ ਦੇ ਡਗੇ ਲੱਗ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਫੇਰ ਇੱਕ ਵਾਰ ਜਿਹੜੀ ਕਿ ਜਾਣਕਾਰੀ ਆ ਉਹ ਸਾਂਝੀ ਕਰਾਂਗੇ ਕਿ ਕਿੰਨੀਆਂ ਵੋਟਾਂ ਦੇ ਨਾਲ ਕਿਹੜੀ ਪਾਰਟੀ ਅੱਗੇ ਜਾ ਰਹੀ ਆ ਤੇ ਕਿੰਨੀਆਂ ਵੋਟਾਂ ਕਿਹੜੇ ਪੈਣੀਆਂ ਨੇ। ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਪੁਲਿਸ ਜਿਹੜਾ ਕਿ ਪ੍ਰਸ਼ਾਸਨ ਆ ਉਹ ਵੀ ਆਪਣਾ ਜਿਹੜਾ ਕਿ ਵਾਰ-ਵਾਰ ਕਹਿ ਰਿਹਾ। ਤਾਂ ਦੂਸਰੇ ਪਾਸੇ ਅਸੀਂ ਗੱਲ ਕਰੀਏ ਸੁਸ਼ੀਲ ਕੁਮਾਰ ਰਿੰਕੂ ਨੂੰ 1,46,582 ਜਿਹੜੀਆਂ ਕਿ ਵੋਟਾਂ ਹੁਣ ਤੱਕ ਦੀਆਂ ਨਿਕਲੀਆਂ ਨੇ। ਤਾਂ ਦੂਸਰੇ ਪਾਸੇ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਜਿਹੜੇ ਕਿ 70,700 ਵੋਟਾਂ ਨੇ। ਤਾਂ ਤੀਸਰੇ ਪਾਸੇ ਜੇਕਰ ਗੱਲ ਕਰੀਏ ਇੰਦਰ ਇਕਬਾਲ ਸਿੰਘ ਅਟਵਾਲ ਜਿਹੜੇ ਕਿ 76,211 ਵੋਟਾਂ ਨੇ। ਤਾਂ ਅਸੀਂ ਇੱਥੇ ਹੀ ਗੱਲ ਕਰਦੇ ਹਾਂ ਜਿਨ੍ਹਾਂ ਦਾ ਮੁਕਾਬਲਾ ਕਰਮਜੀਤ ਕੌਰ ਚੌਧਰੀ ਦਾ ਜੇਕਰ ਮੁਕਾਬਲਾ ਤਾਂ 1,18,368 ਵੋਟਾਂ ਦੇ ਨਾਲ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ। ਤਾਂ ਦੂਸਰੇ ਪਾਸੇ ਲਤੀਫਪੁਰੇ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਕਿ ਧਰਨਾ ਦੀ ਬੈਠੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ ਗੁਰਜੰਟ ਸਿੰਘ ਕੱਟੂ ਨੂੰ ਜਿਹੜੀਆਂ ਵੋਟਾਂ ਨੇ ਉਹ 10,139 ਜਿਹੜੀਆਂ ਕਿ ਵੋਟਾਂ ਹੁਣ ਤੱਕ ਦੀਆਂ ਨਿਕਲੀਆਂ ਨੇ। ਤਾਂ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਭੰਗੜੇ ਆ ਜਿਹੜੇ ਕਿ ਉਹ ਪਾਏ ਜਾ ਰਹੇ ਨੇ। ਇਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਨੱਚਦੇ ਨਜ਼ਰ ਆ ਰਹੇ ਨੇ ਆਮ ਆਦਮੀ ਪਾਰਟੀ ਦੇ ਵਰਕਰ। ਖੈਰ ਖੁਸ਼ੀ ਹੁੰਦੀ ਆ, ਖੁਸ਼ੀ ਜਿਹੜੀ ਕਿ ਜ਼ਾਹਰ ਹੋ ਰਹੀ ਆ ਇਹਨਾਂ ਦੀ। ਤਾਂ ਇੱਧਰ ਦੀਆਂ ਤਸਵੀਰਾਂ ਨੇ, ਤਸਵੀਰਾਂ ਸਾਂਝਾ ਕਰ ਰਹੇ ਹਾਂ। ਤਾਂ ਜਿਹੜੀ ਇਹ ਖੁਸ਼ੀ ਆ, ਖੁਸ਼ੀ ਇਹਨਾਂ ਵਰਕਰਾਂ ਦੇ ਵਿੱਚ ਦੇਖੀ ਜਾ ਰਹੀ ਆ। ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਹੱਸ ਰਹੇ ਨੇ, ਨੱਚ ਰਹੇ ਨੇ, ਟੱਪ ਰਹੇ ਨੇ, ਝੰਡੇ ਜਿਹੜੇ ਕਿ ਅਤਾਹ ਨੂੰ ਕਰਕੇ ਲਹਿਰਾ ਰਹੇ ਨੇ। ਜਿਹੜੀ ਸਰਕਾਰ ਨੇ ਬਦਲਾਅ ਦੀ ਗੱਲ ਕਰੀ, ਜਿਹੜੀ ਸਰਕਾਰ ਨੇ ਬਦਲਾਅ ਦੇ ਨਾਅਰੇ ਮਾਰੇ, ਤਾਂ ਅੱਜ ਫੇਰ ਇੱਕ ਵਾਰ ਉਹਨਾਂ ਦਾ ਜਿਹੜਾ ਕਿ ਇੱਕ ਨੁਮਾਇੰਦਾ ਜਿਹੜਾ ਕਿ 50,000 ਤਕਰੀਬਨ ਨੂੰ ਲੀਡ ਦੇ ਨਾਲ ਅੱਗੇ ਜਾ ਰਿਹਾ ਹੈਗਾ। ਤਾਂ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ। ਤਾਂ ਸੋ ਕੋਸ਼ਿਸ਼ ਰਹੇਗੀ ਸਾਡੀ ਇੱਧਰ ਦੀਆਂ ਤਸਵੀਰਾਂ ਇੱਕ ਵਾਰ ਤਸਵੀਰਾਂ ਸੁੱਖੀ ਦਿਖਾ ਦਿੱਤੀਆਂ ਜਾਣ। ਝਾੜੂ ਫੜੇ ਨੇ ਹੱਥਾਂ ਦੇ ਵਿੱਚ। ਸਿਆਣੇ ਕਹਿੰਦੇ ਹੁੰਦੇ ਨੇ ਕਿ ਝਾੜੂ ਖੜਾ ਕਰਿਆ ਮਾੜਾ ਹੁੰਦਾ, ਪਰ ਤੁਸੀਂ ਖੜੇ ਕਰਿਆ। ਇਹ ਖੜਾ ਨਹੀਂ ਜੀ, ਉੱਚਾ ਕੀਤਾ ਆ, ਉੱਚਾ ਕੀਤਾ ਹੈ ਝਾੜੂ। ਹਾਂਜੀ ਹਾਂਜੀ, ਅਕਸਰ ਤੁਸੀਂ ਵੀ ਇਹ ਕਹਾਵਤਾਂ ਸੁਣੀਆਂ ਹੋਣੀਆਂ ਨੇ। ਹਾਂਜੀ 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 ਹਾਂਜੀ। ਕਿਵੇਂ ਦਾ ਲੱਗਦਾ ਅੱਜ, ਮਹਿਸੂਸ ਕੀ ਹੋ ਰਿਹਾ ਸੁਸ਼ੀਲ ਕੁਮਾਰ ਰਿੰਕੂ ਦੇ ਬਾਰੇ? ਬਹੁਤ ਵਧੀਆ ਜੀ, ਬਹੁਤ ਵਧੀਆ। ਅਸੀਂ
ਚੰਗੀ ਸੋਚ ਵਾਲੇ ਬੰਦਿਆਂ ਨੂੰ ਅੱਗੇ ਭੇਜਾਂਗੇ ਤਾਂ ਸਾਡੇ ਸ਼ਹਿਰ ਦੀ ਸਾਡੇ ਜ਼ਿਲ੍ਹੇ ਦੀ ਆਵਾਜ਼ ਉਠਾਉਣਗੇ ਤੇ ਇਹਦੇ ਵਿੱਚ ਜੋ ਕੁਛ ਜੇ ਘਾਟਾਂ ਹੈਗੀਆਂ ਆ ਜਿਹੜੀਆਂ ਉਹਨਾਂ ਨੂੰ ਪੂਰਾ ਕਰਾਂਗੇ ਤੇ ਵਧੀਆ ਗੱਲ ਤਾਂ ਇਹ ਹੈ ਜੀ ਵੀ ਇਹਨਾਂ ਨੇ ਕਾਂਗਰਸ ਦੇ ਕਾਲੀਆਂ ਵਾਂਗੂ ਘਰ ਦਾ ਵਿਕਾਸ ਨਹੀਂ ਕੀਤਾ, ਪਬਲਿਕ ਦਾ ਵਿਕਾਸ ਕੀਤਾ, ਸ਼ਹਿਰਾਂ ਦਾ ਗਲੀਆਂ ਨਾਲ ਸਾਰੇ ਪਾਸੇ ਵਿਕਾਸ ਕੀਤਾ। ਇਹਨਾਂ ਵਾਂਗੂ ਹੀ ਨੇ ਆਪਣੇ ਘਰ ਨਹੀਂ ਭਰੇ। ਅਸੀਂ ਇਹਨਾਂ ਦੀ ਗਲੀ 'ਚ ਜਾ ਕੇ ਆਏ, ਗੱਡੀ ਐਂ ਕਰਦੀ ਪਈ ਸੀ ਸਾਡੀ ਵੀ। ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦੀ ਗਲੀ 'ਚ ਜਾ ਕੇ ਹੁਣੀ ਐਂ ਗੱਡੀ ਕਰਦੀ ਪਈ ਸੀ। MP ਬਣਨ ਤੋਂ ਬਾਅਦ ਬਣ ਜੇਗੀ ਉਹ। ਮੈਂ ਕਿਹਾ ਸ਼ਾਇਦ ਸ਼ੀਸ਼ੇ ਦੀਆਂ ਬਣ ਜਾਣ ਜੀ। ਹਾਂਜੀ ਬਿਲਕੁਲ, ਵੀ ਤੁਹਾਨੂੰ ਕੋਈ ਤੰਗੀ ਨਹੀਂ ਆਉਂਦੀ। ਸਾਰਾ ਕੁਝ ਪਹਿਲਾਂ ਸੀਗੇ ਸਾਡੀ ਵਿਰੋਧੀ ਧਿਰ ਦੇ, ਅੱਜ ਸਾਡੇ ਆ। ਹੁਣ ਉੱਥੇ ਆਪਾਂ ਪੂਰਾ ਰਨਵੇ ਬਣਾਵਾਂਗੇ। ਤੁਸੀਂ ਗਲੀਆਂ ਦੀ ਗੱਲ ਕਰਦੇ ਆ। ਥੈਂਕ ਯੂ ਵੈਰੀ ਮਚ। ਇਹ ਵੀ ਕਹਿੰਦੇ ਹੁੰਦੇ ਆ, ਕਹਿੰਦੇ ਕਿ ਘਮਿਆਰੀ ਆਪਣੇ ਭਾਂਡੇ ਨੂੰ ਹੀ ਸਲਾਉਂਦੀ ਹੁੰਦੀ ਆ, ਬੇਸ਼ੱਕ ਉਹ ਕਿਹੋ ਜਿਹਾ ਵੀ ਹੋਵੇ। 1 ਸਾਲ ਹੋਇਆ ਜੀ, ਸਿਰਫ 1 ਸਾਲ ਸਾਡੀ ਸਰਕਾਰ ਆਈ ਨੂੰ। ਉਸ ਤੋਂ ਬਾਅਦ ਵਿੱਚ 4 ਸਾਲ ਪਏ ਆ। ਦੇਖੋ ਕੀ ਕੀ ਹੁੰਦਾ ਹੈ। ਬਹੁਤ ਕੁਝ ਹੋਊਗਾ ਜੀ। ਹੁਣ ਤੱਕ ਕੀ ਹੋ ਗਿਆ ਤੁਸੀਂ ਦੇਖਿਆ ਹੋਣਾ। ਕੀ ਬਹੁਤ ਕੁਝ 1 ਸਾਲ ਦੇ ਵਿੱਚ ਹੋ ਗਿਆ। 4 ਸਾਲ ਪਏ ਆ, ਟਾਈਮ ਪਿਆ ਆ। ਬਹੁਤ ਕੁਝ ਹੋਊਗਾ, ਵਿਕਾਸ ਦੀ ਨੇਰੀ ਲਿਆ ਦੂਗੇ ਜੀ। ਹਾਂਜੀ ਥੈਂਕ ਯੂ ਵੈਰੀ ਮਚ। ਬਿਲਕੁਲ, ਤਾਂ ਇਹ ਵਰਕਰਾਂ ਦੀ ਜਿਹੜੀ ਕਿ ਪਰਿਭਾਸ਼ਾ ਗਈ ਭਾਸ਼ਾ ਗਈ ਤਾਂ ਇਹ ਕਹਿੰਦੇ ਕਿ 1 ਸਾਲ ਹੋਇਆ ਤੇ ਅਸੀਂ ਵਿਕਾਸ ਦੀ ਜਿਹੜੀ ਕਿ ਉਹ ਨੇਰੀ ਲਿਆ ਦੇਾਂਗੇ। ਬਾਈ ਨੌਜਵਾਨ ਨੂੰ ਪਹਿਲਾਂ ਤਾਂ ਇਹ ਦੱਸੋ, ਨੌਕਰੀ ਮਿਲ ਗਈ? ਨੌਕਰੀ ਜੀ ਪੱਕੀ ਆ। 15,000 ਨੌਕਰੀਆਂ ਪੱਕੀਆਂ ਕੀਤੀਆਂ ਉਹਨਾਂ ਨੇ। ਮੈਂ ਬਿਜ਼ਨਸਮੈਨ ਆ, ਮੈਂ ਨੌਕਰੀ ਮੰਗਦਾ ਹੀ ਨਹੀਂ ਗਾ ਸਰਕਾਰ ਤੋਂ। ਜਿਹੜੇ ਸਰਕਾਰ ਦੇ ਕੰਮ ਹੈ ਮੈਂ ਉਹਨਾਂ ਤੋਂ ਬਹੁਤ ਖੁਸ਼ ਹਾਂ। ਮੇਰਾ 0 ਬਿੱਲ ਆਉਂਦਾ, ਠੀਕ ਹੈ। ਬਾਕੀ ਜੋ ਸਰਕਾਰ ਦੇ ਵਾਅਦੇ ਸੀ ਪੂਰੇ ਕੀਤੇ ਗਏ ਨੇ। 14 ਮਹੀਨਿਆਂ ਦਾ ਨਤੀਜਾ ਅੱਜ 30,000 ਵੋਟ ਦੀ ਲੀਡ ਚੱਲ ਰਹੀ ਸਾਡੀ। ਇੱਥੇ ਜਦੋਂ ਭਗਵੰਤ ਮਾਨ ਆਏ ਤਾਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕਹਿੰਦੇ 1000 ਰੁਪਿਆ ਤਾਂ ਦੇ ਜਾ, ਸਾਡੀਆਂ ਬੁੱਢੀਆਂ ਕਹਿੰਦੇ ਡੀਕ ਰਹੀਆਂ ਨੇ। ਦੇਖੋ ਜੀ, ਹੁਣ 14 ਮਹੀਨੇ ਦੇ ਵਿੱਚ ਇੱਕ ਜੇ ਬੱਚਾ ਵੀ ਜੰਮਦਾ ਹੈ, ਜੇ ਮੰਨ ਲਓ ਕਿ ਨੀਂਹ ਵੀ ਪੱਟਦੇ ਆ, ਬਣਾਉਣ ਨੂੰ ਤਾਂ ਟਾਈਮ ਲੱਗਦਾ ਹੀ ਹੈ ਨਾ। ਜੇ ਬੱਚਾ ਜੰਮੇਗਾ ਤਾਂ ਥੋੜਾ ਵੱਡਾ ਹੋਏਗਾ ਤਾਂ ਕੁਝ ਕੰਮ ਕਰੇਗਾ। ਹੁਣ ਤੁਸੀਂ ਕਹਿੰਦੇ ਕਿ ਅੱਜ ਹੀ ਹੋਇਆ ਤੇ ਗਰਮ ਗਰਮ ਹੀ ਮੂੰਹ 'ਚ ਪੈ ਜਾਵੇ, ਉਹ ਵੀ ਨਹੀਂ ਹੁੰਦਾ ਨਾ। ਵੇਟ ਤਾਂ ਕਰਨਾ ਪੈਂਦਾ। ਹਮੇਸ਼ਾ ਹੀ ਗੱਲ ਚੱਲਦੀ ਰਹੀ, ਆਮ ਲੋਕਾਂ ਦੇ ਉੱਪਰ ਜਿਹੜੇ ਕਿ ਸਵਾਲ ਨੇ ਉਹ ਖੜੇ ਹੁੰਦੇ ਰਹੇ। ਜਿਹੜੇ ਲੋਕਾਂ ਦੇ ਬਿੱਲ 0 ਆ ਰਹੇ ਉਹ ਤਾਂ ਕੋਈ ਕਹਿ ਨਹੀਂ ਰਿਹਾ। ਜਿਹੜੇ ਲੋਕਾਂ ਨੂੰ ਮੁਲਾਜ਼ਮਾਂ ਨੂੰ ਪੱਕੇ ਕੀਤਾ ਗਿਆ ਉਹ ਤਾਂ ਕੋਈ ਕਹਿ ਨਹੀਂ ਰਿਹਾ। ਉਹਨਾਂ ਬਾਰੇ ਵੀ ਪ੍ਰਚਾਰ ਕਰੋ ਨਾ। ਵਿਰੋਧੀ ਪਾਰਟੀਆਂ ਦਾ 35 ਸਾਲ ਦੀ ਸੀਟ ਪੱਕੀ ਸੀ, ਅੱਜ ਕਿੱਲਾ ਪੱਟਿਆ ਗਿਆ ਵਾ, ਫੈਮਿਲੀ ਦਾ ਕਿੱਲਾ ਪੱਟਿਆ ਗਿਆ। PRTC ਦੀਆਂ ਜਿਹੜੀਆਂ ਮੁਲਾਜ਼ਮ ਨੇ ਉਹ ਹਜੇ ਤੱਕ ਕੱਚੇ ਨੇ। ਦੇਖੋ ਜੀ, ਹੌਲੀ ਹੌਲੀ ਸਭ ਕੁਝ ਹੋਣਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜੇ ਆਪਾਂ ਨੀਂਹ ਪੱਟੀ ਹੈ, ਕੋਠੀ ਬਣਾਉਣ ਨੂੰ ਟਾਈਮ ਤਾਂ ਲੱਗਣਾ ਹੀ ਹੈ ਨਾ। ਹੁਣ ਤੁਸੀਂ ਕਹਿੰਦੇ ਕਿ ਅੱਜ ਪਾਰਟੀ ਆਈ ਹੈ ਤੇ ਅੱਜ ਹੀ ਸਭ ਕੁਝ ਕਰ ਦੇਵੇ। ਲੋਕੀ ਤਾਂ ਚਾਹੁੰਦੇ ਆ ਕਿ ਬਸ ਅੱਜ ਕਿਹਾ ਤੇ ਨਾਲ ਹੀ ਹੋ ਜੇ। ਜਿਹੜੇ ਲੋਕਾਂ ਦੇ ਬਿੱਲ 0 ਆ ਰਹੇ ਨੇ, ਮੁਲਾਜ਼ਮ ਪੱਕੇ ਕੀਤੇ ਨੇ, ਜਿਹੜੀ ਰਿਸ਼ਵਤਖੋਰੀ ਬੰਦ ਹੋਈ, ਨਸ਼ਾ ਬੰਦ ਹੋਇਆ। ਪਹਿਲੀ ਸਰਕਾਰਾਂ ਦਾ ਕੀ ਸੀਗਾ, ਕਹਿੰਦੇ ਜੀ ਲੱਗਦਾ ਤੁਹਾਨੂੰ ਨਸ਼ਾ ਬੰਦ ਹੋ ਗਿਆ। ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਨੌਜਵਾਨ ਛੋਟੀ ਉਮਰ ਦਾ ਜਿਹੜਾ ਕਿ ਚਿੱਟੇ ਦਾ ਟੀਕਾ ਲਾ ਰਿਹਾ। ਅਜਿਹੇ ਜਿਹੜੇ ਕਿ ਚਿੱਟੇ ਦੇ ਨਾਲ ਮਰ ਰਹੇ ਨੇ ਨੌਜਵਾਨ। ਸਿੱਧੂ ਮੂਸੇਵਾਲੇ ਦਾ ਵੱਡਾ ਫੇਰੀਅਰ ਰਿਹਾ। ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਆ, ਉਹਨਾਂ ਦੇ ਮਾਪਿਓ ਸ਼ਰੇਆਮ ਇੱਥੇ ਜਲੰਧਰ ਦੀਆਂ ਸੜਕਾਂ ਤੇ ਵੀ ਬੋਲ ਕੇ ਗਏ ਨੇ ਕਿ ਸਾਡੇ ਪੁੱਤ ਨੂੰ ਮਰਵਾਉਣ ਵਾਲੀ ਸਰਕਾਰ ਆ। ਦੇਖੋ ਜੀ, ਸਰਕਾਰ ਦਾ ਵਿੱਚ ਕਾਹਦਾ ਹੱਥ ਹੈ? ਇਹ ਇੱਕ ਮਿਡਲ ਕਲਾਸ ਸਰਕਾਰ ਹੈ। ਮਿਡਲ ਕਲਾਸ ਸਾਡੇ CM ਸਾਹਿਬ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਨੇ, ਠੀਕ ਹੈ। ਇਹ ਮਿਡਲ ਕਲਾਸ ਲੋਕਾਂ ਦੀ ਸਰਕਾਰ ਹੈ, ਨਾ ਕਿ ਕਾਂਗਰਸ ਅਕਾਲੀਆਂ ਗੁੰਡਿਆਂ ਦੀ ਸਰਕਾਰ ਨਹੀਂ ਹੈਗੀ। ਬਿਲਕੁਲ, ਤਾਂ ਇਹ ਕਰੇਨ ਆ ਜਿਹੜੀ ਆ ਚੁੱਕੀ ਆ। ਇਹਨਾਂ ਦੇ ਨਾਲ ਜਿਹੜੀਆਂ ਗੱਡੀਆਂ ਇੱਥੇ ਖੜੀਆਂ ਨੇ, ਬੇਸ਼ੱਕ ਉਹ ਵਰਕਰ ਦੀਆਂ ਹੋਣ, ਕਿਸੇ ਦੀਆਂ ਵੀ ਹੋਣ, ਤਾਂ ਚੱਕ ਕੇ ਪਾਸੇ ਕਰ ਦਿੱਤੀਆਂ ਜਾਣੀਆਂ ਨੇ। ਪਹਿਲਾਂ ਜਿਹੜੀ ਕਿ ਇੱਥੇ ਪ੍ਰਸ਼ਾਸਨ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਸੀ, ਇੱਕ ਵਾਰ ਸੁੱਖੀ ਆ ਜਾ ਇੱਧਰ ਨੂੰ ਆਪਾਂ ਦਿਖਾ ਦਈਏ ਤਸਵੀਰ। ਇਹ ਵੀ ਇੱਕ ਦਿਲਚਸਪ ਜਿਹੜਾ ਕਿ ਨਜ਼ਾਰਾ ਗਾ ਉਹ ਰਹਿਣ ਵਾਲਾ। ਇੱਥੇ ਜਿਹੜੀ ਇਹ ਇੱਥੋਂ ਗੱਡੀਆਂ ਨੇ ਉਹ ਚੁੱਕ ਕੇ ਪਾਸੇ ਕੀਤੀਆਂ ਜਾਣੀਆਂ। ਇਹ ਨਹੀਂ ਪਤਾ ਵੀ ਕਿੱਥੇ ਲੈ ਜਾਣਾ ਇਹਨਾਂ ਗੱਡੀਆਂ ਨੂੰ। ਤਾਂ ਇੱਧਰ ਨੂੰ ਆ ਜਾ ਸੁੱਖੀ, ਇੱਕ ਵਾਰ ਆਪਾਂ ਫੇਰ ਵੋਟਾਂ ਫੇਰ ਦਿਖਾ ਦਿਆਂਗੇ ਵੀ ਕਿੰਨੀਆਂ ਕੁ ਪੈ ਗਈਆਂ। ਪਰ ਆ ਪ੍ਰਸ਼ਾਸਨ ਦੀ ਚੇਤਾਵਨੀ ਆ ਜਿਹੜੀ ਉਹ ਉਹਨਾਂ ਦੇ ਉੱਪਰ ਅਮਲ ਨਹੀਂ ਕੀਤਾ। ਚੇਤਾਵਨੀ ਦੇ ਉੱਪਰ ਤੇ ਜਿਹੜੀ ਗੱਡੀ ਆ ਉਹ ਚੁੱਕੀ ਜਾਣੀ ਆ। ਤਾਂ ਇੱਧਰਲੇ ਪਾਸੇ ਆ ਦੇਖੋ ਗੱਡੀਆਂ ਜਿਹੜੀਆਂ ਕਿ ਲਾਈਆਂ ਨੇ। ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਇਹ ਖੜਾ ਹੋਊਗਾ ਵੋਟਾਂ ਵਿੱਚ। ਨਹੀਂ ਸਰ, ਕੀ ਲੱਗਦਾ ਗਾ ਅੱਜ ਲੀਡ ਤੇ ਜਾ ਰਹੀ ਆਮ ਆਦਮੀ ਪਾਰਟੀ? ਜਿੱਤ ਗਏ ਜੀ, ਜਿੱਤ ਗਏ। ਇੰਨੀ ਲੀਡ ਟੁੱਟਣੀ ਬਹੁਤ ਔਖੀ ਹੁੰਦੀ ਆ ਹਰੇਕ ਪਾਰਟੀ ਦੀ, ਕਿਉਂਕਿ ਮੈਂ ਜਲੰਧਰ ਦਾ ਲੋਕ ਸਭਾ ਇੰਚਾਰਜ ਵੀ ਆ ਆਮ ਆਦਮੀ ਪਾਰਟੀ ਤੋਂ, ਔਰ ਚੇਅਰਮੈਨ ਪੰਜਾਬ ਐਗਰੀਕਲਚਰ ਦਾ। ਤਾਂ ਅਸੀਂ ਇਹੀ ਦੇਖਦੇ ਸੀਗੇ, ਸਾਨੂੰ ਪਹਿਲਾਂ ਨੌਲੇਜ ਸੀਗੀ ਕਿ ਲੀਡ ਜਿਹੜੀ ਆ ਸਾਡੀ 50,000 ਤੋਂ ਉੱਪਰ ਹੋਊਗੀ। ਲਤੀਫਪੁਰੇ ਵਾਲਿਆਂ ਦਾ ਦਰਦ ਆ ਜਿਹੜਾ ਉਹ ਬਿਆਨ ਨਹੀਂ ਕੀਤਾ ਜਾਣਾ। ਇਸ ਵਾਰ ਤੁਸੀਂ ਕਹਿੰਦੇ ਜਿੱਤ ਗਏ ਆ, ਲਤੀਫਪੁਰੇ ਵਾਲਿਆਂ ਦਾ ਹੱਲ ਹੋਊਗਾ? ਉੱਥੇ ਬੈਠੇ ਆ ਮੱਛਰ ਦੇ ਵਿੱਚ ਬੈਠੇ, ਠੰਡ ਦੇ ਵਿੱਚ ਬੈਠੇ ਛੋਟੇ ਛੋਟੇ ਜਵਾਕ, ਉਹਨਾਂ ਦਾ ਹੱਲ ਹੋਊਗਾ? ਜਿਹੜੇ ਜੈਨੂਅਨ ਆ ਉੱਥੇ ਲਤੀਫਪੁਰੇ ਵਾਲੇ, ਉਹਨਾਂ ਦਾ ਹੱਲ ਹੋਊਗਾ। ਜਿਨ੍ਹਾਂ ਨੇ ਕਬਜ਼ੇ ਕੀਤੇ ਹੋਏ ਬੜੇ ਲੋਕਾਂ ਨੇ, ਉਹਨਾਂ ਦਾ ਹੱਲ ਨਹੀਂ ਹੋਣਾ। ਉਹ ਤੁਹਾਨੂੰ ਵੀ ਪਤਾ ਆ, ਜਿਹੜੇ ਜੈਨੂਅਨ ਆ, ਸੱਚੀ ਜੈਨੂਅਨ ਬੰਦੇ ਆ, ਉਹਨਾਂ ਦਾ ਹੱਲ ਕਰਾਂਗੇ। ਚਾਹੇ ਜਿੱਤੇ ਜਿੱਦਾਂ ਮਰਜ਼ੀ ਹੋਵੇ, ਸਾਨੂੰ ਉਹਨਾਂ ਦੀ ਵੀ ਜ਼ਰੂਰਤ ਆ, ਉਹਨਾਂ ਦਾ ਹੱਲ ਜ਼ਰੂਰ ਹੋਊਗਾ। ਦੁੱਖ ਹੁੰਦਾ ਸੀ ਜਦੋਂ ਉਹਨਾਂ ਨੂੰ ਦੇਖਦੇ ਸੀ, ਖਬਰਾਂ ਦੇ ਵਿੱਚ, ਨਿਊਜ਼ ਦੇ ਵਿੱਚ ਆਉਂਦੇ ਸੀ, ਬਲਡੋਜ਼ਰ ਫੇਰਿਆ ਗਿਆ ਸੀ,
ਦੇਖੋ ਤੁਸੀਂ ਜਾਣਦੇ ਹੋ ਕਿ ਸੁਪਰੀਮ ਕੋਰਟ ਦਾ ਆਦੇਸ਼ ਸਾਰੇ ਤੋਂ ਉੱਪਰ ਹੁੰਦਾ, ਉਹ ਸੁਪਰੀਮ ਕੋਰਟ ਦਾ ਆਦੇਸ਼ ਸੀਗਾ। ਵਿਰੋਧੀ ਕਹਿੰਦੇ ਰਹੇ ਤਾਂ ਪਹਿਲਾਂ ਵੀ ਸੁਪਰੀਮ ਕੋਰਟ ਦੇ ਆਦੇਸ਼ ਆਉਂਦੇ ਰਹੇ, ਅਸੀਂ ਟਾਲ ਮਟੋਲ ਕਰਦੇ ਰਹੇ, ਪਰ ਅਸੀਂ ਲੋਕਾਂ ਨੂੰ ਨਹੀਂ ਸੀ ਉਜਾੜਨਾ। ਇਹ ਵਿਰੋਧੀਆਂ ਦੇ ਬੀਜੇ ਹੋਏ ਕੰਡੇ ਆ, ਉਹੀ ਚੁਗ ਰਹੇ ਆ ਜੀ। 70 ਸਾਲ ਦੇ ਬੀਜੇ ਹੋਏ ਕੰਡੇ ਜਿਹੜੇ ਆ ਉਹੀ ਚੁਗ ਰਹੇ ਆ। ਬਹੁਤ ਵਧੀਆ ਹੋਊਗਾ, ਅੱਜ ਜਿੱਤ ਦੀ ਖੁਸ਼ੀ ਮਨਾ ਲਈਏ। ਧੰਨਵਾਦ ਤੁਹਾਡਾ। ਰਿੰਕੂ ਜੀ ਵੀ ਵਿਰੋਧੀ ਪਾਰਟੀ ਚੋਂ ਆਏ ਨੇ। ਵਿਰੋਧੀ ਇਹ ਹਮੇਸ਼ਾ ਇਹੀ ਕਹਿੰਦੇ ਰਹੇ ਕਿ ਸਾਡੀ ਪਾਰਟੀ ਤੋਂ ਜਿਹੜਾ ਕੈਂਡੀਡੇਟ ਆ ਉਹ ਉਧਾਰਾ ਲੈਤਾ ਆਮ ਆਦਮੀ ਪਾਰਟੀ ਨੇ। ਬਾਕੀ ਇਹ ਹੋਇਆ ਉਧਾਰਾ ਲੈਤਾ ਸੀ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਦੋਂ ਪਾਰਟੀ ਬਣੀ ਸੀਗੀ ਤਾਂ ਦੂਜੀਆਂ ਪਾਰਟੀਆਂ 'ਚੋਂ ਵੀ ਚੰਗੇ ਬੰਦੇ ਆਏ ਸੀ। ਅਸੀਂ ਅੱਜ ਵੀ ਆਫਰ ਕਰਦੇ ਹਾਂ ਕਿ ਜਿਹੜੇ ਚੰਗੇ ਬੰਦੇ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ ਕਿ ਜੋ ਕਿ ਆਪਾਂ ਪੰਜਾਬ ਦਾ ਵਿਕਾਸ ਕਰ ਸਕੀਏ। ਰਿੰਕੂ ਚੰਗੇ ਬੰਦੇ ਸੀ, ਉਹਨਾਂ ਨੂੰ ਲੱਗਿਆ ਕਿ ਕਾਂਗਰਸ ਦੇ ਵਿੱਚ ਕੁਝ ਨਹੀਂ ਹੋਣ ਵਾਲਾ, ਤਾਂ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ। ਰਿੰਕੂ ਜੀ ਕਹਿੰਦੇ ਰਹੇ ਨੇ ਕਿ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ। ਕੁਝ ਮਹੀਨੇ ਪਹਿਲਾਂ ਦੀਆਂ ਗੱਲਾਂ ਨੇ ਇਹ। ਦੇਖੋ ਜਦੋਂ ਦੂਸਰੀ ਪਾਰਟੀਆਂ 'ਚ ਹੁੰਦੇ ਆ ਕਈ ਵਾਰੀ ਚੱਲਦਾ ਰਹਿੰਦਾ ਇੱਦਾਂ ਨੋਕ ਝੋਕ, ਪਰ ਅੰਦਰੋਂ ਦਿਲੋਂ ਉਹਨਾਂ ਨੂੰ ਪਤਾ ਸੀਗਾ ਕਿ ਕਾਂਗਰਸ ਦੇ ਵਿੱਚ ਕੁਝ ਨਹੀਂ ਹੈਗਾ। ਆਮ ਆਦਮੀ ਪਾਰਟੀ ਦੇ ਝੰਡੇ ਥੱਲੇ ਕੰਮ ਕਰੀਏ, ਪੰਜਾਬ ਦਾ ਵਿਕਾਸ ਕਰਾਈਏ। ਧੰਨਵਾਦ ਤੁਹਾਡਾ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਆ ਉਹ ਕੀਤੀ ਆ, ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਰਕਾਰੀ ਆਰਟਸ ਅਤੇ ਸਪੋਰਟਸ ਕਾਲਜ ਜਲੰਧਰ ਦੀਆਂ ਨੇ। ਤਾਂ ਇਸ ਸਪੋਰਟਸ ਕਾਲਜ ਦੀ ਜੇਕਰ ਗੱਲ ਕਰੀਏ, ਇਸ ਸਪੋਰਟਸ ਕਾਲਜ ਦੇ ਨਾਲ ਕਾਫੀ ਕੁਝ ਜਿਹੜਾ ਕਿ ਪੰਜਾਬ ਦਾ ਜੁੜਿਆ ਹੋਇਆ ਹੈਗਾ। ਇੱਥੇ ਬੇਸ਼ੱਕ ਅੱਜ ਇਲੈਕਸ਼ਨਾਂ ਦੀ ਜਿਹੜੀ ਗਿਣਤੀ ਆ, ਬੇਸ਼ੱਕ ਆਮ ਆਦਮੀ ਪਾਰਟੀ ਲੀਡ ਤੇ ਜਾ ਰਹੀ ਆ, ਪਰ ਇਸ ਸਪੋਰਟਸ ਕਾਲਜ ਦੀ ਜੇਕਰ ਅਸੀਂ ਗੱਲ ਕਰਦੇ ਹਾਂ, ਇਸ ਸਪੋਰਟਸ ਕਾਲਜ ਦੇ ਨਾਲ ਬਹੁਤ ਅਜਿਹਾ ਕੁਝ ਜੁੜਿਆ ਹੋਇਆ। ਜਿਹੜੇ ਇੱਥੇ ਪਲੇਅਰ ਪੈਦਾ ਹੋਏ, ਉਹਨਾਂ ਪਲੇਅਰਾਂ ਨੂੰ ਬਾਅਦ ਦੇ ਵਿੱਚ ਗੈਂਗਵਾਰ ਦੇ ਵਿੱਚ ਕਿਉਂ ਜਾਣਾ ਪਿਆ, ਅਜਿਹੀਆਂ ਗੱਲਾਂ ਵੀ ਇਸ ਸਪੋਰਟਸ ਕਾਲਜ ਦੇ ਨਾਲ ਜੁੜੀਆਂ ਹੋਈਆਂ ਨੇ। ਜਲੰਧਰ ਦੀ ਇੱਕ ਖਾਸੀਅਤ ਰਹੀ ਹੈ ਕਿ ਜਲੰਧਰ ਜਿਹੜਾ ਕਿ ਨਾਲ ਖਿਡਾਰੀ ਪੈਦਾ ਕਰਦਾ ਰਿਹਾ, ਤੇ ਨਾਲ ਇਸੇ ਜਲੰਧਰ ਦੇ ਵਿੱਚੋਂ ਅਜਿਹੇ ਜਿਹੜੇ ਕਿ ਗੈਂਗਵਾਰਾਂ ਦੇ ਵਿੱਚ ਵੀ ਭਰਤੀ ਹੁੰਦੇ ਰਹੇ। ਜੇਕਰ ਅਸੀਂ ਗੱਲ ਕਰੀਏ ਉਹਨਾਂ ਦਾ ਆਖਰ ਮਜਬੂਰੀ ਕੀ ਰਹੀ ਆ, ਬੇਸ਼ੱਕ ਉਹ ਪਿਛਲੀਆਂ ਸਰਕਾਰਾਂ ਦੀ ਗੱਲ ਕਰੀਏ, ਬੇਸ਼ੱਕ ਮੌਜੂਦਾ ਸਰਕਾਰ ਦੀ ਗੱਲ ਕਰ ਲਈਏ, ਪਰ ਜਿਹੜਾ ਕਿ ਇਸ ਸਪੋਰਟਸ ਕਾਲਜ ਦੇ ਨਾਲ ਬਹੁਤ ਕੁਝ ਅਜਿਹਾ ਜੁੜਿਆ ਹੋਇਆ ਗਾ ਜਿਹੜਾ ਕਿ ਪੰਜਾਬ ਦਾ ਦਰਦ ਬਿਆਨ ਕਰਦਾ। ਪੰਜਾਬ ਦੇ ਨੌਜਵਾਨ ਪੁੱਤ ਜਿਹੜੇ ਕਿ ਇੱਥੇ ਖੇਡਣ ਦੇ ਲਈ ਆਏ, ਇੱਥੇ ਆਪਣਾ ਨਾਮ ਨਾ ਖੱਟਣ ਦੇ ਲਈ ਆਏ, ਇਸ ਸਪੋਰਟਸ ਕਾਲਜ ਦੇ ਨਾਲ ਜੁੜ ਕੇ ਉਹਨਾਂ ਨੇ ਨਾਮ ਨਾ ਖੱਟਿਆ। ਜਿਵੇਂ ਡਿਸਕਸ ਥਰੋ ਦੇ ਕਾਫੀ ਇੱਥੋਂ ਖਿਡਾਰੀ ਜਿਹੜੇ ਕਿ ਉਹ ਪੈਦਾ ਹੋਏ। ਉਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਤਾਂ ਇਸ ਸਪੋਰਟਸ ਕਾਲਜ ਦੇ ਵਿੱਚੋਂ ਹੀ ਉਹਨਾਂ ਲੋਕਾਂ ਨੂੰ ਉਸ ਦੁਨੀਆ ਦੇ ਵਿੱਚ, ਉਸ ਦਲਦਲ ਦੇ ਵਿੱਚ ਆਖਰ ਕਿਉਂ ਜਾਣਾ ਪਿਆ। ਤਾਂ ਇਹ ਵੀ ਇੱਕ ਬੜੇ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਕਰਦੇ ਆ। ਤਾਂ ਅਸੀਂ ਕਿਸੇ ਦਿਨ ਆਵਾਂਗੇ ਫਿਰ ਤਾਂ ਇਸ ਸਪੋਰਟਸ ਕਾਲਜ ਦੇ ਅੰਦਰ ਜਾਵਾਂਗੇ, ਤਾਂ ਉਹਨਾਂ ਲੋਕਾਂ ਦੇ ਨਾਲ ਗੱਲ ਕਰਾਂਗੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਆਪਣੇ ਲਈ ਵਰਤਿਆ ਜਾਂ ਮੁਹਾਦ ਦੇ ਲਈ ਵਰਤਿਆ, ਜਾਂ ਜਿਹੜੇ ਇੱਥੇ ਖਿਡਾਰੀ ਪੈਦਾ ਕੀਤੇ ਇਸ ਸਪੋਰਟਸ ਕਾਲਜ ਨੇ। ਅਸੀਂ ਉਹਨਾਂ ਕੋਚ ਸਾਹਿਬਾਨਾਂ ਨੂੰ ਵੀ ਮਿਲਾਂਗੇ ਕਿਸੇ ਦਿਨ। ਪਰ ਅੱਜ ਦੀ ਜਿਹੜੀ ਸਥਿਤੀ ਆ, ਉਹ ਸਥਿਤੀ ਇਹ ਆ ਕਿ ਅੱਜ ਆਮ ਆਦਮੀ ਪਾਰਟੀ ਆ ਜਿਹੜੀ ਉਹ ਲੀਡ ਤੇ ਜਾ ਰਹੀ ਆ। ਆਮ ਆਦਮੀ ਪਾਰਟੀ ਦੀ ਜਿਹੜੀ ਵੋਟ ਪਰਸੈਂਟੇਜ ਆ ਉਹ ਵੱਧਦੀ ਨਜ਼ਰ ਆ ਰਹੀ ਆ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਜੋ ਵੀ ਸਾਂਝਾ ਕਰ ਰਹੇ ਹਾਂ, ਤਾਂ ਅਸੀਂ ਤੁਹਾਨੂੰ ਹਮੇਸ਼ਾ ਜਿਹੜਾ ਕਿ ਇਹ ਤਸਵੀਰਾਂ ਦੇ ਜ਼ਰੀਏ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੇਕਰ ਅਸੀਂ ਗੱਲ ਕਰੀਏ ਇਸ ਵਕਤ ਜਿਹੜੀ ਕਿ ਵੋਟ ਪਰਸੈਂਟੇਜ ਆ ਉਹ ਕਿੰਨੀ ਨਿਕਲ ਚੁੱਕੀ ਆ, ਤਾਂ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਹੈਗੇ ਨੇ ਉਹਨਾਂ ਨੂੰ 1,66,418 ਜਿਹੜੀਆਂ ਕਿ ਵੋਟਾਂ ਨੇ। ਤਾਂ ਦੂਸਰੇ ਪਾਸੇ ਕਰਮਜੀਤ ਕੌਰ ਚੌਧਰੀ ਜਿਹੜੇ ਕਿ ਸੰਤੋਖ ਸਿੰਘ ਚੌਧਰੀ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਇਲੈਕਸ਼ਨ ਹੁੰਦੀ ਆ, ਬਾਈ ਇਲੈਕਸ਼ਨ ਹੁੰਦੀ ਆ, ਤਾਂ ਉਸ ਤੋਂ ਬਾਅਦ ਉਹਨਾਂ ਦੇ ਧਰਮ ਪਤਨੀ ਜਿਹੜੇ ਕਿ ਕਰਮਜੀਤ ਕੌਰ ਚੌਧਰੀ, ਉਹਨਾਂ ਨੂੰ ਟਿਕਟ ਮਿਲਦੀ ਆ ਕਾਂਗਰਸ ਦੇ ਵੱਲੋਂ। ਤਾਂ 1,34,766 ਜਿਹੜੀਆਂ ਕਿ ਹੁਣ ਤੱਕ ਦੀਆਂ ਵੋਟਾਂ ਨੇ ਉਹਨਾਂ ਦੇ ਹਿੱਸੇ ਆਈਆਂ ਨੇ। ਤਾਂ ਦੂਸਰੇ ਪਾਸੇ ਜੇਕਰ ਅਸੀਂ ਗੱਲ ਕਰੀਏ ਸੁਖਵਿੰਦਰ ਸੁੱਖੀ ਜਿਹੜੇ ਕਿ ਡਾਕਟਰ ਨੇ, ਤਾਂ ਉਹਨਾਂ ਦੀ ਜਿਹੜੀ ਕਿ ਹੁਣ ਤੱਕ ਦੀ ਵੋਟ ਆ ਜਿਹੜੀ ਕਿ ਸਾਹਮਣੇ ਆਈ ਆ 78,898 ਜਿਹੜੀਆਂ ਕਿ ਵੋਟਾਂ ਸਾਹਮਣੇ ਆਈਆਂ ਨੇ। ਤੇ ਉਸ ਦੇ ਪਾਸੇ ਅਸੀਂ ਗੱਲ ਕਰਦੇ ਹਾਂ ਭਾਜਪਾ ਦੀ ਇੰਦਰ ਅਕਵਾਲ ਸਿੰਘ ਅਟਵਾਲ ਦੀ ਗੱਲ ਕਰਦੇ ਹਾਂ, ਤਾਂ ਉਹਨਾਂ ਦੇ ਹਿੱਸੇ 87,558 ਜਿਹੜੀਆਂ ਕਿ ਵੋਟਾਂ ਆਉਂਦੀਆਂ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਗੁਰਜੰਟ ਸਿੰਘ ਕੱਟੂ ਦੀ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਜੁੜੇ ਹੋਏ ਨੇ, ਤਾਂ ਉਹਨਾਂ ਦੇ ਹਿੱਸੇ 11,147 ਜਿਹੜੀਆਂ ਕਿ ਵੋਟਾਂ ਆਉਂਦੀਆਂ ਨੇ। ਕਾਫੀ ਜਿਹੜਾ ਕਿ ਚਰਚਾ ਦੇ ਵਿੱਚ ਰਹਿੰਦੇ ਨੇ ਨੀਟੂ ਸ਼ਟਰਾਂ ਵਾਲੇ, ਉਹਨਾਂ ਦੀ ਵੀ ਥੋੜ੍ਹੀ ਜਿਹੀ ਗੱਲ ਕਰ ਲਈ ਤਾਂ ਉਹਨਾਂ ਨੂੰ 2,463 ਜਿਹੜੀਆਂ ਕਿ ਵੋਟਾਂ ਨੇ ਹੁਣ ਤੱਕ ਦੀਆਂ ਪਈਆਂ ਨੇ। ਤਾਂ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵਕਤ ਦੀਆਂ। ਆਮ ਆਦਮੀ ਪਾਰਟੀ ਦੇ ਨਾਅਰੇ ਜਿਹੜੇ ਕਿ ਲਗਾਏ ਜਾ ਰਹੇ ਨੇ। ਤਾਂ ਸੋ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਇੱਥੇ ਇਹਨਾਂ ਦੇ ਵਰਕਰਾਂ ਦੇ ਨਾਲ। ਆਮ ਆਦਮੀ ਪਾਰਟੀ ਫੀਲ ਕੀ ਹੁੰਦਾ ਜੀ? ਕਾਫੀ ਅੱਗੇ ਜਾ ਰਹੇ ਹੋ, ਕਹਿੰਦੇ ਕਿ 1,66,000 ਵੋਟ ਦੇ ਨੇੜੇ ਤੇੜੇ ਹੋ ਗਈ ਹੈਗੀ ਆਮ ਆਦਮੀ ਪਾਰਟੀ ਨੂੰ। ਬੇਨਤੀ ਹੈ ਕਿ ਜਿਨ੍ਹਾਂ ਬੰਦਿਆਂ ਨੇ ਕੰਮ ਕੀਤਾ ਹੁੰਦਾ
ਉਹਨਾਂ ਦੇ ਰਿਜ਼ਲਟ ਸਾਹਮਣੇ ਹੁੰਦੇ ਨੇ। ਬੂਹਾ ਉਹਦਾ ਚੰਗਾ ਲੱਗਦਾ ਹੈ ਜਿਹਦੇ ਬੂਹੇ ਮਰੇ ਸਫਾਈ ਹੋਵੇ, ਜਿਹਦੇ ਬੂਹੇ ਮਰੇ ਗੰਦਗੀ ਹੈ ਉਹ ਬਾਹਰੋਂ ਹੀ ਮੱਥਾ ਪਤਾ ਲੱਗ ਜਾਂਦਾ ਗੇਟ ਦਾ ਬਈ ਇਹਦੇ ਅੰਦਰ ਕਿੰਨੀ ਕਾਬਲੀਅਤ ਹੈ। ਔਰ ਮੇਰੀ ਇਹ ਸੋਚ ਕਹਿੰਦੀ ਹੈ ਕਿ ਰਿੰਕੂ ਨੇ ਪਹਿਲਾਂ ਬਹੁਤ ਪਿਆਰ ਖਟਿਆ ਵੈਸਟ ਹਲਕੇ ਤੋਂ, ਹੁਣ ਤਾਂ 9 ਹਲਕਿਆਂ ਦਾ ਸੁਣ ਲਓ ਜਿਹੜੇ ਵੈਸਟ ਹਲਕੇ 'ਚ ਰਿਹਾ ਹੋਵੇ ਔਰ ਇੰਨਾ ਪਿਆਰ ਖਟਿਆ ਹੋਵੇ, 9 ਹਲਕਿਆਂ ਦਾ ਇਲੈਕਸ਼ਨ ਲੜ ਰਿਹਾ ਹੋਵੇ। ਇਹ ਮੈਂ ਮੀਡੀਆ ਨੂੰ ਔਰ ਪੱਤਰਕਾਰਾਂ ਨੂੰ ਬੇਨਤੀ ਕਰਾਂਗਾ ਕਿ ਗੱਲ ਤਾਂ ਭਲੀ ਭਾਤ ਤੁਹਾਨੂੰ ਸੋਚ ਲੈਣੀ ਚਾਹੀਦੀ ਹੈ ਬਈ ਜਿਹੜਾ ਰਿੰਕੂ 3 ਤੋਂ 4 ਹਜ਼ਾਰ ਵੋਟਾਂ ਦੇ ਨਾਲ MLA ਦੇ ਵਕਤ ਹਾਰਿਆ ਸੀ, ਅੱਜ ਉਹ ਤੁਸੀਂ ਆਪਣੇ ਮੂੰਹੋਂ ਦੱਸ ਰਹੇ ਹੋ ਨਾ ਕਿ ਲੱਖ ਦੇ ਕਰੀਬ ਲੀਡ ਲੈ ਕੇ ਜਾ ਰਿਹਾ। ਕਿਉਂ? ਅਸੀਂ ਕਾਂਗਰਸ ਪਾਰਟੀ ਦੇ ਵਰਕਰਾਂ, ਮੇਰੇ ਨਾਲ ਸਾਥੀ ਖੜੇ ਨੇ ਸਾਰੇ, ਇਹ ਕਾਂਗਰਸ ਪਾਰਟੀ ਛੱਡ ਕੇ, ਕਿਉਂਕਿ ਰਿੰਕੂ ਵੀ ਕਾਂਗਰਸ ਸੀਗਾ, ਅਸੀਂ ਸਾਰੀ ਪਾਰਟੀ ਛੱਡ ਕੇ ਜਿੱਥੇ ਸਾਨੂੰ ਆਪਣੀ ਇੱਜ਼ਤ ਦਾ ਸਵਾਲ ਸੀ, ਸਾਡੀ ਰਿੰਕੂ ਦੀ ਇੱਜ਼ਤ ਦਾ ਸਵਾਲ ਸੀ। ਤੁਸੀਂ ਇਹ ਗੱਲ ਜ਼ਰੂਰ ਪੁੱਛੋਗੇ ਮੈਨੂੰ, ਮੈਂ ਪਹਿਲਾਂ ਦੱਸ ਦੇਣਾ ਚਾਹੁੰਦਾ ਤੁਹਾਨੂੰ ਕਿ ਤੁਸੀਂ ਪਾਰਟੀ ਦੇ ਮੂੰਹ ਨੂੰ ਵੋਟਾਂ ਪਾਈਆਂ ਨੇ ਕਿ ਰਿੰਕੂ ਦੇ ਮੂੰਹ ਨੂੰ ਵੋਟਾਂ ਪਾਈਆਂ ਨੇ। ਅਸੀਂ ਰਿੰਕੂ ਦੇ ਨਾਲ ਹੀ ਗਏ ਸੀ ਤੇ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਹੀ ਵਾਪਸ ਆਏ ਆ। ਜਿਹੜੇ ਆਮ ਪਾਰਟੀ ਦੇ ਵਰਕਰ ਸਨ ਉਹਨਾਂ ਨੂੰ ਆਪਣੀ ਪਾਰਟੀ ਦੀ ਇੱਜ਼ਤ ਦਾ ਸਵਾਲ ਸੀ, ਸਾਨੂੰ ਰਿੰਕੂ ਸੁਸ਼ੀਲ ਰਿੰਕੂ ਦੀ ਇੱਜ਼ਤ ਦਾ ਸਵਾਲ ਸੀ। ਅਸੀਂ ਇਸ ਕਰਕੇ ਵੱਧ ਚੜ ਕੇ ਅੱਗੇ ਨਾਲ ਵੀ ਜ਼ਿਆਦਾ ਮਿਹਨਤ ਕੀਤੀ ਹੈ ਔਰ ਤੁਹਾਡੇ ਸਾਹਮਣੇ ਹੁਣ ਜਿੱਤ ਕਿੱਥੇ ਖੜੀ ਹੈ। ਇੱਕ ਬੀ ਵਾਲਾ ਮਸਲਾ ਕੀ ਸੀ ਜਲੰਧਰ ਦੇ ਵਿੱਚੋਂ? ਕਹਿੰਦੇ ਬੀ ਖਤਮ ਕਰਤਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ, ਵਿਰੋਧੀ ਪਾਰਟੀਆਂ ਲਗਾਤਾਰ ਅਜਿਹੇ ਕਮੈਂਟ ਕਰਨੇ ਸ਼ੁਰੂ ਕਰਤੇ ਉਹਨਾਂ ਨੇ ਫੇਸਬੁੱਕ ਸੋਸ਼ਲ ਮੀਡੀਆ ਦੇ ਉੱਪਰ। ਬੀ ਵਾਲਾ ਕੀ ਮਸਲਾ ਸੀਗਾ? ਵੋਟਾਂ ਵਾਲੇ ਦਿਨ ਬੀ ਦਾ ਮਸਲਾ ਕਾਫੀ ਚੱਲਿਆ। ਸਾਡੇ ਦੇਖੋ, ਸਾਡੀ ਜਿੰਨੇ ਸਾਡੇ ਵਰਕਰ ਖੜੇ ਨੇ ਇਹਨਾਂ ਨੂੰ ਪੁੱਛ ਲਓ, ਜਿੰਨੇ ਪੁੱਛ ਲਓ, ਇਹਦੇ ਵਿੱਚ ਤਾਂ ਕੋਈ A B ਦਾ ਨਾਂ ਤਾਂ ਅਸੀਂ ਸੁਣਿਆ ਸਰ। ਦੇਖੋ ਇਹ ਤਾਂ ਤੁਸੀਂ ਕਹਿ ਰਹੇ ਹੋ ਵੀ A ਕੀ ਤੇ B ਦੇ ਨਾਂ ਤੇ ਕੀ ਚੱਲਿਆ। ਨਹੀਂ ਕਹਿੰਦੇ ਬੀ ਲੈਣ ਆਏ ਸੀ ਕੋਈ ਵਰਕਰ, ਕਹਿੰਦੇ ਆਮ ਆਦਮੀ ਪਾਰਟੀ ਦੇ ਦੂਸਰੇ ਹਲਕਿਆਂ ਤੋਂ, ਉਹਨਾਂ ਦਾ ਕੀ ਮਸਲਾ ਚੱਲਿਆ? ਸੋਸ਼ਲ ਮੀਡੀਆ ਤੇ ਕਾਫੀ ਮੀਮਸ ਬਣੇ ਨੇ ਉਹਨਾਂ ਦੇ। ਸਰ ਸੁਣੋ, ਜੇ ਮੈਂ ਉੱਥੇ ਬਠਿੰਡੇ ਇਲੈਕਸ਼ਨ ਹੋ ਰਿਹਾ, ਸਪੋਜ਼ ਕਰੋ ਬਠਿੰਡੇ ਇਲੈਕਸ਼ਨ ਹੋ ਰਿਹਾ, ਮੇਰੀਆਂ 4 ਭੈਣਾਂ ਉੱਥੇ ਵਿਆਹੀਆਂ ਹੋਈਆਂ ਨੇ, ਮੈਂ ਉੱਥੇ ਵਿਆਹਿਆ ਹੋਇਆ, ਉੱਥੇ ਤੁਸੀਂ ਇਲੈਕਸ਼ਨ ਲੜ ਰਹੇ ਹੋ, ਮੈਂ ਚਲਾ ਗਿਆ ਕਿਸੇ ਦਾ ਦੁੱਖ ਸੁੱਖ ਪੁੱਛਣ ਵਾਸਤੇ, ਸਾਡਾ ਪ੍ਰਾਹੁਣਾ ਉੱਥੇ ਬੈਠਾ ਹੈ, ਮੈਂ ਜੇ ਹਾਲ ਪੁੱਛਣ ਉੱਥੇ ਚਲਾ ਹੀ ਗਿਆ ਕਿ ਮੈਂ ਗੁਨਾਹਗਾਰ ਹੋ ਗਿਆ ਉੱਥੇ ਜਾ ਕੇ? ਵਰਕਰ ਆਮ ਆਦਮੀ ਪਾਰਟੀ ਦੇ ਪਤਾ ਲੱਗਿਆ ਕੁਝ ਵਰਕਰ ਆਮ ਆਦਮੀ ਪਾਰਟੀ ਦੇ ਸੀ ਜਾਂ ਬਾਹਰੋਂ ਸੀ ਕੋਈ? ਸੁਣ ਲਓ, ਮੈਂ ਤੁਹਾਨੂੰ ਆਪਣੀ ਬੇਨਤੀ ਕਰ ਰਿਹਾ ਨਾ ਕਿ ਮੈਂ ਜਲੰਧਰ ਤੋਂ ਬਠਿੰਡੇ ਜਾ ਰਿਹਾ, ਮੈਂ ਉੱਥੇ ਚਲਾ ਗਿਆ, ਤੁਹਾਡੇ ਵਰਗੇ ਮੀਡੀਆ ਕੈਮਰਾਮੈਨ ਆ ਗਏ, ਹਾਂਜੀ ਸਾਥ ਸਾਥ ਤੁਸੀਂ ਕਿੱਥੋਂ ਆਏ ਹੋ, ਤੇ ਮੈਂ ਤੁਹਾਨੂੰ ਦੱਸੂਗਾ ਨਾ ਕਿ ਸਾਡਾ ਪ੍ਰਾਹੁਣਾ ਬਿਠਾ ਆ, ਮੈਂ ਇਹਨੂੰ ਮਿਲਣ ਵਾਸਤੇ ਆਇਆ, ਮੈਂ ਜਲੰਧਰ ਚੱਲਿਆ ਵਾਪਸ। ਹੁਣ ਚੱਕ ਕੇ ਕੋਈ ਤਵਾ ਲਾ ਦੇਵੇ, ਕੋਈ ਅੰਦਰ ਦਾ ਕੋਈ ਬਾਹਰ ਦਾ। ਹੁਣ ਕੱਲ੍ਹ ਇੱਕ MLA ਤੁਸੀਂ ਦੇਖਿਆ, MLA ਨੂੰ ਫੜਿਆ ਸ਼ੇਰੋ ਲਾਡੂ ਵਾਲੀਆਂ ਨੇ, ਪਰਚਾ ਦਰਜ ਹੋ ਗਿਆ। ਇਹ ਨਹੀਂ ਹੈ ਕਿ ਖੈਰੇ ਤੇ ਵੀ ਦਰਜ ਹੋਏ ਨੇ, ਖੈਰਾ ਸਾਹਿਬ ਤੇ ਜਿਹੜੇ ਪਰਚੇ ਦਰਜ ਹੋਏ ਨੇ। ਤੁਸੀਂ ਤਾਂ ਕਾਂਗਰਸ ਦੇ ਵਿੱਚ ਰਹੇ ਹੋ, ਖੈਰਾ ਸਾਹਿਬ ਦੀ ਕਾਫੀ ਜਿਹੜੀ ਕਿ ਇੱਜ਼ਤ ਆ ਕਾਂਗਰਸ ਦੇ ਵਿੱਚ ਵੀ, ਆਮ ਲੋਕਾਂ ਦੇ ਵਿੱਚ ਵੀ ਕਾਫੀ ਛਵੀ ਬਣੀ ਹੋਈ ਹੈ ਖੈਰਾ ਸਾਹਿਬ ਦੀ, ਉਹਨਾਂ ਦੇ ਉੱਪਰ ਵੀ ਪਰਚੇ ਦਰਜ ਹੋਏ ਨੇ। ਖੈਰਾ ਸਾਹਿਬ ਟਵੀਟ ਕਰਦੇ ਨੇ, ਕਹਿੰਦੇ ਕਿ ਸਾਡੇ ਤੇ ਨਜਾਇਜ਼ ਪਰਚੇ ਹੋਏ ਨੇ, ਉਹ ਵੀਡੀਓ ਵਾਲੇ ਮਾਮਲੇ ਨੂੰ ਲੈ ਕੇ। ਸੁਣ ਲਓ ਮੇਰੀ ਬੇਨਤੀ ਸੁਣ ਲਓ, ਅਗਰ ਕੋਈ ਰਸਤੇ 'ਚ ਜਾਣ ਰਿਹਾ, ਆਪਣੇ ਘਰ ਨੂੰ ਜਾ ਰਿਹਾ, ਬਾਹਰੋਂ MLA ਆਇਆ ਜਾ ਰਿਹਾ, ਤੁਹਾਡਾ ਕੀ ਹੱਕ ਹੈ ਉਹਨੂੰ ਰਸਤੇ ਰੋਕ ਕੇ ਪੁੱਛਣ ਦਾ? ਜੇ ਤੁਸੀਂ ਨਜਾਇਜ਼ ਕਰੋਗੇ ਤੇ ਸਾਹਮਣੇ ਫਿਰ ਸਰਕਾਰ ਤਾਂ ਬੈਠੀ ਹੈ ਨਾ, ਜਿਸकी ਲਾਠੀ ਜਿਸकी ਬੈਂਸ ਉਸकी ਲਾਠੀ ਕਹਿੰਦਾ ਸਾਰੇ। ਤਾਂ ਮੈਂ ਤਾਂ ਮੁੱਕਦੀ ਗੱਲ ਕਰਨੀ ਚਾਹੁੰਦਾ ਤੁਹਾਡੇ ਮੀਡੀਆ ਵਾਲਿਆਂ ਨੂੰ, ਬਈ ਤੁਸੀਂ ਇਹ ਗੱਲ ਦੀ ਖੁਸ਼ੀ ਮਨਾਓ ਕਿ ਅੱਜ ਸਾਡੀ ਜਲੰਧਰ 9 ਹਲਕਿਆਂ ਦੀ ਜੋ ਹੈ ਨੱਕ ਹੈ, ਸਾਡੀ ਨੱਕ ਦਾ ਸਵਾਲ ਸੀ, ਅਸੀਂ ਜਿੱਤ ਕੇ ਪਾਰਲੀਮੈਂਟ 'ਚ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਭੇਜ ਰਹੇ ਹਾਂ। ਮੀਡੀਆ ਦੇ ਉੱਪਰ ਕਾਫੀ ਹਮਲੇ ਹੋਏ ਨੇ ਪਿਛਲੇ ਦਿਨਾਂ ਦੇ ਦੌਰਾਨ, ਮੀਡੀਆ ਦੇ ਉੱਪਰ ਕਾਫੀ ਹਮਲੇ ਹੋਏ ਨੇ, ਮੀਡੀਆ ਵਾਲਿਆਂ ਨੂੰ ਵੀ ਪੁੱਛਗਿੱਛ ਹੋਈ ਆ, ਮੀਡੀਆ ਵਾਲਿਆਂ ਦੇ ਚੈਨਲ ਆ ਜਿਹੜੇ ਉਹ ਬੈਨ ਕਰ ਦਿੱਤੇ ਗਏ ਨੇ, ਕਾਫੀ ਰੋਸ ਆ ਜਿਹੜਾ ਕਿ ਮੀਡੀਆ ਵਾਲਿਆਂ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਕਿਤੇ ਕਿਤੇ। ਸੁਣੋ, ਜਿਸ ਪੁੱਤਰ ਨੇ ਪਿਓ ਦੀ ਪੱਗ ਨੂੰ ਹੱਥ ਪਾਇਆ ਨਾ, ਉਹਦਾ ਕੱਖ ਨਹੀਂ ਰਿਹਾ। ਜਿਸ ਪਿਓ ਨੇ ਪੁੱਤਰ ਦੀ ਪੱਗ ਨੂੰ ਹੱਥ ਪਾਇਆ ਉਹਦਾ ਕੱਖ ਨਹੀਂ ਰਿਹਾ। ਮੀਡੀਆ ਇਸ ਹਿੰਦੁਸਤਾਨ ਦੀ ਆਜ਼ਾਦ ਮੀਡੀਆ, ਇਹ ਪਿਓ ਤੇ ਮਾਂ ਦਾ ਰੋਲ ਅਦਾ ਕਰਦੀ ਹੈ, ਔਰ ਜਿਹੜਾ ਵੀ ਇਹਨੂੰ ਹੱਥ ਪਾਏਗਾ ਉਹਦੇ 'ਚ ਮੈਂ ਕਿਉਂ ਨਹੀਂ ਹੈ, ਸੁਰਜੀਤ ਸਿੰਘ ਮੁਸਾਫਰ ਕਿਉਂ ਨਹੀਂ ਹੈ, ਮੈਂ ਵੀ ਹੱਥ ਪਾਊਂਗਾ, ਮੇਰਾ ਵੀ ਬੇੜਾ ਕਰ ਦੇਣਗੇ। ਤੁਸੀਂ ਚਾਹੋ ਆਸਮਾਨ ਤੇ ਚਾੜ ਦਿੰਦੇ ਹੋ, ਤੁਸੀਂ ਚਾਹੋ ਥੱਲੇ ਲਾ ਦਿੰਦੇ ਹੋ, ਪਰ ਤੁਸੀਂ ਸੱਚਾਈ ਦੇ ਨਾਲ ਖੜੇ ਹੋ। ਅਸੀਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ, ਔਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਸੋਸ਼ਲ ਮੀਡੀਆ ਨੂੰ ਇਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੈ, ਕਿਉਂਕਿ ਸੱਚ ਤੇ ਹੱਕ ਦੀ ਆਵਾਜ਼ ਨੂੰ ਚੱਕਦੇ ਨੇ, ਇਹਨਾਂ ਨੂੰ ਕੋਈ ਲਾਲਚ ਨਹੀਂ ਹੈ। ਮੈਂ ਸਾਹਿਬ ਭਗਵੰਤ ਸਿੰਘ ਜੀ ਮਾਨ ਪੰਜਾਬ ਮੁੱਖ ਮੰਤਰੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦਾ ਵੀ ਪੂਰਾ ਧਿਆਨ ਰੱਖਿਆ ਜਾਏ ਤਾਂ ਕਿ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਰਹਿਣ। ਜੇ ਇੱਦਾਂ ਇਹਨਾਂ ਦੇ ਉੱਤੇ ਹਮਲੇ ਹੁੰਦੇ ਰਹਿਣਗੇ, ਇਹ ਵੀ ਚੁੱਪ ਕਰਕੇ ਆਪਣੇ ਘਰ ਬਹਿ ਜਾਣਗੇ, ਉੱਥੇ ਇਹ ਵੀ ਕੋਈ ਕੰਮ ਨਹੀਂ ਕਰਨਗੇ। ਸੋ ਦਾਸ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਤਾਂ ਇਧਰਲੇ ਪਾਸੇ ਤਸਵੀਰਾਂ ਨੇ ਜਿਹੜੀਆਂ ਕਿ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਧਰ ਇਹ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ, ਇਹ ਲੋਕ ਅੰਦਰੋਂ ਆਏ ਨੇ। ਕੀ ਕੁਛ ਚੱਲ ਰਿਹਾ ਜੀ, ਕਿਹੜੀ ਪਾਰਟੀ ਦੇ ਨਾਲ ਸੰਬੰਧਿਤ ਹੋ, ਕੀ ਦੇਖ ਕੇ ਆਏ ਹੋ ਅੰਦਰੋਂ ਮਾਹੌਲ ਥੋੜਾ ਜਿਹਾ? ਸਰਦਾਰ ਸਾਹਿਬ, ਕੀ ਕੁਛ ਚੱਲ ਰਿਹਾ ਹੈਗਾ ਅੰਦਰੋਂ? ਤੁਸੀਂ ਆਏ ਹੋਗੇ, ਕਿੱਦਾਂ ਦਾ ਜਿਹੜਾ ਮਾਹੌਲ ਆ ਅੰਦਰ? ਸ਼ਹਿਰ ਦੇ ਵਿੱਚੋਂ ਤੇ ਆਮ ਆਦਮੀ ਪਾਰਟੀ ਜਿੱਤੀ ਆਈ, ਪਿੰਡਾਂ 'ਚ ਜਾ ਕੇ ਪਤਾ ਲੱਗਣਾ ਅਸਲੀਅਤ ਦਾ। ਕਿਹੜੀ ਪਾਰਟੀ ਨਾਲ ਸੰਬੰਧਿਤ ਹੋ? ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਤੋਂ ਕਾਫੀ ਪਿੱਛੇ ਗੁਰਜੰਟ ਸਿੰਘ ਕੱਟੂ ਚੱਲ ਰਹੇ ਨੇ। ਕੀ ਲੱਗਦਾਗਾ ਕਿ ਇੰਨਾ ਕੁਛ ਕਰਨ ਦੇ ਬਾਵਜੂਦ ਸੰਗਰੂਰ ਜਿਮਣੀ ਚੋਣ ਸਿਮਰਨਜੀਤ ਸਿੰਘ ਮਾਨ ਦੇ ਹਿੱਸੇ ਆਉਂਦੀ ਆ, ਫਿਰ ਜਲੰਧਰ ਜਿਮਣੀ ਚੋਣ ਕਿਉਂ ਨਹੀਂ ਆ ਰਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹਿੱਸੇ? ਇਹ ਅੰਡਰ ਪ੍ਰੈਸ਼ਰ ਆਮ ਆਦਮੀ ਪਾਰਟੀ ਨੇ ਪਾਇਆ ਜੀ। ਪਿੰਡਾਂ ਵਿੱਚ ਵੀ ਇੱਕ ਬੂਥ ਤੇ 10-10 ਬੰਦੇ ਇਹਨਾਂ ਦੇ ਸੀ। ਵੋਟਾਂ ਖਰੀਦੀਆਂ, ਕੋਈ ਧਮਕਾਇਆ ਡਰਗਾਇਆ, ਇਸ ਕਰਕੇ ਨਹੀਂ ਲੋੜ ਕੋਈ ਵੋਟ ਪਾਏ ਨੇ। ਦੁਬਾਰਾ ਫੇਰ ਆਉਂਗੇ ਅੰਦਰ? ਨਹੀਂ। ਤਾਂ ਇਹ ਤਸਵੀਰ ਆ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਕਿ ਅੰਦਰ ਬੈਠੇ ਹੋਏ ਸੀ ਨੁਮਾਇੰਦੇ ਸੀ ਜਾਂ ਜਿਹੜੇ ਕਿ ਵਰਕਰ ਸੀ, ਉਹ ਅੰਦਰ ਬੈਠੇ ਹੋਏ ਸੀ। ਤਾਂ ਉਹਨਾਂ ਦਾ ਕਹਿਣਾ ਗਾ ਅਸੀਂ ਦੁਬਾਰਾ ਨਹੀਂ ਆਵਾਂਗੇ ਇਸ ਜਗ੍ਹਾ 'ਤੇ, ਪਰ ਜਿਹੜਾ ਕਿ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਅੰਡਰ ਪ੍ਰੈਸ਼ਰ ਆ ਜਿਹੜਾ ਕਿ ਉਹ ਪਾਇਆ ਗਿਆ ਗਾ। ਜੇਕਰ ਅਸੀਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਹੁੰਦੇ ਨੇ, ਉਹ ਪਿਛਲੀ ਜਿਮਣੀ ਚੋਣ ਦੇ ਵਿੱਚ, ਸੰਗਰੂਰ ਦੀ ਜਿਮਣੀ ਚੋਣ ਦੇ ਵਿੱਚ ਜਿੱਤਦੇ ਨੇ। ਤਾਂ ਉਸ ਤੋਂ ਬਾਅਦ ਜੇਕਰ ਇੱਥੇ ਗੱਲ ਕਰੀਏ ਤਾਂ ਇੱਥੇ ਉਹ ਬੜਾ ਜ਼ਿਆਦਾ ਜਿਹੜੇ ਕਿ ਪਿੱਛੇ ਜਾਂਦੇ ਨੇ। ਜੇਕਰ ਗੱਲ ਕਰੀਏ 11,000 ਦੇ ਨੇੜੇ ਤੇੜੇ ਜਿਹੜੀ ਕਿ ਉਹਨਾਂ ਨੂੰ ਵੋਟ ਆ, ਹਾਲੇ ਤੱਕ ਦੀ ਪੋਲ ਹੋਈ ਆ। ਸ਼ਹਿਰੀ ਵੋਟ ਦੇ ਜਿਹੜੇ ਕਿ ਅੰਕੜੇ ਹਾਲੇ ਤੱਕ ਨਿਕਲੇ ਨੇ, ਤਾਂ ਜਿਹੜੀ ਪਿੰਡਾਂ ਦੀ ਵੋਟ ਆ ਉਹ ਨਿਕਲਣੀ ਬਾਕੀ ਆ। ਤਾਂ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਆਖਰ ਇੱਥੋਂ ਦਾ ਮਾਹੌਲ ਕੀ ਕਹਿੰਦਾ, ਕੀ ਜਿਹੜੀ ਕਿ ਇੱਥੋਂ ਦੀ ਚਰਚਾ ਛਿੜੀ ਹੋਈ ਆ। ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਕਾਫੀ ਉਤਸ਼ਾਹ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਾਫੀ ਵੱਡੀ ਗਿਣਤੀ ਦੇ ਵਿੱਚ ਬਈ ਅੱਧੇ ਕੱਪੜੇ ਜੀ ਆ ਗਏ। ਇੰਨੀ ਚਾਹ ਚੜਿਆਗਾ। ਮੈਂ ਕਿਹਾ ਭਾਜੀ ਸਵੇਰੇ 6 ਵਜੇ ਦੇ ਉੱਠੇ ਹੋਏ ਆ, ਵੀ ਇੰਨਾ ਚਾਹ ਸੀਗਾ ਵੀ ਦਿਲ ਕਰਦਾ ਸੀ ਭੱਜ ਕੇ ਰਿਜ਼ਲਟ ਸੁਣ ਲਈਏ, ਭਾਵੇਂ 5 ਵਜੇ ਰਿਜ਼ਲਟ ਸ਼ੁਰੂ ਹੋ ਜਾਂਦਾ ਤੇ ਅਸੀਂ 5 ਵਜੇ ਹੀ ਆ ਜਾਣਾ ਸੀਗਾ। ਕੀ ਲੱਗਦਾ ਹੈ ਕਿੰਨੀ ਕੁ ਉਮਰ ਹੋ ਗਈ ਤੁਹਾਡੀ? ਮੇਰੀ ਭਾਜੀ ਇਸ ਟਾਈਮ 31 ਸਾਲ ਦੀ ਉਮਰ ਹੈ। ਕਹਿੰਦੇ ਸੀ ਨੌਕਰੀਆਂ ਦੇਵਾਂਗੇ, ਤੁਹਾਨੂੰ ਮਿਲ ਗਈ ਨੌਕਰੀ? ਕਿਸੇ ਪਰਿਵਾਰਕ ਮੈਂਬਰ ਨੂੰ ਮਿਲੀ? ਸਰ ਮੇਰਾ ਆਪਣਾ ਬਿਜ਼ਨਸ ਹੈਗਾ ਹੈ ਪਾਸਪੋਰਟ ਦਾ, ਮੈਨੂੰ ਨੌਕਰੀ ਦੀ ਲੋੜ ਨਹੀਂ ਹੈਗੀ। ਬਸ ਜਨਤਾ ਦੇ ਜਿਹੜੇ ਕੰਮ ਹੋ ਰਹੇ ਨੇ ਇਹਨਾਂ ਤੋਂ ਬਹੁਤ ਖੁਸ਼ ਹਾਂ। ਜਿਹੜਾ ਸਾਡੇ ਬਿਜਲੀ ਦੇ ਬਿੱਲ 0 ਆ ਰਹੇ ਨੇ, ਇਹਦਾ ਬਹੁਤ ਖੁਸ਼ ਹਾਂ ਅਸੀਂ। ਸੋ ਮੁਹੱਲਾ ਕਲੀਨਿਕ ਖੁਲਾ ਦਿੱਤੀਆਂ ਨੇ ਇਹਨਾਂ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਐਜੂਕੇਸ਼ਨ ਵੀ ਵਧੀਆ ਕਰ ਰਹੇ ਨੇ। ਜਿਹੜੇ ਨੇ ਸਮਾਰਟ ਸਕੂਲ ਬਣਨਗੇ, ਸਾਡੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਮਿਲੇਗੀ। ਤੇ ਇਸੇ ਕਰਕੇ ਕਹਿੰਦੇ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆਵੇ ਤਾਂ ਸਾਨੂੰ ਬਹੁਤ ਖੁਸ਼ੀ ਹੈ। ਤੁਸੀਂ ਕਿਹਾ ਕਿ ਸਾਡਾ ਬਿਜ਼ਨਸ ਆ ਪਾਸਪੋਰਟ ਦਾ। ਪਾਸਪੋਰਟ ਜਿਹੜੇ ਇਧਰੋਂ ਨੌਜਵਾਨ ਬਾਹਰ ਜਾ ਰਹੇ ਨੇ, ਫਿਰ ਭਗਵੰਤ ਮਾਨ ਤਾਂ ਕਹਿੰਦਾ ਵੀ ਗੋਰੇ ਬਾਹਰੋਂ ਸੱਦਾਂਗੇ, ਇੱਧਰਲੇ ਤਾਂ ਕਹਿੰਦਾ ਇੱਧਰਲਿਆਂ ਨੂੰ ਤਾਂ ਇੱਥੇ ਰੁਜ਼ਗਾਰ ਦੇ ਦੇਣਾ। ਹਾਂ, ਜਦੋਂ ਸਾਡੇ ਬੰਦੇ ਇੱਧਰ ਜਾਣਗੇ, ਗੋਰਿਆਂ ਦੇ ਦਿਮਾਗ ਦੇ ਵਿੱਚ ਗੱਲਾਂ ਪਾਣਗੇ ਵੀ ਸਾਡੇ ਪੰਜਾਬ ਦੇ ਵਿੱਚ, ਤੇ ਗੋਰੇ ਉਹਨਾਂ ਨਾਲ ਫਿਰ ਦੁਬਾਰਾ ਵਾਪਸ ਆਣਗੇ। ਲੈ ਜ਼ਰੂਰ ਆਣਗੇ, ਕਿਉਂ ਨਹੀਂ ਆਣਗੇ। ਸੋ ਇਹ ਤਸਵੀਰ ਆ, ਕਾਫੀ ਚਾਅ ਚੜਿਆ ਲੱਗਦਾ ਇਹਨਾਂ ਲੋਕਾਂ ਨੂੰ। ਤਾਂ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਬਿਆਨ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਮਾਹੌਲ ਆ, ਆਖਰ ਇਸ ਮਾਹੌਲ ਬਾਬਾ ਜੀ ਅੱਜ ਤਸਵੀਰਾਂ ਕੁਝ ਹੋਰ ਬਿਆਨ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਦੀ ਕਹਿੰਦੇ ਲੀਡ ਕਾਫੀ ਜ਼ਿਆਦਾ ਹੈਗੀ। ਕਿਹੜੀ ਪਾਰਟੀ ਨਾਲ ਸੰਬੰਧਿਤ ਹੋ, ਕਿੱਥੋਂ ਆਏ ਹੋ ਤੁਸੀਂ? ਆਪਾਂ ਜੀ ਐਤਕੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰ ਸਿੰਘ ਮਾਨ ਦੀ ਪਾਰਟੀ ਦੇ ਨਾਲ ਆਪਾਂ ਆਏ ਆ ਜੀ। ਤੇ ਉਹਨਾਂ ਦੀ ਐਤਕੀ ਸਪੋਰਟ ਕੀਤੀ ਸੀਗੀ। ਤੇ ਪਰ ਚਲੋ ਦੇਖਣ ਦੇ ਵਿੱਚ ਜਿਹੜਾ ਹੁਣ ਆਇਆ ਰਿਜ਼ਲਟ ਉਹ ਕੁਝ ਹੋਰ ਆ। ਗਰਾਊਂਡ ਲੈਵਲ ਜਿਹੜੀ ਸੋਸ਼ਲ ਵਰਕ ਤੇ ਸੀਗਾ ਉਹਦਾ ਜਿਹੜਾ ਸੀਗਾ ਹੋਰ ਵਾ, ਪਰ ਲੋਕਾਂ ਨੂੰ ਸਮਝਣ ਦੀ ਗੱਲ ਵਾ ਇੱਥੇ ਕਿ ਜਿਹੜਾ ਪੰਜਾਬ ਦੀ ਗੱਲ ਕਰਦਾ ਆ, ਪੰਜਾਬੀਅਤ ਦੀ, ਕਿ ਆਪਾਂ ਉਹਦੇ ਨਾਲ ਤੁਰਨਾ ਕਿ ਜਿਹੜਾ ਦਿੱਲੀ ਤੋਂ ਮੂੰਹ ਆ ਆਪਾਂ ਉਹਦੇ ਨਾਲ ਤੁਰਨਾ। ਇਹ ਹੁਣ ਜਿਹੜੀ ਵੀ ਪਾਰਟੀ ਜੇ ਜਿੱਤੀ ਆ, ਇਹ ਦਿੱਲੀ ਤੋਂ ਇਹਨਾਂ ਨੇ ਜੋ ਹੁਕਮ ਆਇਆ ਪੰਜਾਬ ਵਾਸਤੇ ਉਹ ਚਲਾਉਣਾ ਆ। ਕੋਈ ਐਜੂਕੇਸ਼ਨ ਦੀ ਗੱਲ ਜੇ ਕਰਦਾ ਉਹ ਨਹੀਂ ਕਿਸੇ ਨੇ ਕਰਨੀ। ਗੱਲ ਹੈਗੀ ਪੰਜਾਬ ਨੂੰ ਆਪਾਂ ਲੁੱਟਣਾ ਕਿਸ ਤਰੀਕੇ ਨਾਲ ਵਾ। ਹੁਣ NSA ਇਹ ਨਾ ਕਹਿਣ ਕਿ ਸਾਡੇ ਤੇ ਲੱਗੀ ਆ। ਕੋਈ ਵੀ ਪੰਜਾਬ ਦੀ ਜਿਹੜਾ ਕੋਈ ਗੱਲ ਕਰੂਗਾ ਹੈ ਨਾ, NSA ਉੱਤੇ ਲੱਗੂਗੀ। ਤੁਹਾਡੇ ਤੇ ਵੀ ਲੱਗ ਸਕਦੀ, ਸਾਡੇ ਤੇ ਵੀ ਲੱਗ ਸਕਦੀ, ਹਿੰਦੂਆਂ ਤੇ ਵੀ ਲੱਗ ਸਕਦੀ ਆ। ਲੱਗਣੀ ਕਦੋਂ ਆ? ਜਦੋਂ ਆਪਾਂ ਕੋਈ ਹੱਕ ਦੀ ਗੱਲ ਕੀਤੀ, ਪੰਜਾਬ ਦੇ ਹੱਕਾਂ ਦੀ ਗੱਲ, ਕੋਈ ਪਾਣੀ ਦੀ ਗੱਲ ਕਰ ਲਓ, ਕੋਈ ਐਜੂਕੇਸ਼ਨ ਦੀ ਗੱਲ ਕਰ ਲਓ, ਕਿਸੇ ਵੀ ਮੁੱਦੇ ਤੇ ਗੱਲ ਕਰ ਲਓ। ਕੋਈ ਧਰਮ ਦਾ ਜਿਹੜਾ ਬੰਦਾ ਕੋਈ ਵੀ ਹੋਵੇ, ਗੱਲ ਜਦੋਂ ਪੰਜਾਬ ਦੇ ਹੱਕ ਦੀ ਕੋਈ ਕਰੂਗਾ ਉੱਤੇ NSA ਲੱਗੂਗੀ, ਹੋਰ ਧਰਾਵਾਂ ਲੱਗਣਗੀਆਂ। ਅਫਸੋਸ ਹੁੰਦਾ ਕਿ ਇੰਨੀ ਮਿਹਨਤ ਕਰੀ,
ਅਫਸੋਸ ਉਹਨਾਂ ਲੋਕਾਂ ਨੂੰ ਜਿਹੜਾ ਚਲੋ ਕਹਿਣਾ ਕਿ ਅਸੀਂ ਹਾਰ ਗਏ ਆ, ਆਪਾਂ ਤਾਂ ਜਿੱਤੇ ਆ, ਸੋਚ ਸਾਡੀ ਜਿੱਤੀ, ਅਸੀਂ ਉੱਥੇ ਹੀ ਖੜੇ ਆ। ਹਰੇ ਉਹ ਲੋਕ ਆ ਜਿਹੜੇ ਕਿ ਮਤਲਬ ਕਹਿੰਦੇ ਕਿ ਸਾਡੀ ਪਾਰਟੀ ਜਿੱਤ ਗਈ, ਸਾਡੇ ਇਹ ਦਿੱਲੀ ਤੋਂ ਜਿਹੜੀ ਸਰਕਾਰ ਚੱਲਦੀ ਆ ਅਸੀਂ ਹੁਣ, ਪਰ ਨਹੀਂ, ਪੰਜਾਬ ਦੇ ਹੱਕ ਮਰਨ ਦੇ ਆਪਾਂ ਜਿੱਤੇ ਨਹੀਂ, ਆਪਾਂ ਹਾਰੇ ਆ। ਲੋਕ ਜਿਹੜੇ ਆ ਪੰਜਾਬ ਦੇ ਹੋਰ ਵੀ ਵਾਸੀ ਆ, ਹਿੰਦੂ ਆ, ਮੁਸਲਿਮ ਆ, ਇਹ ਆਪਾਂ ਲੋਕ ਹਾਰੇ ਆ। ਪੰਜਾਬ ਦੇ ਹੱਕ ਦੀ ਕੋਈ ਗੱਲ ਨਹੀਂ ਕਰਨ ਦਿਆ, ਜੇ ਕਰਨ ਦਿਆ ਤਾਂ ਮਾਨ ਸਾਹਿਬ ਇੱਕ ਬੰਦੇ ਉਹ ਕਰਨ ਦੇ ਆ, ਡਟ ਕੇ ਮੋਰਚਾ ਲਾਉਂਦੇ ਹਰੇਕ ਪਾਸੇ। MP ਦੀ ਹੁਣ ਇਲੈਕਸ਼ਨ ਜਿੱਤੀ ਆ ਸੰਗਰੂਰ ਦੇ ਵਿੱਚ, ਲੋਕਾਂ ਨੇ ਫਤਵਾ ਦਿੱਤਾ, ਗੱਲ ਕਰਦੇ ਆ ਹੱਕ ਦੀ ਆਪਣੇ। ਹਾਂਜੀ, ਇਹ ਤਸਵੀਰ ਆ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਇਹਨਾਂ ਦਾ ਕਹਿਣਾ ਹੈਗਾ ਕਿ NSA ਉਹਨਾਂ ਤੇ ਲੱਗਦਾ ਜਿਹੜੇ ਪੰਜਾਬ ਦੀ ਗੱਲ ਕਰਦੇ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਨੇ, ਅੰਦਰੋਂ ਆਏ ਨੇ, ਤਾਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਇਸੇ ਤਰ੍ਹਾਂ ਹੋਣਗੀਆਂ। ਬੇਸ਼ੱਕ ਉਹ ਕਾਂਗਰਸ ਦੇ ਵਿਧਾਇਕ ਦੇ ਨਾਲ ਜੁੜੇ ਹੋਣ ਲੋਕ, ਬੇਸ਼ੱਕ ਉਹ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਣ ਲੋਕ, ਬੇਸ਼ੱਕ ਉਹ ਲੋਕ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਨਾਲ ਜੁੜੇ ਹੋਣ, ਤੇ ਬੇਸ਼ੱਕ ਉਹ ਲੋਕ BJP ਦੇ ਨਾਲ ਜੁੜੇ ਹੋਣ, ਤਾਂ ਗੱਲਬਾਤ ਹਰੇਕ ਦੇ ਨਾਲ ਹੋਊਗੀ, ਕਿਉਂਕਿ ਮੀਡੀਆ ਦਾ ਕੰਮ ਹੁੰਦਾ ਨਿਰਪੱਖ ਰਹਿਣਾ, ਇੱਕ ਪਾਰਟੀ ਨੂੰ ਪ੍ਰਮੋਟ ਕਰਨ ਦਾ ਕੰਮ ਮੀਡੀਆ ਦਾ ਨਹੀਂ ਹੁੰਦਾ। ਤਾਂ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਧਰਲੇ ਪਾਸੇ ਵੀ ਤਸਵੀਰਾਂ ਨੇ ਤੇ ਇੱਧਰਲੇ ਪਾਸੇ ਵੀ ਇਹ ਤਸਵੀਰਾਂ ਨੇ। ਇਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਹਾਂਜੀ ਕੁਝ ਕਹਿਣਾ ਚਾਹੁੰਦੇ ਹਾਂ? ਹਾਂਜੀ, ਦੇਖੋ ਜੀ, ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਹਾਂ। ਸਾਨੂੰ ਕੋਈ ਅਫਸੋਸ ਨਹੀਂ ਕਿ ਸਾਨੂੰ ਵੋਟਾਂ ਨਹੀਂ ਪਈਆਂ, ਬਲਕਿ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਜਿੰਨੇ ਕੁ ਵੀ ਲੋਕ ਜੁੜੇ ਆ, ਕਿਉਂਕਿ ਪਹਿਲੀ ਵਾਰੀ ਸੀ ਇਹ ਮਾਨ ਸਾਹਿਬ ਦੀ ਜਦੋਂ ਜਲੰਧਰ ਹਲਕੇ ਦੇ ਵਿੱਚ ਆਏ ਆ, ਉਹਨਾਂ ਨੇ ਆਪਣਾ ਕੈਂਡੀਡੇਟ ਖੜਾ ਕੀਤਾ ਆ, ਔਰ ਸਾਨੂੰ ਇਸ ਗੱਲ ਦਾ ਮਾਣ ਆ ਕਿ ਅਸੀਂ ਉਸ ਯੋਧੇ ਦੇ ਨਾਲ ਖੜੇ ਆ ਜਿਹੜਾ ਹੱਕ ਤੇ ਸੱਚ ਵਾਸਤੇ, ਔਰ ਪੰਜਾਬ ਦੇ ਵਿੱਚ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਇੱਕੋ ਇੱਕ ਬੇਦਾਗ ਲੀਡਰ ਆ, ਉਹ ਹੈ ਸਿਮਰਨਜੀਤ ਸਿੰਘ ਮਾਨ, ਜਿੱਤੇ ਕੋਈ ਦਾਗ ਨਹੀਂ ਲੱਗਾ। ਬਾਕੀ ਆਪਾਂ ਸਾਰਿਆਂ ਨੇ ਦੇਖ ਹੀ ਲਿਆ, ਜਿੱਧਰ ਨੂੰ ਤੱਕੜੀ ਤੁਲਦੀ ਉਧਰ ਨੂੰ ਤੁਲਣ ਵਾਲੇ ਆ। ਔਰ ਜਿਹੜਾ ਆਪਾਂ ਦੇਖਿਆ ਭਾਈ ਅਮਰਤਪਾਲ ਸਿੰਘ ਦੇ ਉੱਤੇ NSA ਲੱਗਾ ਆ। ਦੇਖੋ, ਅਸੀਂ ਇੱਕ ਗੱਡੀ ਖਰੀਦਦੇ ਆ, RC ਉਹਦੀ ਬਣਦੀ ਆ, ਸਰਕਾਰ ਬਣਾ ਕੇ ਦਿੰਦੀ ਆ, ਔਰ ਜੇ ਉਹਦੇ ਉਹ 15 ਸਾਲ ਬਾਅਦ ਐਕਸਪਾਇਰ ਹੋ ਜਾਂਦੀ ਆ, ਸਾਨੂੰ ਕਹਿਣ ਕਿ ਗੱਡੀ ਤੇਰੀ ਚੋਰੀ ਦੀ ਆ, ਸੱਤ ਕੇਸ ਦਰਜ ਕਰ ਦਿੱਤਾ ਜਾਵੇ। ਉਹ ਤਾਂ ਗਲਤ ਗੱਲ ਆ ਨਾ। ਜਿਹੜੀਆਂ ਉਹਨਾਂ ਦੇ ਕੋਲ ਰਫਲਾਂ ਸੀ ਜਾਂ ਅਸਲਾ ਸੀ, ਉਹ ਸਰਕਾਰ ਨੇ ਹੀ ਪਹਿਲਾਂ ਉਹਨੂੰ ਇਸ਼ੂ ਕੀਤਾ ਸੀ। ਠੀਕ ਆ, ਕਿਸੇ ਦਾ ਲਾਇਸੈਂਸ ਦਾ 30 ਤਰੀਕ ਲੰਘ ਗਈ ਹੋਊ, ਉਹਨੂੰ ਜੁਰਮਾਨਾ ਕੀਤਾ ਜਾ ਸਕਦਾ ਸੀ, ਬਲਕਿ ਨਜਾਇਜ਼ ਕਿਹਾ ਕਿ ਉੱਥੇ ਪਰਚੇ ਦਰਜ ਕਰਨ ਦਾ ਕੋਈ ਹੱਕ ਨਹੀਂ ਬਣਦਾ। ਔਰ ਜਿਹੜੇ ਬੰਦਿਆਂ ਨੇ ਫਰਾਂਸ ਦੇ ਹਥਿਆਰ ਲਾ ਕੇ ਸ਼ਰੇਆਮ ਸਿੱਧੂ ਮੂਸੇਵਾਲੇ ਵਰਗੇ ਦਾ ਕਤਲ ਕੀਤਾ, ਔਰ ਫਿਰ ਉਹ ਜੇਲ੍ਹ ਦੇ ਵਿੱਚ ਉਹ ਬਿਆਨ ਦੇ ਰਹੇ ਕਿ ਅਸੀਂ ਸਲਮਾਨ ਖਾਨ ਨੂੰ ਵੀ ਮਾਰਾਂਗੇ, ਉਹਨਾਂ ਤੇ ਕੋਈ NSA ਨਹੀਂ, ਕਿਉਂਕਿ ਉਹ ਹਿੰਦੂ ਆ। ਔਰ ਜਿਹਨੂੰ ਅਸੀਂ ਪਹਿਲਾਂ ਮਾਨ ਸਾਹਿਬ ਨੂੰ ਪੰਜਾਬ ਦੇ ਲੋਕਾਂ ਨੇ ਫਤਵਾ ਦਿੱਤਾ ਸੀ, ਜਾ ਕੇ ਉਹਨਾਂ ਦੇ ਪੈਰਾਂ ਦੇ ਵਿੱਚ ਬਹਿ ਗਿਆ। ਬਾਕੀ ਜੋ ਅੱਗੇ ਪੰਜਾਬ ਦਾ ਰੱਬ ਰੱਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹਨਾਂ ਨੇ ਤਾਂ ਗੱਲ ਮੁਕਾ ਦਿੱਤੀ ਕਿ ਪੰਜਾਬ ਦਾ ਰੱਬ ਰਾਖਾ। ਆਖਰ ਪੰਜਾਬ ਤਾਂ ਵਸਦਾ ਹੀ ਗੁਰਾਂ ਦੇ ਨਾਂ ਤੇ ਆ। ਜੇਕਰ ਅਸੀਂ ਗੱਲ ਕਰੀਏ ਪੰਜਾਬ ਦੇ ਵਿੱਚ ਅੱਜ ਜਲੰਧਰ ਦੇ ਵਿੱਚ ਜਿਮਨੀ ਚੋਣ ਆ, ਨਾ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਇੱਧਰਲੇ ਪਾਸੇ ਆਮ ਆਦਮੀ ਪਾਰਟੀ ਦਾ ਕਾਫੀ ਮੁਜਾਵੜਾ ਜਿਹੜਾ ਉਹ ਲੱਗਿਆ ਹੋਇਆ, ਕਾਫੀ ਲੋਕ ਨੇ ਜਿਹੜੇ ਉਹ ਆਏ ਹੋਏ ਨੇ, ਤਾਂ ਦੂਸਰੇ ਪਾਸੇ ਦੂਸਰੀਆਂ ਪਾਰਟੀਆਂ ਤੋਂ ਵੀ ਜਿਹੜੇ ਲੋਕ ਨੇ ਉਹ ਪਹੁੰਚਦੇ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਇਸੇ ਤਰ੍ਹਾਂ ਇਹ ਅੱਜ ਚੱਲਦਾ ਰਹਿਣਾ ਪੂਰਾ ਦਿਨ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ। मैं ग्रुप पे डाल
ਲਿਆ ਬਾਹ ਦੇਰ ਦੇ ਵਿੱਚ ਡਿਕਲੇਅਰ ਹੋ ਜਾਣਾ ਹੈ। ਸੁਸ਼ੀਲ ਰਿੰਕੂ ਜਿੱਤ ਦਾ ਸਰਟੀਫਿਕੇਟ ਲੈਣ ਪਹੁੰਚਣਗੇ ਔਰ ਉਸ ਮੌਕੇ ਤੇ ਅਸੀਂ ਸੁਸ਼ੀਲ ਰਿੰਕੂ ਦੇ ਨਾਲ ਵੀ ਥੋੜੀ ਦੇਰ ਦੇ ਵਿੱਚ ਗੱਲਬਾਤ ਨਿਊਜ਼ 18 ਤੇ ਕਰਾਂਗੇ। ਸੁਸ਼ੀਲ ਦਾ ਜ਼ਿਕਰ ਕਰ ਰਹੇ ਹਾਂ, ਮੀਡੀਆ ਸਟ੍ਰੈਟਜੀ ਦਾ ਜ਼ਿਕਰ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਜਿਹੜਾ ਹੈ ਆਮ ਆਦਮੀ ਪਾਰਟੀ ਵੱਲੋਂ ਫੋਕਸ ਕੀਤਾ ਗਿਆ, ਘਰ ਘਰ ਤੱਕ ਪਾਰਟੀ ਦੇ ਜਿਹੜੇ ਫੈਸਲੇ ਲਏ ਗਏ ਆ ਉਹਨਾਂ ਤੇ ਫੋਕਸ ਕਰਨ ਨੂੰ ਲੈ ਕੇ ਔਰ ਲੋਕਾਂ ਤੱਕ ਜਾਣਕਾਰੀ ਪਹੁੰਚਾਉਣ ਤੇ। ਪੰਡੀ ਪ੍ਰਚਾਰ ਜ਼ਿਆਦਾ ਇਸ ਇਲੈਕਸ਼ਨ ਦੇ ਵਿੱਚ ਦੇਖਣ ਨੂੰ ਨਹੀਂ ਮਿਲੇ। ਸਭ ਪਾਰਟੀਆਂ ਨੇ ਆਪਣੇ ਤਰੀਕੇ ਨਾਲ ਚੋਣ ਪ੍ਰਚਾਰ ਕੀਤਾ। ਕਾਂਗਰਸ ਬਾਰੇ ਇਹ ਖਬਰਾਂ ਗੌਰਵ ਜ਼ਰੂਰ ਚੱਲਦੀਆਂ ਰਹੀਆਂ, ਮੁੱਖ ਮੰਤਰੀ ਕਦੇ-ਕਦੇ ਟਿੱਪਣੀ ਵੀ ਕਰਦੇ ਸੀ ਵੀ ਕਾਂਗਰਸ ਇਕੱਠੀ ਹੈ, ਇਹ ਵੀ ਖਬਰ ਹੈ, ਪਰ ਉਹ ਤਸਵੀਰਾਂ ਦੇ ਵਿੱਚ ਤੇ ਨਜ਼ਰ ਆਈ, ਵੀਡੀਓਜ਼ ਦੇ ਵਿੱਚ ਤੇ ਨਜ਼ਰ ਆਈ, ਪਰ ਗਰਾਊਂਡ ਦੇ ਵਿੱਚ ਵੋਟਾਂ ਨੂੰ ਕਨਵਰਟ ਕਰਨ ਦੇ ਵਿੱਚ ਉਹ ਕਾਮਯਾਬ ਨਹੀਂ ਹੋ ਪਾਏ ਕਿਉਂਕਿ ਜਿਹੜਾ ਆਪਦਾ ਗੜ ਸੀ ਉਹ ਗੜ ਟੁੱਟ ਗਿਆ। ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਜੀ। ਬਿਲਕੁਲ ਕਾਊਂਟਿੰਗ ਸੈਂਟਰ ਦੇ ਬਾਹਰ ਦੀਆਂ ਤਸਵੀਰਾਂ ਨੇ, ਉੱਤੇ ਨਪਿੰਦਰ ਬਰਾੜ ਸਾਡੇ ਸਹਿਯੋਗੀ ਮੌਜੂਦ ਨੇ, ਉਹਨਾਂ ਦਾ ਰੁਖ ਕਰਦੇ ਹਾਂ। ਜਸ਼ਨ ਆਮ ਆਦਮੀ ਪਾਰਟੀ ਦੇ ਵਰਕਰ ਇਸ ਸਮੇਂ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਜਿੱਤ ਤਕਰੀਬਨ ਯਕੀਨੀ ਹੋ ਚੁੱਕੀ ਹੈ, ਬਸ ਇੱਕ ਰਸਮੀ ਤੌਰ ਤੇ ਐਲਾਨ ਹੋਣਾ ਹੀ ਹੁਣ ਬਾਕੀ ਹੈ। ਕਰੀਬ 40,000 ਦੀ ਲੀਡ ਇਸ ਸਮੇਂ ਸੁਸ਼ੀਲ ਰਿੰਕੂ ਦੇ ਕੋਲ ਹੈ। ਮੈਂ ਰੁਕ ਕਰਦਾ ਨਪਿੰਦਰ ਦਾ। ਨਪਿੰਦਰ, ਜੇ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੋਵੇ, ਓਵਰ ਟੂ ਯੂ।
ਦੇਖਦੇ ਹੋ ਜੀ ਲੀਡ ਜਦੋਂ ਸਟਾਰਟ ਹੋ ਗਈ ਪਹਿਲੇ ਤੋਂ ਗੇੜ ਤੋਂ ਲੀਡ ਨਹੀਂ ਟੁੱਟੀ? ਇਹ ਜੀ ਮਾਨ ਸਰਕਾਰ ਦੇ 13 ਮਹੀਨੇ ਦੇ ਕੰਮਕਾਰ ਤੇ ਮੋਹਰ ਆ। ਆਮ ਜਨਤਾ ਨੇ ਕੰਮਕਾਰ ਤੇ ਮੋਹਰ ਲਾਈ ਆ ਕਿ ਮਾਨ ਸਰਕਾਰ ਦੇ ਸਾਡਾ ਹੌਸਲਾ ਵਧਾਇਆ। ਪਰ ਕਿਵੇਂ ਦੇਖਦੇ ਹੋ ਕਈ ਤਰ੍ਹਾਂ ਦੇ ਮੁੱਦੇ ਚੁੱਕੇ ਜਾ ਰਹੇ ਸੀਗੇ, ਵਿਰੋਧੀ ਕਹਿ ਰਹੇ ਸੀਗੇ ਕਿ ਗੜ ਹੈ, ਕਾਂਗਰਸ ਕਹਿੰਦੀ ਸੀ ਕਿ ਸਾਡਾ ਇਹ ਗੜ ਹੈ, ਸ਼ੀਲਾ ਦੀਕਸ਼ਿਤ ਵੀ ਕਹਿੰਦੀ ਸੀ ਦਿੱਲੀ ਉਹਦਾ ਗੜ ਆ, ਬਾਦਲ ਸਰਕਾਰ ਵੀ ਕਹਿੰਦੀ 25 ਸਾਲ ਅਸੀਂ ਰਾਜ ਕਰਨਾ, ਇਹ ਲੋਕਾਂ ਦਾ ਰਾਜ ਆ। ਲੋਕੀ ਜਿਹਨੂੰ ਮਰਜ਼ੀ ਅਰਸ਼ ਤੇ ਜਿਹਨੂੰ ਮਰਜ਼ੀ ਫਰਸ਼ ਤੇ ਪਹੁੰਚਾ ਦਿੰਦੇ ਆ। ਆ ਜਿਹੜਾ ਕਿਲਾ ਕਹਿੰਦੇ ਸੀਗੇ ਇਹ ਕਿਲਾ ਜੜੋਂ ਪੱਟ ਕੇ ਰੱਖਤਾ ਆਮ ਆਦਮੀ ਪਾਰਟੀ ਨੇ। ਇਹ ਵਰਕਰ ਨੇ ਜੀ ਆਮ ਆਦਮੀ ਪਾਰਟੀ ਦੇ ਕਹਿੰਦੇ ਨੇ ਕਿ ਕਿਲਾ ਜੜ ਤੋਂ ਪੱਟ ਦਿੱਤਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਵੇਂ ਵਰਕਰ ਜਿਹੜੇ ਨੇ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਲਗਾਤਾਰ ਵਰਕਰ ਇੱਥੇ ਪਹੁੰਚ ਰਹੇ ਨੇ ਕਿਉਂਕਿ ਜਦੋਂ ਪਹਿਲਾ ਗੇੜ ਸ਼ੁਰੂ ਹੋਇਆ ਤਾਂ ਪਹਿਲੇ ਗੇੜ ਤੋਂ ਬਾਅਦ ਲਗਾਤਾਰ ਇੱਕ ਤੋਂ ਬਾਅਦ ਦੂਜੇ ਤੋਂ ਬਾਅਦ ਤੀਜਾ, ਔਰ ਜਿਹੜਾ ਮਾਰਜਨ ਉਹ ਵੱਧਦਾ ਗਿਆ। ਹੌਲੀ ਹੌਲੀ ਕਰਕੇ ਮਾਰਜਨ 40,000 ਨੂੰ ਪਾਰ ਕਰ ਗਿਆ ਔਰ ਉਸ ਦਾ ਅਸਰ ਜਿਹੜਾ ਉਹ ਇੱਥੇ ਨਜ਼ਰ ਆ ਰਿਹਾ। ਬੇਸ਼ੱਕ ਹਾਲੇ ਐਲਾਨ ਹੋਣਾ ਬਾਕੀ ਹੈ ਪਰ ਕਿਤੇ ਨਾ ਕਿਤੇ ਜਿੱਤ ਵਾਲੇ ਪਾਸੇ ਨੂੰ ਵਾਧੇ ਨਜ਼ਰ ਆ ਰਹੇ ਨੇ। ਸੁਸ਼ੀਲ ਕੁਮਾਰ ਰਿੰਕੂ ਬੇਸ਼ੱਕ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਔਰ ਕਈ ਮੁੱਦੇ ਜਲੰਧਰ ਦੇ ਵਿੱਚ ਚੁੱਕੇ ਜਾ ਰਹੇ ਸੀ, ਕਈ ਮੁੱਦਿਆਂ ਦੀ ਗੱਲ ਕੀਤੀ ਜਾ ਰਹੀ ਸੀ, ਪਰ ਬਾਵਜੂਦ ਇਸ ਦੇ ਆਮ ਆਦਮੀ ਪਾਰਟੀ ਵੱਡੀ ਲੀਡ ਦੇ ਨਾਲ ਅੱਗੇ ਵਧਦੀ ਹੋਈ। ਔਰ ਫਿਲਹਾਲ ਜਿਸ ਤਰ੍ਹਾਂ ਦੀ ਸਿਚੁਏਸ਼ਨ ਹੈ, ਬੇਸ਼ੱਕ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਸਾਲ ਸਵਾ ਸਾਲ ਦੇ ਕਰਵਾਏ ਕੰਮਾਂ ਦੇ ਬਿਹਾਫ ਤੇ ਵੋਟ ਮੰਗੀ, ਲੋਕਾਂ ਨੇ ਸਾਡੇ ਹੱਕ ਦੇ ਵਿੱਚ ਫਤਵਾ ਦਿੱਤਾ, ਪਰ ਦੂਜੇ ਪਾਸੇ ਕਾਂਗਰਸ ਕਹਿੰਦੀ ਹੈ ਕਿ ਜਿਹੜੀ ਮੁਫਤ ਬਿਜਲੀ 600 ਯੂਨਿਟ ਮੁਫਤ ਕਹਿੰਦੇ ਨੇ ਕਿ ਉਹ ਇੱਕ ਵੱਡਾ ਫੈਕਟਰ ਰਿਹਾ। ਕਿਸ ਤਰ੍ਹਾਂ ਦਾ ਦਾਅਵਾ ਕੀਤਾ ਜਾ ਰਿਹਾ, ਪਰ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਭਗਵੰਤ ਮਾਨ ਹੋਣੀ ਵੀ ਲਗਾਤਾਰ ਕਹਿ ਰਹੇ ਸੀ, ਜਿਸ ਤਰ੍ਹਾਂ ਲੀਡਰਸ਼ਿਪ ਕਹਿ ਰਹੀ ਸੀ ਕਿ ਸਵਾ ਸਾਲ ਦੀ ਮਿਹਨਤ ਜਿਹੜਾ ਅਸੀਂ ਕੰਮ ਕੀਤਾ ਉਹਦਾ ਫਤਵਾ ਲੋਕਾਂ ਨੇ ਦੇਣਾ ਹੈ ਕਿ ਉਹਨਾਂ ਦੇ ਕੰਮਾਂ ਨਾਲ ਲੋਕ ਕਿੰਨੇ ਕੁ ਸਹਿਮਤ ਨੇ, ਲੋਕ ਕਿੰਨੇ ਖੁਸ਼ ਨੇ। ਔਰ ਉਹੀ ਫਤਵਾ ਕਹਿੰਦੇ ਨੇ ਕਿ ਸਾਨੂੰ ਮਿਲਿਆ। ਆਮ ਆਦਮੀ ਪਾਰਟੀ ਦਾਅਵਾ ਕਰਦੀ ਹੈ ਕਿ ਸਾਨੂੰ ਲੋਕਾਂ ਨੇ ਸਾਲ ਸਵਾ ਸਾਲ ਦੀ ਜਿਹੜੀ ਸਾਡੀ ਕਾਰਗੁਜ਼ਾਰੀ ਸੀ ਉਹਨੂੰ ਦੇਖਦੇ ਹੋਏ ਤੁਹਾਨੂੰ ਕਹਾਣੀਆਂ ਇੰਨੀਆਂ ਪਸੰਦ ਦੇਖਿਆ ਜਾ ਰਿਹਾ ਸੀ। ਭਗਵੰਤ ਮਾਨ ਹੋਣੀ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੇ ਲਈ ਇੱਕ ਵੱਡੀ ਜਿੱਤ ਦੇ ਤੌਰ ਤੇ ਦੇਖਿਆ ਜਾਵੇਗਾ ਕਿਉਂਕਿ ਜੇ ਇਸ ਚੋਣ ਦੇ ਵਿੱਚ, ਜਿਸ ਨਤੀਜੇ ਦੇ ਵਿੱਚ ਕਿਤੇ ਹਾਲਾਤ ਹੋਰ ਹੁੰਦੇ ਤਾਂ ਉਹਦਾ ਸਵਾਲ ਪੰਜਾਬ ਦੇ ਮੁੱਖ ਮੰਤਰੀ ਜਾਂ ਫਿਰ ਪੰਜਾਬ ਦੀ ਲੀਡਰਸ਼ਿਪ ਤੇ ਚੁੱਕਿਆ ਜਾਣਾ ਸੀ, ਪਰ ਕਿਉਂਕਿ ਇੱਕ ਵੱਡੀ ਜਿੱਤ ਦੇ ਵੱਲ ਪਾਰਟੀ ਵੱਧ ਰਹੀ ਹੈ ਤਾਂ ਇਹਦਾ ਕ੍ਰੈਡਿਟ ਵੀ ਪੰਜਾਬ ਦੇ ਮੁੱਖ ਮੰਤਰੀ ਜਾਂ ਫਿਰ ਜਿਹੜੀ ਲੀਡਰਸ਼ਿਪ ਹੈ ਉਹ ਲੈਣਾ ਚਾਹੇਗੀ ਕਿ ਔਰ ਮਿਲੇਗਾ ਵੀ, ਕਿਉਂਕਿ ਸਾਫ਼ ਤੌਰ ਤੇ ਜਿਸ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਸੀ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ 700 ਸਾਲ ਦੇ ਵਿੱਚ ਕੰਮ ਕੀਤਾ ਜਾ ਰਿਹਾ ਤਾਂ ਕਹਿੰਦੇ ਸੀ ਕਿ ਲੋਕ ਸਾਨੂੰ ਵੋਟ ਦੇਣਗੇ। ਤਾਂ ਦੇਖੋ ਇਸ ਗੱਲ ਤੇ ਕੋਈ ਕਿੰਤੂ ਪ੍ਰੰਤੂ ਕੀਤੀ ਨਹੀਂ ਜਾ ਸਕਦੀ ਕਿਉਂਕਿ ਵੋਟ ਤਾਂ ਲੋਕਾਂ ਨੇ ਦਿੱਤਾ, ਪੰਜਾਬ ਦੇ ਲੋਕਾਂ ਨੇ, ਜਲੰਧਰ ਦੇ ਲੋਕਾਂ ਨੇ ਵੋਟ ਦਿੱਤਾ ਹੈ, ਤਾਂ ਉਹੀ ਵੋਟਾਂ ਦੀ ਜਿਹੜੀ ਗਿਣਤੀ ਹੋ ਰਹੀ ਹੈ, ਜਿਹੜੀ ਲੀਡ ਲਗਾਤਾਰ ਵੱਧਦੀ ਜਾ ਰਹੀ ਹੈ। ਜੀ ਬਿਲਕੁਲ ਲੀਡ ਲਗਾਤਾਰ ਵਧਦੀ ਜਾ ਰਹੀ ਹੈ। ਲੀਡ ਬਾਰੇ ਇੱਕ ਵਾਰੀ ਫਿਰ ਅਪਡੇਟ ਕਰ ਦਈਏ। 41,826 ਦੀ ਲੀਡ ਹੋ ਚੁੱਕੀ ਹੈ ਸੁਸ਼ੀਲ ਕੁਮਾਰ ਰਿੰਕੂ ਦੀ। ਲਗਾਤਾਰ ਲੀਡ ਵਧਦੀ ਜਾ ਰਹੀ ਹੈ। ਥੋੜੀਆਂ ਜਿਹੀਆਂ ਵੋਟਾਂ ਗਿਣਨੀਆਂ ਬਾਕੀ ਨੇ ਔਰ ਥੋੜੀ ਦੇਰ ਦੇ ਵਿੱਚ ਇਹ ਸਪਸ਼ਟ ਹੋ ਜਾਏਗਾ ਕਿ ਕਿੰਨੀ ਲੀਡ ਤੇ ਜੇਤੂ ਕਰਾਰ ਦਿੱਤੇ ਜਾਂਦੇ ਨੇ ਸੁਸ਼ੀਲ ਕੁਮਾਰ ਰਿੰਕੂ। 41,000 ਵੋਟ ਹੋ ਸਕਦਾ ਇਸ ਦੇ ਵਿੱਚ 5-7 ਹਜ਼ਾਰ ਦੀ ਐਡੀਸ਼ਨ ਹੋਰ ਹੋ ਜਾਵੇ, ਪਰ ਬਹੁਤ ਹੁੰਦੀ ਹੈ ਵੋਟ ਇੱਕ ਨਾਲ ਵੀ ਜੇ ਜਿੱਤ ਮਿਲੇ ਤਾਂ ਉਹ ਜਿੱਤ ਮੰਨੀ ਜਾਂਦੀ ਹੈ। 41,000 ਤੋਂ ਜ਼ਿਆਦਾ ਦੀ ਲੀਡ ਹੋ ਚੁੱਕੀ ਹੈ, ਜ਼ਬਰਦਸਤ ਲੀਡ ਹੈ। ਤੀਸਰੇ ਚੌਥੇ ਨੰਬਰ ਦਾ ਜ਼ਿਕਰ ਵੀ ਬਹੁਤ ਹੋ ਰਿਹਾ ਹੈ ਕਿ ਬੀਜੇਪੀ ਅਕਾਲੀ ਦਲ ਨਾਲੋਂ ਅੱਗੇ ਚੱਲ ਰਹੀ ਹੈ, ਅਕਾਲੀ ਦਲ ਚੌਥੇ ਨੰਬਰ ਤੇ ਰਹਿ ਗਿਆ ਹੈ। ਸੋ ਇਸ ਚੀਜ਼ ਤੇ ਵੀ ਕਾਫੀ ਐਨਾਲਿਸਿਸ ਹੋਏਗਾ ਜਦੋਂ ਡਿਬੇਟਸ ਹੋਣਗੀਆਂ, ਡਿਸਕਸ਼ਨਸ ਹੋਣਗੀਆਂ, ਲੀਡਰਾਂ ਦੇ ਨਾਲ ਗੱਲਬਾਤ ਹੋਏਗੀ ਤਾਂ ਬਹੁਤ ਕੁਝ ਚਰਚਾ ਕਰਨ ਵਾਲਾ ਹੋਏਗਾ। ਪਰ ਮੁੱਖ ਤੌਰ ਤੇ ਫੈਕਟਰ ਆਮ ਆਦਮੀ ਪਾਰਟੀ ਦੇ ਕਿਹੜੇ ਰਹੇ ਨੇ। ਪੰਕਜ ਕਪਾਹੀ ਮੇਰੇ ਸਹਿਯੋਗੀ ਦਾ ਮੈਂ ਜ਼ਿਕਰ ਕਰਨਾ ਚਾਹੂੰਗਾ। ਜੇ ਪੰਕਜ ਮੇਰੀ ਆਵਾਜ਼ ਸੁਣ ਪਾ ਰਹੇ ਨੇ ਤਾਂ ਪੰਕਜ ਤੁਹਾਡੇ ਨਾਲ ਇੱਕ ਦੋ ਇਸ਼ੂ ਜ਼ਰੂਰ ਡਿਸਕਸ ਕਰਨੇ ਆ ਜਿਹੜੇ ਚਰਚਾ ਦੇ ਵਿੱਚ ਜ਼ਿਆਦਾ ਰਹੇ ਨੇ ਚੋਣ ਕੈਂਪੇਨ ਦੇ ਦੌਰਾਨ। ਕਿਹੜੀ ਚੀਜ਼ ਪੰਕਜ ਲੱਗਦੀ ਹੈ, ਕਿਹੜੀ ਚੀਜ਼ ਲੱਗਦੀ ਹੈ ਜਿਹਨੇ ਸਭ ਤੋਂ ਜ਼ਿਆਦਾ ਕੰਮ ਕੀਤਾ? ਇਲੈਕਸ਼ਨ ਸਟ੍ਰੈਟਜੀ, ਬਿਜਲੀ, ਪਾਰਟੀ ਦੇ ਜਿਹੜੇ ਡਿਸੀਜਨਸ, ਇੱਕ ਸਾਲ ਦੇ ਸੀਐਮ ਭਗਵੰਤ ਮਾਨ ਦੀ ਮੌਜੂਦਗੀ, ਲਗਾਤਾਰ ਰੋਡ ਸ਼ੋਅ 'ਚ ਬਰੇ ਰਹਿਣਾ, ਅਰਵਿੰਦ ਕੇਜਰੀਵਾਲ ਵੱਲੋਂ ਵਾਰ-ਵਾਰ ਚੱਕਰ ਮਾਰਨਾ, ਨੈਸ਼ਨਲ ਲੀਡਰਸ਼ਿਪ ਉਹਨਾਂ ਨੇ ਕਿਹਾ ਕਿ ਹੋਰ ਕਿਸੇ ਪਾਰਟੀ ਦੀ ਨਹੀਂ ਆਈ, ਕੱਲਾ ਮੈਂ ਪ੍ਰਚਾਰ ਕਰ ਰਿਹਾ।
ਕਿਹੜੀਆਂ ਚੀਜ਼ਾਂ ਲੱਗਦੀਆਂ ਨੇ? ਬਿਲਕੁਲ ਬਿਲਕੁਲ ਵਿਜੇ, ਇਹ ਇੱਕ ਵੱਡਾ ਫੈਕਟਰ ਰਿਹਾ ਹੈ ਕਿ ਅਰਵਿੰਦ ਕੇਜਰੀਵਾਲ ਇੱਥੇ ਲਗਾਤਾਰ ਰੋਡ ਸ਼ੋਅ ਕਰਦੇ ਰਹੇ। ਮੁੱਖ ਮੰਤਰੀ ਭਗਵੰਤ ਮਾਨ ਨੇ ਬੇਸ ਕੈਂਪ ਬਣਾ ਲਿਆ। ਮੁੱਖ ਮੰਤਰੀ ਨੇ ਖੁਦ ਕੈਂਪੇਨ ਆਪਣੇ ਹੱਥਾਂ ਦੇ ਵਿੱਚ ਸੰਭਾਲ ਲਈ। ਹਰਪਾਲ ਸਿੰਘ ਚੀਮਾ ਇੰਚਾਰਜ ਸੀਗੇ ਔਰ ਲਗਾਤਾਰ 1 ਸਾਲ ਦਾ ਆਪਣਾ ਕੰਮ ਗਿਣਾਉਂਦੇ ਰਹੇ ਕਿ ਅਸੀਂ ਬਿਜਲੀ ਮੁਫਤ ਦਿੱਤੀ, ਆਮ ਲੋਕਾਂ ਨੂੰ ਇਸ ਦਾ ਫਾਇਦਾ ਮਿਲਿਆ। ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ, ਆਮ ਲੋਕਾਂ ਨੂੰ ਹੁਣ ਸਰਕਾਰੀ ਹਸਪਤਾਲਾਂ 'ਚ ਧੱਕੇ ਖਾਣ ਦੀ ਜ਼ਰੂਰਤ ਨਹੀਂ ਹੈ। ਇਸੇ ਨਾਲ ਨਾਲ ਸਕੂਲਾਂ ਦਾ ਜ਼ਿਕਰ ਕੀਤਾ ਮੁੱਖ ਮੰਤਰੀ। ਲਗਾਤਾਰ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ ਕਿ ਅਸੀਂ ਨੌਕਰੀਆਂ ਦੇ ਰਹੇ ਹਾਂ 28,000 ਨੌਕਰੀਆਂ ਦਿੱਤੀਆਂ ਨੇ ਔਰ ਆਉਣ ਵਾਲੇ ਦਿਨਾਂ 'ਚ ਵੀ ਨੌਕਰੀਆਂ ਦੇਵਾਂਗੇ। ਔਰ ਮੁੱਖ ਮੰਤਰੀ 2 ਗੱਲਾਂ ਬੜੀਆਂ ਅਹਿਮ ਕਹਿ ਰਹੇ ਸੀਗੇ ਕਿ 11 ਮਹੀਨੇ ਲਈ ਸਿਰਫ ਇੱਕ ਵਾਰ MP ਬਣਾ ਕੇ ਦੇਖ ਲਓ। ਅਗਰ ਤੁਹਾਨੂੰ ਕੰਮ ਨਹੀਂ ਪਸੰਦ ਆਇਆ, ਅਗਰ ਤੁਹਾਨੂੰ ਲੱਗਾ ਕਿ ਸੁਸ਼ੀਲ ਰਿੰਕੂ ਨੇ MP ਦੇ ਤੌਰ ਤੇ ਸਹੀ ਪਰਫਾਰਮੈਂਸ ਨਹੀਂ ਦਿੱਤੀ ਤਾਂ ਫਿਰ ਮੈਂ ਅਗਲੀ ਵਾਰੀ ਵੋਟ ਮੰਗਣ ਨਹੀਂ ਆਉਂਗਾ। ਤੁਸੀਂ ਇੱਕ ਵਾਰੀ ਮੌਕਾ ਦੇ ਕੇ ਦੇਖ ਲਓ। ਇਹ ਸਾਰੇ ਫੈਕਟਰ ਇਹ ਨੇ। ਦੂਸਰਾ, ਕਾਂਗਰਸ ਪਿਛਲੇ ਇੱਥੇ ਲਗਾਤਾਰ 9 ਸਾਲ ਤੋਂ ਮੈਂਬਰ ਪਾਰਲੀਮੈਂਟ ਸੀ। ਸਮਾਰਟ ਨੇ ਤੁਹਾਡਾ ਤਾਂ ਕਾਫੀ ਜ਼ੋਰ ਲੱਗਿਆ ਹੁਣ ਇੱਥੇ ਵਿੱਚ ਖੜਿਆਂ ਦਾ। ਕੋਈ ਗੱਲ ਨਹੀਂ ਜੀ, ਇਹ ਕੰਮਾਂ ਤੇ ਡਿਊਟੀ ਆਪਣੀ ਬਣਦੀ ਹੈ। ਕਹਿਣਾ ਪੈਂਦਾ ਰੋਡ ਕਲੀਅਰ ਕਰਾਉਣਾ, ਬਾਕੀ ਸਮਝ ਆਪੋ ਆਪਣੀ। ਕਿੰਨੇ ਕੁ ਲੋਕ ਸੰਯੋਗ ਦੇ ਰਹੇ ਨੇ, ਮੰਨ ਰਹੇ ਨੇ? ਕਿੰਨੇ ਕੁ ਲੋਕ? ਕੁਝ % ਦਿੰਦੇ, ਕੁਝ ਨਹੀਂ ਦਿੰਦੇ, ਕੁਝ ਆਪਣੇ ਕੰਮ 'ਚ ਮਸਤ ਆ। ਸਾਰੀ ਦਿਹਾੜੀ ਐਂ ਲੰਘੀ ਗੱਡੀ ਦੇ ਵਿੱਚ ਖੜਿਆਂ ਦੀ, ਐਂ ਅਪੀਲ ਕਰਦਿਆਂ ਦੀ। ਹਾਂਜੀ, ਇਦਾਂ ਹੀ ਲੰਘੂਗੀ ਜਿੰਨੇ ਚਿਰ ਗਿਣਤੀ ਨਹੀਂ ਹੁੰਦੀ ਪੂਰੀ ਮੁਕੰਮਲ। ਆ ਮੋੜ ਗੱਡੀ ਆਪਣੀ ਤਾਂ ਇਹ ਤਸਵੀਰ ਆ। ਇਹ ਹੁਣ 1 ਤੋਂ 2 ਗੱਡੀਆਂ ਕਰਤੀਆਂ ਜੀ, 1 ਤੋਂ 2 ਗੱਡੀਆਂ। ਇੱਕ ਗੱਡੀ ਨਾਲ ਮੰਨੀ ਨਹੀਂ ਅਪੀਲ, ਫਿਰ ਹੁਣ 2 ਤੇ ਜਾਣਾ ਪਊ। 2 ਤੇ ਜਾਣਾ ਪੈਣਾ ਬਾਈ ਜੀ। ਤਾਂ ਇਹ ਤਸਵੀਰ ਆ, ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਪੀਲ ਆ ਜਿਹੜੇ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਆ। ਹਾਂਜੀ ਬਾਈ, ਕਿੰਨੀ ਕੁ ਖੁਸ਼ੀ, ਕਿੰਨੀ ਕਾ ਚਾਹ, ਕਿੰਨਾ ਕਾ ਖੁਸ਼ੀ ਹੈ ਮਹਾਰਾਜ? ਬਹੁਤ ਜ਼ਿਆਦਾ ਖੁਸ਼ੀ ਹੈ। ਆਪਾਂ ਬੜੀ ਮਿਹਨਤ ਕੀਤੀ ਹੈ। ਆਪਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈਗੇ ਆ, ਬਹੁਤ ਮਿਹਨਤ ਕੀਤੀ ਹੈ। ਪਹਿਲੇ ਇਲੈਕਸ਼ਨਾਂ 'ਚ ਵੀ ਬਹੁਤ ਮਿਹਨਤ ਕੀਤੀ, ਇਸ ਇਲੈਕਸ਼ਨ 'ਚ ਆਪਾਂ ਦਿਨ ਰਾਤ ਇੱਕ ਕੀਤਾ ਹੈਗਾ। ਆਪਾਂ ਸਾਰੇ ਬਹੁਤ ਖੁਸ਼ ਹੈਗੇ ਆ। ਇਹ ਮਹਾਰਾਜ ਸਾਡੇ ਕੇਜਰੀਵਾਲ ਸਾਹਿਬ ਦੀ ਜਿੱਤ ਹੈ, ਸਾਡੇ ਭਗਵੰਤ ਮਾਨ ਸਾਹਿਬ ਦੀ ਜਿੱਤ ਹੈ, ਜਿਨ੍ਹਾਂ ਨੇ ਆਪਣੀਆਂ ਗਰੰਟੀਆਂ ਜਿਹੜੀਆਂ ਆਪਾਂ ਦਿੱਤੀਆਂ ਸੀਗੀਆਂ, ਉਹ ਲੋਕੀ ਜਿਹੜੇ ਸਾਰੇ ਬੜੇ ਖੁਸ਼ ਹੈਗੇ। ਗਰੰਟੀਆਂ ਇਹਨਾਂ ਦੀਆਂ ਗਰੰਟੀਆਂ, ਤੁਹਾਡੀ ਗਰੰਟੀ ਪੂਰੀ ਹੋ ਗਈ? 1000 ਰੁਪਏ ਆ ਗਿਆ? ਨਹੀਂ, ਸਾਨੂੰ 1000 ਰੁਪਏ ਨਾਲ ਕੋਈ ਨਹੀਂ ਹੈਗਾ ਇੰਨਾ। ਨਹੀਂ, ਮੈਂ ਇਹਨਾਂ ਨੂੰ ਪੁੱਛਣਾ ਇੱਕ ਵਾਰ, ਗਰੰਟੀ ਇਹਨਾਂ ਦੀ ਮੈਨੂੰ ਤਾਂ ਪੂਰੀ ਨਹੀਂ ਹੋਈ ਜਿਹੜਾ ਇੰਨਾ। ਕੋਈ ਨਹੀਂ, ਉਹ ਵੀ ਪੂਰੀ ਹੋ ਜਾਏਗੀ, ਲੇਕਿਨ ਥੋੜਾ ਟਾਈਮ ਲੱਗੇਗਾ ਤੇ ਪੂਰੀ ਜ਼ਰੂਰ ਹੋਏਗੀ। ਜਿਹੜੇ ਕੇਜਰੀਵਾਲ ਸਾਹਿਬ, ਮਾਨ ਸਾਹਿਬ ਨੇ ਵਾਅਦੇ ਕੀਤੇ ਨੇ, ਜ਼ਰੂਰ ਪੂਰਾ ਹੋਏਗਾ। ਵਿਆਹ ਸਮੇਤ ਆਊ ਜਾਂ ਫਿਰ ਉਦੋਂ ਤੋਂ ਸ਼ੁਰੂ ਹੋਊਗਾ? ਇਹ ਵੀ ਮਾੜਾ ਪੁੱਛ ਲਿਓ ਮਾਨ ਸਾਹਿਬ ਨੂੰ। ਨਹੀਂ, ਜ਼ਰੂਰ। ਦੇਖੋ ਭਾਜੀ, ਸਾਰੀਆਂ ਗਰੰਟੀਆਂ ਪੂਰੀਆਂ ਹੋਣੀਆਂ, ਕੋਈ ਗਰੰਟੀ ਜਿਹੜੀ ਬਕਾਇਆ ਨਹੀਂ ਛੱਡਣੀ। ਮੈਂ ਸਮਝਦਾ ਹੈਗਾ 2024 ਦਾ ਇਲੈਕਸ਼ਨ ਜਿਹੜੇ ਹੁਣ ਨੈਕਸਟ ਆ ਰਹੇ ਆ, ਵਿਦਿਨ ਫਿਊ ਮੰਥਸ ਇਹ ਵੀ ਕੰਮ ਹੋ ਕੇ ਹੋ ਜਾਣਾ ਹੈ। 14 ਮਹੀਨੇ ਹੋ ਗਏ ਆ, 14000 ਤਾਂ ਬਣ ਗਿਆ ਇਹਨਾਂ ਦਾ। ਮਹਾਰਾਜ ਸਾਰੀਆਂ ਗਰੰਟੀਆਂ ਆਪਾਂ ਪੂਰੀਆਂ ਕਰਨੀਆਂ। ਸਾਰੇ ਲੋਕੀ ਬੜੇ ਖੁਸ਼ ਹੈਗੇ, ਤਦ ਹੀ ਸਾਨੂੰ ਇੰਨੀ ਜ਼ਿਆਦਾ ਲੀਡ ਮਿਲੀ ਹੈ। 14000 ਦਾ ਵਿਆਜ ਵੀ ਕਾਫੀ ਬਣ ਗਿਆ ਹੁਣ। ਲੋਕਾਂ ਦੇ ਬਿਜਲੀ ਦੇ ਬਿੱਲ हाँ जी, मैं एक स्पेशल मैसेज लेके आई हूँ।
स्पेशल मैसेज पैन इंडिया के लिए है कि ये जीत जो है पूरे इंडिया में जाएगी। इससे संदेश जाएगा लोगों को कि मैं चाहती हूँ कि ये पैन टू पैन, वॉल टू वॉल केजरीवाल जी अभी आने चाहिए, तभी देश जो है अच्छे से बदल सकता है। पैन टू पैन मीन्स एक दीवार से लेके दूसरी दीवार, दूसरी दीवार से लेके तीसरी दीवार, तीसरी दीवार से लेके चौथी दीवार, ये पूरे इंडिया में एक ऐसी दीवार बनेगी, केजरीवाल बनेगी, केजरी की एक दीवार बनेगी, जिसके साथ में जो देश को अगर जनता उनको मौका देगी, एक बार एक मौका केजरीवाल, वॉल टू वॉल केजरीवाल, पैन इंडिया केजरीवाल। ਬਿਲਕੁਲ ਤਾਂ ਇਹ ਇੱਕ ਮੈਸੇਜ ਹੈ ਇਹਨਾਂ ਦਾ। ਤਾਂ ਅਸੀਂ ਅੱਗੇ ਤਸਵੀਰ ਆ ਜਿਹੜੀ ਉਹ ਦਿਖਾ ਦਿਆਂਗੇ। ਇਹ ਤਸਵੀਰ ਰੋਡ ਕਲੀਅਰ ਕਰਨ ਦੇ ਲਈ ਕਿਹਾ ਜਾ ਰਿਹਾ। ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਅਸੀਂ ਬਹੁਤ ਕੁਛ ਆ ਜਿਹੜਾ ਕਿ ਦੇਖਣ ਵਾਲਾ ਕਿਹਾ ਜਾ ਰਿਹਾ। ਦੇ ਜ਼ਰੀਏ ਅਸੀਂ ਬਹੁਤ ਕੁਛ ਆ ਜਿਹੜਾ ਕਿ ਉਹ ਦੇਖਣ ਵਾਲਾ ਤਾਂ ਤੁਸੀਂ ਦੇਖ ਸਕਦੇ ਹੋ। कोई गारंटी मैं पहले भी कहा कि लोग सुशील कुमार रिंकू ਨੂੰ ਪਸੰਦ ਕਰਦੇ ਨੇ, ਲੋਕ ਸੁਸ਼ੀਲ ਕੁਮਾਰ ਰਿੰਕੂ ਦੇ ਕੰਮਾਂ ਨੂੰ ਪਸੰਦ ਕਰਦੇ ਨੇ। ਸੋ ਅੱਜ ਲੋਕਾਂ ਨੇ ਸਾਬਿਤ ਕਰ ਦਿੱਤਾ। ਸੋ ਸਾਰਿਆਂ ਦਾ ਧੰਨਵਾਦ ਔਰ ਪਾਰਟੀ ਅੱਜ ਉਹੀ ਤੁਹਾਡੇ ਵੋਟਰ ਜਿਹੜੇ ਨਾਲ ਖੜੇ ਨੇ। ਬਸ ਧੰਨਵਾਦ। ਨਹੀਂ, ਅੱਜ ਸਾਰੇ ਤੁਹਾਡੇ ਪੁਰਾਣੇ ਕੌਂਸਲਰ ਤੁਹਾਡੇ ਨਾਲ ਨੇ, ਹਾਊਸ ਦੇ ਵਿੱਚ ਵੀ ਇਕੱਠੇ ਹੁੰਦੇ ਸੀ ਤੇ ਅੱਜ ਵੀ ਇਕੱਠੇ ਨਜ਼ਰ ਆ ਰਹੇ। ਸਾਰੇ ਤੇਰੀ ਸੋਚ ਤੇ ਦੇਾਂਗੇ ਠੋਕ ਕੇ, ਰਿੰਕੂ ਤੇਰੀ ਸੋਚ ਤੇ ਦੇਾਂਗੇ ਠੋਕ ਕੇ, ਰਿੰਕੂ ਤੇਰੀ ਸੋਚ ਤੇ ਕਹਿੰਦੇ ਸੁਸ਼ੀਲ ਕੁਮਾਰ ਰਿੰਕੂ ਦੇ ਜਿਹੜੇ ਧਰਮ ਪਤਨੀ ਨੇ ਉਹ ਪਹੁੰਚੇ ਨੇ ਇੱਥੇ। ਉਹਨਾਂ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਹਮੇਸ਼ਾ ਸਾਂਝੀਆਂ ਕਰਾਂਗੇ। ਕੋਈ ਗਰੰਟੀ ਜਿਹੜੀ ਬਕਾਇਆ ਨਹੀਂ ਛੱਡਣੀ। ਮੈਂ ਸਮਝਦਾ ਹੈਗਾ 2024 ਦਾ ਇਲੈਕਸ਼ਨ ਜਿਹੜੇ ਹੁਣ ਨੈਕਸਟ ਆ ਰਹੇ ਆ ਵਿਦਿਨ ਫਿਊ ਮੰਥਸ ਇਹ ਵੀ ਕੰਮ ਹੋ ਕੇ ਹੋ ਜਾਣਾ। 14 ਮਹੀਨੇ ਹੋ ਗਏ ਆ। ਗਰੰਟੀ ਜਿਹੜੀ ਬਕਾਇਆ ਨਹੀਂ ਛੱਡਣੀ। ਮੈਂ ਸਮਝਦਾ ਹੈਗਾ 2024 ਦਾ ਇਲੈਕਸ਼ਨ ਜਿਹੜੇ ਹੁਣ ਨੈਕਸਟ ਆ ਰਹੇ ਆ ਵਿਦਿਨ ਫਿਊ ਮੰਥਸ ਇਹ ਵੀ ਕੰਮ ਹੋ ਕੇ ਹੋ ਜਾਣਾ। 14 ਮਹੀਨੇ ਹੋ ਗਏ ਆ। 14000 ਦਾ ਬਣ ਤਾਂ ਸਾਡੇ ਨਾਲ ਡਾਕਟਰ ਸੁਨੀਤਾ ਮੈਮ ਖੁਸ਼ੀ ਕਿੰਨੀ ਕੁ ਹੋ ਰਹੀ ਹੈਗੀ ਪਹਿਲਾਂ ਇਹ ਦੱਸ ਦਿਓ। बहुत ज़्यादा खुशी हो रही है क्योंकि एक MP ਦੀ ਔਰ ਜਿਹੜੇ ਵਿਸ਼ਵਾਸ ਦੇ ਨਾਲ ਲੋਕਾਂ ਨੇ ਸਾਨੂੰ MP ਬਣਾਇਆ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਔਰ ਮੈਂ ਪਰਮ ਪਿਤਾ ਪ੍ਰਮਾਤਮਾ ਦੇ ਅੱਗੇ ਚਰਨਾਂ ਦੇ ਇਹੀ ਅਰਦਾਸ ਕਰਦੀ ਹਾਂ ਕਿ ਅਸੀਂ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰੀਏ ਤਾਂ ਕਿ ਅਗਲੀ ਵਾਰ ਜਦੋਂ ਅਗਲੇ ਸਾਲ ਇਲੈਕਸ਼ਨ ਆ ਤੇ ਅਗਲੇ ਸਾਲ ਵੀ ਲੋਕ ਕਹਿਣ ਕਿ ਆਪਾਂ ਸੁਸ਼ੀਲ ਰਿੰਕੂ ਨੂੰ MP ਬਣਾਉਣਾ। ਦੂਜਾ ਸਵਾਲ ਜਿਹੜੇ ਮਹਿਲਾਵਾਂ ਨਾਲ ਵਾਅਦੇ ਕੀਤੇ 1000 ਰੁਪਇਆ ਡੀਕ ਰਹੀਆਂ ਨੇ ਇੱਥੇ ਭਗਵੰਤ ਮਾਨ ਨੂੰ ਵੀ ਕਹਿੰਦੇ ਨਜ਼ਰ ਆਏ ਕਿ ਸਾਡੀਆਂ ਬੁੱਢੀਆਂ ਦਾ 1000 ਰੁਪਇਆ ਦੇ ਜਾ ਅਸੀਂ ਉਡੀਕ ਰਹੇ ਹਾਂ ਉਹ ਆਇਆ ਨਹੀਂ ਹੈਗਾ 14 ਮਹੀਨੇ ਹੋ ਗਏ। ਮੈਂ ਜਿੱਦਾਂ ਮਾਨ ਸਾਹਿਬ ਦੀ ਸਰਕਾਰ ਬਣੇ ਜੇ 13 ਮਹੀਨੇ ਹੋਏ ਆ ਪਰ 13 ਮਹੀਨੇ ਦੇ ਵਿੱਚ ਉਹਨਾਂ ਨੇ ਆਪਣੀਆਂ ਗਰੰਟੀਆਂ ਪੂਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਜਿਹੜੀ 1000 ਰੁਪਏ ਵਾਲੀ ਮਹਿਲਾ ਵਾਲੀ ਗਰੰਟੀ ਹੈ ਮੈਂ ਸੁਸ਼ੀਲ ਕੁਮਾਰ ਰਿੰਕੂ ਜੀ ਨਾਲ ਗੱਲ ਕੀਤੀ ਸੀ ਕਿ ਮੈਂ ਜਿੰਨਾ ਵੀ ਜਗ੍ਹਾ ਤੇ ਗਈਆਂ ਜਾਂ ਪਿੰਡਾਂ ਤੇ ਗਈਆਂ ਜਾਂ ਜਿਨ੍ਹਾਂ ਨੂੰ ਵੀ ਮਿਲੀਆਂ ਜਾਂ ਖਾਸ ਕਰਕੇ ਔਰਤਾਂ ਨੇ ਮੈਨੂੰ ਸਪੈਸ਼ਲ ਡਿਮਾਂਡ ਕੀਤੀ ਹੈ ਕਿ ਭੈਣ ਜੀ ਕਿ ਜਿਹੜੀ 1000 ਰੁਪਏ ਵਾਲੀ ਡਿਮਾਂਡ ਹੈ ਉਹ ਵੀ ਸਾਡੀ ਪੂਰੀ ਕੀਤੀ ਜਾਏ। ਸੋ ਪਹਿਲ ਦੇ ਆਧਾਰ ਤੇ ਉਹ ਵੀ ਪੂਰੀ ਕਰਾਂਗੇ। ਜੀ ਗੱਲ ਕਰੀਏ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ ਸੁਸ਼ੀਲ ਕੁਮਾਰ ਰਿੰਕੂ ਜੀ ਉੱਥੇ ਲੋਕ ਸਭਾ ਦੇ ਵਿੱਚ ਜਾਣਗੇ ਉੱਥੇ ਜਾ ਕੇ ਅਜਿਹਾ ਮੁੱਦਾ ਚੁੱਕਿਆ ਜਾਊਗਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਉੱਪਰ NSA ਕਿਉਂ ਲਗਾਇਆ ਗਿਆ। ਮੈਂ ਇਹੀ ਸਾਰਿਆਂ ਨੂੰ ਯਕੀਨ ਦਿਲਾਨੀ ਆ ਕਿ ਜਿਹੜੇ ਮੁੱਦੇ ਪੰਜਾਬ ਵਿੱਚ ਨੇ ਸੁਸ਼ੀਲ ਕੁਮਾਰ ਰਿੰਕੂ ਜੀ ਲੋਕ ਸਭਾ ਵਿੱਚ ਜ਼ਰੂਰ ਉਠਾਣਗੇ ਔਰ ਲੋਕ ਦੇਖਣਗੇ ਔਰ ਪੰਜਾਬ ਲਈ ਕੰਮ ਕਰਾਂਗੇ। ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾ ਕੇ ਪੰਜਾਬ ਲਈ ਕੰਮ ਕਰਾਂਗੇ। ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾ ਕੇ ਦਿਖਾਵਾਂਗੇ। ਕਰਨ ਵਾਲੇ ਸੁਸ਼ੀਲ ਕੁਮਾਰ ਰਿੰਕੂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਹਰੇਕ ਮੁੱਦਾ ਪੰਜਾਬ ਦਾ ਚੁੱਕਿਆ ਜਾਊਗਾ। ਨਿੱਜੀ ਤੌਰ ਤੇ ਗੱਲਬਾਤ ਹੋਊਗੀ ਪੰਜਾਬ ਦੇ ਮੁੱਦਿਆਂ ਦੇ ਉੱਪਰ ਘਰ ਦੇ ਵਿੱਚ ਬੈਠ ਕੇ ਜਿਵੇਂ ਘਰੇਲੂ ਗੱਲਾਂ ਹੁੰਦੀਆਂ ਨੇ। ਜ਼ਰੂਰ ਕਿਉਂਕਿ ਅਸੀਂ ਦੋਨੇ ਹਸਬੈਂਡ ਵਾਈਫ ਇਸ ਫੀਲਡ ਵਿੱਚ ਆ ਔਰ ਆਪਾਂ ਜਦੋਂ ਵੀ ਬੈਠਦੇ ਹਾਂ ਤਕਰੀਬਨ ਅਸੀਂ ਆਪਣੇ ਹਲਕੇ ਦੀ ਆਪਣੇ ਵਾਰਡ ਦੀ ਗੱਲ ਤਾਂ ਕਰਦੇ ਹਾਂ ਪਰ ਹੁਣ ਲੋਕਾਂ ਨੇ ਇੱਕ ਜ਼ਿੰਮੇਵਾਰੀ ਦਿੱਤੀ ਹੈ ਪੰਜਾਬ ਦੀ ਤਾਂ ਹੁਣ ਪੰਜਾਬ ਬਾਰੇ ਵੀ ਆਪਾਂ ਗੱਲਾਂ ਜ਼ਰੂਰ ਕਰਾਂਗੇ। ਇੱਕ ਸਹਿਮ ਹੁੰਦਾ ਦਿਲ ਦੇ ਵਿੱਚ ਸਵੇਰੇ ਜਦੋਂ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਤਾਂ ਸਹਿਮ ਕਿੰਨਾ ਕੁ ਸੀਗਾ ਦਿਲ ਦੇ ਵਿੱਚ ਡਰ ਕਿੰਨਾ ਕੁ ਸੀ ਕਿ ਜਿੱਤਾਂਗੇ ਖਣੀ ਨਾ ਜਿੱਤਾਂਗੇ ਪਰ ਸੋਸ਼ਲ ਮੀਡੀਆ ਤੇ ਹਵਾ ਕੁਝ ਹੋਰ ਦਿਖਾ ਰਹੀ ਸੀ।
ਨਹੀਂ ਇੱਦਾਂ ਦੀ ਕੋਈ ਗੱਲ ਨਹੀਂ ਸੀ। ਆਪਾਂ ਹਸਬੈਂਡ ਵਾਈਫ ਜਦੋਂ ਸਵੇਰੇ ਤਿਆਰ ਹੋਏ ਅੱਜ ਅਰਦਾਸ ਕਰਨ ਤੋਂ ਬਾਅਦ ਆਪਾਂ ਦੋਨਾਂ ਨੇ ਇੱਕ ਦੂਜੇ ਨੂੰ ਇਹੀ ਕਿਹਾ ਕਿ ਆਪਾਂ ਜਿੱਤਾਂਗੇ, ਸੋ ਜਿੱਤਾਂਗੇ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਹੋਰ ਵੀ ਇੱਥੇ ਲੋਕ ਨੇ ਜਿਹੜੇ ਉਹ ਮੌਜੂਦ ਰਹਿਣਗੇ। ਅਸੀਂ ਗੱਲਬਾਤ ਆ ਜਿਹੜੀ ਉਹ ਕਰਦੇ ਰਵਾਂਗੇ। ਮੈਮ ਉਹੀ ਸਵਾਲ ਕਿ ਤੁਹਾਡਾ 1000 ਰੁਪਇਆ ਆ ਗਿਆ ਖਾਤੇ 'ਚ ਅੱਜ, ਜਾਂ ਮੈਡਮ ਨੂੰ ਕਹੋਗੇ ਵੀ ਪਵਾ ਦਿਓ ਅੱਜ ਪਹਿਲਾਂ 1000 ਰੁਪਏ ਵਾਲਾ ਕੰਮ? ਸੁਸ਼ੀਲ ਕੁਮਾਰ ਰਿੰਕੂ ਜੀ ਦੀ ਮੈਂ ਸਿਸਟਰ ਆ ਛੋਟੀ, ਪਰ ਕੋਈ ਗੱਲ ਨਹੀਂ ਐਦਾਂ ਦੀ। ਉਹਨਾਂ ਨੇ ਪੱਕੇ ਪ੍ਰੋਮਿਸ ਕੀਤੇ ਆ ਕਿ ਜਦੋਂ ਮੈਂ ਆਇਆ ਐਮਪੀ ਦੇ ਇਲੈਕਸ਼ਨ 'ਚ ਜੇ ਜਿੱਤ ਗਿਆ ਤੇ ਜਿੰਨੀਆਂ ਵੀ ਪ੍ਰੋਬਲਮਸ ਆ ਜ਼ਰੂਰ ਸੋਲਵ ਆਊਟ ਹੋਣਗੀਆਂ ਜੀ। ਚਾਹ ਕਿੰਨਾ ਕੁ ਹੋ ਰਿਹਾ? ਤੁਸੀਂ ਸਿਸਟਰੋਂ ਭੈਣ ਭਰਾਵਾਂ ਦਾ ਪਿਆਰ ਬਹੁਤ ਹੁੰਦਾ ਕਹਿੰਦੇ। ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ ਜੀ। ਅੱਜ ਇਹ ਢੋਲ ਦੇ ਉੱਪਰ ਡਗਾ ਲੱਗ ਰਿਹਾ ਤੇ ਪੂਰਾ ਵੀਰ ਜੀ ਪੂਰਾ। ਜਿਹੜੀ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਇੱਕ ਇਹ ਸਾਰਾ ਮੁੱਦਾ ਜ਼ਰੂਰ ਕਲੀਅਰ ਹੋਏਗਾ ਜੀ, ਇਹ ਪ੍ਰੋਮਿਸ ਆ ਜੀ, ਪ੍ਰੋਮਿਸ ਆ ਜੀ। ਇੱਥੇ ਗੱਲਬਾਤ ਹੈ ਜਿਹੜੀ ਉਹ ਕੀਤੀ ਆ ਤਾਂ ਇੱਥੇ ਸੁਸ਼ੀਲ ਕੁਮਾਰ ਰਿੰਕੂ ਜੀ ਹੋਰਾਂ ਦੇ ਸਿਸਟਰ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦੀ ਧਰਮ ਪਤਨੀ ਉਹ ਪਹੁੰਚੇ ਸੀ। ਤਾਂ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਜਲੰਧਰ ਜਿਮਣੀ ਚੋਣ ਦੀ ਜਿਹੜੀ ਕਿ ਅੱਜ ਨਤੀਜੇ ਆ ਉਹ ਆ ਗਏ ਆ। ਤਾਂ ਸੁਸ਼ੀਲ ਕੁਮਾਰ ਰਿੰਕੂ ਕਾਫੀ ਲੀਡ ਦੇ ਨਾਲ ਅੱਗੇ ਚੱਲਦੇ ਨਜ਼ਰ ਆ ਰਹੇ ਸੀ ਕੁਝ ਸਮਾਂ ਪਹਿਲਾਂ। ਜੇਕਰ ਗੱਲ ਕਰੀਏ ਤਾਂ 60,000 ਤੋਂ ਪਲੱਸ ਜਿਹੜੇ ਕਿ ਲੋਕ ਸੀ ਉਹ ਅੱਗੇ ਜਾ ਰਹੇ ਸੀ। ਤਾਂ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਹੁਣ ਅਸੀਂ ਤੁਹਾਡੇ ਨਾਲ ਇੱਕ ਅਪਡੇਟ ਜਿਹੜੀ ਕਿ ਦੁਬਾਰਾ ਸਾਂਝੀ ਕਰ ਲਈਏ ਕਿ ਕੌਣ ਕਿੱਥੇ ਖੜਾ, ਕਿਹਦੀ ਕਿੰਨੀ ਵੋਟ ਆ। ਤਾਂ ਇਹ ਅਪਡੇਟ ਅਸੀਂ ਤੁਹਾਡੇ ਨਾਲ ਇੱਕ ਵਾਰ ਫੇਰ ਤੋਂ ਜਿਹੜੀ ਕਿ ਸਾਂਝੀ ਕਰਾਂਗੇ। ਇਹਨਾਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਢੋਲ ਦੇ ਉੱਪਰ ਡਗਾ ਤਾਂ ਲੱਗ ਹੀ ਚੁੱਕਿਆ, ਪਰ ਦੂਸਰੇ ਪਾਸੇ ਅਸੀਂ ਤੁਹਾਡੇ ਨਾਲ ਇੱਕ ਅਪਡੇਟ ਜਿਹੜੀ ਕਿ ਉਹ ਸਾਂਝੀ ਕਰ ਰਹੇ ਹਾਂ। ਕਰਮਜੀਤ ਚੌਧਰੀ ਜਿਹੜੇ ਕਿ 1,83,052 ਵੋਟਾਂ ਜਿਹੜੀਆਂ ਕਿ ਉਹਨਾਂ ਨੂੰ ਨਿਕਲ ਚੁੱਕੀਆਂ ਨੇ ਹੁਣ ਤੱਕ ਦੀਆਂ। ਤਾਂ ਸੁਸ਼ੀਲ ਕੁਮਾਰ ਰਿੰਕੂ ਨੂੰ ਜੇਕਰ ਗੱਲ ਕਰਦੇ ਹਾਂ 2,26,731 ਵੋਟਾਂ ਨੇ। ਤੇ ਉੱਥੇ ਇੰਦਰ ਇਕਬਾਲ ਸਿੰਘ ਇਕਬਾਲ ਦੀ ਗੱਲ ਕਰਦੇ ਹਾਂ ਤਾਂ 1,15,790 ਵੋਟਾਂ ਨੇ। ਡਾਕਟਰ ਸੁਖਵਿੰਦਰ ਸਿੰਘ ਸੁੱਖੀ ਦੀ ਗੱਲ ਕਰਦੇ ਹਾਂ 1,62,886 ਵੋਟਾਂ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਗੁਰਜੰਟ ਸਿੰਘ ਕੱਟੂ ਨੂੰ 14,392 ਵੋਟਾਂ ਨੇ। ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਇਹ ਭੰਗੜੇ ਪਾ ਰਹੇ ਨੇ। ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸਪੋਰਟਸ ਸਕੂਲ ਦੀਆਂ ਨੇ। ਇਸ ਤੋਂ ਥੋੜੀ ਦੂਰ ਜਾਂਦੇ ਆ ਤਾਂ ਸਪੋਰਟਸ ਕਾਲਜ ਆ। ਤਾਂ ਜਿਹੜੀ ਸਿਕਿਉਰਿਟੀ ਆ ਉਹ ਵੀ ਤਾਇਨਾਤ ਕੀਤੀ ਗਈ ਆ। ਸਿਕਿਉਰਿਟੀ ਵੀ ਕਾਫੀ ਹੈ ਜਿਹੜੀ ਕਿ ਉਹ ਵਧਾ ਦਿੱਤੀ ਗਈ ਆ। ਇਸ ਵਕਤ ਦੀਆਂ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਜੋ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ
ਉਹ ਪ੍ਰਾਈਮ ਏਸ਼ੀਆ ਵਾਲੇ ਕਿੱਥੇ ਆ? ਉਹਨਾਂ ਕੋਲ ਚਾਰਜਰ ਹੋਏਗਾ ਲਾਈਵ ਦਾ। ਤੇਰੀ ਨਹੀਂ ਸਮਝ ਲੱਗਦੀ, ਉਹ ਗੱਡੀ 'ਚੋਂ ਆਇਆ ਉੱਠ ਕੇ ਤੇ ਤੈਨੂੰ ਪਤਾ ਨਹੀਂ ਹੈ ਰੋਹ ਵੀ ਹੋ ਸਕਦਾ ਹੁੰਦਾ। ਪਰ ਹੁਣ ਮੈਂ ਕਿਹਾ ਸਾਰਾ ਕੁਝ ਕਿੱਥੇ ਚੱਕਦਾ ਮੈਂ। ਹਾਂ ਹੁਣ ਅਗਲੇ ਮੈਂ ਕਿਹਦੇ ਵਿੱਚ ਗੱਡੀ ਹੈ। विश्वास विश्वास ਦੇ ਨਾਲ ਲੋਕਾਂ ਨੇ ਸਾਨੂੰ ਐਮਪੀ ਬਣਾਇਆ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਔਰ ਮੈਂ ਪਰਮ ਪਿਤਾ ਪਰਮਾਤਮਾ ਦੇ ਅੱਗੇ ਚਰਨਾਂ ਦੇ ਇਹੀ ਅਰਦਾਸ ਕਰਦੀ ਹਾਂ ਕਿ ਅਸੀਂ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰੀਏ ਤਾਂ ਕਿ ਅਗਲੀ ਵਾਰ ਜਦੋਂ ਅਗਲੇ ਸਾਲ ਇਲੈਕਸ਼ਨ ਆ ਤੇ ਅਗਲੇ ਸਾਲ ਵੀ ਲੋਕ ਕਹਿਣ ਕਿ ਆਪਾਂ ਸੁਸ਼ੀਲ ਰਿੰਕੂ ਨੂੰ ਐਮਪੀ ਬਣਾਉਣਾ। ਦੂਜਾ ਸਵਾਲ, ਜਿਹੜੇ ਮਹਿਲਾਵਾਂ ਨਾਲ ਵਾਅਦੇ ਕੀਤੇ 1000 ਰੁਪਇਆ ਡੀਕ ਰਹੀਆਂ ਨੇ ਇੱਥੇ, ਭਗਵੰਤ ਮਾਨ ਨੂੰ ਵੀ ਕਹਿੰਦੇ ਨਜ਼ਰ ਆਏ ਕਿ ਸਾਡੀਆਂ ਬੁੱਢੀਆਂ ਦਾ 1000 ਰੁਪਇਆ ਦੇ ਜਾ, ਅਸੀਂ ਡੀਕ ਰਹੇ ਹਾਂ, ਉਹ ਆਇਆ ਨਹੀਂ ਹੈਗਾ, 14 ਮਹੀਨੇ ਹੋ ਗਏ। ਮੈਂ ਜਿੱਦਾਂ ਮਾਨ ਸਾਹਿਬ ਦੀ ਸਰਕਾਰ ਬਣੇ ਜੇ 13 ਮਹੀਨੇ ਹੋਏ ਆ, ਪਰ 13 ਮਹੀਨੇ ਦੇ ਵਿੱਚ ਉਹਨਾਂ ਨੇ ਆਪਣੀਆਂ ਗਰੰਟੀਆਂ ਪੂਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਜਿਹੜੀ 1000 ਰੁਪਏ ਵਾਲੀ ਮਹਿਲਾ ਵਾਲੀ ਗਰੰਟੀ ਹੈ, ਮੈਂ ਸੁਸ਼ੀਲ ਕੁਮਾਰ ਰਿੰਕੂ ਜੀ ਨਾਲ ਗੱਲ ਕੀਤੀ ਸੀ ਕਿ ਮੈਂ ਜਿੰਨਾ ਵੀ ਜਗ੍ਹਾ ਤੇ ਗਈਆਂ ਜਾਂ ਪਿੰਡਾਂ ਤੇ ਗਈਆਂ ਜਾਂ ਜਿਨ੍ਹਾਂ ਨੂੰ ਵੀ ਮਿਲੀਆਂ, ਜਾਂ ਖਾਸ ਕਰਕੇ ਔਰਤਾਂ ਨੇ ਮੈਨੂੰ ਸਪੈਸ਼ਲ ਡਿਮਾਂਡ ਕੀਤੀ ਹੈ ਕਿ ਭੈਣ ਜੀ ਕਿ ਜਿਹੜੀ 1000 ਰੁਪਏ ਵਾਲੀ ਡਿਮਾਂਡ ਹੈ ਉਹ ਵੀ ਸਾਡੀ ਪੂਰੀ ਕੀਤੀ ਜਾਏ। ਸੋ ਪਹਿਲ ਦੇ ਆਧਾਰ ਤੇ ਉਹ ਵੀ ਪੂਰੀ ਕਰਾਂਗੇ। ਜੀ ਗੱਲ ਕਰੀਏ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ, ਸੁਸ਼ੀਲ ਕੁਮਾਰ ਰਿੰਕੂ ਜੀ ਉੱਥੇ ਲੋਕ ਸਭਾ ਦੇ ਵਿੱਚ ਜਾਣਗੇ, ਉੱਥੇ ਜਾ ਕੇ ਅਜਿਹਾ ਮੁੱਦਾ ਚੁੱਕਿਆ ਜਾਊਗਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਉੱਪਰ NSA ਕਿਉਂ ਲਗਾਇਆ ਗਿਆ। ਮੈਂ ਇਹੀ ਸਾਰਿਆਂ ਨੂੰ ਯਕੀਨ ਦਿਲਾਨੀ ਆ ਕਿ ਜਿਹੜੇ ਮੁੱਦੇ ਪੰਜਾਬ ਕਰਨ ਵਾਲੇ ਸੁਸ਼ੀਲ ਕੁਮਾਰ ਰਿੰਕੂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਹਰੇਕ ਮੁੱਦਾ ਪੰਜਾਬ ਦਾ ਚੁੱਕਿਆ ਜਾਊਗਾ, ਨਿੱਜੀ ਤੌਰ ਤੇ ਗੱਲਬਾਤ ਹੋਊਗੀ ਪੰਜਾਬ ਦੇ ਮੁੱਦਿਆਂ ਦੇ ਉੱਪਰ ਘਰ ਦੇ ਵਿੱਚ ਬੈਠ ਕੇ ਜਿਵੇਂ ਘਰੇਲੂ ਗੱਲਾਂ ਹੁੰਦੀਆਂ ਨੇ। ਜ਼ਰੂਰ ਕਿਉਂਕਿ ਅਸੀਂ ਦੋਨੇ ਹਸਬੈਂਡ ਵਾਈਫ ਇਸ ਫੀਲਡ ਵਿੱਚ ਆ ਔਰ ਆਪਾਂ ਜਦੋਂ ਵੀ ਬੈਠਦੇ ਹਾਂ ਤਕਰੀਬਨ ਅਸੀਂ ਆਪਣੇ ਹਲਕੇ ਦੀ ਆਪਣੇ ਵਾਰਡ ਦੀ ਗੱਲ ਤਾਂ ਕਰਦੇ ਹਾਂ, ਪਰ ਹੁਣ ਲੋਕਾਂ ਨੇ ਇੱਕ ਜ਼ਿੰਮੇਵਾਰੀ ਦਿੱਤੀ ਹੈ ਪੰਜਾਬ ਦੀ, ਤਾਂ ਹੁਣ ਪੰਜਾਬ ਬਾਰੇ ਵੀ ਆਪਾਂ ਗੱਲਾਂ ਜ਼ਰੂਰ ਕਰਾਂਗੇ। ਇੱਕ ਸਹਿਮ ਹੁੰਦਾ ਦਿਲ ਦੇ ਵਿੱਚ, ਸਵੇਰੇ ਜਦੋਂ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਤਾਂ ਸਹਿਮ ਕਿੰਨਾ ਕੁ ਸੀਗਾ ਦਿਲ ਦੇ ਵਿੱਚ, ਡਰ ਕਿੰਨਾ ਕੁ ਸੀ ਕਿ ਜਿੱਤਾਂਗੇ ਖਣੀ ਨਾ ਜਿੱਤਾਂਗੇ, ਪਰ ਸੋਸ਼ਲ ਮੀਡੀਆ ਤੇ ਹਵਾ ਕੁਝ ਹੋਰ ਦਿਖਾ ਰਹੀ ਸੀ। ਨਹੀਂ ਇੱਦਾਂ ਦੀ ਕੋਈ ਗੱਲ ਨਹੀਂ ਸੀ। ਆਪਾਂ ਹਸਬੈਂਡ ਵਾਈਫ ਜਦੋਂ ਸਵੇਰੇ ਤਿਆਰ ਹੋਏ ਅੱਜ ਅਰਦਾਸ ਕਰਨ ਤੋਂ ਬਾਅਦ ਆਪਾਂ ਦੋਨਾਂ ਨੇ ਇੱਕ ਦੂਜੇ ਨੂੰ ਇਹੀ ਕਿਹਾ ਕਿ ਆਪਾਂ ਜਿੱਤਾਂਗੇ, ਸੋ ਜਿੱਤਾਂਗੇ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਹੋਰ ਵੀ ਇੱਥੇ ਲੋਕ ਨੇ ਜਿਹੜੇ ਉਹ ਮੌਜੂਦ ਰਹਿਣਗੇ। ਅਸੀਂ ਗੱਲਬਾਤ ਆ ਜਿਹੜੀ ਉਹ ਕਰਦੇ ਰਵਾਂਗੇ। ਮੈਮ ਉਹੀ ਸਵਾਲ ਕਿ ਤੁਹਾਡਾ 1000 ਰੁਪਇਆ ਆ ਗਿਆ ਖਾਤੇ 'ਚ ਅੱਜ, ਜਾਂ ਮੈਡਮ ਨੂੰ ਕਹੋਗੇ ਵੀ ਪਵਾ ਦਿਓ ਅੱਜ ਪਹਿਲਾਂ 1000 ਰੁਪਏ ਵਾਲਾ ਕੰਮ ਕਰੋ। ਸੁਸ਼ੀਲ ਕੁਮਾਰ ਰਿੰਕੂ ਜੀ ਦੀ ਮੈਂ ਸਿਸਟਰ ਆ ਛੋਟੀ, ਪਰ ਕੋਈ ਗੱਲ ਨਹੀਂ ਐਦਾਂ ਦੀ। ਉਹਨਾਂ ਨੇ ਪੱਕੇ ਪ੍ਰੋਮਿਸ ਕੀਤੇ ਆ ਕਿ ਜਦੋਂ ਮੈਂ ਆਇਆ MP ਦੇ ਇਲੈਕਸ਼ਨ 'ਚ ਜੇ ਜਿੱਤ ਗਿਆ ਤੇ ਜਿੰਨੀਆਂ ਵੀ ਪ੍ਰੋਬਲਮਸ ਆ ਜ਼ਰੂਰ ਸੋਲਵ ਆਊਟ ਹੋਣਗੀਆਂ ਜੀ। ਚਾਹ ਕਿੰਨਾ ਕੁ ਹੋ ਰਿਹਾ, ਤੁਸੀਂ ਸਿਸਟਰੋਂ ਭੈਣ ਭਰਾਵਾਂ ਦਾ ਪਿਆਰ ਬਹੁਤ ਹੁੰਦਾ ਕਹਿੰਦੇ। ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ ਜੀ। ਅੱਜ ਇਹ ਢੋਲ ਦੇ ਉੱਪਰ ਡਗਾ ਲੱਗ ਰਿਹਾ ਤੇ ਪੂਰਾ ਵੀਰ ਜੀ ਪੂਰਾ, ਜਿਹੜੀ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਇੱਕ ਇਹ ਸਾਰਾ ਮੁੱਦਾ ਜ਼ਰੂਰ ਕਲੀਅਰ ਹੋਏਗਾ ਜੀ, ਇਹ ਪ੍ਰੋਮਿਸ ਆ ਜੀ, ਪ੍ਰੋਮਿਸ ਆ ਜੀ। ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਕੀਤੀ ਆ ਤਾਂ ਇੱਥੇ ਸੁਸ਼ੀਲ ਕੁਮਾਰ ਰਿੰਕੂ ਜੀ ਹੋਰਾਂ ਦੇ ਸਿਸਟਰ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦੀ ਧਰਮ ਪਤਨੀ ਉਹ ਪਹੁੰਚੇ ਸੀ। ਤਾਂ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵਕਤ ਦੀਆਂ ਤਸਵੀਰਾਂ ਦੇ ਜ਼ਰੀਏ।
सकते हो जलंधर जिमनी चोण की जिहड़ी कि अज नतीजे वो आ गए आ तां सुशील कुमार रिंकू काफ़ी लीड के नाल अगे चलते नज़र आ रहे सी। कुछ समा पहला जेकर गल करिए तो 60,000 तो प्लस जिहड़े कि लोग सी वो अगे जा रहे सी। तस्वीरां दे जरिए असीं तुहाडे नाल साझा कर रहे हैं। तां हुण असीं तुहाडे नाल एक अपडेट जिहड़ी कि दोबारा साझी कर लईए कि कौन कित्थे खड़ा किहदी किन्नी वोट आ। तां इह अपडेट असीं तुहाडे नाल एक बार फिर तो जिहड़ी कि साझी करांगे। इन्हां तस्वीरां दे जरिए तुसीं देख सकदे हो कि ढोल दे उपर दगा तां लग ही चुक्या, पर दूसरे पासे असीं तुहाडे नाल एक अपडेट जिहड़ी कि वो साझी कर रहे हैं। करमजीत चौधरी जिहड़े कि 1,83,052 वोटां जिहड़ियां कि उन्हां नूं निकल चुक्कियां ने हुण तक दियां। तां सुशील कुमार रिंकू नूं जेकर गल करदे हां 2,26,731 वोटां ने। ते उत्थे इंदर इकबाल सिंह इकबाल की गल करते हैं तो 1,15,790 वोटां ने। डॉक्टर सुखविंदर सिंह सुक्खी की गल करते हैं 1,62,86 वोटां ने। श्रोमणी अकाली दल अंमृतसर ते गुरजंट सिंह कट्टू नूं 14,392 वोटां ने। तस्वीरां ने असीं तुहाडे नाल साझियां कर रहे हैं। तस्वीरां के जरिए तुसीं देख सकते हो ये भंगड़े पा रहे ने। ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸਪੋਰਟਸ ਸਕੂਲ ਦੀਆਂ ਨੇ। ਇਸ ਤੋਂ ਥੋੜੀ ਦੂਰ ਜਾਂਦੇ ਆ ਤਾਂ ਸਪੋਰਟਸ ਕਾਲਜ ਆ, ਤਾਂ ਜਿਹੜੀ ਸਿਕਿਉਰਿਟੀ ਆ ਉਹ ਵੀ ਤਾਇਨਾਤ ਕੀਤੀ ਗਈ ਆ। ਸਿਕਿਉਰਿਟੀ ਵੀ ਕਾਫੀ ਹੈ ਜਿਹੜੀ ਕਿ ਉਹ ਵਧਾ ਦਿੱਤੀ ਗਈ ਆ। ਇਸ ਵਕਤ ਦੀਆਂ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਜੋ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ।
ਜਿਨ੍ਹਾਂ ਨੂੰ ਵੀ ਆਸ ਦੇ ਨਾਲ ਲੋਕਾਂ ਨੇ ਸਾਨੂੰ ਐਮਪੀ ਬਣਾਇਆ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ, ਔਰ ਮੈਂ ਪਰਮਪਿਤਾ ਪ੍ਰਮਾਤਮਾ ਦੇ ਅੱਗੇ ਚਰਨਾਂ ਤੇ ਇਹੀ ਅਰਦਾਸ ਕਰਦੀ ਹਾਂ ਕਿ ਅਸੀਂ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰੀਏ, ਤਾਂ ਕਿ ਅਗਲੀ ਵਾਰ ਜਦੋਂ ਅਗਲੇ ਸਾਲ ਇਲੈਕਸ਼ਨ ਆ ਤੇ ਅਗਲੇ ਸਾਲ ਵੀ ਲੋਕ ਕਹਿਣ ਕਿ ਆਪਾਂ ਸੁਸ਼ੀਲ ਰਿੰਕੂ ਨੂੰ ਐਮਪੀ ਬਣਾਉਣਾ। ਦੂਜਾ ਸਵਾਲ, ਜਿਹੜੇ ਮਹਿਲਾਵਾਂ ਨਾਲ ਵਾਅਦੇ ਕੀਤੇ 1000 ਰੁਪਇਆ ਉਡੀਕ ਰਹੀਆਂ ਨੇ, ਇੱਥੇ ਭਗਵੰਤ ਮਾਨ ਨੂੰ ਵੀ ਕਹਿੰਦੇ ਨਜ਼ਰ ਆਏ ਕਿ ਸਾਡੀਆਂ ਬੁੱਢੀਆਂ ਦਾ 1000 ਰੁਪਇਆ ਦੇ ਜਾ, ਅਸੀਂ ਉਡੀਕ ਰਹੇ ਹਾਂ, ਉਹ ਆਇਆ ਨਹੀਂ ਹੈਗਾ, 14 ਮਹੀਨੇ ਹੋ ਗਏ। ਮੈਂ ਜਿੱਦਾਂ ਮਾਨ ਸਾਹਿਬ ਦੀ ਸਰਕਾਰ ਬਣੇ ਜੇ 13 ਮਹੀਨੇ ਹੋਏ ਆ, ਪਰ 13 ਮਹੀਨੇ ਦੇ ਵਿੱਚ ਉਹਨਾਂ ਨੇ ਆਪਣੀਆਂ ਗਰੰਟੀਆਂ ਪੂਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਜਿਹੜੀ 1000 ਰੁਪਏ ਵਾਲੀ ਮਹਿਲਾ ਵਾਲੀ ਗਰੰਟੀ ਹੈ, ਮੈਂ ਸੁਸ਼ੀਲ ਕੁਮਾਰ ਰਿੰਕੂ ਜੀ ਨਾਲ ਗੱਲ ਕੀਤੀ ਸੀ ਕਿ ਮੈਂ ਜਿੰਨਾ ਵੀ ਜਗ੍ਹਾ ਤੇ ਗਈ ਹਾਂ ਜਾਂ ਪਿੰਡਾਂ ਤੇ ਗਈ ਹਾਂ ਜਾਂ ਜਿਨ੍ਹਾਂ ਨੂੰ ਵੀ ਮਿਲੀਆਂ, ਜਾਂ ਖਾਸ ਕਰਕੇ ਔਰਤਾਂ ਨੇ ਮੈਨੂੰ ਸਪੈਸ਼ਲ ਡਿਮਾਂਡ ਕੀਤੀ ਹੈ ਕਿ ਭੈਣ ਜੀ ਕਿ ਜਿਹੜੀ 1000 ਰੁਪਏ ਵਾਲੀ ਡਿਮਾਂਡ ਹੈ ਉਹ ਵੀ ਸਾਡੀ ਪੂਰੀ ਕੀਤੀ ਜਾਏ। ਸੋ ਪਹਿਲ ਦੇ ਆਧਾਰ ਤੇ ਉਹ ਵੀ ਪੂਰੀ ਕਰਾਂਗੇ। ਜੀ ਗੱਲ ਕਰੀਏ ਪੰਜਾਬ ਦੇ ਨੌਜਵਾਨਾਂ ਦੇ ਉੱਪਰ NS ਲੱਗਿਆ, ਸੁਸ਼ੀਲ ਕੁਮਾਰ ਰਿੰਕੂ ਜੀ ਉੱਥੇ ਲੋਕ ਸਭਾ ਦੇ ਵਿੱਚ ਜਾਣਗੇ, ਉੱਥੇ ਜਾ ਕੇ ਅਜਿਹਾ ਮੁੱਦਾ ਚੁੱਕਿਆ ਜਾਊਗਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਉੱਪਰ NSA ਕਿਉਂ ਲਗਾਇਆ ਗਿਆ। ਮੈਂ ਇਹੀ ਸਾਰਿਆਂ ਨੂੰ ਯਕੀਨ ਦਿਲਾਉਂਦੀ ਹਾਂ ਕਿ ਜਿਹੜੇ ਮੁੱਦੇ ਪੰਜਾਬ ਵਿੱਚ ਨੇ ਸੁਸ਼ੀਲ ਕੁਮਾਰ ਰਿੰਕੂ ਜੀ ਲੋਕ ਸਭਾ ਵਿੱਚ ਜ਼ਰੂਰ ਉਠਾਉਣਗੇ ਔਰ ਲੋਕ ਦੇਖਣਗੇ, ਔਰ ਪੰਜਾਬ ਲਈ ਕੰਮ ਕਰਾਂਗੇ, ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾ ਕੇ ਪੰਜਾਬ ਲਈ ਕੰਮ ਕਰਾਂਗੇ, ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾ ਕੇ ਦਿਖਾਵਾਂਗੇ। ਕਰਨ ਵਾਲੇ ਸੁਸ਼ੀਲ ਕੁਮਾਰ ਰਿੰਕੂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਹਰੇਕ ਮੁੱਦਾ ਪੰਜਾਬ ਦਾ ਚੁੱਕਿਆ ਜਾਊਗਾ, ਨਿੱਜੀ ਤੌਰ ਤੇ ਗੱਲਬਾਤ ਹੋਊਗੀ ਪੰਜਾਬ ਦੇ ਮੁੱਦਿਆਂ ਦੇ ਉੱਪਰ, ਘਰ ਦੇ ਵਿੱਚ ਬੈਠ ਕੇ ਜਿਵੇਂ ਘਰੇਲੂ ਗੱਲਾਂ ਹੁੰਦੀਆਂ ਨੇ। ਜ਼ਰੂਰ ਕਿਉਂਕਿ ਅਸੀਂ ਦੋਨੇ ਹਸਬੈਂਡ ਵਾਈਫ ਇਸ ਫੀਲਡ ਵਿੱਚ ਆ, ਔਰ ਆਪਾਂ ਜਦੋਂ ਵੀ ਅਸੀਂ ਆਪਣੇ ਹਲਕੇ ਲਈ ਕੋਈ ਗਰੰਟੀ ਜਿਹੜੀ ਬਕਾਇਆ ਨਹੀਂ ਛੱਡਣੀ। ਮੈਂ ਸਮਝਦਾ ਹੈਗਾ 2024 ਦਾ ਇਲੈਕਸ਼ਨ ਜਿਹੜੇ ਹੁਣ ਨੈਕਸਟ ਆ ਰਹੇ ਆ, ਵਿਦਿਨ ਫਿਊ ਮੰਥਸ ਇਹ ਵੀ ਕੰਮ ਹੋ ਕੇ ਹੋ ਜਾਣਾ ਹੈ। 14 ਮਹੀਨੇ ਹੋ ਗਏ ਆ, 14000 ਤਾਂ ਬਣ ਗਿਆ ਇਹਨਾਂ ਦਾ। ਮਹਾਰਾਜ ਸਾਰੀਆਂ ਗਰੰਟੀਆਂ ਆਪਾਂ ਪੂਰੀਆਂ ਕਰਨੀਆਂ, ਸਾਰੇ ਲੋਕੀ ਬੜੇ ਖੁਸ਼ ਹੈਗੇ, ਤਦ ਹੀ ਸਾਨੂੰ ਇੰਨੀ ਜ਼ਿਆਦਾ ਲੀਡ ਮਿਲੀ ਹੈ। 14000 ਦਾ ਵਿਆਜ ਵੀ ਕਾਫੀ ਬਣ ਗਿਆ ਹੁਣ। ਲੋਕਾਂ ਦੇ ਬਿਜਲੀ ਦੇ ਬਿੱਲ हाँ जी, मैं एक स्पेशल मैसेज लेके आई हूँ। स्पेशल मैसेज पैन इंडिया के लिए है कि ये जीत जो है पूरे इंडिया में जाएगी, इससे संदेश जाएगा लोगों को कि मैं चाहती हूँ कि ये पैन टू पैन, वॉल टू वॉल केजरीवाल जी अभी आने चाहिए, तभी देश जो है अच्छे से बदल सकता है। पैन टू पैन मीन्स एक दीवार से लेके दूसरी ਜਿਹੜੇ ਕਿ ਇੱਥੇ ਆਪਣੀ ਸੇਵਾ ਨਿਭਾ ਰਹੇ ਨੇ, ਆਪਣੀ ਡਿਊਟੀ ਤੈਨਾਤ ਨੇ। ਤੁਹਾਡਾ ਤਾਂ ਕਾਫੀ ਜ਼ੋਰ ਲੱਗਿਆ ਹੁਣ ਇੱਥੇ ਵਿੱਚ ਖੜਿਆਂ ਦਾ। ਕੋਈ ਗੱਲ ਨਹੀਂ ਜੀ, ਇਹ ਕੰਮਾਂ ਤੇ ਡਿਊਟੀ ਆਪਣੀ ਬਣਦੀ ਹੈ, ਕਹਿਣਾ ਪੈਂਦਾ ਰੋਡ ਕਲੀਅਰ ਕਰਾਉਣਾ, ਬਾਕੀ ਸਮਝ ਆਪੋ ਆਪਣੀ। ਕਿੰਨੇ ਕੁ ਲੋਕ ਸੰਯੋਗ ਦੇ ਰਹੇ ਨੇ, ਮੰਨ ਰਹੇ ਨੇ? ਕਿੰਨੇ ਕੁ ਲੋਕ? ਕੁਝ % ਦਿੰਦੇ, ਕੁਝ ਨਹੀਂ ਦਿੰਦੇ, ਕੁਝ ਆਪਣੇ ਕੰਮ 'ਚ ਮਸਤ ਆ। ਸਾਰੀ ਦਿਹਾੜੀ ਐਂ ਲੰਘੀ ਗੱਡੀ ਦੇ ਵਿੱਚ ਖੜਿਆਂ ਦੀ, ਐਂ ਅਪੀਲ ਕਰਦਿਆਂ ਦੀ। ਹਾਂਜੀ, ਇਦਾਂ ਹੀ ਲੰਘੂਗੀ ਜਿੰਨ ਚਿਰ ਗਿਣਤੀ ਨਹੀਂ ਹੁੰਦੀ ਪੂਰੀ ਮੁਕੰਮਲ। ਮੋੜ ਗੱਡੀ ਆਪਣੀ ਤਾਂ ਇਹ ਤਸਵੀਰ ਆ, ਇਹ ਹੁਣ 1 ਤੋਂ 2 ਗੱਡੀਆਂ ਕਰਤੀਆਂ ਜੀ, 1 ਤੋਂ 2 ਗੱਡੀਆਂ, ਇੱਕ ਗੱਡੀ ਨਾਲ ਮੰਨੀ ਨਹੀਂ ਅਪੀਲ, ਫਿਰ ਹੁਣ 2 ਤੇ ਜਾਣਾ ਪਊ। 2 ਤੇ ਜਾਣਾ ਪੈਣਾ ਬਾਈ ਜੀ। ਤਾਂ ਇਹ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਅਪੀਲ ਆ ਜਿਹੜੇ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਆ। ਹਾਂਜੀ ਬਾਈ, ਕਿੰਨੀ ਕੁ ਖੁਸ਼ੀ, ਕਿੰਨੀ ਕੁ ਚਾਅ, ਕਿੰਨਾ ਕੁ ਖੁਸ਼ੀ ਹੈ ਮਹਾਰਾਜ, ਬਹੁਤ ਜ਼ਿਆਦਾ ਖੁਸ਼ੀ ਹੈ। ਆਪਾਂ ਬੜੀ ਮਿਹਨਤ ਕੀਤੀ ਹੈ, ਆਪਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈਗੇ ਆ, ਬਹੁਤ ਮਿਹਨਤ ਕੀਤੀ ਹੈ। ਪਹਿਲੇ ਇਲੈਕਸ਼ਨਾਂ 'ਚ ਵੀ ਬਹੁਤ ਮਿਹਨਤ ਕੀਤੀ, ਇਸ ਇਲੈਕਸ਼ਨ 'ਚ ਆਪਾਂ ਦਿਨ ਰਾਤ ਇੱਕ ਕੀਤਾ। ਕੁਝ ਲੋਕ ਕੁਝ ਹਜੇ ਭੰਗੜੇ ਪਾ ਰਹੇ ਨੇ। ਬਿਲਕੁਲ ਜੀ, ਬਿਲਕੁਲ ਜੀ। ਕਦੋਂ ਕਦੇ ਲੱਗੇ ਹੋ ਐਸ ਲੋਟ ਇੱਥੇ ਸਪੀਕਰ ਤੇ ਅਨਾਉਂਸਮੈਂਟ ਕਰਨ? ਇਹ ਅਸੀਂ ਤੇ ਸਵੇਰੇ 4 ਵਜੇ ਦੀ ਸ਼ੁਰੂ ਕੀਤੀ ਹੋਈ ਆ ਜੀ। ਜੀ ਬਿਲਕੁਲ। ਤਾਂ ਇਹ ਪੁਲਿਸ ਕਰਮੀ ਆ ਜਿਹੜੇ ਕਿ ਇੱਥੇ ਆਪਣੀ ਸੇਵਾ ਨਿਭਾ ਰਹੇ ਨੇ, ਆਪਣੀ ਡਿਊਟੀ ਤੈਨਾਤ ਨੇ। ਤੁਹਾਡਾ ਤਾਂ ਕਾਫੀ ਜ਼ੋਰ ਲੱਗਿਆ ਹੁਣ ਇੱਥੇ ਵਿੱਚ ਖੜਿਆਂ ਦਾ। ਕੋਈ ਗੱਲ ਨਹੀਂ ਜੀ, ਇਹ ਕੰਮਾਂ ਤੇ ਡਿਊਟੀ ਆਪਣੀ ਬਣਦੀ ਹੈ, ਕਹਿਣਾ ਪੈਂਦਾ ਰੋਡ ਕਲੀਅਰ ਕਰਾਉਣਾ, ਬਾਕੀ ਸਮਝ ਆਪੋ ਆਪਣੀ। ਕਿੰਨੇ ਕੁ ਲੋਕ ਸੰਯੋਗ ਦੇ ਰਹੇ ਨੇ, ਮੰਨ ਰਹੇ ਨੇ? ਕਿੰਨੇ ਕੁ ਲੋਕ? ਕੁਝ % ਦਿੰਦੇ, ਕੁਝ ਨਹੀਂ ਦਿੰਦੇ, ਕੁਝ ਆਪਣੇ ਕੰਮ 'ਚ ਮਸਤ ਆ। ਸਾਰੀ ਦਿਹਾੜੀ ਐਂ ਲੰਘੀ ਗੱਡੀ ਦੇ ਵਿੱਚ ਖੜਿਆਂ ਦੀ, ਐਂ ਅਪੀਲ ਕਰਦਿਆਂ ਦੀ। ਹਾਂਜੀ, ਇਦਾਂ ਹੀ ਲੰਘੂਗੀ ਜਿੰਨ ਚਿਰ ਗਿਣਤੀ ਨਹੀਂ ਹੁੰਦੀ ਪੂਰੀ ਮੁਕੰਮਲ। ਮੋੜ ਗੱਡੀ ਆਪਣੀ ਤਾਂ ਇਹ ਤਸਵੀਰ ਆ, ਇਹ ਹੁਣ 1 ਤੋਂ 2 ਗੱਡੀਆਂ ਕਰਤੀਆਂ ਜੀ, 1 ਤੋਂ 2 ਗੱਡੀਆਂ, ਇੱਕ ਗੱਡੀ ਨਾਲ ਮੰਨੀ ਨਹੀਂ ਅਪੀਲ, ਫਿਰ ਹੁਣ 2 ਤੇ ਜਾਣਾ ਪਊ। 2 ਤੇ ਜਾਣਾ ਪੈਣਾ ਬਾਈ ਜੀ।
ਤਾਂ ਇਹ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਪੀਲ ਆ ਜਿਹੜੇ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਆ। ਹਾਂਜੀ ਬਾਈ, ਕਿੰਨੀ ਕੁ ਖੁਸ਼ੀ, ਕਿੰਨੀ ਕਾ ਚਾਹ, ਕਿੰਨਾ ਕਾ ਖੁਸ਼ੀ ਹੈ ਮਹਾਰਾਜ, ਬਹੁਤ ਜ਼ਿਆਦਾ ਖੁਸ਼ੀ ਹੈ। ਆਪਾਂ ਬੜੀ ਮਿਹਨਤ ਕੀਤੀ ਹੈ, ਆਪਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈਗੇ ਆ, ਬਹੁਤ ਮਿਹਨਤ ਕੀਤੀ ਹੈ। ਪਹਿਲੇ ਇਲੈਕਸ਼ਨਾਂ 'ਚ ਵੀ ਬਹੁਤ ਮਿਹਨਤ ਕੀਤੀ, ਇਸ ਇਲੈਕਸ਼ਨ 'ਚ ਆਪਾਂ ਦਿਨ ਰਾਤ ਇੱਕ ਕੀਤਾ ਹੈਗਾ। ਆਪਾਂ ਸਾਰੇ ਬਹੁਤ ਖੁਸ਼ ਹੈਗੇ ਆ। ਇਹ ਮਹਾਰਾਜ ਸਾਡੇ ਕੇਜਰੀਵਾਲ ਸਾਹਿਬ ਦੀ ਜਿੱਤ ਹੈ, ਸਾਡੇ ਭਗਵੰਤ ਮਾਨ ਸਾਹਿਬ ਦੀ ਜਿੱਤ ਹੈ, ਜਿਨ੍ਹਾਂ ਨੇ ਆਪਣੀਆਂ ਗਰੰਟੀਆਂ ਜਿਹੜੀਆਂ ਆਪਾਂ ਦਿੱਤੀਆਂ ਸੀਗੀਆਂ, ਉਹ ਲੋਕੀ ਜਿਹੜੇ ਸਾਰੇ ਬੜੇ ਖੁਸ਼ ਹੈਗੇ। ਗਰੰਟੀਆਂ ਇਹਨਾਂ ਦੀਆਂ ਗਰੰਟੀਆਂ, ਤੁਹਾਡੀ ਗਰੰਟੀ ਪੂਰੀ ਹੋ ਗਈ, 1000 ਰੁਪਏ ਆ ਗਿਆ। ਨਹੀਂ ਸਾਨੂੰ 1000 ਰੁਪਏ ਨਾਲ ਕੋਈ ਨਹੀਂ ਹੈਗਾ ਇੰਨਾ। ਨਹੀਂ ਮੈਂ ਇਹਨਾਂ ਨੂੰ ਪੁੱਛਣਾ ਇੱਕ ਵਾਰ, ਗਰੰਟੀ ਇਹਨਾਂ ਦੀ ਮੈਨੂੰ ਤਾਂ ਪੂਰੀ ਨਹੀਂ ਹੋਈ ਜਿਹੜਾ ਇੰਨਾ। ਕੋਈ ਨਹੀਂ, ਉਹ ਵੀ ਪੂਰੀ ਹੋ ਜਾਏਗੀ, ਲੇਕਿਨ ਥੋੜਾ ਟਾਈਮ ਲੱਗੇਗਾ ਤੇ ਪੂਰੀ ਜ਼ਰੂਰ ਹੋਏਗੀ। ਜਿਹੜੇ ਕੇਜਰੀਵਾਲ ਸਾਹਿਬ, ਮਾਨ ਸਾਹਿਬ ਨੇ ਵਾਅਦੇ ਕੀਤੇ ਨੇ, ਜ਼ਰੂਰ ਪੂਰਾ ਹੋਏਗਾ। ਵਿਆਹ ਸਮੇਤ ਆਊ ਜਾਂ ਫਿਰ ਉਦੋਂ ਤੋਂ ਸ਼ੁਰੂ ਹੋਊਗਾ? ਇਹ ਵੀ ਮਾੜਾ ਪੁੱਛ ਲਿਓ ਮਾਨ ਸਾਹਿਬ ਨੂੰ। ਨਹੀਂ ਜ਼ਰੂਰ। ਦੇਖੋ ਭਾਜੀ, ਸਾਰੀਆਂ ਗਰੰਟੀਆਂ ਪੂਰੀਆਂ ਹੋਣੀਆਂ, ਕੋਈ ਗਰੰਟੀ ਜਿਹੜੀ ਬਕਾਇਆ ਨਹੀਂ ਛੱਡਣੀ। ਮੈਂ ਸਮਝਦਾ ਹੈਗਾ 2024 ਦਾ ਇਲੈਕਸ਼ਨ ਜਿਹੜੇ ਹੁਣ ਨੈਕਸਟ ਆ ਰਹੇ ਆ, ਵਿਦਿਨ ਫਿਊ ਮੰਥਸ ਇਹ ਵੀ ਕੰਮ ਹੋ ਕੇ ਹੋ ਜਾਣਾ ਹੈ। 14 ਮਹੀਨੇ ਹੋ ਗਏ ਆ, 14000 ਤਾਂ ਬਣ ਗਿਆ ਇਹਨਾਂ ਦਾ। ਮਹਾਰਾਜ ਸਾਰੀਆਂ ਗਰੰਟੀਆਂ ਆਪਾਂ ਪੂਰੀਆਂ ਕਰਨੀਆਂ। ਸਾਰੇ ਲੋਕੀ ਬੜੇ ਖੁਸ਼ ਹੈਗੇ, ਤਦ ਹੀ ਸਾਨੂੰ ਇੰਨੀ ਜ਼ਿਆਦਾ ਲੀਡ ਮਿਲੀ ਹੈ। 14000 ਦਾ ਵਿਆਜ ਵੀ ਕਾਫੀ ਬਣ ਗਿਆ ਹੁਣ। ਲੋਕਾਂ ਦੇ ਬਿਜਲੀ ਦੇ ਬਿੱਲ हाँ जी, मैं एक स्पेशल मैसेज लेके आई हूँ। स्पेशल मैसेज पैन इंडिया के लिए है कि ये जीत जो है पूरे इंडिया में जाएगी। इससे संदेश जाएगा लोगों को कि मैं चाहती हूँ कि ये पैन टू पैन, वॉल टू वॉल केजरीवाल जी अभी आने चाहिए, तभी देश जो है अच्छे से बदल सकता है। पैन टू पैन मीन्स एक दीवार से लेके दूसरी दीवार, दूसरी दीवार से लेके तीसरी दीवार, तीसरी दीवार से लेके चौथी दीवार, ये पूरे इंडिया में एक ऐसी दीवार बनेगी, केजरीवाल बनेगी, केजरी की एक दीवार बनेगी, जिसके साथ में जो देश को अगर जनता उनको मौका देगी, एक बार एक मौका केजरीवाल, वॉल टू वॉल केजरीवाल, पैन इंडिया केजरीवाल। बिल्कुल। ਤਾਂ ਇਹ ਇੱਕ ਮੈਸੇਜ ਆ ਇਹਨਾਂ ਦਾ। ਤਾਂ ਅਸੀਂ ਅੱਗੇ ਤਸਵੀਰ ਆ ਜਿਹੜੀ ਉਹ ਦਿਖਾ ਦਿਆਂਗੇ। ਤਸਵੀਰ ਰੋਡ ਕਲੀਅਰ ਕਰਨ ਦੇ ਲਈ ਕਿਹਾ ਜਾ ਰਿਹਾ। ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਅਸੀਂ ਬਹੁਤ ਕੁਛ ਆ ਜਿਹੜਾ ਕਿ ਉਹ ਦੇਖਣ ਵਾਲਾ ਤਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਦੇ ਜ਼ਰੀਏ ਮੈਂ ਪਹਿਲੇ ਵੀ ਕਿਹਾ ਕਿ ਲੋਕ ਸੁਸ਼ੀਲ ਕੁਮਾਰ ਰਿੰਕੂ ਨੂੰ ਪਸੰਦ ਕਰਦੇ ਨੇ, ਲੋਕ ਸੁਸ਼ੀਲ ਕੁਮਾਰ ਰਿੰਕੂ ਦੇ ਕੰਮਾਂ ਨੂੰ ਪਸੰਦ ਕਰਦੇ ਨੇ। ਸੋ ਅੱਜ ਲੋਕਾਂ ਨੇ ਸਾਬਿਤ ਕਰ ਦਿੱਤਾ। ਸੋ ਸਾਰਿਆਂ ਦਾ ਧੰਨਵਾਦ। ਔਰ ਪਾਰਟੀ ਨਾਲ ਖੜੇ ਨੇ, ਬਸ ਧੰਨਵਾਦ। ਨਹੀਂ ਅੱਜ ਸਾਰੇ ਤੁਹਾਡੇ ਪੁਰਾਣੇ ਕੌਂਸਲਰ ਤੁਹਾਡੇ ਨਾਲ ਨੇ, ਹਾਊਸ ਦੇ ਵਿੱਚ ਵੀ ਇਕੱਠੇ ਹੁੰਦੇ ਸੀ ਤੇ ਅੱਜ ਵੀ ਇਕੱਠੇ ਨਜ਼ਰ ਆ ਰਹੇ। ਰਿੰਕੂ ਤੇਰੀ ਸੋਚ ਤੇ ਠੋਕ ਕੇ, ਰਿੰਕੂ ਤੇਰੀ ਸੋਚ ਤੇ, ਰਿੰਕੂ ਤੇਰੀ ਸੋਚ ਕਹਿੰਦੇ ਇਹ ਤਸਵੀਰਾਂ ਦੇ ਜਿਹੜੇ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਕਾਫੀ ਜਿਹੜੇ ਕਿ ਭੰਗੜੇ ਪਾਏ ਜਾ ਰਹੇ ਨੇ। ਤਾਂ ਸੁਸ਼ੀਲ ਕੁਮਾਰ ਰਿੰਕੂ ਦੇ ਜਿਹੜੇ ਧਰਮ ਪਤਨੀ ਨੇ ਉਹ ਪਹੁੰਚੇ ਨੇ ਇੱਥੇ। ਤਾਂ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਲੇ ਕਮਾ ਕੇ ਫਿਰ ਰਿੰਕੂ ਤੇਰੀ ਸੋਚ ਤੇ, ਰਿੰਕੂ ਤੇਰੀ ਸੋਚ ਤੇ, ਸਾਡੀ ਭੈਣ ਸੁਨੀਤਾ ਰਿੰਕੂ, ਸਾਡੀ ਭੈਣ ਸੁਨੀਤਾ ਰਿੰਕੂ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਹਮੇਸ਼ਾ ਸਾਂਝੀਆਂ ਕਰਾਂਗੇ। ਕੋਈ ਨਹੀਂ
ਕੋਈ ਗਰੰਟੀ ਜਿਹੜੀ ਬਕਾਇਆ ਨਹੀਂ ਛੱਡਣੀ ਮੈਂ ਲੋਕਾਂ ਨੇ ਸਾਨੂੰ ਐਮਪੀ ਬਣਾਇਆ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਔਰ ਮੈਂ ਪਰਮ ਪਿਤਾ ਪ੍ਰਮਾਤਮਾ ਦੇ ਅੱਗੇ ਚਰਨਾਂ ਤੇ ਇਹੀ ਅਰਦਾਸ ਕਰਦੀ ਹਾਂ ਕਿ ਅਸੀਂ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰੀਏ ਤਾਂ ਕਿ ਅਗਲੀ ਵਾਰ ਜਦੋਂ ਅਗਲੇ ਸਾਲ ਇਲੈਕਸ਼ਨ ਆ ਤੇ ਅਗਲੇ ਸਾਲ ਵੀ ਲੋਕ ਕਹਿਣ ਕਿ ਆਪਾਂ ਸੁਸ਼ੀਲ ਰਿੰਕੂ ਨੂੰ ਐਮਪੀ ਬਣਾਉਣਾ। ਦੂਜਾ ਸਵਾਲ, ਜਿਹੜੇ ਮਹਿਲਾਵਾਂ ਨਾਲ ਵਾਅਦੇ ਕੀਤੇ 1000 ਰੁਪਇਆ ਉਡੀਕ ਰਹੀਆਂ ਨੇ, ਇੱਥੇ ਭਗਵੰਤ ਮਾਨ ਨੂੰ ਵੀ ਕਹਿੰਦੇ ਨਜ਼ਰ ਆਏ ਕਿ ਸਾਡੀਆਂ ਬੁੱਢੀਆਂ ਦਾ 1000 ਰੁਪਇਆ ਦੇ ਜਾ, ਅਸੀਂ ਉਡੀਕ ਰਹੇ ਹਾਂ, ਉਹ ਆਇਆ ਨਹੀਂ ਹੈਗਾ, 14 ਮਹੀਨੇ ਹੋ ਗਏ। ਮੈਂ ਜਿੱਦਾਂ ਮਾਨ ਸਾਹਿਬ ਦੀ ਸਰਕਾਰ ਬਣੇ ਜੇ 13 ਮਹੀਨੇ ਹੋਏ ਆ, ਪਰ 13 ਮਹੀਨੇ ਦੇ ਵਿੱਚ ਉਹਨਾਂ ਨੇ ਆਪਣੀਆਂ ਗਰੰਟੀਆਂ ਪੂਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਜਿਹੜੀ 1000 ਰੁਪਏ ਵਾਲੀ ਮਹਿਲਾ ਵਾਲੀ ਗਰੰਟੀ ਹੈ, ਮੈਂ ਸੁਸ਼ੀਲ ਕੁਮਾਰ ਰਿੰਕੂ ਜੀ ਨਾਲ ਗੱਲ ਕੀਤੀ ਸੀ ਕਿ ਮੈਂ ਜਿੰਨਾ ਵੀ ਜਗ੍ਹਾ ਤੇ ਗਈ ਹਾਂ ਜਾਂ ਪਿੰਡਾਂ ਤੇ ਗਈ ਹਾਂ ਜਾਂ ਜਿਨ੍ਹਾਂ ਨੂੰ ਵੀ ਮਿਲੀਆਂ, ਜਾਂ ਖਾਸ ਕਰਕੇ ਔਰਤਾਂ ਨੇ ਮੈਨੂੰ ਸਪੈਸ਼ਲ ਡਿਮਾਂਡ ਕੀਤੀ ਹੈ ਕਿ ਭੈਣ ਜੀ ਕਿ ਜਿਹੜੀ 1000 ਰੁਪਏ ਵਾਲੀ ਡਿਮਾਂਡ ਹੈ ਉਹ ਵੀ ਸਾਡੀ ਪੂਰੀ ਕੀਤੀ ਜਾਏ। ਸੋ ਪਹਿਲ ਦੇ ਆਧਾਰ ਤੇ ਉਹ ਵੀ ਪੂਰੀ ਕਰਾਂਗੇ। ਜੀ ਗੱਲ ਕਰੀਏ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਐਨਐਸਏ ਲੱਗਿਆ, ਸੁਸ਼ੀਲ ਕੁਮਾਰ ਰਿੰਕੂ ਜੀ ਉੱਥੇ ਲੋਕ ਸਭਾ ਦੇ ਵਿੱਚ ਜਾਣਗੇ, ਉੱਥੇ ਜਾ ਕੇ ਅਜਿਹਾ ਮੁੱਦਾ ਚੁੱਕਿਆ ਜਾਊਗਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਉੱਪਰ ਐਨਐਸਏ ਕਿਉਂ ਲਗਾਇਆ ਗਿਆ। ਮੈਂ ਇਹੀ ਸਾਰਿਆਂ ਨੂੰ ਯਕੀਨ ਦਿਲਾਉਂਦੀ ਹਾਂ ਕਿ ਜਿਹੜੇ ਮੁੱਦੇ ਪੰਜਾਬ ਵਿੱਚ ਨੇ ਸੁਸ਼ੀਲ ਕੁਮਾਰ ਰਿੰਕੂ ਜੀ ਲੋਕ ਸਭਾ ਵਿੱਚ ਜ਼ਰੂਰ ਉਠਾਉਣਗੇ ਔਰ ਲੋਕ ਦੇਖਣਗੇ ਔਰ ਪੰਜਾਬ ਲਈ ਕੰਮ ਕਰਾਂਗੇ, ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾ ਕੇ ਪੰਜਾਬ ਲਈ ਕੰਮ ਕਰਾਂਗੇ, ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾ ਕੇ ਦਿਖਾਵਾਂਗੇ। ਕਰਨ ਵਾਲੇ ਸੁਸ਼ੀਲ ਕੁਮਾਰ ਰਿੰਕੂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਹਰੇਕ ਮੁੱਦਾ ਪੰਜਾਬ ਦਾ ਚੁੱਕਿਆ ਜਾਊਗਾ, ਨਿੱਜੀ ਤੌਰ ਤੇ ਗੱਲਬਾਤ ਹੋਊਗੀ ਪੰਜਾਬ ਦੇ ਮੁੱਦਿਆਂ ਦੇ ਉੱਪਰ ਘਰ ਦੇ ਵਿੱਚ ਬੈਠ ਕੇ ਜਿਵੇਂ ਘਰੇਲੂ ਗੱਲਾਂ ਹੁੰਦੀਆਂ ਨੇ। ਜ਼ਰੂਰ ਕਿਉਂਕਿ ਅਸੀਂ ਦੋਨੇ ਹਸਬੈਂਡ ਵਾਈਫ ਇਸ ਫੀਲਡ ਵਿੱਚ ਆ ਔਰ ਆਪਾਂ ਜਦੋਂ ਵੀ ਬੈਠਦੇ ਹਾਂ ਤਕਰੀਬਨ ਅਸੀਂ ਆਪਣੇ ਹਲਕੇ ਦੀ ਆਪਣੇ ਵਾਰਡ ਦੀ ਗੱਲ ਤਾਂ ਕਰਦੇ ਹਾਂ, ਪਰ ਹੁਣ ਲੋਕਾਂ ਨੇ ਇੱਕ ਜ਼ਿੰਮੇਵਾਰੀ ਦਿੱਤੀ ਹੈ ਪੰਜਾਬ ਦੀ, ਤਾਂ ਹੁਣ ਪੰਜਾਬ ਬਾਰੇ ਵੀ ਆਪਾਂ ਗੱਲਾਂ ਜ਼ਰੂਰ ਕਰਾਂਗੇ। ਇੱਕ ਸਹਿਮ ਹੁੰਦਾ ਦਿਲ ਦੇ ਵਿੱਚ, ਸਵੇਰੇ ਜਦੋਂ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਤਾਂ ਸਹਿਮ ਕਿੰਨਾ ਕੁ ਸੀਗਾ ਦਿਲ ਦੇ ਵਿੱਚ, ਡਰ ਕਿੰਨਾ ਕੁ ਸੀ ਕਿ ਜਿੱਤਾਂਗੇ ਖਣੀ ਨਾ ਜਿੱਤਾਂਗੇ, ਪਰ ਸੋਸ਼ਲ ਮੀਡੀਆ ਤੇ ਹਵਾ ਕੁਝ ਹੋਰ ਦਿਖਾ ਰਹੀ ਸੀ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਆਪਾਂ ਹਸਬੈਂਡ ਵਾਈਫ ਜਦੋਂ ਸਵੇਰੇ ਤਿਆਰ ਹੋਏ ਅੱਜ ਅਰਦਾਸ ਕਰਨ ਤੋਂ ਬਾਅਦ ਆਪਾਂ ਦੋਨਾਂ ਨੇ ਇੱਕ ਦੂਜੇ ਨੂੰ ਇਹੀ ਕਿਹਾ ਕਿ ਆਪਾਂ ਜਿੱਤਾਂਗੇ, ਸੋ ਜਿੱਤਾਂਗੇ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਹੋਰ ਵੀ ਇੱਥੇ ਲੋਕ ਨੇ ਜਿਹੜੇ ਉਹ ਮੌਜੂਦ ਰਹਿਣਗੇ, ਅਸੀਂ ਗੱਲਬਾਤ ਆ ਜਿਹੜੀ ਉਹ ਕਰਦੇ ਰਵਾਂਗੇ। ਮੈਮ, ਉਹੀ ਸਵਾਲ ਕਿ ਤੁਹਾਡਾ 1000 ਰੁਪਇਆ ਆ ਗਿਆ ਖਾਤੇ 'ਚ ਅੱਜ, ਜਾਂ ਮੈਡਮ ਨੂੰ ਕਹੋਗੇ ਵੀ ਪਵਾ ਦਿਓ ਅੱਜ ਪਹਿਲਾਂ 1000 ਰੁਪਏ ਵਾਲਾ ਕੰਮ। ਸੁਸ਼ੀਲ ਕੁਮਾਰ ਰਿੰਕੂ ਜੀ ਦੀ ਮੈਂ ਸਿਸਟਰ ਆ ਛੋਟੀ, ਪਰ ਕੋਈ ਗੱਲ ਨਹੀਂ ਐਦਾਂ ਦੀ। ਉਹਨਾਂ ਨੇ ਪੱਕੇ ਪ੍ਰੋਮਿਸ ਕੀਤੇ ਆ ਕਿ ਜਦੋਂ ਮੈਂ ਆਇਆ ਐਮਪੀ ਦੇ ਇਲੈਕਸ਼ਨ 'ਚ ਜੇ ਜਿੱਤ ਗਿਆ ਤੇ ਜਿੰਨੀਆਂ ਵੀ ਪ੍ਰੋਬਲਮਸ ਆ ਜ਼ਰੂਰ ਸੋਲਵ ਆਊਟ ਹੋਣਗੀਆਂ ਜੀ। ਚਾਹ ਕਿੰਨਾ ਕੁ ਹੋ ਰਿਹਾ, ਤੁਸੀਂ ਸਿਸਟਰੋਂ, ਭੈਣ ਭਰਾਵਾਂ ਦਾ ਪਿਆਰ ਬਹੁਤ ਹੁੰਦਾ ਕਹਿੰਦੇ। ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ ਜੀ। ਅੱਜ ਇਹ ਢੋਲ ਦੇ ਉੱਪਰ ਡਗਾ ਲੱਗ ਰਿਹਾ ਤੇ ਪੂਰਾ ਵੀਰ ਜੀ, ਪੂਰਾ ਜਿਹੜੀ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਇੱਕ ਇਹ ਸਾਰਾ ਮੁੱਦਾ ਜ਼ਰੂਰ ਕਲੀਅਰ ਹੋਏਗਾ ਜੀ, ਇਹ ਪ੍ਰੋਮਿਸ ਆ ਜੀ, ਪ੍ਰੋਮਿਸ ਆ ਜੀ। ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਕੀਤੀ ਆ ਤਾਂ ਇੱਥੇ ਸੁਸ਼ੀਲ ਕੁਮਾਰ ਰਿੰਕੂ ਜੀ ਹੋਰਾਂ ਦੇ ਸਿਸਟਰ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦੀ ਧਰਮ ਪਤਨੀ ਉਹ ਪਹੁੰਚੇ ਸੀ। ਤਾਂ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਜਲੰਧਰ ਜਿਮਣੀ ਚੋਣ ਦੀ ਜਿਹੜੀ ਕਿ ਅੱਜ ਨਤੀਜੇ ਆ ਉਹ ਆ ਗਏ ਆ, ਤਾਂ ਸੁਸ਼ੀਲ ਕੁਮਾਰ ਰਿੰਕੂ ਕਾਫੀ ਲੀਡ ਦੇ ਨਾਲ ਅੱਗੇ ਚੱਲਦੇ ਨਜ਼ਰ ਆ ਰਹੇ ਸੀ। ਕੁਝ ਸਮਾਂ ਪਹਿਲਾਂ ਜੇਕਰ ਗੱਲ ਕਰੀਏ ਤਾਂ 60,000 ਤੋਂ ਪਲੱਸ ਜਿਹੜੇ ਕਿ ਲੋਕ ਸੀ ਉਹ ਅੱਗੇ ਜਾ ਰਹੇ ਸੀ। ਤਾਂ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਹੁਣ ਅਸੀਂ ਤੁਹਾਡੇ ਨਾਲ ਇੱਕ ਅਪਡੇਟ ਜਿਹੜੀ ਕਿ ਦੁਬਾਰਾ ਸਾਂਝੀ ਕਰ ਲਈਏ ਕਿ ਕੌਣ ਕਿੱਥੇ ਖੜਾ, ਕਿਹਦੀ ਕਿੰਨੀ ਵੋਟ ਆ। ਤਾਂ ਇਹ ਅਪਡੇਟ ਅਸੀਂ ਤੁਹਾਡੇ ਨਾਲ ਇੱਕ ਵਾਰ ਫੇਰ ਤੋਂ ਜਿਹੜੀ ਕਿ ਸਾਂਝੀ ਕਰਾਂਗੇ। ਇਹਨਾਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਢੋਲ ਦੇ ਉੱਪਰ ਡਗਾ ਤਾਂ ਲੱਗ ਹੀ ਚੁੱਕਿਆ, ਪਰ ਦੂਸਰੇ ਪਾਸੇ ਅਸੀਂ ਤੁਹਾਡੇ ਨਾਲ ਇੱਕ ਅਪਡੇਟ ਜਿਹੜੀ ਕਿ ਉਹ ਸਾਂਝੀ ਕਰ ਰਹੇ ਹਾਂ। ਕਰਮਜੀਤ ਚੌਧਰੀ ਜਿਹੜੇ ਕਿ 1,83,052 ਵੋਟਾਂ ਜਿਹੜੀਆਂ ਕਿ ਉਹਨਾਂ ਨੂੰ ਨਿਕਲ ਚੁੱਕੀਆਂ ਨੇ ਹੁਣ ਤੱਕ ਦੀਆਂ। ਤਾਂ ਸੁਸ਼ੀਲ ਕੁਮਾਰ ਰਿੰਕੂ ਨੂੰ ਜੇਕਰ ਗੱਲ ਕਰਦੇ ਹਾਂ 2,26,731 ਵੋਟਾਂ ਨੇ। ਤੇ ਉੱਥੇ ਇੰਦਰ ਇਕਬਾਲ ਸਿੰਘ ਇਕਬਾਲ ਦੀ ਗੱਲ ਕਰਦੇ ਹਾਂ ਤਾਂ 1,15,790 ਵੋਟਾਂ ਨੇ। ਡਾਕਟਰ ਸੁਖਵਿੰਦਰ ਸਿੰਘ ਸੁੱਖੀ ਦੀ ਗੱਲ ਕਰਦੇ ਹਾਂ
1,62,86 ਵੋਟਾਂ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਗੁਰਜੰਟ ਸਿੰਘ ਕੱਟੂ ਨੂੰ 14,392 ਵੋਟਾਂ ਨੇ। ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਇਹ ਭੰਗੜੇ ਪਾ ਰਹੇ ਨੇ। ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸਪੋਰਟਸ ਸਕੂਲ ਦੀਆਂ ਨੇ। ਇਸ ਤੋਂ ਥੋੜੀ ਦੂਰ ਜਾਂਦੇ ਆ ਤਾਂ ਸਪੋਰਟਸ ਕਾਲਜ ਆ, ਤਾਂ ਜਿਹੜੀ ਸਿਕਿਉਰਿਟੀ ਆ ਉਹ ਵੀ ਤਾਇਨਾਤ ਕੀਤੀ ਗਈ ਆ। ਸਿਕਿਉਰਿਟੀ ਵੀ ਕਾਫੀ ਹੈ ਜਿਹੜੀ ਕਿ ਉਹ ਵਧਾ ਦਿੱਤੀ ਗਈ ਆ। ਇਸ ਵਕਤ ਦੀਆਂ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਜੋ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ
ਪ੍ਰਾਈਮ ਏਸ਼ੀਆ ਵਾਲੇ ਕਿੱਥੇ ਆ? ਉਹਨਾਂ ਕੋਲ ਚਾਰਜਰ ਹੋਏਗਾ ਲਾਈਵ ਵਿਊ ਦਾ। ਤੇਰੀ ਨਹੀਂ ਸਮਝ ਲਾ, ਜਦੋਂ ਗੱਡੀ 'ਚੋਂ ਆਇਆ ਉੱਠ ਕੇ ਤੇ ਤੈਨੂੰ ਪਤਾ ਨਹੀਂ ਕਿ ਰੋਹ ਵੀ ਹੋ ਸਕਦਾ ਹੁੰਦਾ। ਪਰ ਹੁਣ ਮੈਂ ਕਿਹਾ ਸਾਰਾ ਕੁਝ ਕਿੱਥੇ ਚੱਕਦਾ ਮੈਂ। ਹੁਣ ਅਗਲੇ ਮੈਂ ਕਿਹਦੇ ਵਿੱਚ आज ਦੇ ਨਾਲ ਲੋਕਾਂ ਨੇ ਸਾਨੂੰ ਐਮਪੀ ਬਣਾਇਆ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ, ਔਰ ਮੈਂ ਪਰਮਪਿਤਾ ਪ੍ਰਮਾਤਮਾ ਦੇ ਅੱਗੇ ਚਰਨਾਂ ਦੇ ਇਹੀ ਅਰਦਾਸ ਕਰਦੀ ਹਾਂ ਕਿ ਅਸੀਂ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰੀਏ, ਤਾਂ ਕਿ ਅਗਲੀ ਵਾਰ ਜਦੋਂ ਅਗਲੇ ਸਾਲ ਇਲੈਕਸ਼ਨ ਆ ਤੇ ਅਗਲੇ ਸਾਲ ਵੀ ਲੋਕ ਕਹਿਣ ਕਿ ਆਪਾਂ ਸੁਸ਼ੀਲ ਰਿੰਕੂ ਨੂੰ ਐਮਪੀ ਬਣਾਉਣਾ। ਦੂਜਾ ਸਵਾਲ, ਜਿਹੜੇ ਮਹਿਲਾਵਾਂ ਨਾਲ ਵਾਅਦੇ ਕੀਤੇ 1000 ਰੁਪਇਆ ਉਡੀਕ ਰਹੀਆਂ ਨੇ, ਇੱਥੇ ਭਗਵੰਤ ਮਾਨ ਨੂੰ ਵੀ ਕਹਿੰਦੇ ਨਜ਼ਰ ਆਏ ਕਿ ਸਾਡੀਆਂ ਬੁੱਢੀਆਂ ਦਾ 1000 ਰੁਪਇਆ ਦੇ ਜਾ, ਅਸੀਂ ਉਡੀਕ ਰਹੇ ਹਾਂ, ਉਹ ਆਇਆ ਨਹੀਂ ਹੈਗਾ, 14 ਮਹੀਨੇ ਹੋ ਗਏ। ਮੈਂ ਜਿੱਦਾਂ ਮਾਨ ਸਾਹਿਬ ਦੀ ਸਰਕਾਰ ਬਣੇ ਜੇ 13 ਮਹੀਨੇ ਹੋਏ ਆ, ਪਰ 13 ਮਹੀਨੇ ਦੇ ਵਿੱਚ ਉਹਨਾਂ ਨੇ ਆਪਣੀਆਂ ਗਰੰਟੀਆਂ ਪੂਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਜਿਹੜੀ 1000 ਰੁਪਏ ਵਾਲੀ ਮਹਿਲਾ ਵਾਲੀ ਗਰੰਟੀ ਹੈ, ਮੈਂ ਸੁਸ਼ੀਲ ਕੁਮਾਰ ਰਿੰਕੂ ਜੀ ਨਾਲ ਗੱਲ ਕੀਤੀ ਸੀ ਕਿ ਮੈਂ ਜਿੰਨਾ ਵੀ ਜਗ੍ਹਾ ਤੇ ਗਈ ਹਾਂ ਜਾਂ ਪਿੰਡਾਂ ਤੇ ਗਈ ਹਾਂ ਜਾਂ ਜਿਨ੍ਹਾਂ ਨੂੰ ਵੀ ਮਿਲੀਆਂ, ਜਾਂ ਖਾਸ ਕਰਕੇ ਔਰਤਾਂ ਨੇ ਮੈਨੂੰ ਸਪੈਸ਼ਲ ਡਿਮਾਂਡ ਕੀਤੀ ਹੈ ਕਿ ਭੈਣ ਜੀ ਕਿ ਜਿਹੜੀ 1000 ਰੁਪਏ ਵਾਲੀ ਡਿਮਾਂਡ ਹੈ ਉਹ ਵੀ ਸਾਡੀ ਪੂਰੀ ਕੀਤੀ ਜਾਏ। ਸੋ ਪਹਿਲ ਦੇ ਆਧਾਰ ਤੇ ਉਹ ਵੀ ਪੂਰੀ ਕਰਾਂਗੇ। ਜੀ ਗੱਲ ਕਰੀਏ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ, ਸੁਸ਼ੀਲ ਕੁਮਾਰ ਰਿੰਕੂ ਜੀ ਉੱਥੇ ਲੋਕ ਸਭਾ ਦੇ ਵਿੱਚ ਜਾਣਗੇ, ਉੱਥੇ ਜਾ ਕੇ ਅਜਿਹਾ ਮੁੱਦਾ ਚੁੱਕਿਆ ਜਾਊਗਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਉੱਪਰ NSA ਕਿਉਂ ਲਗਾਇਆ ਗਿਆ। ਮੈਂ ਇਹੀ ਸਾਰਿਆਂ ਨੂੰ ਯਕੀਨ ਦਿਲਾਉਂਦੀ ਹਾਂ ਕਿ ਜਿਹੜੇ ਮੁੱਦੇ ਪੰਜਾਬ ਵਿੱਚ ਨੇ ਸੁਸ਼ੀਲ ਕੁਮਾਰ ਰਿੰਕੂ ਜੀ ਲੋਕ ਸਭਾ ਵਿੱਚ ਜ਼ਰੂਰ ਉਠਾਉਣਗੇ ਔਰ ਲੋਕ ਦੇਖਣਗੇ, ਔਰ ਪੰਜਾਬ ਲਈ ਕੰਮ ਕਰਾਂਗੇ, ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾ ਕੇ ਪੰਜਾਬ ਲਈ ਕੰਮ ਕਰਾਂਗੇ, ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾ ਕੇ ਦਿਖਾਵਾਂਗੇ। ਕਰਨ ਵਾਲੇ ਸੁਸ਼ੀਲ ਕੁਮਾਰ ਰਿੰਕੂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਹਰੇਕ ਮੁੱਦਾ ਪੰਜਾਬ ਦਾ ਚੁੱਕਿਆ ਜਾਊਗਾ, ਨਿੱਜੀ ਤੌਰ ਤੇ ਗੱਲਬਾਤ ਹੋਊਗੀ ਪੰਜਾਬ ਦੇ ਮੁੱਦਿਆਂ ਦੇ ਉੱਪਰ, ਘਰ ਦੇ ਵਿੱਚ ਬੈਠ ਕੇ ਜਿਵੇਂ ਘਰੇਲੂ ਗੱਲਾਂ ਹੁੰਦੀਆਂ ਨੇ। ਜ਼ਰੂਰ ਕਿਉਂਕਿ ਅਸੀਂ ਦੋਨੇ ਹਸਬੈਂਡ ਵਾਈਫ ਇਸ ਫੀਲਡ ਵਿੱਚ ਆ, ਔਰ ਆਪਾਂ ਜਦੋਂ ਵੀ ਬੈਠਦੇ ਹਾਂ ਤਕਰੀਬਨ ਅਸੀਂ ਆਪਣੇ ਹਲਕੇ ਦੀ ਆਪਣੇ ਵਾਰਡ ਦੀ ਗੱਲ ਤਾਂ ਕਰਦੇ ਹਾਂ, ਪਰ ਹੁਣ ਲੋਕਾਂ ਨੇ ਇੱਕ ਜ਼ਿੰਮੇਵਾਰੀ ਦਿੱਤੀ ਹੈ ਪੰਜਾਬ ਦੀ, ਤਾਂ ਹੁਣ ਪੰਜਾਬ ਬਾਰੇ ਵੀ ਆਪਾਂ ਗੱਲਾਂ ਜ਼ਰੂਰ ਕਰਾਂਗੇ। ਇੱਕ ਸਹਿਮ ਹੁੰਦਾ ਦਿਲ ਦੇ ਵਿੱਚ, ਸਵੇਰੇ ਜਦੋਂ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਤਾਂ ਸਹਿਮ ਕਿੰਨਾ ਕੁ ਸੀਗਾ ਦਿਲ ਦੇ ਵਿੱਚ, ਡਰ ਕਿੰਨਾ ਕੁ ਸੀ ਕਿ ਜਿੱਤਾਂਗੇ ਖਣੀ ਨਾ ਜਿੱਤਾਂਗੇ, ਪਰ ਸੋਸ਼ਲ ਮੀਡੀਆ ਤੇ ਹਵਾ ਕੁਝ ਹੋਰ ਦਿਖਾ ਰਹੀ ਸੀ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਆਪਾਂ ਹਸਬੈਂਡ ਵਾਈਫ ਜਦੋਂ ਸਵੇਰੇ ਤਿਆਰ ਹੋਏ ਅੱਜ ਅਰਦਾਸ ਕਰਨ ਤੋਂ ਬਾਅਦ ਆਪਾਂ ਦੋਨਾਂ ਨੇ ਇੱਕ ਦੂਜੇ ਨੂੰ ਇਹੀ ਕਿਹਾ ਕਿ ਆਪਾਂ ਜਿੱਤਾਂਗੇ, ਸੋ ਜਿੱਤਾਂਗੇ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਹੋਰ ਵੀ ਇੱਥੇ ਲੋਕ ਨੇ ਜਿਹੜੇ ਉਹ ਮੌਜੂਦ ਰਹਿਣਗੇ, ਅਸੀਂ ਗੱਲਬਾਤ ਆ ਜਿਹੜੀ ਉਹ ਕਰਦੇ ਰਵਾਂਗੇ। ਮੈਮ, ਉਹੀ ਸਵਾਲ ਕਿ ਤੁਹਾਡਾ 1000 ਰੁਪਇਆ ਆ ਗਿਆ ਖਾਤੇ 'ਚ ਅੱਜ, ਜਾਂ ਮੈਡਮ ਨੂੰ ਕਹੋਗੇ ਵੀ ਪਵਾ ਦਿਓ ਅੱਜ, ਪਹਿਲਾਂ 1000 ਰੁਪਏ ਵਾਲਾ ਕੰਮ ਕਰੋ। ਸੁਸ਼ੀਲ ਕੁਮਾਰ ਰਿੰਕੂ ਜੀ ਦੀ ਮੈਂ ਸਿਸਟਰ ਆ ਛੋਟੀ, ਪਰ ਕੋਈ ਗੱਲ ਨਹੀਂ ਐਦਾਂ ਦੀ। ਉਹਨਾਂ ਨੇ ਪੱਕੇ ਪ੍ਰੋਮਿਸ ਕੀਤੇ ਆ ਕਿ ਜਦੋਂ ਮੈਂ ਆਇਆ MP ਦੇ ਇਲੈਕਸ਼ਨ 'ਚ ਜੇ ਜਿੱਤ ਗਿਆ ਤੇ ਜਿੰਨੀਆਂ ਵੀ ਪ੍ਰੋਬਲਮਸ ਆ ਜ਼ਰੂਰ ਸੋਲਵ ਆਊਟ ਹੋਣਗੀਆਂ ਜੀ। ਚਾਹ ਕਿੰਨਾ ਕੁ ਹੋ ਰਿਹਾ, ਤੁਸੀਂ ਸਿਸਟਰੋਂ, ਭੈਣ ਭਰਾਵਾਂ ਦਾ ਪਿਆਰ ਬਹੁਤ ਹੁੰਦਾ ਕਹਿੰਦੇ। ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ ਜੀ। ਅੱਜ ਇਹ ਢੋਲ ਦੇ ਉੱਪਰ ਡਗਾ ਲੱਗ ਰਿਹਾ ਤੇ ਪੂਰਾ ਵੀਰ ਜੀ, ਪੂਰਾ ਜਿਹੜੀ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਇੱਕ ਇਹ ਸਾਰਾ ਮੁੱਦਾ ਜ਼ਰੂਰ ਕਲੀਅਰ ਹੋਏਗਾ ਜੀ, ਇਹ ਪ੍ਰੋਮਿਸ ਆ ਜੀ, ਪ੍ਰੋਮਿਸ ਆ ਜੀ। ਇੱਥੇ ਗੱਲਬਾਤ ਹੈ ਜਿਹੜੀ ਉਹ ਕੀਤੀ ਆ, ਤਾਂ ਇੱਥੇ ਸੁਸ਼ੀਲ ਕੁਮਾਰ ਰਿੰਕੂ ਜੀ ਹੋਰਾਂ ਦੇ ਸਿਸਟਰ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦੀ ਧਰਮ ਪਤਨੀ ਉਹ ਪਹੁੰਚੇ ਸੀ। ਤਾਂ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਜਲੰਧਰ ਜਿਮਣੀ ਚੋਣ ਦੀ ਜਿਹੜੀ ਕਿ ਅੱਜ ਨਤੀਜੇ ਆ ਉਹ ਆ ਗਏ ਆ, ਤਾਂ ਸੁਸ਼ੀਲ ਕੁਮਾਰ ਰਿੰਕੂ ਕਾਫੀ ਲੀਡ ਦੇ ਨਾਲ ਅੱਗੇ ਚੱਲਦੇ ਨਜ਼ਰ ਆ ਰਹੇ ਸੀ। ਕੁਝ ਸਮਾਂ ਪਹਿਲਾਂ ਜੇਕਰ ਗੱਲ ਕਰੀਏ ਤਾਂ 60,000 ਤੋਂ ਪਲੱਸ ਜਿਹੜੇ ਕਿ ਲੋਕ ਸੀ ਉਹ ਅੱਗੇ ਜਾ ਰਹੇ ਸੀ। ਤਾਂ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਹੁਣ ਅਸੀਂ ਤੁਹਾਡੇ ਨਾਲ ਇੱਕ ਅਪਡੇਟ ਜਿਹੜੀ ਕਿ ਦੁਬਾਰਾ ਸਾਂਝੀ ਕਰ ਲਈਏ ਕਿ ਕੌਣ ਕਿੱਥੇ ਖੜਾ, ਕਿਹਦੀ ਕਿੰਨੀ ਵੋਟ ਆ। ਤਾਂ ਇਹ ਅਪਡੇਟ ਅਸੀਂ ਤੁਹਾਡੇ ਨਾਲ ਇੱਕ ਵਾਰ ਫੇਰ ਤੋਂ ਜਿਹੜੀ ਕਿ ਸਾਂਝੀ ਕਰਾਂਗੇ। ਇਹਨਾਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਢੋਲ ਦੇ ਉੱਪਰ ਡਗਾ ਤਾਂ ਲੱਗ ਹੀ ਚੁੱਕਿਆ, ਪਰ ਦੂਸਰੇ ਪਾਸੇ ਅਸੀਂ ਤੁਹਾਡੇ ਨਾਲ ਇੱਕ ਅਪਡੇਟ ਜਿਹੜੀ ਕਿ ਉਹ ਸਾਂਝੀ ਕਰ ਰਹੇ ਹਾਂ। ਕਰਮਜੀਤ ਚੌਧਰੀ ਜਿਹੜੇ ਕਿ 1,83,052 ਵੋਟਾਂ ਜਿਹੜੀਆਂ ਕਿ ਉਹਨਾਂ ਨੂੰ ਨਿਕਲ ਚੁੱਕੀਆਂ ਨੇ ਹੁਣ ਤੱਕ ਦੀਆਂ। ਤਾਂ ਸੁਸ਼ੀਲ ਕੁਮਾਰ ਰਿੰਕੂ ਨੂੰ ਜੇਕਰ ਗੱਲ ਕਰਦੇ ਹਾਂ 2,26,731 ਵੋਟਾਂ ਨੇ। ਤੇ ਉੱਥੇ ਇੰਦਰ ਇਕਬਾਲ ਸਿੰਘ ਇਕਬਾਲ ਦੀ ਗੱਲ ਕਰਦੇ ਹਾਂ ਤਾਂ 1,15,790 ਵੋਟਾਂ ਨੇ। ਡਾਕਟਰ ਸੁਖਵਿੰਦਰ ਸਿੰਘ ਸੁੱਖੀ ਦੀ ਗੱਲ ਕਰਦੇ ਹਾਂ 1,62,886 ਵੋਟਾਂ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਗੁਰਜੰਟ ਸਿੰਘ ਕੱਟੂ
92 ਵੋਟਾਂ ਨੇ। ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਇਹ ਭੰਗੜੇ ਪਾ ਰਹੇ ਨੇ। ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸਪੋਰਟਸ ਸਕੂਲ ਦੀਆਂ ਨੇ। ਇਸ ਤੋਂ ਥੋੜੀ ਦੂਰ ਜਾਂਦੇ ਆ ਤਾਂ ਸਪੋਰਟਸ ਕਾਲਜ ਆ, ਤਾਂ ਜਿਹੜੀ ਸਿਕਿਉਰਿਟੀ ਆ ਉਹ ਵੀ ਤਾਇਨਾਤ ਕੀਤੀ ਗਈ ਆ। ਸਿਕਿਉਰਿਟੀ ਵੀ ਕਾਫੀ ਹੈ ਜਿਹੜੀ ਕਿ ਉਹ ਵਧਾ ਦਿੱਤੀ ਗਈ ਆ। ਇਸ ਵਕਤ ਦੀਆਂ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਜੋ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਵੀ ਪ੍ਰੋਬਲਮਸ ਆ ਜ਼ਰੂਰ ਸੋਲਵ ਆਊਟ ਹੋਣਗੀਆਂ ਜੀ। ਚਾਹ ਕਿੰਨਾ ਕੁ ਹੋ ਰਿਹਾ? ਤੁਸੀਂ ਸਿਸਟਰੋਂ ਭੈਣ ਭਰਾਵਾਂ ਦਾ ਪਿਆਰ ਬਹੁਤ ਹੁੰਦਾ ਕਹਿੰਦੇ। ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ ਜੀ। ਅੱਜ ਇਹ ਢੋਲ ਦੇ ਉੱਪਰ ਡਗਾ ਲੱਗ ਰਿਹਾ ਤੇ ਪੂਰਾ ਵੀਰ ਜੀ ਪੂਰਾ ਜਿਹੜੀ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਇੱਕ ਇਹ ਸਾਰਾ ਮੁੱਦਾ ਜ਼ਰੂਰ ਕਲੀਅਰ ਹੋਏਗਾ ਜੀ। ਇਹ ਪ੍ਰੋਮਿਸ ਆ ਜੀ, ਪ੍ਰੋਮਿਸ ਆ ਜੀ। ਅਸੀਂ ਇੱਥੇ ਗੱਲਬਾਤ ਹੈ ਜਿਹੜੀ ਉਹ ਕੀਤੀ ਆ ਤਾਂ ਇੱਥੇ ਸੁਸ਼ੀਲ ਕੁਮਾਰ ਰਿੰਕੂ ਜੀ ਹੋਰਾਂ ਦੇ ਸਿਸਟਰ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦੀ ਧਰਮ ਪਤਨੀ ਉਹ ਪਹੁੰਚੇ ਸੀ। ਤਾਂ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਜਲੰਧਰ ਜਿਮਣੀ ਚੋਣ ਦੀ ਜਿਹੜੀ ਕਿ ਅੱਜ ਨਤੀਜੇ ਆ ਉਹ ਆ ਗਏ ਆ। ਤਾਂ ਸੁਸ਼ੀਲ ਕੁਮਾਰ ਰਿੰਕੂ ਕਾਫੀ ਲੀਡ ਦੇ ਨਾਲ ਅੱਗੇ ਚੱਲਦੇ ਨਜ਼ਰ ਆ ਰਹੇ ਸੀ ਕੁਝ ਸਮਾਂ ਪਹਿਲਾਂ। ਜੇਕਰ ਗੱਲ ਕਰੀਏ ਤਾਂ 60,000 ਤੋਂ ਪਲੱਸ ਜਿਹੜੇ ਕਿ ਲੋਕ ਸੀ ਉਹ ਅੱਗੇ ਜਾ ਰਹੇ ਸੀ। ਤਾਂ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਹੁਣ ਅਸੀਂ ਤੁਹਾਡੇ ਨਾਲ ਇੱਕ ਅਪਡੇਟ ਜਿਹੜੀ ਕਿ ਦੁਬਾਰਾ ਸਾਂਝੀ ਕਰ ਲਈਏ ਕਿ ਕੌਣ ਕਿੱਥੇ ਖੜਾ, ਕਿਹਦੀ ਕਿੰਨੀ ਵੋਟ ਆ। ਤਾਂ ਇਹ ਅਪਡੇਟ ਅਸੀਂ ਤੁਹਾਡੇ ਨਾਲ ਇੱਕ ਵਾਰ ਫੇਰ ਤੋਂ ਜਿਹੜੀ ਕਿ ਸਾਂਝੀ ਕਰਾਂਗੇ। ਇਹਨਾਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਢੋਲ ਦੇ ਉੱਪਰ ਡਗਾ ਤਾਂ ਲੱਗ ਹੀ ਚੁੱਕਿਆ, ਪਰ ਦੂਸਰੇ ਪਾਸੇ ਅਸੀਂ ਤੁਹਾਡੇ ਨਾਲ ਇੱਕ ਅਪਡੇਟ ਜਿਹੜੀ ਕਿ ਉਹ ਸਾਂਝੀ ਕਰ ਰਹੇ ਹਾਂ। ਕਰਮਜੀਤ ਚੌਧਰੀ ਜਿਹੜੇ ਕਿ 1,83,052 ਵੋਟਾਂ ਜਿਹੜੀਆਂ ਕਿ ਉਹਨਾਂ ਨੂੰ ਨਿਕਲ ਚੁੱਕੀਆਂ ਨੇ ਹੁਣ ਤੱਕ ਦੀਆਂ। ਤਾਂ ਸੁਸ਼ੀਲ ਕੁਮਾਰ ਰਿੰਕੂ ਨੂੰ ਜੇਕਰ ਗੱਲ ਕਰਦੇ ਹਾਂ 2,26,731 ਵੋਟਾਂ ਨੇ। ਤੇ ਉੱਥੇ ਇੰਦਰ ਇਕਬਾਲ ਸਿੰਘ ਇਕਬਾਲ ਦੀ ਗੱਲ ਕਰਦੇ ਹਾਂ ਤਾਂ 1,15,790 ਵੋਟਾਂ ਨੇ। ਡਾਕਟਰ ਸੁਖਵਿੰਦਰ ਸਿੰਘ ਸੁੱਖੀ ਦੀ ਗੱਲ ਕਰਦੇ ਹਾਂ 1,62,886 ਵੋਟਾਂ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਗੁਰਜੰਟ ਸਿੰਘ ਕੱਟੂ ਨੂੰ 14,392 ਵੋਟਾਂ ਨੇ। ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਇਹ ਭੰਗੜੇ ਪਾ ਰਹੇ ਨੇ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਸਪੋਰਟਸ ਸਕੂਲ ਦੀਆਂ ਨੇ। ਇਸ ਤੋਂ ਥੋੜੀ ਦੂਰ ਜਾਂਦੇ ਆ ਤਾਂ ਸਪੋਰਟਸ ਕਾਲਜ ਆ, ਤਾਂ ਜਿਹੜੀ ਸਿਕਿਉਰਿਟੀ ਆ ਉਹ ਵੀ ਤਾਇਨਾਤ ਕੀਤੀ ਗਈ ਆ। ਸਿਕਿਉਰਿਟੀ ਵੀ ਕਾਫੀ ਹੈ ਜਿਹੜੀ ਕਿ ਉਹ ਵਧਾ ਦਿੱਤੀ ਗਈ ਆ। ਇਸ ਵਕਤ ਦੀਆਂ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਜੋ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ आज ਦੇ ਨਾਲ ਲੋਕਾਂ ਨੇ ਸਾਨੂੰ ਐਮਪੀ ਬਣਾਇਆ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ, ਔਰ ਮੈਂ ਪਰਮ ਪਿਤਾ ਪਰਮਾਤਮਾ ਦੇ ਅੱਗੇ ਚਰਨਾਂ ਦੇ ਇਹੀ ਅਰਦਾਸ ਕਰਦੀ ਹਾਂ ਕਿ ਅਸੀਂ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰੀਏ, ਤਾਂ ਕਿ ਅਗਲੀ ਵਾਰ ਜਦੋਂ ਅਗਲੇ ਸਾਲ ਇਲੈਕਸ਼ਨ ਆ ਤੇ ਅਗਲੇ ਸਾਲ ਵੀ ਲੋਕ ਕਹਿਣਗੇ ਆਪਾਂ ਸੁਸ਼ੀਲ ਰਿੰਕੂ ਨੂੰ ਐਮਪੀ ਬਣਾਉਣਾ। ਦੂਜਾ ਸਵਾਲ, ਜਿਹੜੇ ਮਹਿਲਾਵਾਂ ਨਾਲ ਵਾਅਦੇ ਕੀਤੇ 1000 ਰੁਪਇਆ ਉਡੀਕ ਰਹੀਆਂ ਨੇ, ਇੱਥੇ ਭਗਵੰਤ ਮਾਨ ਨੂੰ ਵੀ ਕਹਿੰਦੇ ਨਜ਼ਰ ਆਏ ਕਿ ਸਾਡੀਆਂ ਬੁੱਢੀਆਂ ਦਾ 1000 ਰੁਪਇਆ ਦੇ ਜਾ, ਅਸੀਂ ਉਡੀਕ ਰਹੇ ਹਾਂ, ਉਹ ਆਇਆ ਨਹੀਂ ਹੈਗਾ। 14 ਮਹੀਨੇ ਹੋ ਗਏ। ਮੈਂ ਜਿੱਦਾਂ ਮਾਨ ਸਾਹਿਬ ਦੀ ਸਰਕਾਰ ਬਣੇ ਜੇ 13 ਮਹੀਨੇ ਹੋਏ ਆ, ਪਰ 13 ਮਹੀਨੇ ਦੇ ਵਿੱਚ ਉਹਨਾਂ ਨੇ ਆਪਣੀਆਂ ਗਰੰਟੀਆਂ ਪੂਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਜਿਹੜੀ 1000 ਰੁਪਏ ਵਾਲੀ ਮਹਿਲਾ ਵਾਲੀ ਗਰੰਟੀ ਹੈ, ਮੈਂ ਸੁਸ਼ੀਲ ਕੁਮਾਰ ਰਿੰਕੂ ਜੀ ਨਾਲ ਗੱਲ ਕੀਤੀ ਸੀ ਕਿ ਮੈਂ ਜਿੰਨਾ ਵੀ ਜਗ੍ਹਾ ਤੇ ਗਈਆਂ ਜਾਂ ਪਿੰਡਾਂ ਤੇ ਗਈਆਂ ਜਾਂ ਜਿਨ੍ਹਾਂ ਨੂੰ ਵੀ ਮਿਲੀਆਂ, ਜਾਂ ਖਾਸ ਕਰਕੇ ਔਰਤਾਂ ਨੇ ਮੈਨੂੰ ਸਪੈਸ਼ਲ ਡਿਮਾਂਡ ਕੀਤੀ ਹੈ ਕਿ ਭੈਣ ਜੀ ਕਿ ਜਿਹੜੀ 1000 ਰੁਪਏ ਵਾਲੀ ਡਿਮਾਂਡ ਹੈ ਉਹ ਵੀ ਸਾਡੀ ਪੂਰੀ ਕੀਤੀ ਜਾਏ। ਸੋ ਪਹਿਲ ਦੇ ਆਧਾਰ ਤੇ ਉਹ ਵੀ ਪੂਰੀ ਕਰਾਂਗੇ। ਜੀ ਗੱਲ ਕਰੀਏ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਐਨਐਸਏ ਲੱਗਿਆ, ਸੁਸ਼ੀਲ ਕੁਮਾਰ ਰਿੰਕੂ ਜੀ ਉੱਥੇ ਲੋਕ ਸਭਾ ਦੇ ਵਿੱਚ ਜਾਣਗੇ, ਉੱਥੇ ਜਾ ਕੇ ਅਜਿਹਾ ਮੁੱਦਾ ਚੁੱਕਿਆ ਜਾਊਗਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਉੱਪਰ ਐਨਐਸਏ ਕਿਉਂ ਲਗਾਇਆ ਗਿਆ। ਮੈਂ ਇਹੀ ਸਾਰਿਆਂ ਨੂੰ ਯਕੀਨ ਦਿਲਾਉਂਦੀ ਹਾਂ ਕਿ ਜਿਹੜੇ ਮੁੱਦੇ ਪੰਜਾਬ ਵਿੱਚ ਨੇ ਸੁਸ਼ੀਲ ਕੁਮਾਰ ਰਿੰਕੂ ਜੀ ਲੋਕ ਸਭਾ ਵਿੱਚ ਜ਼ਰੂਰ ਉਠਾਉਣਗੇ ਔਰ ਲੋਕ ਦੇਖਣਗੇ, ਔਰ ਪੰਜਾਬ ਲਈ ਕੰਮ ਕਰਾਂਗੇ, ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾ ਕੇ ਦਿਖਾਵਾਂਗੇ। ਕਰਨ ਵਾਲੇ ਸੁਸ਼ੀਲ ਕੁਮਾਰ ਰਿੰਕੂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਹਰੇਕ ਮੁੱਦਾ ਪੰਜਾਬ ਦਾ ਚੁੱਕਿਆ ਜਾਊਗਾ, ਨਿੱਜੀ ਤੌਰ ਤੇ ਗੱਲਬਾਤ ਹੋਊਗੀ ਪੰਜਾਬ ਦੇ ਮੁੱਦਿਆਂ ਦੇ ਉੱਪਰ, ਘਰ ਦੇ ਵਿੱਚ ਬੈਠ ਕੇ ਜਿਵੇਂ ਘਰੇਲੂ ਗੱਲਾਂ ਹੁੰਦੀਆਂ ਨੇ। ਜ਼ਰੂਰ ਕਿਉਂਕਿ ਅਸੀਂ ਦੋਨੇ ਹਸਬੈਂਡ ਵਾਈਫ ਇਸ ਫੀਲਡ ਵਿੱਚ ਆ, ਔਰ ਆਪਾਂ ਜਦੋਂ ਵੀ ਬੈਠਦੇ ਹਾਂ ਤਕਰੀਬਨ ਅਸੀਂ ਆਪਣੇ ਹਲਕੇ ਦੀ ਆਪਣੇ ਵਾਰਡ ਦੀ ਗੱਲ ਤਾਂ ਕਰਦੇ ਹਾਂ, ਪਰ ਹੁਣ ਲੋਕਾਂ ਨੇ ਇੱਕ ਜ਼ਿੰਮੇਵਾਰੀ ਦਿੱਤੀ ਹੈ ਪੰਜਾਬ ਦੀ, ਤਾਂ ਹੁਣ ਪੰਜਾਬ ਬਾਰੇ ਵੀ ਆਪਾਂ ਗੱਲਾਂ ਜ਼ਰੂਰ ਕਰਾਂਗੇ। ਇੱਕ ਸਹਿਮ ਹੁੰਦਾ ਦਿਲ ਦੇ ਵਿੱਚ, ਸਵੇਰੇ ਜਦੋਂ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਤਾਂ ਸਹਿਮ ਕਿੰਨਾ ਕੁ ਸੀਗਾ ਦਿਲ ਦੇ ਵਿੱਚ, ਡਰ ਕਿੰਨਾ ਕੁ ਸੀ ਕਿ ਜਿੱਤਾਂਗੇ ਖਣੀ ਨਾ ਜਿੱਤਾਂਗੇ, ਪਰ ਸੋਸ਼ਲ ਮੀਡੀਆ ਤੇ ਹਵਾ ਕੁਝ ਹੋਰ ਦਿਖਾ ਰਹੀ ਸੀ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਆਪਾਂ ਹਸਬੈਂਡ ਵਾਈਫ ਜਦੋਂ ਸਵੇਰੇ ਤਿਆਰ ਹੋਏ ਅੱਜ ਅਰਦਾਸ ਕਰਨ ਤੋਂ ਬਾਅਦ ਆਪਾਂ ਦੋਨਾਂ ਨੇ ਇੱਕ ਦੂਜੇ ਨੂੰ ਇਹੀ ਕਿਹਾ ਕਿ ਆਪਾਂ ਜਿੱਤਾਂਗੇ, ਸੋ ਜਿੱਤਾਂਗੇ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਹੋਰ ਵੀ ਇੱਥੇ ਲੋਕ ਨੇ ਜਿਹੜੇ ਉਹ ਮੌਜੂਦ ਰਹਿਣਗੇ। ਅਸੀਂ ਗੱਲਬਾਤ ਹੈ ਜਿਹੜੀ ਉਹ ਕਰਦੇ ਰਵਾਂਗੇ। ਮੈਮ, ਉਹੀ ਸਵਾਲ ਕਿ ਤੁਹਾਡਾ 1000 ਰੁਪਇਆ ਆ ਗਿਆ ਖਾਤੇ 'ਚ ਅੱਜ, ਜਾਂ ਮੈਡਮ ਨੂੰ ਕਹੋਗੇ ਵੀ ਪਵਾ ਦਿਓ ਅੱਜ ਪਹਿਲਾਂ 1000 ਰੁਪਏ ਵਾਲਾ ਕੰਮ? ਸੁਸ਼ੀਲ ਕੁਮਾਰ ਰਿੰਕੂ ਜੀ ਦੀ ਮੈਂ ਸਿਸਟਰ ਆ ਛੋਟੀ, ਪਰ ਕੋਈ ਗੱਲ ਨਹੀਂ ਐਦਾਂ ਦੀ। ਉਹਨਾਂ ਨੇ ਪੱਕੇ ਪ੍ਰੋਮਿਸ ਕੀਤੇ ਆ ਕਿ ਜਦੋਂ ਮੈਂ ਆਇਆ ਐਮਪੀ ਦੇ ਇਲੈਕਸ਼ਨ 'ਚ ਜੇ ਜਿੱਤ ਗਿਆ ਤੇ ਜਿੰਨੀਆਂ ਵੀ ਪ੍ਰੋਬਲਮਸ ਆ ਜ਼ਰੂਰ ਸੋਲਵ ਆਊਟ ਹੋਣਗੀਆਂ ਜੀ। ਚਾਹ ਕਿੰਨਾ ਕੁ ਹੋ ਰਿਹਾ? ਤੁਸੀਂ ਸਿਸਟਰੋਂ, ਭੈਣ ਭਰਾਵਾਂ ਦਾ ਪਿਆਰ ਬਹੁਤ ਹੁੰਦਾ ਕਹਿੰਦੇ। ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ ਜੀ। ਅੱਜ ਇਹ ਢੋਲ ਦੇ ਉੱਪਰ ਡਗਾ ਲੱਗ ਰਿਹਾ ਤੇ ਪੂਰਾ ਵੀਰ ਜੀ, ਪੂਰਾ ਜਿਹੜੀ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਇੱਕ ਇਹ ਸਾਰਾ ਮੁੱਦਾ ਜ਼ਰੂਰ ਕਲੀਅਰ ਹੋਏਗਾ ਜੀ, ਇਹ ਪ੍ਰੋਮਿਸ ਆ ਜੀ, ਪ੍ਰੋਮਿਸ ਆ ਜੀ। ਇੱਥੇ ਗੱਲਬਾਤ ਹੈ ਜਿਹੜੀ ਉਹ ਕੀਤੀ ਆ, ਤਾਂ ਇੱਥੇ ਸੁਸ਼ੀਲ ਕੁਮਾਰ ਰਿੰਕੂ ਜੀ ਹੋਰਾਂ ਦੇ ਸਿਸਟਰ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦੀ ਧਰਮ ਪਤਨੀ ਉਹ ਪਹੁੰਚੇ ਸੀ। ਤਾਂ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਜਲੰਧਰ ਜਿਮਣੀ ਚੋਣ ਦੀ ਜਿਹੜੀ ਕਿ ਅੱਜ ਨਤੀਜੇ ਆ ਉਹ ਆ ਗਏ ਆ, ਤਾਂ ਸੁਸ਼ੀਲ ਕੁਮਾਰ ਰਿੰਕੂ ਕਾਫੀ ਲੀਡ ਦੇ ਨਾਲ ਅੱਗੇ ਚੱਲਦੇ ਨਜ਼ਰ ਆ ਰਹੇ ਸੀ ਕੁਝ ਸਮਾਂ ਪਹਿਲਾਂ। ਜੇਕਰ ਗੱਲ ਕਰੀਏ ਤਾਂ 60,000 ਤੋਂ ਪਲੱਸ ਜਿਹੜੇ ਕਿ ਲੋਕ ਸੀ ਉਹ ਅੱਗੇ ਜਾ ਰਹੇ ਸੀ। ਤਾਂ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਹੁਣ ਅਸੀਂ ਤੁਹਾਡੇ ਨਾਲ ਇੱਕ ਅਪਡੇਟ ਜਿਹੜੀ ਕਿ ਦੁਬਾਰਾ ਸਾਂਝੀ ਕਰ ਲਈਏ ਕਿ ਕੌਣ ਕਿੱਥੇ ਖੜਾ, ਕਿਹਦੀ ਕਿੰਨੀ ਵੋਟ ਆ। ਤਾਂ ਇਹ ਅਪਡੇਟ ਅਸੀਂ ਤੁਹਾਡੇ ਨਾਲ ਇੱਕ ਵਾਰ ਫੇਰ ਤੋਂ ਜਿਹੜੀ ਕਿ ਸਾਂਝੀ ਕਰਾਂਗੇ। ਇਹਨਾਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਢੋਲ ਦੇ ਉੱਪਰ ਡਗਾ ਤਾਂ ਲੱਗ ਹੀ ਚੁੱਕਿਆ, ਪਰ ਦੂਸਰੇ ਪਾਸੇ ਅਸੀਂ ਤੁਹਾਡੇ ਨਾਲ ਇੱਕ ਅਪਡੇਟ ਜਿਹੜੀ ਕਿ ਉਹ ਸਾਂਝੀ ਕਰ ਰਹੇ ਹਾਂ। ਕਰਮਜੀਤ ਚੌਧਰੀ ਜਿਹੜੇ ਕਿ 1,83,052 ਵੋਟਾਂ ਜਿਹੜੀਆਂ ਕਿ ਉਹਨਾਂ ਨੂੰ ਨਿਕਲ ਚੁੱਕੀਆਂ ਨੇ ਹੁਣ ਤੱਕ ਦੀਆਂ। ਤਾਂ ਸੁਸ਼ੀਲ ਕੁਮਾਰ ਰਿੰਕੂ ਨੂੰ ਜੇਕਰ ਗੱਲ ਕਰਦੇ ਹਾਂ 2,26,731 ਵੋਟਾਂ ਨੇ। ਤੇ ਉੱਥੇ ਇੰਦਰ ਇਕਬਾਲ ਸਿੰਘ ਇਕਬਾਲ ਦੀ ਗੱਲ ਕਰਦੇ ਹਾਂ ਤਾਂ 1,15,700
390 ਵੋਟਾਂ ਨੇ। ਡਾਕਟਰ ਸੁਖਵਿੰਦਰ ਸਿੰਘ ਸੁੱਖੀ ਦੀ ਗੱਲ ਕਰਦੇ ਹਾਂ, 1,62,86 ਵੋਟਾਂ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਗੁਰਜੰਟ ਸਿੰਘ ਕੱਟੂ ਨੂੰ 14,392 ਵੋਟਾਂ ਨੇ। ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਇਹ ਭੰਗੜੇ ਪਾ ਰਹੇ ਨੇ। ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸਪੋਰਟਸ ਸਕੂਲ ਦੀਆਂ ਨੇ। ਇਸ ਤੋਂ ਥੋੜੀ ਦੂਰ ਜਾਂਦੇ ਆ ਤਾਂ ਸਪੋਰਟਸ ਕਾਲਜ ਆ, ਤਾਂ ਜਿਹੜੀ ਸਿਕਿਉਰਿਟੀ ਆ ਉਹ ਵੀ ਤਾਇਨਾਤ ਕੀਤੀ ਗਈ ਆ। ਸਿਕਿਉਰਿਟੀ ਵੀ ਕਾਫੀ ਹੈ ਜਿਹੜੀ ਕਿ ਉਹ ਵਧਾ ਦਿੱਤੀ ਗਈ ਆ। ਇਸ ਵਕਤ ਦੀਆਂ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਜੋ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ
ਉਹ ਪ੍ਰਾਈਮ ਏਸ਼ੀਆ ਵਾਲੇ ਕਿੱਥੇ ਆ? ਉਹਨਾਂ ਕੋਲ ਚਾਰਜਰ ਹੋਏਗਾ ਲਾਈਵ ਵਿਊ ਦਾ। ਤੇਰੀ ਨਹੀਂ ਸਮਝ ਲੱਗਦੀ, ਉਹ ਗੱਡੀ 'ਚੋਂ ਆਇਆ ਉੱਠ ਕੇ ਤੇ ਤੈਨੂੰ ਪਤਾ ਨਹੀਂ ਹੈ ਰੋਹ ਵੀ ਹੋ ਸਕਦਾ ਹੁੰਦਾ। ਪਰ ਹੁਣ ਮੈਂ ਕਿਹਾ ਸਾਰਾ ਕੁਝ ਕਿੱਥੇ ਚੱਕਦਾ ਮੈਂ। ਹਾਂ ਹੁਣ ਅਗਲੀ ਮੈਚ ਇਹਦੇ ਵਿੱਚ ਹੁੰਦੀ ਹੈ। ਵਿਸ਼ਵਾਸ ਦੇ ਨਾਲ ਲੋਕਾਂ ਨੇ ਸਾਨੂੰ ਐਮਪੀ ਬਣਾਇਆ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਔਰ ਮੈਂ ਪਰਮਪਿਤਾ ਪ੍ਰਮਾਤਮਾ ਦੇ ਅੱਗੇ ਚਰਨਾਂ ਦੇ ਇਹੀ ਅਰਦਾਸ ਕਰਦੀ ਹਾਂ ਕਿ ਅਸੀਂ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰੀਏ ਤਾਂ ਕਿ ਅਗਲੀ ਵਾਰ ਜਦੋਂ ਅਗਲੇ ਸਾਲ ਇਲੈਕਸ਼ਨ ਆ ਤੇ ਅਗਲੇ ਸਾਲ ਵੀ ਲੋਕ ਕਹਿਣ ਕਿ ਆਪਾਂ ਸੁਸ਼ੀਲ ਰਿੰਕੂ ਨੂੰ ਐਮਪੀ ਬਣਾਉਣਾ। ਦੂਜਾ ਸਵਾਲ, ਜਿਹੜੇ ਮਹਿਲਾਵਾਂ ਨਾਲ ਵਾਅਦੇ ਕੀਤੇ 1000 ਰੁਪਇਆ ਉਡੀਕ ਰਹੀਆਂ ਨੇ, ਇੱਥੇ ਭਗਵੰਤ ਮਾਨ ਨੂੰ ਵੀ ਕਹਿੰਦੇ ਨਜ਼ਰ ਆਏ ਕਿ ਸਾਡੀਆਂ ਬੁੱਢੀਆਂ ਦਾ 1000 ਰੁਪਇਆ ਦੇ ਜਾ, ਅਸੀਂ ਉਡੀਕ ਰਹੇ ਹਾਂ, ਉਹ ਆਇਆ ਨਹੀਂ ਹੈਗਾ, 14 ਮਹੀਨੇ ਹੋ ਗਏ। ਮੈਂ ਜਿੱਦਾਂ ਮਾਨ ਸਾਹਿਬ ਦੀ ਸਰਕਾਰ ਬਣੇ ਜੇ 13 ਮਹੀਨੇ ਹੋਏ ਆ, ਪਰ 13 ਮਹੀਨੇ ਦੇ ਵਿੱਚ ਉਹਨਾਂ ਨੇ ਆਪਣੀਆਂ ਗਰੰਟੀਆਂ ਪੂਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਜਿਹੜੀ 1000 ਰੁਪਏ ਵਾਲੀ ਮਹਿਲਾ ਵਾਲੀ ਗਰੰਟੀ ਹੈ, ਮੈਂ ਸੁਸ਼ੀਲ ਕੁਮਾਰ ਰਿੰਕੂ ਜੀ ਨਾਲ ਗੱਲ ਕੀਤੀ ਸੀ ਕਿ ਮੈਂ ਜਿੰਨਾ ਵੀ ਜਗ੍ਹਾ ਤੇ ਗਈ ਹਾਂ ਜਾਂ ਪਿੰਡਾਂ ਤੇ ਗਈ ਹਾਂ ਜਾਂ ਜਿਨ੍ਹਾਂ ਨੂੰ ਵੀ ਮਿਲੀਆਂ, ਜਾਂ ਖਾਸ ਕਰਕੇ ਔਰਤਾਂ ਨੇ ਮੈਨੂੰ ਸਪੈਸ਼ਲ ਡਿਮਾਂਡ ਕੀਤੀ ਹੈ ਕਿ ਭੈਣ ਜੀ ਕਿ ਜਿਹੜੀ 1000 ਰੁਪਏ ਵਾਲੀ ਡਿਮਾਂਡ ਹੈ ਉਹ ਵੀ ਸਾਡੀ ਪੂਰੀ ਕੀਤੀ ਜਾਏ। ਸੋ ਪਹਿਲ ਦੇ ਆਧਾਰ ਤੇ ਉਹ ਵੀ ਪੂਰੀ ਕਰਾਂਗੇ। ਜੀ ਗੱਲ ਕਰੀਏ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ, ਸੁਸ਼ੀਲ ਕੁਮਾਰ ਰਿੰਕੂ ਜੀ ਉੱਥੇ ਲੋਕ ਸਭਾ ਦੇ ਵਿੱਚ ਜਾਣਗੇ, ਉੱਥੇ ਜਾ ਕੇ ਅਜਿਹਾ ਮੁੱਦਾ ਚੁੱਕਿਆ ਜਾਊਗਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਉੱਪਰ NSA ਕਿਉਂ ਲਗਾਇਆ ਗਿਆ। ਮੈਂ ਇਹੀ ਸਾਰਿਆਂ ਨੂੰ ਯਕੀਨ ਦਿਲਾਉਂਦੀ ਹਾਂ ਕਿ ਜਿਹੜੇ ਮੁੱਦੇ ਪੰਜਾਬ ਵਿੱਚ ਨੇ ਸੁਸ਼ੀਲ ਕੁਮਾਰ ਰਿੰਕੂ ਜੀ ਲੋਕ ਸਭਾ ਵਿੱਚ ਜ਼ਰੂਰ ਉਠਾਉਣਗੇ ਔਰ ਲੋਕ ਦੇਖਣਗੇ ਔਰ ਪੰਜਾਬ ਲਈ ਕੰਮ ਕਰਾਂਗੇ, ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾ ਕੇ ਪੰਜਾਬ ਲਈ ਕੰਮ ਕਰਾਂਗੇ, ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾ ਕੇ ਦਿਖਾਵਾਂਗੇ। ਕਰਨ ਵਾਲੇ ਸੁਸ਼ੀਲ ਕੁਮਾਰ ਰਿੰਕੂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਹਰੇਕ ਮੁੱਦਾ ਪੰਜਾਬ ਦਾ ਚੁੱਕਿਆ ਜਾਊਗਾ, ਨਿੱਜੀ ਤੌਰ ਤੇ ਗੱਲਬਾਤ ਹੋਊਗੀ ਪੰਜਾਬ ਦੇ ਮੁੱਦਿਆਂ ਦੇ ਉੱਪਰ ਘਰ ਦੇ ਵਿੱਚ ਬੈਠ ਕੇ ਜਿਵੇਂ ਘਰੇਲੂ ਗੱਲਾਂ ਹੁੰਦੀਆਂ ਨੇ। ਜ਼ਰੂਰ ਕਿਉਂਕਿ ਅਸੀਂ ਦੋਨੇ ਹਸਬੈਂਡ ਵਾਈਫ ਇਸ ਫੀਲਡ ਵਿੱਚ ਆ ਔਰ ਆਪਾਂ ਜਦੋਂ ਵੀ ਬੈਠਦੇ ਹਾਂ ਤਕਰੀਬਨ ਅਸੀਂ ਆਪਣੇ ਹਲਕੇ ਦੀ ਆਪਣੇ ਵਾਰਡ ਦੀ ਗੱਲ ਤਾਂ ਕਰਦੇ ਹਾਂ, ਪਰ ਹੁਣ ਲੋਕਾਂ ਨੇ ਇੱਕ ਜ਼ਿੰਮੇਵਾਰੀ ਦਿੱਤੀ ਹੈ ਪੰਜਾਬ ਦੀ, ਤਾਂ ਹੁਣ ਪੰਜਾਬ ਬਾਰੇ ਵੀ ਆਪਾਂ ਗੱਲਾਂ ਜ਼ਰੂਰ ਕਰਾਂਗੇ। ਇੱਕ ਸਹਿਮ ਹੁੰਦਾ ਦਿਲ ਦੇ ਵਿੱਚ, ਸਵੇਰੇ ਜਦੋਂ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਤਾਂ ਸਹਿਮ ਕਿੰਨਾ ਕੁ ਸੀਗਾ ਦਿਲ ਦੇ ਵਿੱਚ, ਡਰ ਕਿੰਨਾ ਕੁ ਸੀ ਕਿ ਜਿੱਤਾਂਗੇ ਖਣੀ ਨਾ ਜਿੱਤਾਂਗੇ, ਪਰ ਸੋਸ਼ਲ ਮੀਡੀਆ ਤੇ ਹਵਾ ਕੁਝ ਹੋਰ ਦਿਖਾ ਰਹੀ ਸੀ। ਨਹੀਂ ਇੱਦਾਂ ਦੀ ਕੋਈ ਗੱਲ ਨਹੀਂ ਸੀ। ਆਪਾਂ ਹਸਬੈਂਡ ਵਾਈਫ ਜਦੋਂ ਸਵੇਰੇ ਤਿਆਰ ਹੋਏ ਅੱਜ ਅਰਦਾਸ ਕਰਨ ਤੋਂ ਬਾਅਦ ਆਪਾਂ ਦੋਨਾਂ ਨੇ ਇੱਕ ਦੂਜੇ ਨੂੰ ਇਹੀ ਕਿਹਾ ਕਿ ਆਪਾਂ ਜਿੱਤਾਂਗੇ, ਸੋ ਜਿੱਤਾਂਗੇ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਹੋਰ ਵੀ ਇੱਥੇ ਲੋਕ ਨੇ ਜਿਹੜੇ ਉਹ ਮੌਜੂਦ ਰਹਿਣਗੇ। ਅਸੀਂ ਗੱਲਬਾਤ ਆ ਜਿਹੜੀ ਉਹ ਕਰਦੇ ਰਵਾਂਗੇ। ਮੈਮ ਉਹੀ ਸਵਾਲ ਕਿ ਤੁਹਾਡਾ 1000 ਰੁਪਇਆ ਆ ਗਿਆ ਖਾਤੇ 'ਚ ਅੱਜ, ਜਾਂ ਮੈਡਮ ਨੂੰ ਕਹੋਗੇ ਵੀ ਪਵਾ ਦਿਓ ਅੱਜ ਪਹਿਲਾਂ 1000 ਰੁਪਏ ਵਾਲਾ ਕੰਮ। ਸੁਸ਼ੀਲ ਕੁਮਾਰ ਰਿੰਕੂ ਜੀ ਦੀ ਮੈਂ ਸਿਸਟਰ ਆ ਛੋਟੀ, ਪਰ ਕੋਈ ਗੱਲ ਨਹੀਂ ਐਦਾਂ ਦੀ। ਉਹਨਾਂ ਨੇ ਪੱਕੇ ਪ੍ਰੋਮਿਸ ਕੀਤੇ ਆ ਕਿ ਜਦੋਂ ਮੈਂ ਆਇਆ MP ਦੇ ਇਲੈਕਸ਼ਨ 'ਚ ਜੇ ਜਿੱਤ ਗਿਆ ਤੇ ਜਿੰਨੀਆਂ ਵੀ ਪ੍ਰੋਬਲਮਸ ਆ ਜ਼ਰੂਰ ਸੋਲਵ ਆਊਟ ਹੋਣਗੀਆਂ ਜੀ। ਚਾਹ ਕਿੰਨਾ ਕੁ ਹੋ ਰਿਹਾ, ਤੁਸੀਂ ਸਿਸਟਰੋਂ ਭੈਣ ਭਰਾਵਾਂ ਦਾ ਪਿਆਰ ਬਹੁਤ ਹੁੰਦਾ ਕਹਿੰਦੇ। ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ ਜੀ। ਅੱਜ ਇਹ ਢੋਲ ਦੇ ਉੱਪਰ ਡਗਾ ਲੱਗ ਰਿਹਾ ਤੇ ਪੂਰਾ ਵੀਰ ਜੀ ਪੂਰਾ ਜਿਹੜੀ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਇੱਕ ਇਹ ਸਾਰਾ ਮੁੱਦਾ ਜ਼ਰੂਰ ਕਲੀਅਰ ਹੋਏਗਾ ਜੀ, ਇਹ ਪ੍ਰੋਮਿਸ ਆ ਜੀ, ਪ੍ਰੋਮਿਸ ਆ ਜੀ। ਇੱਥੇ ਗੱਲਬਾਤ ਹੈ ਜਿਹੜੀ ਉਹ ਕੀਤੀ ਆ ਤਾਂ ਇੱਥੇ ਸੁਸ਼ੀਲ ਕੁਮਾਰ ਰਿੰਕੂ ਜੀ ਹੋਰਾਂ ਦੇ ਸਿਸਟਰ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦੀ ਧਰਮ ਪਤਨੀ ਉਹ ਪਹੁੰਚੇ ਸੀ। ਤਾਂ ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਜਲੰਧਰ ਜਿਮਣੀ ਚੋਣ ਦੀ ਜਿਹੜੀ ਕਿ ਅੱਜ ਨਤੀਜੇ ਆ ਉਹ ਆ ਗਏ ਆ। ਤਾਂ ਸੁਸ਼ੀਲ ਕੁਮਾਰ ਰਿੰਕੂ ਕਾਫੀ ਲੀਡ ਦੇ ਨਾਲ ਅੱਗੇ ਚੱਲਦੇ ਨਜ਼ਰ ਆ ਰਹੇ ਸੀ ਕੁਝ ਸਮਾਂ ਪਹਿਲਾਂ। ਜੇਕਰ ਗੱਲ ਕਰੀਏ ਤਾਂ 60,000 ਤੋਂ ਪਲੱਸ ਜਿਹੜੇ ਕਿ ਲੋਕ ਸੀ ਉਹ ਅੱਗੇ ਜਾ ਰਹੇ ਸੀ।
ਤਾਂ ਇਹ ਤਸਵੀਰਾਂ ਦੇ ਜਰੀਏ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਹੁਣ ਅਸੀਂ ਤੁਹਾਡੇ ਨਾਲ ਇੱਕ ਅਪਡੇਟ ਜਿਹੜੀ ਕਿ ਦੁਬਾਰਾ ਸਾਂਝੀ ਕਰ ਲਈਏ ਕਿ ਕੌਣ ਕਿੱਥੇ ਖੜਾ, ਕਿਹਦੀ ਕਿੰਨੀ ਵੋਟ ਆ। ਤਾਂ ਇਹ ਅਪਡੇਟ ਅਸੀਂ ਤੁਹਾਡੇ ਨਾਲ ਇੱਕ ਵਾਰ ਫੇਰ ਤੋਂ ਜਿਹੜੀ ਕਿ ਸਾਂਝੀ ਕਰਾਂਗੇ। ਇਹਨਾਂ ਤਸਵੀਰਾਂ ਦੇ ਜਰੀਏ ਤੁਸੀਂ ਦੇਖ ਸਕਦੇ ਹੋ ਕਿ ਢੋਲ ਦੇ ਉੱਪਰ ਡਗਾ ਤਾਂ ਲੱਗ ਹੀ ਚੁੱਕਿਆ, ਪਰ ਦੂਸਰੇ ਪਾਸੇ ਅਸੀਂ ਤੁਹਾਡੇ ਨਾਲ ਇੱਕ ਅਪਡੇਟ ਜਿਹੜੀ ਕਿ ਉਹ ਸਾਂਝੀ ਕਰ ਰਹੇ ਹਾਂ। ਕਰਮਜੀਤ ਚੌਧਰੀ ਜਿਹੜੇ ਕਿ 1,83,052 ਵੋਟਾਂ ਜਿਹੜੀਆਂ ਕਿ ਉਹਨਾਂ ਨੂੰ ਨਿਕਲ ਚੁੱਕੀਆਂ ਨੇ ਹੁਣ ਤੱਕ ਦੀਆਂ। ਤਾਂ ਸੁਸ਼ੀਲ ਕੁਮਾਰ ਰਿੰਕੂ ਨੂੰ ਜੇਕਰ ਗੱਲ ਕਰਦੇ ਹਾਂ 2,26,731 ਵੋਟਾਂ ਨੇ। ਤੇ ਉੱਥੇ ਇੰਦਰ ਇਕਬਾਲ ਸਿੰਘ ਇਕਬਾਲ ਦੀ ਗੱਲ ਕਰਦੇ ਹਾਂ ਤਾਂ 1,15,790 ਵੋਟਾਂ ਨੇ। ਡਾਕਟਰ ਸੁਖਵਿੰਦਰ ਸਿੰਘ ਸੁੱਖੀ ਦੀ ਗੱਲ ਕਰਦੇ ਹਾਂ 1,62,86 ਵੋਟਾਂ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਗੁਰਜੰਟ ਸਿੰਘ ਕੱਟੂ ਨੂੰ 14,392 ਵੋਟਾਂ ਨੇ। ਇਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਇਹ ਭੰਗੜੇ ਪਾ ਰਹੇ ਨੇ। ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸਪੋਰਟਸ ਸਕੂਲ ਦੀਆਂ ਨੇ। ਇਸ ਤੋਂ ਥੋੜੀ ਦੂਰ ਜਾਂਦੇ ਆ ਤਾਂ ਸਪੋਰਟਸ ਕਾਲਜ ਆ। ਤਾਂ ਜਿਹੜੀ ਸਿਕਿਉਰਿਟੀ ਆ ਉਹ ਵੀ ਤਾਇਨਾਤ ਕੀਤੀ ਗਈ ਆ। ਸਿਕਿਉਰਿਟੀ ਵੀ ਕਾਫੀ ਹੈ ਜਿਹੜੀ ਕਿ ਉਹ ਵਧਾ ਦਿੱਤੀ ਗਈ ਆ। ਇਸ ਵਕਤ ਦੀਆਂ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਜੋ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ
ਉਹ ਪ੍ਰਾਈਮ ਏਸ਼ੀਆ ਵਾਲੇ ਕਿੱਥੇ ਆ? ਉਹਨਾਂ ਕੋਲ ਚਾਰਜਰ ਹੋਏਗਾ ਲਾਈਵ ਵਿਊ ਦਾ। ਤੇਰੀ ਨਹੀਂ ਸਮਝ ਲੱਗਦੀ, ਉਹ ਗੱਡੀ 'ਚੋਂ ਆਇਆ ਉੱਠ ਕੇ ਤੇ ਤੈਨੂੰ ਪਤਾ ਨਹੀਂ ਕਿ ਰੋ ਵੀ ਹੋ ਸਕਦਾ ਹੁੰਦਾ। ਪਰ ਹੁਣ ਮੈਂ ਕਿਹਾ ਸਾਰਾ ਕੁਝ ਕਿੱਥੇ ਚੱਕਦਾ ਮੈਂ। ਹਾਂ ਹੁਣ ਆਪਣੇ ਮੈਂ ਕਿਹਦੇ ਵਿੱਚ ਵਿਸ਼ਵਾਸ ਦੇ ਨਾਲ ਲੋਕਾਂ ਨੇ ਸਾਨੂੰ ਐਮਪੀ ਬਣਾਇਆ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ, ਔਰ ਮੈਂ ਪਰਮਪਿਤਾ ਪ੍ਰਮਾਤਮਾ ਦੇ ਅੱਗੇ ਚਰਨਾਂ ਦੇ ਇਹੀ ਅਰਦਾਸ ਕਰਦੀ ਹਾਂ ਕਿ ਅਸੀਂ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰੀਏ, ਤਾਂ ਕਿ ਅਗਲੀ ਵਾਰ ਜਦੋਂ ਅਗਲੇ ਸਾਲ ਇਲੈਕਸ਼ਨ ਆ ਤੇ ਅਗਲੇ ਸਾਲ ਵੀ ਲੋਕ ਕਹਿਣ ਕਿ ਆਪਾਂ ਸੁਸ਼ੀਲ ਰਿੰਕੂ ਨੂੰ ਐਮਪੀ ਬਣਾਉਣਾ। ਦੂਜਾ ਸਵਾਲ, ਜਿਹੜੇ ਮਹਿਲਾਵਾਂ ਨਾਲ ਵਾਅਦੇ ਕੀਤੇ 1000 ਰੁਪਇਆ ਉਡੀਕ ਰਹੀਆਂ ਨੇ, ਇੱਥੇ ਭਗਵੰਤ ਮਾਨ ਨੂੰ ਵੀ ਕਹਿੰਦੇ ਨਜ਼ਰ ਆਏ ਕਿ ਸਾਡੀਆਂ ਬੁੱਢੀਆਂ ਦਾ 1000 ਰੁਪਇਆ ਦੇ ਜਾ, ਅਸੀਂ ਉਡੀਕ ਰਹੇ ਹਾਂ, ਉਹ ਆਇਆ ਨਹੀਂ ਹੈਗਾ, 14 ਮਹੀਨੇ ਹੋ ਗਏ। ਮੈਂ ਜਿੱਦਾਂ ਮਾਨ ਸਾਹਿਬ ਦੀ ਸਰਕਾਰ ਬਣੇ ਜੇ 13 ਮਹੀਨੇ ਹੋਏ ਆ, ਪਰ 13 ਮਹੀਨੇ ਦੇ ਵਿੱਚ ਉਹਨਾਂ ਨੇ ਆਪਣੀਆਂ ਗਰੰਟੀਆਂ ਪੂਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਜਿਹੜੀ 1000 ਰੁਪਏ ਵਾਲੀ ਮਹਿਲਾ ਵਾਲੀ ਗਰੰਟੀ ਹੈ, ਮੈਂ ਸੁਸ਼ੀਲ ਕੁਮਾਰ ਰਿੰਕੂ ਜੀ ਨਾਲ ਗੱਲ ਕੀਤੀ ਸੀ ਕਿ ਮੈਂ ਜਿੰਨਾ ਵੀ ਜਗ੍ਹਾ ਤੇ ਗਈ ਹਾਂ ਜਾਂ ਪਿੰਡਾਂ ਤੇ ਗਈ ਹਾਂ ਜਾਂ ਵਿਸ਼ਵਾਸ ਦੇ ਨਾਲ ਲੋਕਾਂ ਨੇ ਸਾਨੂੰ ਐਮਪੀ ਬਣਾਇਆ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ, ਔਰ ਮੈਂ ਪਰਮਪਿਤਾ ਪ੍ਰਮਾਤਮਾ ਦੇ ਅੱਗੇ ਵਿਸ਼ਵਾਸ ਦੇ ਨਾਲ ਲੋਕਾਂ ਨੇ ਸਾਨੂੰ ਐਮਪੀ ਬਣਾਇਆ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ, ਔਰ ਮੈਂ ਪਰਮਪਿਤਾ ਪ੍ਰਮਾਤਮਾ ਦੇ ਅੱਗੇ ਚਰਨਾਂ ਦੇ ਇਹੀ ਅਰਦਾਸ ਕਰਦੀ ਹਾਂ ਕਿ ਅਸੀਂ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰੀਏ, ਤਾਂ ਕਿ ਅਗਲੀ ਵਾਰ ਜਦੋਂ ਅਗਲੇ ਸਾਲ ਇਲੈਕਸ਼ਨ ਆ ਤੇ ਅਗਲੇ ਸਾਲ ਵੀ ਲੋਕ ਕਹਿਣ ਕਿ ਆਪਾਂ ਸੁਸ਼ੀਲ ਰਿੰਕੂ ਨੂੰ ਐਮਪੀ ਬਣਾਉਣਾ। ਦੂਜਾ ਸਵਾਲ, ਜਿਹੜੇ ਮਹਿਲਾਵਾਂ ਨਾਲ ਵਾਅਦੇ ਕੀਤੇ 1000 ਰੁਪਇਆ ਉਡੀਕ ਰਹੀਆਂ ਨੇ, ਇੱਥੇ ਭਗਵੰਤ ਮਾਨ ਨੂੰ ਵੀ ਕਹਿੰਦੇ ਨਜ਼ਰ ਆਏ ਕਿ ਸਾਡੀਆਂ ਬੁੱਢੀਆਂ ਦਾ 1000 ਰੁਪਇਆ ਦੇ ਜਾ, ਅਸੀਂ ਉਡੀਕ ਰਹੇ ਹਾਂ, ਉਹ ਆਇਆ ਨਹੀਂ ਹੈਗਾ, 14 ਮਹੀਨੇ ਹੋ ਗਏ। ਮੈਂ ਜਿੱਦਾਂ ਮਾਨ ਸਾਹਿਬ ਦੀ ਸਰਕਾਰ ਬਣੇ ਜੇ 13 ਮਹੀਨੇ ਹੋਏ ਆ, ਪਰ 13 ਮਹੀਨੇ ਦੇ ਵਿੱਚ ਉਹਨਾਂ ਨੇ ਆਪਣੀਆਂ ਗਰੰਟੀਆਂ ਪੂਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਜਿਹੜੀ 1000 ਰੁਪਏ ਵਾਲੀ ਮਹਿਲਾ ਵਾਲੀ ਗਰੰਟੀ ਹੈ, ਮੈਂ ਸੁਸ਼ੀਲ ਕੁਮਾਰ ਰਿੰਕੂ ਜੀ ਨਾਲ ਗੱਲ ਕੀਤੀ ਸੀ ਕਿ ਮੈਂ ਜਿੰਨਾ ਵੀ ਜਗ੍ਹਾ ਤੇ ਗਈ ਹਾਂ ਜਾਂ ਪਿੰਡਾਂ ਤੇ ਗਈ ਹਾਂ ਜਾਂ ਜਿਨ੍ਹਾਂ ਨੂੰ ਵੀ ਮਿਲੀਆਂ, ਜਾਂ ਖਾਸ ਕਰਕੇ ਔਰਤਾਂ ਨੇ ਮੈਨੂੰ ਸਪੈਸ਼ਲ ਡਿਮਾਂਡ ਕੀਤੀ ਹੈ ਕਿ ਭੈਣ ਜੀ ਕਿ ਜਿਹੜੀ 1000 ਰੁਪਏ ਵਾਲੀ ਡਿਮਾਂਡ ਹੈ ਉਹ ਵੀ ਸਾਡੀ ਪੂਰੀ ਕੀਤੀ ਜਾਏ। ਸੋ ਪਹਿਲ ਦੇ ਆਧਾਰ ਤੇ ਤਾਂ ਅਸੀਂ ਇਸ ਵਕਤ ਤਸਵੀਰਾਂ ਜੋ ਸਾਂਝੀਆਂ ਕਰ ਰਹੇ ਹਾਂ, ਜਲੰਧਰ ਜਿਮਣੀ ਚੋਣ ਬਾਈ ਇਲੈਕਸ਼ਨ ਹੋਈ ਆ, ਤਾਂ ਬਾਈ ਇਲੈਕਸ਼ਨ ਦੇ ਵਿੱਚ ਕਾਫੀ ਜਿਹੜਾ ਕਿ ਉਤਰਾਅ ਚੜਾਅ ਦੇਖਣ ਨੂੰ ਮਿਲੇ, ਪਰ ਇਹ ਤਸਵੀਰ ਅਸੀਂ ਜਲੰਧਰ ਸਪੋਰਟਸ ਸਕੂਲ ਸਪੋਰਟਸ ਕਾਲਜ ਦੀ ਜਿਹੜੀ ਕਿ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸਪੋਰਟਸ ਕੰਪਲੈਕਸ ਜਿਹੜਾ ਕਿ ਉਸ ਦੇ ਬਿਲਕੁਲ ਗੇਟ ਤੇ ਖੜੇ ਹੋਏ ਆ। ਤਾਂ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਅਸੀਂ
ਸੁਸ਼ੀਲ ਰਿੰਕੂ ਜਿਹੜੇ ਕਿ ਉਹ ਅੱਗੇ ਚੱਲ ਰਹੇ ਨੇ, ਕਾਫੀ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਸਵੇਰ ਤੋਂ ਹੀ ਜਿਹੜੇ ਉਹਨਾਂ ਦੇ ਸਮਰਥਕ ਨੇ, ਆਮ ਆਦਮੀ ਪਾਰਟੀ ਦੇ ਸਮਰਥਕ ਨੇ, ਉਹਨਾਂ ਦੇ ਵੱਲੋਂ ਢੋਲ ਦੇ ਉੱਪਰ ਡਗੇ ਲਗਾਏ ਜਾ ਰਹੇ ਨੇ। ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਕੁਝ ਹੋਰ ਦਿਖਾ ਰਿਹਾ ਸੀ ਜਾਂ ਮੀਡੀਆ ਕੁਝ ਹੋਰ ਦਿਖਾ ਰਿਹਾ ਸੀ, ਪਰ ਜਿਹੜੀਆਂ ਕਿ ਇਹ ਤਸਵੀਰਾਂ ਨੇ ਇਹ ਅਸੀਂ ਲਾਈਵ ਇੱਥੋਂ ਅੱਜ ਦਿਖਾ ਰਹੇ ਹਾਂ ਜਲੰਧਰ ਤੋਂ। ਆਮ ਆਦਮੀ ਪਾਰਟੀ ਦੇ ਵਰਕਰਸ ਨੇ ਜਿਹੜੇ ਉਹ ਆਪਣੀਆਂ ਜਿਹੜੀਆਂ ਕਿ ਖੁਸ਼ੀਆਂ ਮਨਾ ਰਹੇ ਨੇ, ਜਿੱਥੇ ਕਰਮਜੀਤ ਕੌਰ ਚੌਧਰੀ ਹੋਰਾਂ ਦੇ ਵੱਲੋਂ ਜਿੱਤ ਦੇ ਜੋ ਦਾਅਵੇ ਕੀਤੇ ਜਾ ਰਹੇ ਸੀ, ਤਾਂ ਅਸੀਂ ਤੁਹਾਨੂੰ ਚੱਲਦੇ ਚੱਲਦੇ ਦਿਖਾਵਾਂਗੇ ਤਸਵੀਰਾਂ। ਕੁਝ ਹੀ ਸਮੇਂ ਦੇ ਵਿੱਚ ਜਿਹੜੇ ਕਿ ਬਾਹਰ ਆ ਸਕਦੇ ਨੇ, ਕਿਸੇ ਵੀ ਸਮੇਂ ਜਿਹੜਾ ਕਿ ਸੁਸ਼ੀਲ ਰਿੰਕੂ ਜਾਂ ਜਿਹੜੇ ਅੰਦਰ ਪਾਰਟੀ ਦੇ ਨੁਮਾਇੰਦੇ ਬੈਠੇ ਹੋਏ ਨੇ ਜਾਂ ਜਿਹੜੇ ਵੀ ਪਾਰਟੀ ਵਰਕਰਸ ਨੇ, ਉਹਨਾਂ ਦੇ ਵੱਲੋਂ ਖੁਸ਼ੀ ਦੀ ਲਹਿਰ ਆ ਉਹ ਮਨਾਈ ਜਾ ਰਹੀ ਹੈ। ਪਰ ਕਿਸੇ ਵੀ ਸਮੇਂ ਜਿਹੜਾ ਕਿ ਬਾਹਰ ਆਉਣ ਦੀਆਂ ਜਿਹੜੀਆਂ ਕਿ ਸੰਭਾਵਨਾਵਾਂ ਨੇ, ਕਿਉਂਕਿ ਲਗਭਗ ਜਿਹੜੀ ਕਿ ਵੋਟਾਂ ਦੀ ਗਿਣਤੀ ਆ ਉਹ ਹੋ ਚੁੱਕੀ ਆ, ਲਗਭਗ ਜਿਹੜੀ ਕਿ ਵੋਟਾਂ ਦੀ ਗਿਣਤੀ ਆ ਉਹ ਹੋ ਚੁੱਕੀ ਆ। ਪਰ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਸ਼ੇਰ ਸਿੰਘ ਸਾਂਝਾ ਕਰ ਰਹੇ ਹਾਂ ਜੋ ਨਜ਼ਾਰਾ ਇੱਥੋਂ ਦਾ ਬੰਨਿਆ ਹੋਇਆ। ਹਾਂ, ਇੱਥੇ ਤੁਹਾਨੂੰ ਦੱਸ ਦਈਏ ਕਿ ਜਿੱਦਾਂ ਇਲੈਕਸ਼ਨਾਂ ਦੇ ਵਿੱਚ ਸੰਗਰੂਰ ਦੀ ਇਲੈਕਸ਼ਨ ਹੁੰਦੀ ਆ, ਸੰਗਰੂਰ 'ਚੋਂ ਹਾਰ ਦਾ ਸਾਹਮਣਾ ਕਰਨਾ ਪੈਂਦਾ ਆਮ ਆਦਮੀ ਪਾਰਟੀ ਨੂੰ, ਤਾਂ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਜਲੰਧਰ ਜਿਮਨੀ ਚੋਣ ਹੁੰਦੀ ਆ। ਜਲੰਧਰ ਜਿਮਨੀ ਚੋਣ ਦੇ ਜ਼ਰੀਏ ਆਮ ਆਦਮੀ ਪਾਰਟੀ ਜਿਹੜੀ ਕਿ ਉਹ ਜਿੱਤ ਦੇ ਵੱਲ ਵੱਧਦੀ ਨਜ਼ਰ ਆ ਰਹੀ ਆ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਲੰਧਰ ਤੋਂ ਸਾਂਝੀਆਂ ਕਰ ਰਹੇ ਹਾਂ। ਇੱਥੇ ਤੁਹਾਨੂੰ ਦੱਸ ਦਈਏ ਕਿ ਕਿਸੇ ਵੀ ਸਮੇਂ ਜਿਹੜੇ ਕਿ ਬਾਹਰ ਆ ਸਕਦੇ ਨੇ, ਤਾਂ ਸੋ ਪੀਲੀ ਪੱਗ ਜਿਹੜੀ ਕਿ ਉਹ ਨਿਸ਼ਾਨੀ ਹੈ ਕਿ ਆਮ ਆਦਮੀ ਪਾਰਟੀ ਦੇ ਵਰਕਰ ਨੇ। ਬਈ ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਮਹਿਸੂਸ ਹੋ ਰਿਹਾ, ਕਾਫੀ ਆਪਾਂ ਚੱਲਦੀ ਗੱਲ ਕਰਦੇ ਤੁਹਾਡੇ ਨਾਲ ਚਲੇ ਜਾਂਦੇ। ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਕਿ ਉਹ ਅੱਜ ਸਿਰਜਿਆ ਗਿਆ, ਆਮ ਆਦਮੀ ਪਾਰਟੀ ਅੱਗੇ ਵੱਲ ਵੱਧਦੀ ਨਜ਼ਰ ਆ ਰਹੀ ਆ, ਖੁਸ਼ੀ ਕਿੰਨੀ ਕੁ? ਬਹੁਤ ਜ਼ਿਆਦਾ ਖੁਸ਼ੀ ਆ ਸਾਨੂੰ। ਅੱਜ ਆਮ ਆਦਮੀ ਪਾਰਟੀ ਨੇ ਇੱਕ ਇਤਿਹਾਸਿਕ ਜਿੱਤ ਦਰਜ ਕੀਤੀ ਹੈ, ਜਿਸ ਤੇ ਸਾਡੇ ਤੇ ਹਰ ਪਾਸਿਓਂ ਐਲੀਗੇਸ਼ਨ ਲੱਗਦੇ ਪਏ ਸੀ ਵੀ ਆਮ ਆਦਮੀ ਪਾਰਟੀ ਨੇ 13-14 ਮਹੀਨਿਆਂ 'ਚ ਕੋਈ ਕੰਮ ਨਹੀਂ ਕੀਤਾ। ਅੱਜ ਆਮ ਲੋਕਾਂ ਨੇ ਸਾਡਾ ਦੱਸ ਦਿੱਤਾ ਵੀ ਕਿੰਨਾ ਕੰਮ ਕੀਤਾ ਆਮ ਆਦਮੀ ਪਾਰਟੀ ਨੇ, ਜਿਸ ਕਰਕੇ ਬਹੁਤ ਵੱਡੀ ਜਿੱਤ ਦਰਜ ਕੀਤੀ ਆ ਜਿਮਨੀ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਨੇ। ਅੱਜ ਦੀ ਜੇ ਗੱਲ ਕਰੀਏ, ਅੱਜ ਕਾਫੀ ਲੋਕਾਂ ਦੇ ਵੱਲੋਂ ਫੇਰ ਸਵਾਲ ਖੜੇ ਕੀਤੇ ਜਾਣੇ ਨੇ, ਫੇਰ ਉਹੀ ਸਵਾਲਾਂ ਦੇ ਘੇਰੇ ਦੇ ਵਿੱਚ ਆਮ ਆਦਮੀ ਪਾਰਟੀ ਹੋਣੀ ਹੈ। ਜਲੰਧਰ ਦੇ ਵਿੱਚ ਕਾਫੀ ਵੱਡਾ ਜਿਹੜਾ ਕਿ ਨੁਕਸਾਨ ਹੋਇਆ ਲਤੀਫਪੁਰੇ ਨੂੰ ਲੈ ਕੇ, ਵਿਰੋਧੀ ਵੀ ਤੰਜ ਕੱਸਦੇ ਰਹੇ, ਮੀਡੀਆ ਦੇ ਵਿੱਚ ਵੀ ਕਾਫੀ ਖਬਰਾਂ ਚੱਲੀਆਂ। ਉਹਨਾਂ ਲੋਕਾਂ ਦਾ ਕੀ ਕਸੂਰ ਸੀ ਇਹ ਪੁੱਛਦੇ ਨੇ ਲੋਕ। ਉਹ ਕੱਲ੍ਹ ਜਦੋਂ ਅਸੀਂ ਉਹਨਾਂ ਲੋਕਾਂ ਦੇ ਵਿੱਚ ਵਿਚਰੇ ਤਾਂ ਉਹ ਲੋਕ ਕਹਿੰਦੇ ਕਿ ਸਾਡੇ ਕੋਲ ਕੋਈ ਨੁਮਾਇੰਦਾ ਆ ਕੇ ਵਿਚਰੇ ਦਾ ਸਹੀ ਸੀ, ਉਹਨਾਂ ਨੂੰ ਇੱਕ ਹੀ ਸਵਾਲ ਕਰਨਾ ਕਿ ਸਾਡਾ ਕੀ ਕਸੂਰ ਸੀ। ਭਾਜੀ ਐਕਚੁਅਲੀ ਇੱਕ ਤਾਂ ਪੋਲੀਟੀਕਲ ਮੈਂਡੇਟਾ ਪੈਦਾ ਕੀਤਾ ਗਿਆ ਹੈ, ਕਿਉਂਕਿ ਜਦੋਂ ਇੱਕ ਰੈਵੋਲੂਸ਼ਨ ਆਉਂਦੀ ਆ, ਕੋਈ ਨਵੀਂ ਚੀਜ਼ ਅਸੀਂ ਪੈਦਾ ਕਰਨੀ ਚਾਹੁੰਦੇ ਆ, ਉਹਦੇ ਵਿੱਚ ਦਿੱਕਤਾਂ ਵੀ ਆਉਂਦੀਆਂ ਵਾ, ਉਹ 'ਚ ਮੁਸੀਬਤਾਂ ਵੀ ਆਉਂਦੀਆਂ, ਉਹ ਸਾਰੀਆਂ ਝੱਲਣੀਆਂ ਪੈਂਦੀਆਂ ਪਾਰਟੀ ਨੂੰ ਆਪਣੇ ਸਿਰ ਦੇ ਉੱਤੇ ਹਰ ਬੰਦੇ ਨੂੰ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵਕਤ ਦੀਆਂ। ਹੁਣ ਤਾਂ ਲੀਡ ਕਾਫੀ ਅੱਗੇ ਚਲੇ ਗਏ ਹੋ। ਹਾਂਜੀ ਕੀ ਖੁਸ਼ੀ ਕਿੰਨੀ ਕੁ ਜ਼ਾਹਰ ਹੋ ਰਹੀ ਆ ਅੰਦਰੋਂ ਅੰਦਰ ਹੀ, ਕਿੰਨੇ ਕੁ ਫੋਨ ਆ ਰਹੇ ਨੇ? ਬਹੁਤ ਖੁਸ਼ੀ, ਕਿਉਂਕਿ ਜਦੋਂ ਘਰੋਂ ਸਵੇਰੇ ਨਿਕਲੇ ਸੀ ਸੁਸ਼ੀਲ ਕੁਮਾਰ ਰਿੰਕੂ ਜੀ ਕਹਿ ਰਹੇ ਸੀ 25,000 ਰੁਪਏ, ਮੈਂ ਉਹਨਾਂ ਨੂੰ ਕਿਹਾ ਸੀ 60-50 ਦੇ ਵਿੱਚ ਜਾਵਾਂਗੇ, 25 ਨਹੀਂ 25 ਘੱਟ ਹੈ। ਸੋ ਅੱਜ ਉਹ ਕਿਉਂਕਿ ਕਹਿੰਦੇ ਕਿ ਇੱਕ ਟਾਈਮ ਜ਼ਰੂਰ ਮਾਂ ਸਰਸਵਤੀ ਵਿਰਾਜਮਾਨ ਹੁੰਦੇ ਆ, ਸੋ ਅੱਜ ਉਹ ਸਾਕਸ਼ਾਤ ਦੇਖ ਵੀ ਲਿਆ ਔਰ ਇੰਨੀ ਵਧੀਆ ਲੀਡ, ਸੋ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਸ਼ਰਤਾਂ ਲੱਗਦੀਆਂ ਸੀ ਘਰ ਦੇ ਵਿੱਚ ਵੀ ਇੰਨੀ ਕੁ ਵੋਟ ਤੇ ਜਿੱਤੋਗੇ, ਜਾਂ ਕਹਿੰਦੇ ਸੀ ਇੰਨੀ ਕੁ ਵੋਟ ਤੇ ਜਿੱਤਾਂਗੇ? ਨਹੀਂ ਸ਼ਰਤ ਨਹੀਂ, ਅੱਜ ਵੈਸੇ ਹੀ ਸਰਸਰੀ ਤੌਰ ਤੇ ਅੱਜ ਵੈਸੇ ਹੀ ਮੈਂ ਇਹਨਾਂ ਨੂੰ ਕਿਹਾ ਕਿ ਆਪਾਂ ਜਿੱਤਾਂਗੇ, ਪਰ ਕਿੰਨੀ ਵੋਟ ਤੇ ਉਹਨਾਂ ਨੇ ਕਿਹਾ ਕਿ 25,000। ਮੇਰੇ ਮੂੰਹ 'ਚ ਵੈਸੇ ਨਿਕਲ ਗਿਆ, ਮੈਂ ਕਿਹਾ 25 ਨਹੀਂ 60-50 ਦੇ ਵਿੱਚ ਜਾਵਾਂਗੇ। ਤੁਹਾਡੀ ਗੱਲ ਬਿਲਕੁਲ ਸਹੀ ਸਾਬਤ ਹੋਈ ਹੈ। 55,000 ਤਾਂ ਇਹ ਤਸਵੀਰ ਆ, ਅਸੀਂ ਤੁਹਾਡੇ ਨਾਲ ਫੇਰ ਇੱਕ ਵਾਰ ਜੁੜਾਂਗੇ। ਤਾਂ
50,000 ਤੋਂ ਜਿਹੜੀ ਕਿ ਪਲੱਸ ਵੋਟ ਦੇ ਉੱਪਰ ਜਿਹੜੇ ਕਿ ਜਾ ਰਹੇ ਨੇ। ਕਿਹਾ ਗਿਆ ਕਿ ਸਾਡੀ ਅਕਸਰੀ ਗੱਲਬਾਤ ਹੁੰਦੀ ਸੀ ਕਿ 25,000 ਵੋਟ ਤੇ ਜਾਵਾਂਗੇ, ਪਰ ਮੈਡਮ ਕਹਿੰਦੇ ਕਿ ਅਸੀਂ ਕਹਿੰਦੇ ਰਹੇ ਹਾਂ ਕਿ 50 ਤੋਂ 60,000 ਦੇ ਵੋਟ ਤੇ ਜਾਵਾਂਗੇ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸੇ ਗੇਟ ਦੇ ਜ਼ਰੀਏ। ਇੱਥੋਂ ਹੀ ਸਾਰੇ ਵਰਕਰਸ ਆਉਣਗੇ, ਇੱਥੋਂ ਹੀ ਸਾਰੇ ਜਿਹੜੇ ਕਿ ਨੁਮਾਇੰਦੇ ਆ ਉਹ ਆਉਣਗੇ। ਤਾਂ ਇਹ ਤਸਵੀਰ ਆ ਜਲੰਧਰ ਸਪੋਰਟਸ ਗੇਟ ਦੀ, ਇਹ ਤਸਵੀਰ ਆ ਇਸੇ ਜਗ੍ਹਾ ਦੇ ਉੱਪਰੋਂ ਜਿਹੜਾ ਕਿ ਪ੍ਰਸ਼ਾਸਨ ਦਾ ਆਉਣਾ ਜਾਣਾ ਲੱਗਿਆ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕੁਝ ਹੀ ਸਮੇਂ ਦੇ ਵਿੱਚ। ਥੈਂਕ ਯੂ ਮੈਡਮ। ਸਾਡੇ ਨਾਲ ਨੇ ਔਰ ਅੱਛਾ, ਇਹ ਕਾਹਦੀਆਂ ਡੱਬੀਆਂ ਬਣਾਤੀਆਂ? ਰਿੰਕੂ ਜੀ ਦੀ ਜਿੱਤ ਦੀ ਖੁਸ਼ੀ। ਅੱਛਾ, ਇਹ ਲੱਡੂ ਇਹ ਸਾਨੂੰ ਵੰਡ ਰਹੇ ਹੋ ਲੱਡੂ? ਹਾਂਜੀ। ਇਹ ਮੀਡੀਆ ਵਾਲਿਆਂ ਨੂੰ ਦੇ ਰਹੇ ਹੋ ਤੁਸੀਂ ਲੱਡੂ? ਸਾਰਿਆਂ ਨੂੰ ਦੇ ਰਹੇ ਹਾਂ। ਇਹ ਆਮ ਆਦਮੀ ਪਾਰਟੀ ਦੇਖੋ ਸ਼੍ਰੀ ਸੁਸ਼ੀਲ ਨੂੰ ਸੰਸਦ ਬਣਾਉਣ ਲਈ ਹਲਕਾ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਬੱਬੀ ਚੱਡਾ। ਲੈ ਲੋ ਕੈਂਡੀਡੇਟ ਦੇ ਬਾਹਰ ਵੀ ਡੱਬਾ ਪਹਿਲਾਂ ਬੰਦ ਹੋ ਗਿਆ। ਇਹ ਐਡਵਾਂਸ ਬਣਾਤੀ, ਸਾਨੂੰ ਪਤਾ ਸੀਗਾ ਰਿੰਕੂ ਜੀ ਜਿੱਤਨੇ ਆ। ਸੰਗਰੂਰ ਵਾਲੇ ਵੀ ਕਹਿੰਦੇ ਸਾਨੂੰ ਪਤਾ ਸੀਗਾ, ਕਹਿੰਦੇ ਉਦੋਂ ਕਹਿੰਦੇ ਘਰਾਚੋਂ ਸਾਹਿਬ ਜਿੱਤਣਗੇ, ਉਦੋਂ ਉਹ ਵੀ ਕਰਦੇ ਰਹੇ। ਇੱਥੇ ਸਾਨੂੰ ਪਤਾ ਮਿਹਨਤ ਕੀਤੀ ਹੋਈ ਆ ਸਾਰਿਆਂ ਨੇ, ਸਾਰਿਆਂ ਦੀ ਮਿਹਨਤ ਸਫਲ ਹੋਈ ਆ। ਇਹ ਇਕੱਲੇ ਸਾਨੂੰ ਹੀ ਦੇ ਰਹੇ ਹੋ ਕਿ ਸਾਰੇ ਮੀਡੀਆ ਨੂੰ ਦੇ ਰਹੇ ਹੋ? ਦੇਖੋ ਮੀਡੀਆ ਨਹੀਂ, ਸਾਰੇ ਆਮ ਪਬਲਿਕ ਨੂੰ ਵੀ ਦੇਣਾ। ਮੈਂ ਤੁਹਾਨੂੰ ਕੱਲਿਆਂ ਨੂੰ ਕਾਹਦੇ ਦੇਣਾ? ਮੈਂ ਆਵਾਜ਼ ਮਾਰ ਲਾਂ ਆ ਜਾਓ, ਆ ਲੱਡੂ ਖਾ ਲਓ। ਕਹਿੰਦੇ ਲੱਡੂਆਂ ਦੀਆਂ ਅਸੀਂ ਐਡਵਾਂਸ ਡੱਬੀਆਂ ਬਣਾਤੀਆਂ ਸੀ। ਆ ਮੀਡੀਆ ਇਹ ਆਮ ਪਬਲਿਕ ਨੂੰ ਵੀ ਦੇ ਰਹੇ ਆ। ਆਮ ਪਬਲਿਕ ਨੂੰ ਵੀ ਕਿੰਨੀਆਂ ਬਣਾਈਆਂ ਸੀਗੀਆਂ? ਅਸੀਂ ਜੀ 1000 ਡੱਬੀ ਬਣਾਈ ਸੀ। 1000 2000 ਡੱਬੀ ਬਣਾਈ, 1000 ਪੈਕ ਕਰਾਈ ਦੀ ਆ। 1000 ਪੈਕ ਕਰਾਈ ਸੀ। ਹਾਂਜੀ ਠੀਕ ਆ। ਕਿੰਨਾ ਕੁ ਖਰਚਾ ਕਾਫੀ ਆ ਗਿਆ ਹੋਣਾ ਫਿਰ? ਕੋਈ ਨਹੀਂ ਭਾਜੀ, ਕੋਈ ਗੱਲ ਨਹੀਂ ਹੈਗੀ। ਮਿਲ ਜੇ ਨਹੀਂ ਮਿਲਨੇ, ਅਸੀਂ ਕੋਈ ਪੈਸੇ ਲੈਣ ਵਾਲੇ? ਮੈਂ ਕੌਂਸਲਰ ਰਿਹਾ ਵਾਂ, ਤੁਹਾਡੇ ਮਨ 'ਚ ਬਹਿ ਵਾਂ। ਇਹ ਤਾਂ ਕੁਛ ਵੀ ਹੈ ਨਹੀਂ। ਤੁਸੀਂ ਮੇਰੇ ਬਾੜ 'ਚ ਜਾ ਕੇ ਪੁੱਛੋ, ਜਿਵੇਂ ਕਰੋਨਾ 'ਚ ਵੀ 20-22 ਲੱਖ ਰੁਪਏ ਦਾ ਰਾਸ਼ਨ ਵੰਡਿਆ ਸੀ, ਤੇ ਅਸੀਂ ਕਿਸੇ ਕੋਲ ਉਮੀਦ ਨਹੀਂ ਰੱਖਦੇ। ਇਸ ਵਾਰ ਚਾਅ ਪੂਰਾ ਸੀਗਾ ਵੀ ਇਸ ਵਾਰ ਰਿੰਕੂ ਜੀ ਜਿੱਤਣਗੇ, ਰਿੰਕੂ ਜੀ ਜਾਣਗੇ, ਅੱਗੇ ਜਾਣਗੇ। ਪਰ ਉਧਰ ਜੇ ਮੀਡੀਆ ਦੀ ਗੱਲ ਕਰੀਏ, ਮੈਡਮ ਚੌਧਰੀ ਅੱਗੇ ਜਾਂਦੇ ਨਜ਼ਰ ਆਉਂਦੇ ਸੀ ਮੀਡੀਆ ਦੇ ਜ਼ਰੀਏ। ਸੋਸ਼ਲ ਮੀਡੀਆ ਤੇ ਕਾਫੀ ਰੌਲਾ ਪਿਆ ਹੋਇਆ ਸੀ ਕਿ ਮੈਡਮ ਚੌਧਰੀ ਜਾਣਗੇ ਅੱਗੇ, ਪਰ ਇਸ ਵਾਰ ਵੀ ਮੁਕਾਬਲਾ ਜਿਹੜਾ ਰਿੰਕੂ ਜੀ ਤੇ ਤੁਹਾਡੇ ਮੈਡਮ ਚੌਧਰੀ ਦੇ ਵਿੱਚ ਚੱਲ ਰਿਹਾ ਹੈਗਾ। ਨਹੀਂ ਮੁਕਾਬਲਾ ਤਾਂ ਹੈ ਹੀ ਆ, ਉਹਦੇ ਨਾਲ ਹੀ ਹੋਇਆ ਵਾ, ਮੈਡਮ ਨਾਲ ਹੀ। ਕਿਉਂਕਿ ਕੁਝ ਲੋਕਾਂ ਨੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਵੀ ਦਿੱਤੀ ਆ। ਕਾਂਗਰਸ ਨੂੰ ਜਿਹੜੀ ਵੋਟ ਪਾਈ ਹੈ ਚੌਧਰੀ ਸਾਹਿਬ ਨੂੰ। ਚੌਧਰੀ ਸਾਹਿਬ ਜੇ ਕਹਿਣਾ ਨਹੀਂ ਚਾਹੀਦਾ, ਬਹੁਤ ਅੱਛੇ ਆਦਮੀ ਸੀਗੇ, ਪਰ ਮੇਨ ਗੱਲ ਹੈ ਕਿ ਜਿਹੜਾ ਉਹਨਾਂ ਨੇ ਫੰਡ ਲਾਇਆ ਸੀ ਨਾ, ਉਹ 75% ਜ਼ਿਆਦਾ ਜਿਹੜਾ MP ਫੰਡ ਆਉਂਦਾ ਸੀ ਫਲੋਰ 'ਚ ਲਾਉਂਦੇ ਸੀਗੇ। ਉਹਦੇ ਕਰਕੇ ਵੀ ਥੋੜਾ ਜਿਹਾ ਕੰਮ ਖਰਾਬ ਹੋਇਆ ਉਹਨਾਂ ਦਾ। ਤਾਂ ਸੱਚਾਈ ਹੈ। ਫਲੋਰ ਸਾਡਾ ਦਿਲ ਸੀ ਫਲੋਰ ਦਾ। ਅਸੀਂ ਸਵੇਰੇ ਮੈਡਮ ਦੇ ਨਾਲ ਗੱਲਬਾਤ ਕਰ ਰਹੇ ਸੀ, ਮੈਡਮ ਕਹਿੰਦੇ ਕਿ ਫਲੋਰ ਸਾਡਾ ਦਿਲ ਸੀ। ਕਹਿੰਦੇ ਫਲੋਰ ਦੇ ਵਿੱਚ ਚੌਧਰੀ ਸਾਹਿਬ ਦੇ ਜਿਹੜੇ ਕਿ ਅੰਤਮ ਯਾਤਰਾ ਸੀ ਜ਼ਿੰਦਗੀ ਦੀ, ਕਹਿੰਦੇ ਉਹ ਵੀ ਉੱਥੇ ਫਲੋਰ ਦੇ ਲਾਗੇ ਪੂਰੇ ਹੋਏ ਨੇ। ਤੁਸੀਂ ਤਾਂ ਚੌਧਰੀ ਸਾਹਿਬ ਦੇ ਨਾਲ ਵਿਚਰੇ ਹੋਵੋਗੇ, ਕਿੰਨੇ ਚੰਗੇ ਇਨਸਾਨ ਸੀ ਚੌਧਰੀ ਸਾਹਿਬ? ਬਹੁਤ ਅੱਛੇ ਸੀਗੇ, ਝੂਠ ਨਹੀਂ ਕਹਿਣਾ, ਬਹੁਤ ਹੀ ਅੱਛੇ ਇਨਸਾਨ ਸੀ। ਜਦੋਂ ਵੀ ਜਾਂਦੇ ਸੀ ਖਿੜੇ ਮੱਥੇ ਲੱਗ ਰਹੇ ਸੀ, ਔਰ ਬਹੁਤ ਖੁਸ਼ ਰਹਿੰਦੇ ਸੀਗੇ। ਸੱਚਾਈ ਇਹ ਆ ਕਿ ਆਮੀ ਹੁਣ ਜੇ ਕੋਈ ਮਰਜ਼ੀ ਕਰ ਦੇਵੇ, ਚਾਹੇ ਅਸੀਂ ਆਪ 'ਚ ਆ ਗਏ ਹਾਂ, ਪਰ ਚੌਧਰੀ ਸਾਹਿਬ ਵਰਗਾ ਇਨਸਾਨ ਕੋਈ ਨਹੀਂ ਸੀਗਾ। ਗਾਂ ਉਹਨੂੰ ਕਹਿ ਨਹੀਂ ਸਕਦਾ ਮੈਂ ਉਹਨਾਂ ਦੀ ਫੈਮਿਲੀ ਬਾਰੇ ਕਿ ਕੋਈ ਕਿੱਦਾਂ ਦੇ ਨਹੀਂ, ਕਿਉਂਕਿ ਸਾਡਾ ਇੰਨਾ ਮੇਲ ਜੋਲ ਉਹਨਾਂ ਨਾਲ ਨਹੀਂ ਸੀਗਾ। ਸਿਰਫ ਸਾਡਾ ਚੌਧਰੀ ਸਾਹਿਬ ਨਾਲ ਮੇਲ ਜੋਲ ਜ਼ਿਆਦਾ ਹੁੰਦਾ ਸੀਗਾ। ਬਿਲਕੁਲ। ਤਾਂ ਇਹ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਇਹਨਾਂ ਦੇ ਵੱਲੋਂ ਆ ਡੱਬੀ ਆ ਕੇ ਫੜਾਈ ਗਈ। ਇਹ ਤੁਹਾਡੀ ਫੋਟੋ ਉੱਪਰ? ਹਾਂਜੀ ਬੱਬੀ ਚੱਡਾ ਜੀ। ਦੇਖੋ ਮੈਚ ਕਰੋ। ਤੁਹਾਡੀ ਮੈਚ ਨਹੀਂ, ਮੈਂ ਫੇਰ ਹੀ ਜੁੜਵਾ ਭਰਾ ਨਹੀਂ ਹੈਗਾ ਭਰਾਵਾ, ਤੁਹਾਡੀ ਫੋਟੋ ਹੈ। ਇਹ ਜੀ ਪਤਾ ਸੀਗਾ ਕਿ ਚਲੋ ਸਾਡਾ ਭਰਾ ਜਿੱਤਣਾ ਵਾ,
ਤੇ ਉਹਦੇ ਵਾਸਤੇ ਐਡਵਾਂਸ ਬਣਾ ਕੇ ਰੱਖੇ ਹੋਏ ਸੀ ਪਰਸੋਂ ਦੀ ਅਸੀਂ। ਠੀਕ ਹੈ। ਤਾਂ ਇਹ ਨਾਲ ਲੱਡੂ ਵੰਡ ਰਹੇ ਨੇ, ਕਹਿੰਦੇ ਕਿ ਮੀਡੀਆ ਵਾਸਤੇ ਸਪੈਸ਼ਲ, ਕਹਿੰਦੇ ਕਿ ਆਮ ਲੋਕਾਂ ਵਾਸਤੇ ਵੀ ਜਿਹੜੇ ਲੱਡੂ ਆ, ਆਮ ਲੋਕਾਂ ਵਾਸਤੇ ਵੀ ਸਾਰਿਆਂ ਵਾਸਤੇ ਬੇਸ਼ੱਕ ਉਹ ਵਿਰੋਧੀ ਪਾਰਟੀ ਦਾ ਹੋਵੇ ਖਾ ਜਾਵੇ, ਚੰਗੀ ਗੱਲ ਆ। ਤੇ ਵਿਰੋਧੀ ਪਾਰਟੀ ਵਾਲਿਆਂ ਨੂੰ ਵੀ ਸਮਾਂ ਖੁਸ਼ੀ ਹੋਵੇ ਕਿ ਦੁਬਾਰਾ ਉਹ ਵੀ ਅਸੀਂ ਕਵਾਂਗੇ ਵਿਰੋਧੀ ਪਾਰਟੀ ਵਾਲੇ ਵੀ ਹੁਣ ਫੇਰ ਇੱਧਰ ਆ ਜਾਣ ਵਾਪਸ ਕਿ ਹੁਣ ਕੰਮ ਹੋਣੇ ਆ। ਜਿਹੜੇ ਕਾਂਗਰਸ ਰਾਜ 'ਚ ਕੰਮ ਅਧੂਰੇ ਪਏ ਸੀ ਨਾ, ਹੁਣ ਦੇਖਿਓ ਕਿੰਨੀ ਤੇਜ਼ੀ 'ਚ ਹੋਣੇ। ਕਿਉਂਕਿ ਕਿੰਨੇ ਕੁ ਹੋ ਗਏ ਲਤੀਫਪੁਰੇ ਗਏ ਸੀ, ਲਤੀਫਪੁਰੇ ਜਾ ਕੇ ਰੋਣਾ ਨਿਕਲਦਾ ਹੈਗਾ। ਬੇਸ਼ੱਕ ਉਹ ਕੋਈ ਵੀ ਹੋਵੇ, ਤੁਹਾਡਾ ਵੀ ਨਿਕਲਿਆ ਹੋ ਰੋਣਾ ਦਾ, ਜੇ ਯਾਰ ਤੁਸੀਂ ਗੇੜਾ ਮਾਰੋਗੇ ਤੇ ਛੋਟੇ ਛੋਟੇ ਜਵਾਕ ਜਿਹੜੇ ਸੜਕ ਦੇ ਉੱਪਰ ਪਏ ਨੇ ਤੰਬੂਆਂ ਦੇ ਵਿੱਚ, ਰਾਤਾਂ ਕੱਟਣੀਆਂ ਬਹੁਤ ਔਖੀਆਂ ਨੇ। ਮੱਛਰ ਦਾ ਟਾਈਮ ਆ, ਗਰਮੀ ਦਾ ਟਾਈਮ ਆ, ਬਹੁਤ ਔਖਾ ਹੈ ਜੀ ਗਰਮੀ ਦੇ ਵਿੱਚ ਬੈਠਣਾ ਉੱਥੇ ਤੰਬੂਆਂ। ਇਹ ਸੱਚਾਈ ਇਹ ਹੈ ਕਿ ਸੀਐਮ ਸਾਹਿਬ ਦੀ ਲੈਵਲ ਦੀ ਕੰਮ ਹੈ, ਮਾਨ ਸਾਹਿਬ ਦਾ, ਉਹਨਾਂ ਦੇ ਧਿਆਨ 'ਚ ਪੂਰੀ ਗੱਲ ਇਹਨਾਂ ਨੇ ਲਿਆਂਦੀ ਦੀ ਹੈ ਪਹਿਲੋਂ। ਉਹਨਾਂ ਨੇ ਕੁਝ ਸੋਚਣਗੇ ਜ਼ਰੂਰ, ਉਹਨਾਂ ਬਾਰੇ ਸੋਚਣਗੇ। ਅਸੀਂ ਇਹ ਨਹੀਂ ਕਹਿ ਸਕਦੇ ਕਿ ਹੁਣ ਹੀ ਸੋਚਣਗੇ, ਕੋਈ ਹੋਰ ਮਹੀਨਾ 15 ਦਿਨ ਵੀ ਲੱਗ ਸਕਦੇ ਆ। ਔਰ ਜ਼ਰੂਰ ਉਹ ਕਿਸੇ ਨੂੰ ਉਜਾੜਨਗੇ ਨਹੀਂ, ਵਸਾਣਗੇ ਸੀਐਮ ਸਾਹਿਬ, ਇੰਨਾ ਮੈਂ ਜ਼ਰੂਰ ਕਹੂੰਗਾ। ਬਿਲਕੁਲ ਇਹਨਾਂ ਦਾ ਕਹਿਣਾ ਗਾ ਕਿ ਸੀਐਮ ਸਾਹਿਬ ਕਿਸੇ ਨੂੰ ਉਜਾੜਨਗੇ ਨਹੀਂ, ਵਸਾਉਣਗੇ ਜ਼ਰੂਰ। ਇੱਧਰਲੇ ਪਾਸੇ ਆ ਦਿਖਾ ਦੇ ਤਸਵੀਰਾਂ ਯਾਰ, ਆ ਇੱਕ ਸਾਨੂੰ ਹੋਰ अच्छा आम आदमी पार्टी में लड्डू भी है। हाँ जी ਗੱਲ ਕਰੀਏ ਤਾਂ ਸੋਸ਼ਲ ਮੀਡੀਆ ਕੁਝ ਹੋਰ ਦਿਖਾ ਰਿਹਾ ਸੀ ਜਾਂ ਮੀਡੀਆ ਕੁਝ ਹੋਰ ਦਿਖਾ ਰਿਹਾ ਸੀ, ਪਰ ਜਿਹੜੀਆਂ ਕਿ ਇਹ ਤਸਵੀਰਾਂ ਨੇ ਇਹ ਅਸੀਂ ਲਾਈਵ ਇੱਥੋਂ ਅੱਜ ਦਿਖਾ ਰਹੇ ਹਾਂ ਜਲੰਧਰ ਤੋਂ। ਆਮ ਆਦਮੀ ਪਾਰਟੀ ਦੇ ਵਰਕਰਸ ਨੇ ਜਿਹੜੇ ਉਹ ਆਪਣੀਆਂ ਜਿਹੜੀਆਂ ਕਿ ਖੁਸ਼ੀਆਂ ਮਨਾ ਰਹੇ ਨੇ, ਜਿੱਥੇ ਕਰਮਜੀਤ ਦੇ ਵਿੱਚ ਖੁਸ਼ੀ ਤੇ ਇੰਨੀ ਜ਼ਿਆਦਾ ਆ ਕਿ ਅਜੇ ਖਬਰ ਨਹੀਂ ਮਿਲੀ ਸੀ, ਤੇ ਜਦੋਂ ਦਾ ਪ੍ਰੋਗਰਾਮ ਚੱਲ ਰਿਹਾ ਸੀ ਟੀਵੀ ਤੇ ਕਿ ਅੱਧੇ ਘੰਟੇ ਤੱਕ ਇਹ ਜਿਹੜੇ ਨੇ ਬੈਲਟ ਪੇਪਰ ਖੁੱਲ੍ਹਣ ਜਾ ਰਹੇ ਨੇ, ਉਦੋਂ ਤੋਂ ਲੈ ਕੇ ਉਸ ਤੋਂ ਪਹਿਲਾਂ ਤੋਂ ਲੈ ਕੇ ਟੀਵੀ ਦੇ ਅੱਗੇ ਹੀ ਬੈਠੇ ਸੀਗੇ ਤੇ ਹਰ ਵੇਲੇ ਪਾਠ ਕਰ ਰਹੇ ਸੀਗੇ। ਪਹਿਲਾ ਜਿਹੜਾ ਰੁਝਾਨ ਆ ਉਹ ਆਵੇ ਤੇ ਮੱਥਾ ਟੇਕੀਏ ਤੇ ਫਿਰ ਦੁਬਾਰਾ ਆ ਕੇ ਬੈਠੀਏ। ਖੁਸ਼ੀ ਦੀ ਕੋਈ ਹੱਦ ਨਹੀਂ ਗੀ, ਲਗਾਤਾਰ ਖੁਸ਼ੀ ਜਿਹੜੀ ਆ ਮਿਲਦੀ ਗਈ ਤੇ ਹੁਣ ਇਹੋ ਜਿਹੇ ਮੁਕਾਮ ਤੇ ਪਹੁੰਚ ਗਏ ਆ ਕਿ ਜਲੰਧਰ ਦੀ ਜਨਤਾ ਹੀ ਨਹੀਂ ਇਕੱਲੀ ਜਿੱਤੀ, ਰਿੰਕੂ ਜੀ ਨਹੀਂ ਇਕੱਲੇ ਜਿੱਤੇ, ਪੰਜਾਬ ਹੀ ਸਮਝ ਲਓ ਤੁਸੀਂ ਜਿੱਤ ਗਿਆ। ਕਿਉਂਕਿ ਹੁਣ ਤਾਂ ਇੱਕ ਇਲੈਕਸ਼ਨ ਸੀਗੀ, ਲੋਕਾਂ ਨੇ ਦੱਸ ਦਿੱਤਾ ਆ ਕਿ ਅਸੀਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਬਹੁਤ ਪਸੰਦ ਕਰਦੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਲੈ ਕੇ ਆਉਣੀ ਆ ਹਮੇਸ਼ਾ। ਇਹ ਸਰਕਾਰ ਦੇਖੋ ਤੁਸੀਂ ਅਗਲੇ ਸਾਲ ਫਿਰ ਦੁਬਾਰਾ ਹੋਣੀਆਂ ਨੇ ਇਲੈਕਸ਼ਨਾਂ ਤੇ ਫਿਰ ਰਿੰਕੂ ਜੀ ਖੜੇ ਹੋਣਗੇ, ਇੱਥੋਂ ਵੀ 13 ਜਿਹੜੇ ਨੇ ਵਿਅਕਤੀ ਫਿਰ ਐਮਪੀ ਦੇ ਲਈ ਖੜੇ ਹੋਣਗੇ ਤੇ ਲੋਕਾਂ ਨੇ ਦੱਸ ਦੇਣਾ ਆ। ਕਿਉਂਕਿ 1 ਸਾਲ ਦੇ ਵਿੱਚ ਭਗਵੰਤ ਮਾਨ ਜੀ ਨੇ ਇੰਨੇ ਕੁ ਕੰਮ ਕਰ ਦੇਣੇ ਨੇ ਕਿ 13 ਦੀਆਂ 13 ਸੀਟਾਂ ਜਿਹੜੀਆਂ ਨੇ ਅਗਲੇ ਸਾਲ ਫਿਰ ਜਿਹੜੀਆਂ ਨੇ ਕੇਜਰੀਵਾਲ ਦੀ ਝੋਲੀ ਦੇ ਵਿੱਚ ਪੰਜਾਬ ਦੇ ਲੋਕ ਪਾਉਣਗੇ। ਮੈਂ ਹਰੇਕ ਨੂੰ ਪੁੱਛ ਰਿਹਾ ਇੱਕ ਸਵਾਲ ਮੈਮ, ਆ ਲਤੀਫਪੁਰੇ ਦੇ ਵਿੱਚ ਕੱਲ ਗਿਆ ਸੀ, ਮੇਰੇ ਤੋਂ ਤਾਂ ਉੱਥੇ ਖੜ ਨਹੀਂ ਹੋਇਆ। ਲਤੀਫਪੁਰੇ ਦੇ ਵਿੱਚ ਜਿਹੜੇ ਲੋਕ ਜਿਹੜੇ ਛੋਟੇ ਛੋਟੇ ਬੱਚੇ ਰੋ ਰਹੇ ਸੀ, ਜਿਹੜੇ ਕਹਿੰਦੇ ਸੀ ਕਿ ਇੱਕ KG ਕਲਾਸ 'ਚ ਪੜ੍ਹਦਾ ਸੀ, ਉਹ ਕਹਿੰਦਾ ਮੇਰਾ ਘਰ ਤੋੜਤਾ, ਮੈਂ ਟਿਊਸ਼ਨ ਤੇ ਗਿਆ ਹੋਇਆ ਸੀ। ਉਹ ਜਵਾਕ ਦੇ ਬੋਲ ਸੀਗੇ। ਉਹਨਾਂ ਦੇ ਲਈ ਬਹੁਤ ਦੁੱਖ ਦੀ ਘੜੀ ਆ ਕਿ ਜਿਹੜੇ ਉਹ ਘਰੋਂ ਬੇਘਰ ਹੋਏ ਨੇ, ਪਰ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਕਸੂਰ ਨਹੀਂ ਹੈਗਾ ਕਿਉਂਕਿ ਇਹ ਬੜੇ ਚਿਰਾਂ ਤੋਂ ਜਿਹੜਾ ਇਹ ਕੰਮ ਚੱਲਿਆ ਆ ਰਿਹਾ ਸੀਗਾ। ਕਾਂਗਰਸ ਸਰਕਾਰ ਸੀਗੀ, ਉਹ ਇਹਨੂੰ ਹੱਲ ਕਰ ਸਕਦੇ ਸੀਗੇ, ਫਿਰ ਅਕਾਲੀ ਰਹੇ ਨੇ, ਉਹ ਵੀ ਇਹਨਾਂ ਨੂੰ ਹੱਲ ਕਰ ਸਕਦੇ ਸੀਗੇ, ਉਹਨਾਂ ਨੂੰ ਘਰ ਦੇ ਲਵਾ ਸਕਦੇ ਸੀਗੇ ਕਿਉਂਕਿ ਇਹਨਾਂ ਦਾ ਪੰਜਾਬ ਗਵਰਨਮੈਂਟ ਦਾ ਇਹਦੇ ਵਿੱਚ ਕੋਈ ਹੱਥ ਨਹੀਂ। ਸੁਪਰੀਮ ਕੋਰਟ ਦੇ ਆਰਡਰ ਸੀਗੇ ਤੇ ਤੁਸੀਂ ਦੇਖ ਲਓ ਕਿ ਕਾਨੂੰਨ ਦੇ ਵਿੱਚ ਰਹਿ ਕੇ ਜਿਹੜਾ ਆ ਕਿਸੇ ਨੇ ਜੋ ਕੰਮ ਕਰਨਾ ਆ ਸਭ ਦੇ ਹੱਥ ਬੰਨੇ ਹੋਏ ਹੁੰਦੇ ਆ ਤੇ ਇਹਦੇ ਵਿੱਚ ਪੰਜਾਬ ਗਵਰਨਮੈਂਟ ਦਾ ਕੋਈ ਕਸੂਰ ਨਹੀਂ ਹੈਗਾ ਤੇ ਉਹ ਉਹਨਾਂ ਨੂੰ ਬਿਲਕੁਲ ਮੁੜ ਵਸੇਬਾ ਜਿਹੜਾ ਹੈ ਉਹ ਪੂਰਾ ਉਹਨਾਂ ਦਾ ਕਰਨਗੇ ਔਰ ਉਹਨਾਂ ਨੂੰ ਖੁਸ਼ ਕਰਨਗੇ। ਸਿੱਧੂ ਮੂਸੇਵਾਲੇ ਦੇ ਪਿਤਾ ਜੀ ਇੱਥੇ ਆਉਂਦੇ ਨੇ, ਕੰਪੇਨਿੰਗ ਕਰਦੇ ਨੇ, ਉਹ ਬੋਲ ਕੇ ਜਾਂਦੇ ਨੇ ਕਿ ਆਮ ਆਦਮੀ ਪਾਰਟੀ ਨੂੰ ਵੋਟ ਨਾ ਦਿਓ, ਹੋਰ ਕਿਸੇ ਮਰਜ਼ੀ ਪਾਰਟੀ ਨੂੰ ਵੋਟ ਦੇ ਦਿਓ ਕਿਉਂਕਿ ਮੇਰੇ ਪੁੱਤ ਦਾ ਜਿਹੜਾ ਕਤਲ ਆ
ਉਹ ਇਹਨਾਂ ਦੀ ਵਜ੍ਹਾ ਕਰਕੇ ਹੋਇਆ। ਸਿਕਿਉਰਿਟੀ ਜਿਹੜੀ ਮੇਰੇ ਪੁੱਤ ਦੀ ਆ ਉਹ ਲੀਕ ਹੋ ਗਈ ਆ। ਸਿੱਧੂ ਮੂਸੇਵਾਲੇ ਦੇ ਪਿਤਾ ਜੀ ਦੇ ਇਹ ਬੋਲ ਸੀ ਤੇ ਪਰ ਉੱਥੇ ਹੀ ਚੀਮਾ ਸਾਹਿਬ ਦੇ ਵੱਲੋਂ ਇਹ ਬਿਆਨ ਆਉਂਦਾ ਕਿ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਸਿਆਸਤ ਕਰ ਰਹੇ ਨੇ। ਦੇਖੋ ਫਾਦਰ ਕੋਈ ਸਿਆਸਤ ਨਹੀਂ ਕਰਦਾ, ਮੈਂ ਮੰਨਦੀ ਹਾਂ ਇਸ ਗੱਲ ਨੂੰ, ਪਰ ਪਾਰਟੀਆਂ ਜਿਹੜੀਆਂ ਨੇ ਨਾ ਉਹਨਾਂ ਕੋਲੋਂ ਸਿਆਸਤ ਕਰਵਾ ਰਹੀਆਂ ਨੇ। ਉਹਨਾਂ ਨੂੰ ਗਨਮੈਨ ਦਿੱਤੇ ਹੋਏ ਸੀਗੇ ਤੇ ਉਹ ਕਿਤੇ ਪਤਾ ਨਹੀਂ ਉਹ ਕੋਈ ਮਾੜਾ ਵਕਤ ਇਹੋ ਜਿਹਾ ਆ ਗਿਆ ਕਿ ਉਹ ਗਨਮੈਨ ਲੈ ਕੇ ਨਾਲ ਨਹੀਂ ਜਾ ਸਕੇ। ਤੇ ਬਾਕੀ ਜੇ ਇਨਸਾਫ ਦੀ ਗੱਲ ਆ ਤੇ ਜਿਸ ਲਾਰਜ ਸਕੇਲ ਤੇ ਦੇਖੋ ਗ੍ਰਿਫਤਾਰੀਆਂ ਹੋਈਆਂ ਨੇ ਤੇ ਉਹਦੇ ਬਾਰੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਪੁਲਿਸ ਡਿਪਾਰਟਮੈਂਟ ਨੇ ਕੁਝ ਨਹੀਂ ਕੀਤਾ ਜਾਂ ਸਰਕਾਰ ਨੇ ਕੁਝ ਨਹੀਂ ਕੀਤਾ। ਉਹਨਾਂ ਨੇ ਵੱਧ ਤੋਂ ਵੱਧ ਯਤਨ ਕੀਤਾ, ਅੰਦਰ ਵੀ ਦਿੱਤੇ ਨੇ, ਉਹਨਾਂ ਨੂੰ ਇਨਸਾਫ ਮਿਲੂਗਾ, ਐਸੀ ਗੱਲ ਨਹੀਂ ਹੈਗੀ, ਉਹਨਾਂ ਨੂੰ ਇਨਸਾਫ ਮਿਲੇਗਾ। ਪਰ ਦੂਸਰੀਆਂ ਪਾਰਟੀਆਂ ਖਾਸ ਕਰਕੇ ਕਾਂਗਰਸ ਵਾਲੇ ਉਹਨਾਂ ਨੂੰ ਹੋਰ ਚੁੱਕਣਾ ਦਿੰਦੇ ਨੇ। ਉਹ ਕਹਿੰਦੇ ਨੇ ਕਿ ਇਹਨਾਂ ਨੂੰ ਤੁਸੀਂ ਇਹ ਸ਼ੋਅ ਕਰੋ ਵੀ ਇਹਨਾਂ ਨੇ ਸਾਨੂੰ ਇਨਸਾਫ ਨਹੀਂ ਦਿੱਤਾ। ਸਾਰਾ ਪੰਜਾਬ ਰੋਇਆ ਆ ਸਿੱਧੂ ਦੇ ਵਾਸਤੇ, ਸਾਰਾ ਪੰਜਾਬ ਰੋਇਆ ਹੈ। ਇਹ ਨਹੀਂ ਅਸੀਂ ਵੀ ਰੋਏ ਆ, ਹਰ ਵਿਅਕਤੀ ਰੋਇਆ ਆ, ਪਰ ਇਹਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕੋਈ ਕਸੂਰ ਨਹੀਂਗਾ। ਇਹ ਕੋਈ ਭਾਣਾ ਹੀ ਐਸਾ ਵਰਤ ਗਿਆ ਆ। ਤੇ ਬਾਕੀ ਹੁਣ ਸਿਆਸਤ ਜਿਹੜੀ ਹੈ ਸਰਕਾਰਾਂ ਦੂਜੀਆਂ ਜਿਹੜੀਆਂ ਨੇ ਉਹ ਸਰਕਾਰਾਂ ਦੇ ਵਿਰੁੱਧ ਪਾਰਟੀਆਂ ਸਿਆਸਤ ਕਰ ਰਹੀਆਂ ਨੇ। ਉਹ ਆਪ ਉਹਨਾਂ ਦੇ ਪਿਤਾ ਜਿਹੜੇ ਨੇ ਉਹ ਸਿਆਸਤ ਨਹੀਂ ਕਰ ਰਹੇ, ਉਹਨਾਂ ਕੋਲੋਂ ਕਰਵਾਈ ਜਾ ਰਹੀ ਹੈ। ਬਿਲਕੁਲ, ਤਾਂ ਇਹ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਧਰ ਇੱਕ ਵਾਰ ਤਸਵੀਰ ਦਿਖਾ ਦੇ ਸੁਖੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਜੋ ਵੀ ਕੁਝ ਸਾਹਮਣੇ ਆਊਗਾ ਅਸੀਂ ਸਾਂਝਾ ਕਰਾਂਗੇ। ਤਾਂ ਸਾਡੇ ਨਾਲ ਭਾਟੀਆ ਸਾਹਿਬ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ। ਭਾਟੀਆ ਸਾਹਿਬ, ਹੁਣ ਤਾਂ ਕਾਫੀ ਅੱਗੇ ਚਲੇ ਗਏ ਹੋ, ਹੁਣ ਤਾਂ ਕਾਫੀ ਜਿਹੜੀ ਕਿ ਵਾਹਿਗੁਰੂ ਦਾ ਸ਼ੁਕਰ ਕਰਦੇ ਆ ਹਰ ਕੋਈ। ਤੇ ਅੱਜ ਕਿਵੇਂ ਦਾ ਮਾਹੌਲ ਕੀ ਰਿਹਾ? ਵਿਰੋਧੀ ਪਾਰਟੀਆਂ ਕਹਿੰਦੀਆਂ ਰਹੀਆਂ ਕਿ ਸਾਡੇ ਤੋਂ ਉਮੀਦਵਾਰ ਧਾਰ ਵਾਲੇ, ਤਾਂ ਆਮ ਆਦਮੀ ਪਾਰਟੀ ਨੂੰ ਉਮੀਦਵਾਰ ਵੀ ਨਹੀਂ ਸੀ ਮਿਲਿਆ ਤੇ ਰਿੰਕੂ ਜੀ MP ਬਣਨ ਦੇ ਤਿਆਰ ਹੈ, MP ਬਣਨ ਦੇ ਲਈ। ਮੈਂ ਇਸ ਗੱਲ ਵਾਸਤੇ ਸਭ ਤੋਂ ਪਹਿਲੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਖਾਸ ਤੌਰ ਤੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਸੱਜੀ ਅੱਖ ਨੇ ਬਹੁਤ ਵਧੀਆ ਚੋਣ ਕਰਕੇ ਇੱਕ ਉਹ ਧਾਕੜ ਲੀਡਰ ਲੋਕਾਂ ਦੇ ਹਰਮਨ ਪਿਆਰੇ ਸ਼੍ਰੀ ਸ਼ਸ਼ੀਲ ਰਿੰਕੂ ਜੀ ਨੂੰ ਟਿਕਟ ਦੇ ਕੇ ਨਵਾਜਿਆ। ਔਰ ਉਹਨਾਂ ਦੀ ਪਾਰਖੂ ਅੱਖ ਨੇ ਇਸ ਗੱਲ ਦਾ ਪ੍ਰਤੱਖ ਪਹਿਚਾਣ ਕੀਤੀ ਕਿ ਕੇਵਲ ਤੇ ਕੇਵਲ ਸ਼੍ਰੀ ਸ਼ਸ਼ੀਲ ਰਿੰਕੂ ਜਿਹੇ ਨੌਜਵਾਨ ਐਨਰਜੈਟਿਕ ਉਹੀ ਇਸ ਚੀਜ਼ ਦਾ ਮੁਕਾਬਲਾ ਕਰ ਸਕਦੇ ਨੇ। ਔਰ ਬਾਈ ਇਲੈਕਸ਼ਨ ਜਿਹੜੀ ਕਾਂਗਰਸ ਆਪਣੀ ਜੱਦੀ ਜਗੀਰ ਸਮਝਦੀ ਸੀਗੀ, 14 ਸਾਲ ਤੋਂ ਇਸ ਸੀਟ ਦੇ ਉੱਤੇ ਕਾਬਜ ਹੋਣ ਦਾ ਦਾਅਵਾ ਕਰਦੀ ਸੀ, ਪਰ ਮੈਂ ਸਮਝਦਾ ਉਹਨਾਂ ਦਾ ਜਿਹੜਾ ਕਿਲਾ ਆ ਢਹਿ ਢੇਰੀ ਹੋ ਗਿਆ, ਉਹਨਾਂ ਦੀਆਂ ਉਮੀਦਾਂ ਤੇ ਪਾਣੀ ਫਿਰ ਗਿਆ। ਕਿਉਂਕਿ ਲੋਕ ਜਿਸ ਨੂੰ ਪਿਆਰ ਕਰਦੇ ਆ, ਲੋਕ ਜਿਹਨੂੰ ਚਾਹੁੰਦੇ ਆ, ਲੋਕਾਂ ਨੂੰ ਜਿਨ੍ਹਾਂ ਦੀਆਂ ਨੀਤੀਆਂ ਪ੍ਰਵਾਨ ਹੁੰਦੀਆਂ, ਲੋਕ ਉਹਨਾਂ ਨੂੰ ਵੋਟ ਕਰਦੇ ਆ। ਤੇ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਵਾਅਦੇ ਉਹਨਾਂ ਦੇ ਉੱਤੇ ਪੂਰੇ ਉਤਰਨਾ ਔਰ ਖਾਸ ਤੌਰ ਤੇ ਗਰੀਬ ਲੋਕਾਂ ਦੀ ਭਲਾਈ ਦੀਆਂ ਸਕੀਮਾਂ, 600 ਯੂਨਿਟ ਮਾਫ ਕਰਨੇ, ਸਕੂਲ ਖੋਲ੍ਹਣੇ ਔਰ ਮੁਹੱਲਾ ਕਲੀਨਿਕ ਖੋਲ੍ਹਣੇ, ਅਜਿਹੀਆਂ ਨੀਤੀਆਂ ਲੋਕਾਂ ਤੱਕ ਪਹੁੰਚਾਉਣੀਆਂ, ਮੈਂ ਸਮਝਦਾ ਉਹ ਕਾਮਯਾਬੀ ਦਾ ਰਾਜ ਆ। ਔਰ ਜਿਨ੍ਹਾਂ ਵਰਕਰ ਸਾਹਿਬਾਨ ਨੇ ਬਹੁਤ ਅਣਥੱਕ ਮਿਹਨਤ ਕਰਕੇ ਦਿਨ ਰਾਤ ਇੱਕ ਕਰਕੇ ਸਾਡੀ ਦਿੱਤੀ ਹੋਈ ਲੀਡਰਸ਼ਿਪ ਦੀ ਕਮਾਂਡ ਨੂੰ ਪ੍ਰਵਾਨ ਕਰਦਿਆਂ ਇਹ ਸੀਟ ਲਈ ਮਿਹਨਤ ਕੀਤੀ, ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ, ਧੰਨਵਾਦ ਕਰਨਾ ਚਾਹੁੰਦਾ। ਔਰ ਮੈਂ ਆਸ ਕਰਦਾ ਕਿ ਭਾਵੇਂ ਐਮਪੀਸ਼ਿਪ 8 ਮਹੀਨੇ ਦੀ ਹੈ, ਪਰ ਇੱਕ ਮੀਲ ਪੱਥਰ ਸਾਬਤ ਹੋਏਗੀ ਆਉਣ ਵਾਲੀਆਂ 2024 ਦੀਆਂ ਚੋਣਾਂ ਵਾਸਤੇ। ਔਰ ਇਹ ਜਿਹੜੀ ਮਿਸਾਲ ਹੈ ਪੂਰੇ ਪੰਜਾਬ ਦੇ ਵਿੱਚ ਕਾਇਮ ਹੋਏਗੀ। ਸੋ ਮੈਂ ਸਾਰੇ ਸਾਥੀਆਂ ਦਾ, ਜਲੰਧਰ ਨਿਵਾਸੀਆਂ ਦਾ, 9 ਦੇ 9 ਹਲਕਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਜਿੱਤ ਦੇ ਵਿੱਚ ਇਸ ਵੱਡਾ ਯੋਗਦਾਨ ਪਾਇਆ। ਖਾਸ ਤੌਰ ਤੇ ਮੈਂ ਆਪਣੇ ਇਲਾਕਾ ਨਿਵਾਸੀਆਂ ਦਾ, ਕਿਉਂਕਿ ਮੇਰਾ ਵਾਰਡ ਨੰਬਰ 45 ਉਹ ਵੀ ਇਸ ਜਿੱਤ ਦੇ ਵਿੱਚ ਵੱਡਾ ਹਿੱਸਾ ਯੋਗਦਾਨ ਪਾਇਆ ਔਰ 1000 ਦੇ ਕਰੀਬ ਵੋਟਾਂ ਦੇ ਉੱਤੇ ਉਸ ਇਲਾਕੇ ਤੋਂ ਜਿੱਤ ਦਵਾਈ। ਬਹੁਤ ਬਹੁਤ ਧੰਨਵਾਦ ਹੈ ਜੀ। ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਇਨਸਾਫ ਮੰਗ ਰਹੇ ਨੇ, ਉਸ ਦਾ ਇਨਸਾਫ ਇਸ MP ਦੇ ਇਲੈਕਸ਼ਨ ਤੋਂ ਬਾਅਦ ਮਿਲੂਗਾ। ਨਤੀਜੇ ਆ ਗਏ ਆ, ਨਤੀਜਿਆਂ ਤੋਂ ਬਾਅਦ ਮਿਲੂ।
ਯੋਗਦਾਨ ਪਾਇਆ ਔਰ 1000 ਦੇ ਕਰੀਬ ਵੋਟਾਂ ਦੇ ਉੱਤੇ ਉਸ ਇਲਾਕੇ ਤੋਂ ਜਨਮਾਤ ਹੈ। ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਇਨਸਾਫ ਮੰਗ ਰਹੇ ਨੇ, ਉਸ ਦਾ ਇਨਸਾਫ ਇਸ ਐਮਪੀ ਦੇ ਇਲੈਕਸ਼ਨ ਤੋਂ ਬਾਅਦ ਮਿਲੂਗਾ। ਨਤੀਜੇ ਆ ਗਏ ਆ, ਨਤੀਜਿਆਂ ਤੋਂ ਬਾਅਦ ਮਿਲੂ। ਉਹਨਾਂ ਦਾ ਇਨਸਾਫ ਮੈਂ ਸਮਝਦਾ ਜੀ ਬੜੀ ਅਣਹੋਣੀ ਘਟਨਾ ਸੀ। ਅਸੀਂ ਵੀ ਉਸ ਘਟਨਾ ਦੇ ਵੱਧ ਜਿਹੜਾ ਕਿ ਟੈਕਸ ਆ ਮੇਰਾ ਇਕੱਲਾ ਪੁੱਤਰ ਦਿੰਦਾ ਸੀਗਾ ਤੇ ਫਿਰ ਵੀ ਉਹਨੂੰ ਸਿਕਿਉਰ ਨਹੀਂ ਰੱਖਿਆ ਗਿਆ, ਫਿਰ ਵੀ ਉਸ ਦੀ ਸਿਕਿਉਰਿਟੀ ਜਿਹੜੀ ਵਿਦਡਰਾਅ ਕਰ ਲਈ ਗਈ ਆ। ਅੱਜ ਜਿਹੜਾ ਮੁੱਦਾ ਜੀ ਦੇਖੋ, ਅੱਜ ਜਿਹੜਾ ਮੁੱਦਾ ਆ ਚੋਣ ਜਿੱਤ ਹਾਰ ਦਾ ਆ। ਮੈਂ ਫਿਰ ਦੁਬਾਰਾ ਅਫਸੋਸ ਜ਼ਾਹਰ ਕਰਦਾ ਸਿੱਧੂ ਪਰਿਵਾਰ ਦੇ ਨਾਲ, ਕਿਉਂਕਿ ਨੌਜਵਾਨ ਪੀੜ੍ਹੀ ਦਾ ਇੱਕ ਸਤਾਰਾ ਚਲਾ ਗਿਆ। ਪਰ ਮੈਂ ਇਸ ਗੱਲ ਤੋਂ ਇਨਕਾਰੀ ਨਹੀਂ ਹਾਂ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ। ਪਰ ਉਹਦੇ ਤੁਸੀਂ ਜੋ ਦੇਖੋ ਬਹੁਤ ਸਾਰੇ ਸ਼ੂਟਰ ਜਿਹੜੇ ਫੜ ਲਏ ਗਏ, ਜਿਹੜੇ ਹੁਣ ਗੋਲਡੀ ਬਰਾੜ ਵਰਗੇ ਆਪਣੇ ਦੇਸ਼ ਦੇ ਵਿੱਚ ਨਹੀਂ ਆ, ਉਹ ਵੀ ਸਮਾਂ ਪਾ ਕੇ ਉਹ ਵੀ ਕਾਬੂ ਆਣਗੇ। ਸੋ ਇਸ ਘਟਨਾ ਦੀ ਮੈਂ ਨਿੰਦਾ ਕਰਦਾ। ਗੁਜਰਾਤ ਇਲੈਕਸ਼ਨਾਂ ਦੇ ਵਿੱਚ ਕਿਹਾ ਸੀ ਕਿ ਗੋਲਡੀ ਬਰਾੜ ਨੂੰ ਫੜ ਲਿਆ, ਜਲਦੀ ਪੰਜਾਬ ਆ ਜਾਣਗੇ। ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਕਿਹਾ ਜਾਂਦਾ ਇਹ ਅੱਜ ਦਾ ਜਿਹੜਾ ਮੁੱਦਾ ਜੀ, ਅੱਜ ਦਾ ਮੁੱਦਾ ਜਿਹੜਾ ਚੋਣਾਂ ਦੀ ਜਿੱਤ ਹਾਰ ਦਾ, ਮੈਂ ਬਾਰ-ਬਾਰ ਦੁਹਰਾ ਰਿਹਾ ਕਿ ਅੱਜ ਜਿਹੜਾ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ ਪੰਜਾਬ ਨਿਵਾਸੀਆਂ ਨੂੰ, ਜਲੰਧਰ ਨਿਵਾਸੀਆਂ ਨੂੰ, ਜਿਨ੍ਹਾਂ ਨੇ ਸੁਚੱਜੀ ਚੋਣ ਕਰਕੇ ਅੱਜ ਦੀ ਸੀਟ ਜਿੱਤੀ ਹੈ ਜੀ। ਬਹੁਤ ਬਹੁਤ ਧੰਨਵਾਦ। ਬਿਲਕੁਲ। ਤਾਂ ਸਿੱਧੂ ਮੂਸੇਵਾਲੇ ਦੇ ਜਿਹੜੇ ਕਿ ਫਾਦਰ ਸਾਹਿਬ ਸੀ, ਉਹਨਾਂ ਦੇ ਵੱਲੋਂ ਲਗਾਤਾਰ ਇਹ ਗੱਲ ਕੀਤੀ ਜਾ ਰਹੀ ਆ ਕਿ ਮੇਰੇ ਪੁੱਤਰ ਦਾ ਬਹੁਤ ਵਧੀਆ ਪ੍ਰਚਾਰ ਤੋਂ ਜਿਹੜੇ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ ਤੇ ਹੁਣ ਇਸ ਵਾਰੀ ਇਹ ਸਰਕਾਰਾਂ ਦੇ ਸਿਰ ਤੇ ਆ ਸਾਰਾ ਕੁਝ, ਠੀਕ ਹੈ ਨਾ। ਇਹ ਉਹਨਾਂ ਨੇ ਆਮ ਪਾਰਟੀ ਕੀ ਕਰ ਸਕਦੇ ਆ, ਜਨਤਾ ਦਾ ਸਾਰਿਆਂ ਦੇ ਨਾਲ ਹੀ ਹੈ ਜਿੱਦਾਂ। ਹਾਂਜੀ, ਤੁਸੀਂ ਸੁਣਦੇ ਹੋ ਬਾਈ ਮੂਸੇਵਾਲੇ ਨੂੰ? ਹਾਂਜੀ ਭਾਈ ਸੁਣਦਾ ਜੀ। ਕਿੰਨੇ ਕੁ ਗੀਤ ਯਾਦ ਨੇ ਮੂਸੇਵਾਲੇ ਦੇ? ਭਾਈ ਵੱਧ ਤੋਂ ਵੱਧ ਥੋੜੇ ਯਾਦ ਹੋਣੇ, ਇੰਨੇ ਨਹੀਂ। ਆਪਾਂ ਵੈਸੇ ਸਟੱਡੀ ਜ਼ਿਆਦਾ ਕਰੀਦੀ ਆ। ਹਾਂਜੀ, ਉਹਦੇ ਫਾਦਰ ਸਾਹਿਬ ਜਗ੍ਹਾ ਜਗ੍ਹਾ ਜਾ ਰਹੇ ਨੇ, ਬੋਲ ਰਹੇ ਨੇ ਕਿ ਮੇਰੇ ਪੁੱਤਰ ਦਾ ਇਨਸਾਫ ਨਹੀਂ ਮਿਲਿਆ। ਭਾਈ ਇੱਦਾਂ ਦਾ ਕੁਛ ਨਹੀਂ ਹੁੰਦਾ ਵਾ, ਬਾਕੀ ਸਰਕਾਰ ਜਿੱਦਾਂ ਕਰੂਗੀ ਵੈਸੇ ਵਧੀਆ ਵਾ। ਆਮ ਆਦਮੀ ਸਰਕਾਰ ਵਧੀਆ ਵਾ ਭਾਜੀ, ਕਾਫੀ ਉਹਨਾਂ ਨੇ ਕੰਮ ਕੀਤੇ ਆ। ਬਈ ਤੁਹਾਡੇ ਚੋਂ ਸੁਣਦਾ ਕੋਈ ਮੂਸੇਵਾਲੇ ਨੂੰ? ਸੁਣਦੇ ਹੋ ਤੁਸੀਂ ਮੂਸੇਵਾਲੇ ਨੂੰ? ਫੈਨ ਹੋ ਮੂਸੇਵਾਲੇ ਦੇ? ਆ ਜਾਓ ਯਾਰ। ਤੁਸੀਂ ਸੁਣਦੇ ਮੂਸੇਵਾਲੇ? ਨਹੀਂ ਵੀਰੇ, ਮੈਂ ਸੁਣਦਾ ਹੀ ਨਹੀਂ। ਸੁਣਦੇ ਨਹੀਂ? ਇਹ ਤਸਵੀਰ ਆ। ਸੋ ਨੌਜਵਾਨ ਕੁਝ ਕੁ ਕਹਿੰਦੇ ਅਸੀਂ ਸੁਣਦੇ ਹਾਂ, ਇਨਸਾਫ ਮਿਲਣਾ ਚਾਹੀਦਾ। ਕੁਝ ਕੁ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਉਹ ਕੀ ਕਰ ਸਕਦੀ ਹੈ। ਇਹ ਤਸਵੀਰਾਂ ਨੇ, ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵਕਤ। ਸੋ ਇੱਧਰ ਢੋਲ ਦੇ ਉੱਪਰ ਡਗੇ ਲੱਗ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਤੇ ਦੂਸਰੇ ਪਾਸੇ ਜੇਕਰ ਅਸੀਂ ਮੂਸੇਵਾਲੇ ਦੀ ਗੱਲ ਕਰੀਏ ਤਾਂ ਉਸ ਦੇ ਫਾਦਰ ਸਾਹਿਬ ਇਹਨਾਂ ਸੜਕਾਂ ਦੇ ਉੱਪਰ ਦੀ ਲੰਘੇ ਤੇ ਉਹ ਇਹੋ ਹੀ ਕਹਿੰਦੇ ਰਹੇ ਕਿ ਮੇਰੇ ਪੁੱਤਰ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਸੋ ਚਲੋ ਅੱਜ ਜਿਹੜੀ ਗੱਲਬਾਤ ਆ ਉਹ ਇਹ ਗੱਲਬਾਤ ਆ ਕਿ ਇਲੈਕਸ਼ਨ ਹੋਏ ਨੇ, ਨਤੀਜੇ ਆ ਰਹੇ ਨੇ ਤੇ ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਉਹ ਅੱਗੇ ਚੱਲ ਰਹੇ ਨੇ। 50,000 ਵੋਟਾਂ ਤੋਂ ਜ਼ਿਆਦਾ ਜਿਹੜੀਆਂ ਵੋਟਾਂ 'ਤੇ ਅੱਗੇ ਚੱਲ ਰਹੇ ਨੇ ਸੁਸ਼ੀਲ ਕੁਮਾਰ ਰਿੰਕੂ। ਤਾਂ ਇਹ ਤਸਵੀਰਾਂ ਅੱਜ ਅਸੀਂ ਤੁਹਾਡੇ ਨਾਲ ਸਵੇਰ ਤੋਂ ਸਾਂਝੀਆਂ ਕਰ ਰਹੇ ਹਾਂ। ਆ ਜਾਓ ਬਾਈ, ਥੋੜ੍ਹੀ ਜਿਹੀ ਗੱਲ ਕਰ ਲਈਏ।
ਆ ਜਾਓ ਥੋੜੀ ਜਿਹੀ ਗੱਲ ਕਰ ਲਈਏ। ਤਾਂ ਇਹ ਤਸਵੀਰ ਹੱਥ ਖੜੇ ਕਰਕੇ ਗਏ ਸੀ। ਬਾਈ ਨੂੰ ਪੁੱਛਦੇ ਆ, ਮੂਸੇਵਾਲੇ ਨੂੰ ਸੁਣਦੇ ਆ ਬਈ, ਸਿੱਧੂ ਮੂਸੇਵਾਲੇ ਨੂੰ ਸੁਣਦੇ ਹੋ? ਹਾਂਜੀ ਭਾਜੀ, ਬਹੁਤ ਵਧੀਆ ਸਿੰਗਰ ਹੈ ਜੀ। ਸਿੰਗਰ ਨਾਲੋਂ ਰਾਈਟਰ ਉਸ ਤੋਂ ਵੀ ਵਧੀਆ, ਪਰ ਐਜ਼ ਏ ਪਰਸਨ ਉਹ ਤੁਹਾਨੂੰ ਪਤਾ ਉਹਦੀ ਡੈਥ ਦੇ ਕਾਰਨ ਕੀ ਰਹੇ ਨੇ, ਉਹਦੇ 'ਚ ਆਮ ਆਦਮੀ ਪਾਰਟੀ ਦਾ ਤਾਂ ਕੋਈ ਰੋਲ ਹੈ ਨਹੀਂ। ਪਰ ਠੀਕ ਹੈ, ਸਰਕਾਰ ਇਹਨਾਂ ਦੀ ਹੈ ਤੇ ਝਿੜਕੇ ਵੀ ਇਹਨਾਂ ਨੂੰ ਸਹਿਣੇ ਪੈਣੇ ਆ। ਪਰ ਗੈਂਗਸਟਰਾਂ ਨੇ ਜਿਨ੍ਹਾਂ ਨੇ ਗੋਲੀ ਮਾਰੀ ਹੈ ਉਹ ਪੁਰਾਣੀ ਖੇਤ ਦੀ ਉਪਜ ਸੀਗੀ। ਇਹਨਾਂ ਦੇ ਟਾਈਮ ਤੇ ਕੋਈ ਨਵਾਂ ਗੈਂਗਸਟਰ ਉੱਠਿਆ ਤਾਂ ਤੁਸੀਂ ਉਹਦਾ ਨਾਮ ਦੱਸ ਸਕਦੇ ਹੋ? ਪੁਰਾਣੇ ਗੈਂਗਸਟਰ ਸੀ ਜੋ ਕਿ ਕਾਂਗਰਸ ਤੇ ਅਕਾਲੀ ਦਲ ਦੀਆਂ ਸਰਕਾਰਾਂ ਤੇ ਉਹਨਾਂ ਦੇ ਹਮਾਇਤੀ ਸੀ, ਉਹੀ ਸ਼ੂਟਰ ਰਹੇ ਨੇ। ਬਿਲਕੁਲ। ਇਹ ਬਾਈ ਕਿੰਨੀ ਕੁ ਉਮਰ ਆ ਤੁਹਾਡੀ? ਮੇਰੇ ਬਾਈ 38 ਸਾਲ। 38 ਸਾਲ। ਮੂਸੇਵਾਲੇ ਨੂੰ ਸੁਣਦੇ ਸੀ ਜਾਂ ਸੁਣਦੇ ਹੋ? ਸੁਣਦੇ ਆ। ਕਿੰਨੇ ਕੁ ਗੀਤ ਯਾਦ ਆ? ਸਾਰੇ ਗੀਤ ਯਾਦ, ਸਾਰੇ ਯਾਦ ਆ, ਥੋੜੇ ਥੋੜੇ ਸੁਣੀ ਰਹੀ ਹੈ ਭਾਈ ਦੇ। ਮੂਸੇਵਾਲੇ ਦੇ ਫਾਦਰ ਸਾਹਿਬ ਇਲਜ਼ਾਮ ਲਾਉਂਦੇ ਨੇ, ਕਹਿੰਦੇ ਭਗਵੰਤ ਮਾਨ ਹੋਰੇ ਮੇਰੇ ਪੁੱਤਰ ਦਾ ਇਨਸਾਫ ਨਹੀਂ ਦੇ ਰਹੇ ਇਸੇ ਸੜਕਾਂ ਉੱਪਰ ਦੀ। ਮਾਨ ਸਾਹਿਬ ਕਹਿੰਦੇ ਸੀ, ਕਹਿੰਦੇ ਕਿ ਅਸੀਂ ਗੋਲਡੀ ਬਰਾੜ ਨੂੰ ਕਹਿੰਦੇ ਅਰੈਸਟ ਕਰ ਲਿਆ, ਕਹਿੰਦੇ ਕੁਝ ਹੀ ਸਮੇਂ ਦੇ ਵਿੱਚ ਉਹ ਪੰਜਾਬ ਆ ਜਾਣਗੇ। ਗੁਜਰਾਤ ਚੋਣਾਂ ਦੇ ਵੇਲੇ ਕਿਹਾ ਸੀ। ਗੱਲ ਹੈ ਕਿ ਤੁਹਾਨੂੰ ਵੀ ਪਤਾ ਕਿ ਕੁਝ ਬਾਹਰਲੇ ਦੇਸ਼ਾਂ ਨਾਲ ਸਾਨੂੰ ਇਸ ਤਰ੍ਹਾਂ ਦੀ ਆ ਸਕਦੇ। ਇਸ ਬਾਰੇ ਤੁਸੀਂ ਤਾਂ ਪੁਲਿਸ ਅਫਸਰ ਬੈਠੇ ਹੋ, ਤੁਹਾਨੂੰ ਚੰਗੀ ਤਰ੍ਹਾਂ ਦੱਸ ਸਕਦੇ ਆ ਕਿ ਆਪਾਂ ਦੀ ਕਿਹੜੇ ਦੇਸ਼ਾਂ ਨਾਲ ਸੰਧੀ ਹੈਗੀ, ਅਸੀਂ ਅਰੈਸਟ ਕਰ ਸਕਦੇ, ਕਿੱਥੋਂ ਨਹੀਂ। ਜਿਹੜੇ ਦੇਸ਼ 'ਚ ਬੈਠਾ ਉਹਨਾਂ ਨਾਲ ਸਾਡੀ ਸੰਧੀ ਨਹੀਂ ਹੈਗੀ ਕਿ ਅਸੀਂ ਉੱਥੋਂ ਬੰਦਾ ਚੱਕ ਕੇ ਇੰਡੀਆ ਲਿਆ ਸਕੀਏ। ਪ੍ਰੈਸ ਕਾਨਫਰੰਸ ਹੋ ਜਾਣੀ, ਐਡੇ ਬਿਆਨ ਆ ਜਾਣੇ, ਉਹਨਾਂ ਦਾ ਕੀ ਮਤਲਬ ਆ? ਕਦੇ ਗੱਲਬਾਤ ਹੋਈ ਤਾਂ ਪੁੱਛੋਗੇ ਇਹ ਗੱਲਾਂ ਬਾਤਾਂ? ਕਿਉਂਕਿ ਮੀਡੀਆ ਤੁਹਾਨੂੰ ਪੁੱਛ ਰਿਹਾ, ਤੁਸੀਂ ਵਰਕ ਕਰੋ। ਠੀਕ ਭਾਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵਾਂ ਕਿ ਮੋਦੀ ਸਾਹਿਬ ਨੇ ਕਿਹਾ ਸੀ ਤੁਹਾਡੇ ਅਕਾਊਂਟ 'ਚ 15 ਲੱਖ ਆ ਗਏ, ਤੁਹਾਡੇ ਆਏ ਸੀ ਭਾਜੀ? ਨਹੀਂ, 15 ਦੀ ਤਾਂ ਮੈਂ ਗੱਲ ਨਹੀਂ ਕਰ ਰਿਹਾ, ਮੈਂ ਮੂਸੇਵਾਲੇ ਦੀ ਗੱਲ ਕਰ ਰਿਹਾ। 1000 ਰੁਪਏ ਦੀ ਗੱਲ ਕੇਜਰੀਵਾਲ ਨੇ ਕਿ ਮਾਤਾ ਜੀ ਦੇ ਖਾਤੇ 'ਚ ਜਾਂ ਤੁਹਾਡੇ ਵਾਈਫ ਦੇ ਖਾਤੇ 'ਚ ਜਾਂ ਭੈਣ ਦੇ ਖਾਤੇ 'ਚ ਕਿਸੇ 'ਚ 1000 ਰੁਪਇਆ ਆ ਗਿਆ। 14 ਮਹੀਨੇ ਹੋ ਗਏ ਆ, ਕਿੰਨੇ ਹਜ਼ਾਰ ਇਕੱਠੇ ਹੋ ਗਏ ਆ? ਭਾਜੀ ਇਸ ਤਰ੍ਹਾਂ ਹੈ ਨਾ ਕਿ ਹਲੇ ਸਰਕਾਰ ਆਈ ਹੈ, ਉਹਨਾਂ ਨੇ ਪਹਿਲਾਂ 1500 ਪੈਨਸ਼ਨ ਦਿੱਤੀ ਹੈ, ਕੁਝ ਹੋਰ ਸਕੀਮਾਂ ਚਲਾਈਆਂ ਕਿ ਅਸੀਂ ਸਰਕਾਰ ਬਣਦੇ ਹਾਂ ਸਾਰ 1000 ਰੁਪਇਆ ਖਾਤੇ 'ਚ। ਨਹੀਂ, ਕੁਝ ਇਹ ਪ੍ਰੋਟੋਕਾਲ ਹੁੰਦੇ, ਪੌਪ ਐਂਡ ਕੌਰਨ ਹਰ ਜਗ੍ਹਾ ਹੁੰਦੇ ਆ। ਠੀਕ ਹੈ ਜੀ, ਉਹ ਵੀ ਮੋਦੀ ਸਾਹਿਬ ਦਾ ਪ੍ਰੋਟੋਕਾਲ ਹੋਵੇ ਜਿਹੜਾ ਤੁਸੀਂ ਮੋਦੀ ਸਾਹਿਬ ਨੂੰ ਕਹਿੰਦਾ ਵੀ 15 ਲੱਖ ਤੁਹਾਡੇ ਖਾਤੇ 'ਚ, ਹੋ ਸਕਦਾ ਉਹਨਾਂ ਦਾ ਕੋਈ ਪ੍ਰੋਟੋਕਾਲ ਹੋਵੇ। ਜੇ ਭਾਜੀ ਉਸ ਟਾਈਮ ਤੇ 15 ਲੱਖ ਸਾਡੇ ਖਾਤੇ 'ਚ ਆ ਗਿਆ ਹੁੰਦਾ, ਅੱਜ 30 ਲੱਖ ਹੋਣਾ ਸੀ, 9 ਸਾਲਾਂ 'ਚ ਤਾਂ 40 ਬਣ ਜਾਣਾ ਸੀ। ਮੈਨੂੰ ਵਿਆਜ ਹੀ ਉਹਦੀ 27000 ਆ ਜਾਣੀ ਸੀ, ਮੈਂ 1000 ਰੁਪਇਆ ਮੰਗਣਾ ਹੀ ਨਹੀਂ ਸੀ। ਪਰ ਸ਼ਾਇਦ ਜੇ ਮਾਤਾ ਨੂੰ ਪੁੱਛੋਗੇ ਆਪਦੀ ਨੂੰ ਜਾ ਕੇ ਵੀ ਉਹਦੇ ਖਾਤੇ 'ਚ ਅੱਜ ਤੱਕ 14000 ਆ ਜਾਣਾ ਤੇ ਉਹਦਾ ਵਿਆਜ ਵੀ ਕਾਫੀ ਬਣ ਜਾਣਾ ਸੀ ਹੁਣ ਤੱਕ। ਜੀ ਇਹ ਚਲੋ ਭਾਜੀ, ਪਾਰਟੀ ਨੇ ਵੈਸੇ ਕਿਹਾ ਕਿ ਇਸ ਵਾਲੇ ਪਾਸੇ ਵੀ ਜਲਦੀ ਤੋਂ ਜਲਦੀ ਸਪੋਰਟ ਕੀਤੀ ਜਾਏਗੀ। ਬਾਕੀ ਜਲਦੀ ਤੋਂ ਜਲਦੀ ਇਹ 1000 ਰੁਪਏ ਵਾਲੀ ਸਕੀਮ ਵੀ ਲਾਗੂ ਹੋ ਜਾਣੀ ਹੈ। ਬਾਕੀ ਜਿਹੜੀਆਂ ਸਕੀਮਾਂ ਲਾਗੂ ਹੋਈਆਂ ਸਾਨੂੰ ਉਹਦੀ ਖੁਸ਼ੀ ਹੈ। ਸਭ ਤੋਂ ਜ਼ਿਆਦਾ ਖੁਸ਼ੀ ਭਾਜੀ ਨਾ ਤਾਂ ਕਿਸੇ ਨੂੰ 1000 ਦੀ ਭੁੱਖ ਹੈ, ਸਭ ਤੋਂ ਜ਼ਿਆਦਾ ਇਹ ਭੁੱਖ ਹੈ ਕਿ ਸਾਡਾ ਬੱਚਾ ਪੜ੍ਹੇ, ਅਸੀਂ ਉਹਨੂੰ ਅੱਛੇ ਸੰਸਕਾਰ ਦੇ ਸਕਦੇ ਹਾਂ। ਪੜ੍ਹਾਈ ਵਾਲੇ ਦੇ ਮਾਪਿਓ ਨੂੰ ਵੀ ਇਹੀ ਭੁੱਖ ਸੀ ਕਿ ਮੇਰਾ ਪੁੱਤਰ ਆ ਜਿਹੜਾ ਉਹ ਜਿਉਂਦਾ ਜਾਗਦਾ ਸਾਡੇ ਵਿੱਚ ਫਿਰੇ, ਬੁੱਤਾਂ ਦੇ ਸਹਾਰੇ ਅਸੀਂ ਨਾ ਜੀਏ। ਭਾਜੀ ਸਿੱਧੂ ਮੂਸੇਵਾਲੇ ਦੀ ਡੈਥ ਦਾ ਸਾਨੂੰ ਬਹੁਤ ਜ਼ਿਆਦਾ ਅਫਸੋਸ ਹੈ, ਪਰ ਸਾਨੂੰ ਦੇਸ਼ ਦੇ ਕਾਨੂੰਨ ਤੇ ਪੂਰਾ ਯਕੀਨ ਹੈ ਤੇ ਕਾਨੂੰਨ ਨੇ ਸਜ਼ਾ ਦੇਣੀ ਹੈ, ਭਗਵੰਤ ਮਾਨ ਜੀ ਨੇ ਨਹੀਂ ਦੇਣੀ। ਕਾਨੂੰਨ ਹਾਈ ਕੋਰਟ, ਸੁਪਰੀਮ ਕੋਰਟ 'ਚ ਸਿਕਿਉਰਟੀਆਂ ਲੀਕ ਹੋਈਆਂ, ਸਿਕਿਉਰਟੀਆਂ ਲੀਕ ਕਰਨ ਦੇ ਵਿੱਚ ਕਿਸ ਦਾ ਹੱਥ ਮੰਨਦੇ ਹੋ? ਕਿਉਂ ਹੋਈਆਂ, ਕਿਉਂ ਵਾਪਸ ਲੈਤੀਆਂ ਗਈਆਂ? ਜਿਹੜੀਆਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਸਿਕਿਉਰਟੀਆਂ ਦਿੱਤੀਆਂ, ਕਿਉਂ ਵਾਪਸ ਲੈਤੀਆਂ ਗਈਆਂ? ਮੂਸੇਵਾਲੇ ਤੋਂ, ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਤੋਂ, ਜਾਂ ਹੋਰ ਕਾਫੀ ਅਜਿਹੀਆਂ ਨਾਮਵਰ ਸ਼ਖਸੀਅਤਾਂ ਸੀ ਜਿਨ੍ਹਾਂ ਤੋਂ ਸਿਕਿਉਰਟੀਆਂ ਜਿਹੜੀਆਂ ਕਿ ਵਾਪਸ ਲੈ ਲਈਆਂ ਉਹਨਾਂ ਦਿਨਾਂ ਦੇ ਵਿੱਚ, ਤੇ ਫਿਰ ਲਗਾਤਾਰ ਪ੍ਰੈਸ ਕਾਨਫਰੰਸਾਂ, ਲਗਾਤਾਰ ਮੀਡੀਆ ਦੇ ਉੱਪਰ ਬਿਆਨ ਦੇਣੇ ਸ਼ੁਰੂ ਕਰ ਦਿੱਤੇ। ਉਸ ਦੇ ਵਿੱਚ ਕਿਸ ਦਾ ਹੱਥ ਮੰਨਦੇ ਹੋ ਫਿਰ? ਭਾਜੀ ਸਿਕਿਉਰਿਟੀ ਵਾਪਸ ਲਿੱਤੀ ਉਹਨਾਂ ਕੋਲ। ਸਿੱਧੂ ਮੂਸੇਵਾਲਾ ਜੀ ਦੀ ਜਦੋਂ ਡੈਥ ਹੋਈ ਆ, ਉਹਨਾਂ ਕੋਲ 2 ਸਿਕਿਉਰਿਟੀ ਗਾਰਡ ਉਦੋਂ ਵੀ ਸੀ, ਉਹ ਉਹਨਾਂ ਨੂੰ ਘਰ ਛੱਡ ਕੇ ਇਕੱਲੇ ਆਪਣੇ 2 ਦੋਸਤਾਂ ਨਾਲ ਗੱਡੀ 'ਚ ਗਏ ਸੀ। 2 ਸਿਕਿਉਰਿਟੀ ਗਾਰਡ ਵੀ ਬਹੁਤ ਹੁੰਦੇ ਆ। ਕਿੰਨੇ ਕੁ ਵਾਰ ਮਿਲੇ ਮੂਸੇਵਾਲੇ ਦੇ ਘਰ ਗਏ ਹੋ ਜਾਂ ਉਸਦੇ ਫਾਦਰ ਨੂੰ ਕਿੰਨੇ ਕੁ ਵਾਰ ਮਿਲੇ ਹੋ? ਭਾਜੀ ਸਾਨੂੰ ਦਿਲੋਂ ਅਫਸੋਸ ਹੈ ਉਹਨਾਂ ਦੀ ਡੈਥ ਦਾ। ਤੁਸੀਂ ਮਿਲੇ ਹੋ? ਨਹੀਂ ਮਿਲੇ ਨਾ? ਬਹੁਤ ਛੋਟੇ ਬੰਦੇ, ਅਸੀਂ ਉਹਨਾਂ ਤੱਕ ਪਹੁੰਚ ਹੀ ਨਹੀਂ ਸਕਦੇ। ਹਾਂ, ਜਦੋਂ ਕਰਤਾਰਪੁਰ ਆਏ ਸੀ ਪਿਛਲੇ ਦਿਨ ਮੈਂ ਉੱਥੇ ਮਿਲਿਆ ਵਾਂ। ਠੀਕ ਹੈ, ਅਸੀਂ ਅਫਸੋਸ ਜ਼ਾਹਿਰ ਕੀਤਾ। ਸਾਨੂੰ ਦੇਖੋ, ਆਪਣੇ ਕਿਸੇ ਭੈਣ ਭਰਾ ਦੀ ਡੈਥ ਹੋ ਜਾਂਦੀ ਹੈ ਕਿਸੇ ਦੀ ਵੀ ਵਜ੍ਹਾ ਨਾਲ, ਯੰਗ ਬਲੱਡ ਦੀ, ਸਾਨੂੰ ਬੇਹੱਦ ਅਫਸੋਸ ਹੈ ਭਾਜੀ। ਅਫਸੋਸ ਹੈਗਾ, ਤਾਂ ਆਪਾਂ ਜਿੰਦੇ ਜਾਗਦੇ ਆ, ਸਾਨੂੰ ਪੂਰਾ ਅਫਸੋਸ ਹੈ। ਪਰ ਭਾਜੀ ਉਹਦਾ ਤੁਸੀਂ
ਭਗਵੰਤ ਮਾਨ ਜੀ ਤੇ ਨਾ ਭੰਨੋ, ਇਹ ਕੋਰਟ ਨੇ ਫੈਸਲਾ ਦੇਣਾ। ਅਸੀਂ ਨਹੀਂ ਭੰਨ ਰਹੇ, ਮੂਸੇ ਵਾਲੇ ਦੇ ਫਾਦਰ ਸਾਹਿਬ ਭੰਨ ਰਹੇ ਨੇ ਤੇ ਉਧਰਲੇ ਇਲਾਕੇ ਦੇ ਲੋਕ ਭੰਨ ਰਹੇ ਨੇ, ਅਸੀਂ ਨਹੀਂ ਭੰਨ ਰਹੇ। ਅਸੀਂ ਮੀਡੀਆ, ਅਸੀਂ ਆਵਾਜ਼ ਹਰੇਕ ਦੀ ਬਣਨਾ ਹੁੰਦਾ। ਬਾਕੀ ਭਾਜੀ ਜੇ ਤਾਂ ਜਵਾਨ ਪੁੱਤ ਚਲੇ ਜਾਏ, ਸਭ ਤੋਂ ਜ਼ਿਆਦਾ ਦੁੱਖ ਤੇ ਉਹਨਾਂ ਨੂੰ ਹੈ, ਠੀਕ ਹੈ। ਸਾਨੂੰ ਇਸੇ ਤੋਂ ਕਿਸੇ ਵੀ ਤਰ੍ਹਾਂ ਦੀਆਂ ਸਿਆਸੀ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ। ਉਹਨਾਂ ਦਾ ਜਵਾਨ ਪੁੱਤ ਚਲੇ ਗਿਆ। ਕਈ ਲੋਕ ਕਹਿ ਰਹੇ ਨੇ, ਮੈਨੂੰ ਇਹ ਪਤਾ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਭੁੱਖ ਨਹੀਂ, ਪੈਸਾ ਉਹਨਾਂ ਕੋਲ ਮਾਲਕ ਦੀ ਮਿਹਰ ਨਾਲ ਬੱਚੇ ਨੇ ਸੋਹਣਾ ਕਮਾਇਆ, ਉਹ ਆਪ ਵੀ ਗੌਰਮੈਂਟ ਜੌਬ ਸਰਕਾਰ ਦੀ ਸੇਵਾ ਕਰਦੇ ਰਿਟਾਇਰਡ ਹੋਏ ਨੇ। ਪਰ ਜਿਹੜੀ ਅਸਲੀ ਗੱਲ ਹੈ ਭਾਜੀ, ਉਹਨਾਂ ਦੇ ਬੱਚੇ ਦਾ ਇਨਸਾਫ ਉਹਨਾਂ ਨੂੰ ਮਿਲਣਾ ਚਾਹੀਦਾ। ਉਹ ਸਰਕਾਰਾਂ ਦਿਵਾਉਣਗੀਆਂ, ਉਹ ਸਾਡੇ ਦੇਸ਼ ਦਾ ਕਾਨੂੰਨ ਦਿਵਾਏਗਾ, ਸੰਵਿਧਾਨ ਦਿਵਾਏਗਾ, ਇਹੀ ਉਮੀਦ ਹੈ ਜੀ। ਬਿਲਕੁਲ। ਤਾਂ ਇਹ ਵਰਕਰ ਨੇ ਜਿਹੜਾ ਨਾਲ ਅਸੀਂ ਗੱਲਬਾਤ ਕਰਦੇ ਹਾਂ, ਇਹ ਵਰਕਰਾਂ ਦਾ ਕਹਿਣਾ ਗਾ ਕਿ ਇਨਸਾਫ ਆ ਜਿਹੜਾ ਉਹ ਮਿਲਣਾ ਚਾਹੀਦਾ। ਤਾਂ ਦੇਖਦੇ ਹਾਂ ਕਿ ਕਦੋਂ ਤੱਕ ਇਨਸਾਫ ਆ ਜਿਹੜਾ ਮੂਸੇ ਵਾਲੇ ਦਾ ਮਿਲਦਾ ਗਾ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਇਹ ਤਸਵੀਰਾਂ ਅੱਜ ਜਲੰਧਰ ਤੋਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਗੱਲ ਕਰੀਏ ਤਾਂ ਸੋਸ਼ਲ ਮੀਡੀਆ ਕੁਝ ਹੋਰ ਦਿਖਾ ਰਿਹਾ ਸੀ ਜਾਂ ਮੀਡੀਆ ਕੁਝ ਹੋਰ ਦਿਖਾ ਰਿਹਾ ਸੀ, ਪਰ ਜਿਹੜੀਆਂ ਕਿ ਇਹ ਤਸਵੀਰਾਂ ਨੇ ਇਹ ਅਸੀਂ ਲਾਈਵ ਇੱਥੋਂ ਅੱਜ ਦਿਖਾ ਰਹੇ ਹਾਂ ਜਲੰਧਰ ਤੋਂ। ਆਮ ਆਦਮੀ ਪਾਰਟੀ ਦੇ ਵਰਕਰਸ ਨੇ ਜਿਹੜੇ ਉਹ ਆਪਣੀਆਂ ਜਿਹੜੀਆਂ ਕਿ ਖੁਸ਼ੀਆਂ ਮਨਾ ਰਹੇ ਨੇ, ਜਿੱਥੇ ਕਰਮਜੀਤ ਕੌਰ ਚੌਧਰੀ ਹੋਰਾਂ ਦੇ ਵੱਲੋਂ ਜਿੱਤ ਦੇ ਜੋ ਦਾਅਵੇ ਕੀਤੇ ਜਾ ਰਹੇ ਸੀ, ਤਾਂ ਅਸੀਂ ਤੁਹਾਨੂੰ ਚੱਲਦੇ ਚੱਲਦੇ ਦਿਖਾਵਾਂਗੇ ਤਸਵੀਰਾਂ। ਕੁਝ ਹੀ ਸਮੇਂ ਦੇ ਵਿੱਚ ਜਿਹੜੇ ਕਿ ਬਾਹਰ ਆ ਸਕਦੇ ਨੇ, ਕਿਸੇ ਵੀ ਸਮੇਂ ਜਿਹੜਾ ਕਿ ਸੁਸ਼ੀਲ ਰਿੰਕੂ ਜਾਂ ਜਿਹੜੇ ਅੰਦਰ ਪਾਰਟੀ ਦੇ ਨੁਮਾਇੰਦੇ ਬੈਠੇ ਹੋਏ ਨੇ ਜਾਂ ਜਿਹੜੇ ਵੀ ਪਾਰਟੀ ਵਰਕਰਸ ਨੇ, ਉਹਨਾਂ ਦੇ ਵੱਲੋਂ ਖੁਸ਼ੀ ਦੀ ਜਿਹੜੀ ਲਹਿਰ ਆ ਉਹ ਮਨਾਈ ਜਾ ਰਹੀ ਆ। ਪਰ ਕਿਸੇ ਵੀ ਸਮੇਂ ਜਿਹੜਾ ਕਿ ਬਾਹਰ ਆਉਣ ਦੀਆਂ ਜਿਹੜੀਆਂ ਕਿ ਸੰਭਾਵਨਾਵਾਂ ਨੇ, ਕਿਉਂਕਿ ਲਗਭਗ ਜਿਹੜੀ ਕਿ ਵੋਟਾਂ ਦੀ ਗਿਣਤੀ ਆ ਉਹ ਹੋ ਚੁੱਕੀ ਆ, ਲਗਭਗ ਜਿਹੜੀ ਕਿ ਵੋਟਾਂ ਦੀ ਗਿਣਤੀ ਆ ਉਹ ਹੋ ਚੁੱਕੀ ਆ। ਪਰ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਸ਼ੇਰ ਸਿੰਘ ਸਾਂਝਾ ਕਰ ਰਹੇ ਹਾਂ ਜੋ ਨਜ਼ਾਰਾ ਇੱਥੋਂ ਦਾ ਬੰਨਿਆ ਹੋਇਆ। ਇੱਥੇ ਤੁਹਾਨੂੰ ਦੱਸ ਦਈਏ ਕਿ ਜਿੱਦਾਂ ਇਲੈਕਸ਼ਨਾਂ ਦੇ ਵਿੱਚ ਸੰਗਰੂਰ ਦੀ ਇਲੈਕਸ਼ਨ ਹੁੰਦੀ ਆ, ਸੰਗਰੂਰ 'ਚੋਂ ਹਾਰ ਦਾ ਸਾਹਮਣਾ ਕਰਨਾ ਪੈਂਦਾ ਆਮ ਆਦਮੀ ਪਾਰਟੀ ਨੂੰ, ਤਾਂ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਜਲੰਧਰ ਜ਼ਿਮਨੀ ਚੋਣ ਹੁੰਦੀ ਆ। ਜਲੰਧਰ ਜ਼ਿਮਨੀ ਚੋਣ ਦੇ ਜ਼ਰੀਏ ਆਮ ਆਦਮੀ ਪਾਰਟੀ ਜਿਹੜੀ ਕਿ ਉਹ ਜਿੱਤ ਦੇ ਵੱਲ ਵੱਧਦੀ ਨਜ਼ਰ ਆ ਰਹੀ ਆ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਲੰਧਰ ਤੋਂ ਸਾਂਝੀਆਂ ਕਰ ਰਹੇ ਹਾਂ। ਇੱਥੇ ਤੁਹਾਨੂੰ ਦੱਸ ਦਈਏ ਕਿ ਕਿਸੇ ਵੀ ਸਮੇਂ ਜਿਹੜੇ ਕਿ ਬਾਹਰ ਆ ਸਕਦੇ ਨੇ, ਤਾਂ ਸੋ ਪੀਲੀ ਪੱਗ ਜਿਹੜੀ ਕਿ ਉਹ ਨਿਸ਼ਾਨੀ ਹੈ ਕਿ ਆਮ ਆਦਮੀ ਪਾਰਟੀ ਦੇ ਵਰਕਰ ਨੇ। ਬਈ ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਮਹਿਸੂਸ ਹੋ ਰਿਹਾ, ਕਾਫੀ ਆਪਾਂ ਚੱਲਦੀ ਗੱਲ ਕਰਦੇ ਤੁਹਾਡੇ ਨਾਲ ਚਲੇ ਜਾਂਦੇ। ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਕਿ ਉਹ ਅੱਜ ਸਿਰਜਿਆ ਗਿਆ, ਆਮ ਆਦਮੀ ਪਾਰਟੀ ਅੱਗੇ ਵੱਲ ਵੱਧਦੀ ਨਜ਼ਰ ਆ ਰਹੀ ਆ, ਖੁਸ਼ੀ ਕਿੰਨੀ ਕੁ? ਬਹੁਤ ਜ਼ਿਆਦਾ ਖੁਸ਼ੀ ਆ ਸਾਨੂੰ। ਅੱਜ ਆਮ ਆਦਮੀ ਪਾਰਟੀ ਨੇ ਇੱਕ ਇਤਿਹਾਸਿਕ ਜਿੱਤ ਦਰਜ ਕੀਤੀ ਹੈ, ਜਿਸ ਤੇ ਸਾਡੇ ਤੇ ਹਰ ਪਾਸਿਓਂ ਐਲੀਗੇਸ਼ਨ ਲੱਗਦੇ ਪਏ ਸੀ ਵੀ ਆਮ ਆਦਮੀ ਪਾਰਟੀ ਨੇ 13-14 ਮਹੀਨਿਆਂ 'ਚ ਕੋਈ ਕੰਮ ਨਹੀਂ ਕੀਤਾ। ਅੱਜ ਆਮ ਲੋਕਾਂ ਨੇ ਸਾਡਾ ਦੱਸ ਦਿੱਤਾ ਵੀ ਕਿੰਨਾ ਕੰਮ ਕੀਤਾ ਆਮ ਆਦਮੀ ਪਾਰਟੀ ਨੇ, ਜਿਸ ਕਰਕੇ ਬਹੁਤ ਵੱਡੀ ਜਿੱਤ ਦਰਜ ਕੀਤੀ ਆ ਜਿਮਨੀ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਨੇ। ਅੱਜ ਦੀ ਜੇ ਗੱਲ ਕਰੀਏ, ਅੱਜ ਕਾਫੀ ਲੋਕਾਂ ਦੇ ਵੱਲੋਂ ਫੇਰ ਸਵਾਲ ਖੜੇ ਕੀਤੇ ਜਾਣੇ ਨੇ, ਫੇਰ ਉਹੀ ਸਵਾਲਾਂ ਦੇ ਘੇਰੇ ਦੇ ਵਿੱਚ ਆਮ ਆਦਮੀ ਪਾਰਟੀ ਹੋਣੀ ਹੈ। ਜਲੰਧਰ ਦੇ ਵਿੱਚ ਕਾਫੀ ਵੱਡਾ ਜਿਹੜਾ ਕਿ ਨੁਕਸਾਨ ਹੋਇਆ ਲਤੀਫਪੁਰੇ ਨੂੰ ਲੈ ਕੇ, ਵਿਰੋਧੀ ਵੀ ਤੰਜ ਕੱਸਦੇ ਰਹੇ, ਮੀਡੀਆ ਦੇ ਵਿੱਚ ਵੀ ਕਾਫੀ ਖਬਰਾਂ ਚੱਲੀਆਂ। ਉਹਨਾਂ ਲੋਕਾਂ ਦਾ ਕੀ ਕਸੂਰ ਸੀ, ਇਹ ਪੁੱਛਦੇ ਨੇ ਲੋਕ। ਉਹ ਕੱਲ੍ਹ ਜਦੋਂ ਅਸੀਂ ਉਹਨਾਂ ਲੋਕਾਂ ਦੇ ਵਿੱਚ ਵਿਚਰੇ ਤਾਂ ਉਹ ਲੋਕ ਕਹਿੰਦੇ ਕਿ ਸਾਡੇ ਕੋਲ ਕੋਈ ਨੁਮਾਇੰਦਾ ਆ ਕੇ ਵਿਚਰੇ ਦਾ ਸਹੀ ਸੀ, ਉਹਨਾਂ ਨੂੰ ਇੱਕ ਹੀ ਸਵਾਲ ਕਰਨਾ ਕਿ ਸਾਡਾ ਕੀ ਕਸੂਰ ਸੀ। ਭਾਜੀ ਐਕਚੁਅਲੀ ਇੱਕ ਤਾਂ ਪੋਲੀਟੀਕਲ ਮੈਂਡੇਟਾ ਪੈਦਾ ਕੀਤਾ ਗਿਆ ਹੈ, ਕਿਉਂਕਿ ਜਦੋਂ ਇੱਕ ਰੈਵੋਲੂਸ਼ਨ ਆਉਂਦੀ ਆ, ਕੋਈ ਨਵੀਂ ਚੀਜ਼ ਅਸੀਂ ਪੈਦਾ ਕਰਨੀ ਚਾਹੁੰਦੇ ਆ, ਉਹਦੇ ਵਿੱਚ ਦਿੱਕਤਾਂ ਵੀ ਆਉਂਦੀਆਂ ਵਾ, ਉਹ 'ਚ ਮੁਸੀਬਤਾਂ ਵੀ ਆਉਂਦੀਆਂ, ਉਹ ਸਾਰੀਆਂ ਝੱਲਣੀਆਂ ਪੈਂਦੀਆਂ ਪਾਰਟੀ ਨੂੰ ਆਪਣੇ ਸਿਰ ਦੇ ਉੱਤੇ। ਹਰ
ਬੰਦੇ ਨੂੰ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵਕਤ ਦੀਆਂ। ਹੁਣ ਤਾਂ ਲੀਡ ਕਾਫੀ ਅੱਗੇ ਚਲੇ ਗਏ ਹੋ। ਹਾਂਜੀ ਕੀ ਖੁਸ਼ੀ ਕਿੰਨੀ ਕੁ ਜ਼ਾਹਰ ਹੋ ਰਹੀ ਆ ਅੰਦਰੋਂ ਅੰਦਰੀ, ਕਿੰਨੇ ਕੁ ਫੋਨ ਆ ਰਹੇ ਨੇ? ਬਹੁਤ ਖੁਸ਼ੀ, ਕਿਉਂਕਿ ਜਦੋਂ ਘਰੋਂ ਸਵੇਰੇ ਨਿਕਲੇ ਸੀ ਸੁਸ਼ੀਲ ਕੁਮਾਰ ਰਿੰਕੂ ਜੀ ਕਹਿ ਰਹੇ ਸੀ 25000, ਪਰ ਮੈਂ ਉਹਨਾਂ ਨੂੰ ਕਿਹਾ ਸੀ 60-50 ਦੇ ਵਿੱਚ ਜਾਵਾਂਗੇ, 25 ਨਹੀਂ, 25 ਘੱਟ ਹੈ। ਸੋ ਅੱਜ ਉਹ ਕਿਉਂਕਿ ਕਹਿੰਦੇ ਕਿ ਇੱਕ ਟਾਈਮ ਜ਼ਰੂਰ ਮਾਂ ਸਰਸਵਤੀ ਵਿਰਾਜਮਾਨ ਹੁੰਦੇ ਆ, ਸੋ ਅੱਜ ਉਹ ਸਾਕਸ਼ਾਤ ਦੇਖ ਵੀ ਲਿਆ ਔਰ ਇੰਨੀ ਵਧੀਆ ਲੀਡ। ਸੋ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਸ਼ਰਤਾਂ ਲੱਗਦੀਆਂ ਸੀ ਘਰ ਦੇ ਵਿੱਚ ਵੀ ਇੰਨੀ ਕੁ ਵੋਟ ਤੇ ਜਿੱਤੋਗੇ, ਜਾਂ ਉਹ ਕਹਿੰਦੇ ਸੀ ਇੰਨੀ ਕੁ ਵੋਟ ਤੇ ਜਿੱਤਾਂਗੇ? ਨਹੀਂ, ਸ਼ਰਤ ਨਹੀਂ। ਅੱਜ ਵੈਸੇ ਹੀ ਸਰਸਰੀ ਤੌਰ ਤੇ ਅੱਜ ਵੈਸੇ ਹੀ ਮੈਂ ਇਹਨਾਂ ਨੂੰ ਕਿਹਾ ਕਿ ਆਪਾਂ ਜਿੱਤਾਂਗੇ, ਪਰ ਕਿੰਨੀ ਵੋਟ ਤੇ ਉਹਨਾਂ ਨੇ ਕਿਹਾ ਕਿ 25000। ਮੇਰੇ ਮੂੰਹ 'ਚ ਵੈਸੇ ਨਿਕਲ ਗਿਆ, ਮੈਂ ਕਿਹਾ 25 ਨਹੀਂ 60-50 ਦੇ ਵਿੱਚ ਜਾਵਾਂਗੇ। ਤੁਹਾਡੀ ਗੱਲ ਬਿਲਕੁਲ ਸਹੀ ਸਾਬਤ ਹੋਈ ਹੈ। 55000 ਤਾਂ ਇਹ ਤਸਵੀਰ ਆ, ਅਸੀਂ ਤੁਹਾਡੇ ਨਾਲ ਫੇਰ ਇੱਕ ਵਾਰ ਜੁੜਾਂਗੇ। ਤਾਂ 50000 ਤੋਂ ਜਿਹੜੀ ਕਿ ਪਲੱਸ ਵੋਟ ਦੇ ਉੱਪਰ ਜਿਹੜੇ ਕਿ ਜਾ ਰਹੇ ਨੇ। ਕਿਹਾ ਗਿਆ ਕਿ ਸਾਡੀ ਅਕਸਰੀ ਗੱਲਬਾਤ ਹੁੰਦੀ ਸੀ ਕਿ 25000 ਵੋਟ ਤੇ ਜਾਵਾਂਗੇ, ਪਰ ਮੈਡਮ ਕਹਿੰਦੇ ਕਿ ਅਸੀਂ ਕਹਿੰਦੇ ਰਹੇ ਹਾਂ ਕਿ 50 ਤੋਂ 60000 ਦੇ ਵੋਟ ਤੇ ਜਾਵਾਂਗੇ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸੇ ਗੇਟ ਦੇ ਜ਼ਰੀਏ। ਇੱਥੋਂ ਹੀ ਸਾਰੇ ਵਰਕਰ ਆਉਣਗੇ, ਇੱਥੋਂ ਹੀ ਸਾਰੇ ਜਿਹੜੇ ਕਿ ਨੁਮਾਇੰਦੇ ਆ ਉਹ ਆਉਣਗੇ। ਤਾਂ ਇਹ ਤਸਵੀਰ ਆ ਜਲੰਧਰ ਸਪੋਰਟਸ ਗੇਟ ਦੀ, ਇਹ ਤਸਵੀਰ ਆ ਇਸੇ ਜਗ੍ਹਾ ਦੇ ਉੱਪਰੋਂ ਜਿਹੜਾ ਕਿ ਪ੍ਰਸ਼ਾਸਨ ਦਾ ਆਉਣਾ ਜਾਣਾ ਲੱਗਿਆ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕੁਝ ਹੀ ਸਮੇਂ ਦੇ ਵਿੱਚ। ਥੈਂਕ ਯੂ ਮੈਡਮ। ਸਾਡੇ ਨਾਲ ਨੇ ਔਰ ਜੇ ਤੁਸੀਂ ਅੱਛਾ, ਇਹ ਕਾਹਦੀਆਂ ਡੱਬੀਆਂ ਬਣਾਤੀਆਂ? ਰਿੰਕੂ ਜੀ ਦੀ ਜਿੱਤ ਦੀ ਖੁਸ਼ੀ। ਅੱਛਾ, ਇਹ ਲੱਡੂ ਇਹ ਸਾਨੂੰ ਵੰਡ ਰਹੇ ਹੋ ਲੱਡੂ? ਹਾਂਜੀ। ਇਹ ਮੀਡੀਆ ਵਾਲਿਆਂ ਨੂੰ ਦੇ ਰਹੇ ਹੋ ਤੁਸੀਂ ਲੱਡੂ? ਸਾਰਿਆਂ ਨੂੰ ਦੇ ਰਹੇ ਹਾਂ। ਇਹ ਆਮ ਆਦਮੀ ਪਾਰਟੀ ਦੇਖੋ ਸ਼੍ਰੀ ਸੁਸ਼ੀਲ ਨੂੰ ਸੰਸਦ ਬਣਾਉਣ ਲਈ ਹਲਕਾ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਬੱਬੀ ਚੱਡਾ। ਲੈ ਲੋ ਕੈਂਡੀਡੇਟ ਬਾਹਰ ਗਿਆ, ਡੱਬਾ ਪਹਿਲਾਂ ਵੰਡ ਹੋ ਗਿਆ। ਇਹ ਐਡਵਾਂਸ ਬਣਾਤੀ, ਸਾਨੂੰ ਪਤਾ ਸੀਗਾ ਰਿੰਕੂ ਜੀ ਜਿੱਤਣੇ ਆ। ਸੰਗਰੂਰ ਵਾਲੇ ਵੀ ਕਹਿੰਦੇ ਸਾਨੂੰ ਪਤਾ ਸੀਗਾ, ਕਹਿੰਦੇ ਉਦੋਂ ਕਹਿੰਦੇ ਘਰਾਚੋਂ ਸਾਹਿਬ ਜਿੱਤਣਗੇ, ਉਦੋਂ ਉਹ ਵੀ ਕਰਦੇ ਰਹੇ। ਇੱਥੇ ਸਾਨੂੰ ਪਤਾ ਮਿਹਨਤ ਕੀਤੀ ਹੋਈ ਆ ਸਾਰਿਆਂ ਨੇ, ਸਾਰਿਆਂ ਦੀ ਮਿਹਨਤ ਸਫਲ ਹੋਈ ਆ। ਇਹ ਇਕੱਲੇ ਸਾਨੂੰ ਹੀ ਦੇ ਰਹੇ ਹੋ ਕਿ ਸਾਰੇ ਮੀਡੀਆ ਨੂੰ ਦੇ ਰਹੇ ਹੋ? ਦੇਖੋ ਮੀਡੀਆ ਨਹੀਂ, ਸਾਰੇ ਆਮ ਪਬਲਿਕ ਨੂੰ ਵੀ ਦੇਣਾ। ਮੈਂ ਤੁਹਾਨੂੰ ਕੱਲਿਆਂ ਨੂੰ ਕਾਹਦੇ ਦੇਣਾ? ਮੈਂ ਆਵਾਜ਼ ਮਾਰ ਲਾਂ, ਆ ਜਾਓ ਆ ਲੱਡੂ ਖਾ ਲਓ। ਕਹਿੰਦੇ ਲੱਡੂਆਂ ਦੀਆਂ ਅਸੀਂ ਐਡਵਾਂਸ ਡੱਬੀਆਂ ਬਣਾਉਂਦੀਆਂ ਸੀ। ਆ ਮੀਡੀਆ ਆਮ ਪਬਲਿਕ ਨੂੰ ਵੀ ਦੇਣੇ ਆ। ਆਮ ਪਬਲਿਕ ਨੂੰ ਵੀ ਕਿੰਨੀਆਂ ਬਣਾਈਆਂ ਸੀਗੀਆਂ? ਅਸੀਂ ਜੀ 1000 ਡੱਬੀ ਬਣਾਈ ਸੀ। 2000 ਡੱਬੀ ਬਣਾਈ, 1000 ਪੈਕ ਕਰਾਈ ਦੀ ਆ। 1000 ਪੈਕ ਕਰਾਈ ਸੀ। ਹਾਂਜੀ ਠੀਕ ਹੈ। ਕਿੰਨਾ ਕੁ ਖਰਚਾ ਕਾਫੀ ਆ ਗਿਆ ਹੋਣਾ ਫਿਰ? ਕੋਈ ਨਹੀਂ ਭਾਜੀ, ਕੋਈ ਗੱਲ ਨਹੀਂ ਹੈਗੀ, ਮਿਲ ਜਾਣਗੇ।
ਜ਼ਬਰਦਸਤੀ यानी कि ਧੱਕੇਸ਼ਾਹੀ ਕੀਤੀ ਗਈ ਹੈ ਔਰ ਉਹ ਸਾਰਾ ਕੁਝ ਜਿਹੜਾ ਹੈ ਤਸਵੀਰਾਂ ਦੇ ਵਿੱਚ ਲਗਾਤਾਰ ਵੀਡੀਓਜ਼ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹ ਤੁਸੀਂ ਦੇਖ ਸਕਦੇ ਹੋ ਸਾਰੇ ਦਾਅਵੇ ਹੈ ਸਾਰੇ ਇਲਜ਼ਾਮ ਸਨ ਪਰ ਹਾਲ ਦੇ ਵਿੱਚ ਬਿਲਕੁਲ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਕੁਝ ਅਫਸਰ ਨੇ ਜੋ ਆਮ ਆਦਮੀ ਪਾਰਟੀ ਦੇ ਮੈਂਬਰ ਬਣ ਕੇ ਕੰਮ ਕਰ ਰਹੇ तस्वीर है साल में से 50 साल यहाँ पे कांग्रेस जीतती रही है तो उस गढ़ के अंदर सेंध मार के आम आदमी पार्टी जीती है। पिछले साल हमारी सरकार बनी थी पंजाब मैं कौन ਅੱਗੇ ਆ ਤਾਂ ਅੱਜ ਜਿਹੜੀ ਕਿ ਇਲੈਕਸ਼ਨਾਂ ਦੀ ਗਿਣਤੀ ਜਿਹੜੇ ਕਿ ਨਤੀਜੇ ਬਣੇ ਤਾਂ ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ 50,000 ਤੋਂ ਜਿਹੜੀ ਕਿ ਵੱਧ ਵੋਟ ਦੀ ਲੀਡ ਦੇ ਨਾਲ ਅੱਗੇ ਜਾਂਦੀ ਨਜ਼ਰ ਆ ਰਹੀ ਆ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਕਲੀਅਰ ਕਰ ਦਿੱਤਾ ਗਿਆ ਕਿ ਸਾਡਾ ਜੋ ਨੁਮਾਇੰਦਾ ਸੁਸ਼ੀਲ ਰਿੰਕੂ ਉਹ ਜਿੱਤ ਹੀ ਚੁੱਕਿਆ ਤੇ ਬਸ ਹੁਣ ਐਲਾਨ ਹੋਣਾ ਬਾਕੀ ਆ। ਤਾਂ ਇਹ ਤਸਵੀਰ ਆ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸਪੋਰਟਸ ਕਾਲਜ ਜਲੰਧਰ ਦੇ ਲਾਗੇ ਆ ਤਾਂ ਇਹ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਰਮਨ ਅਰੋੜਾ ਜੀ ਮੌਜੂਦ ਨੇ MLA। ਰਮਨ ਜੀ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੇ ਹਿਸਾਬ ਦੇ ਨਾਲ ਤੁਹਾਡੀ ਲੀਡ ਅੱਗੇ ਵੱਧ ਰਹੀ ਆ ਆਮ ਆਦਮੀ ਪਾਰਟੀ ਦੀ ਇੱਕ ਸੀਟ ਜਿਹੜੀ MP ਦੀ ਉਹ ਪੱਕੀ ਹੋ ਗਈ ਆ ਜਿੱਥੇ ਭਗਵੰਤ ਮਾਨ ਜੀ ਹੋਰੇ ਬੈਠਦੇ ਸੀ ਉਸੇ ਸੀਟ ਤੇ ਅੱਜ ਸੁਸ਼ੀਲ ਰਿੰਕੂ ਜੀ ਹੋਰਾਂ ਦੀ ਬੈਠਣ ਦੀ ਵਾਰੀ ਆ ਗਈ ਆ। ਦੇਖੋ ਜਲੰਧਰ ਨੇ ਇੱਕ ਇਤਿਹਾਸ ਰਚਿਆ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਪਹਿਲਾ ਜਿਹੜਾ MP ਆ ਉਹ ਸਾਡੇ ਜਲੰਧਰ ਤੋਂ ਬਣਿਆ ਇਸ ਕਰਕੇ ਮੈਂ ਪੂਰੇ ਜਲੰਧਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਇਤਿਹਾਸ ਦੇ ਵਿੱਚ ਇੱਕ ਨਾਮ ਲਿਖਿਆ ਵੀ ਜਦੋਂ ਯੁੱਗ ਬਦਲਣ ਲੱਗਾ ਜਦੋਂ ਲੋਕਾਂ ਦੇ ਮਨਾਂ ਦੇ ਵਿੱਚ ਅੱਛੀਆਂ ਭਾਵਨਾਵਾਂ ਲੱਗ ਗਈਆਂ ਜਦੋਂ ਅੱਛੀ ਰਾਜਨੀਤੀ ਦੀ ਸ਼ੁਰੂਆਤ ਹੋਈ ਤੇ ਲੋਕੀ ਕਹਿਣਗੇ ਉਹ ਸ਼ੁਰੂਆਤ ਜਲੰਧਰ ਤੋਂ ਆਮ ਆਦਮੀ ਪਾਰਟੀ ਨੇ ਉਦੋਂ ਕੀਤੀ ਜਦੋਂ ਸਾਡਾ MP ਜਲੰਧਰ ਤੋਂ ਬਣਿਆ ਇਸ ਕਰਕੇ ਮੈਂ ਜਲੰਧਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਰਮਨ ਜੀ ਗੱਲ ਕਰੀਏ ਇੱਕ ਫੈਕਟ ਬੜਾ ਵੱਡਾ ਜਿਹੜਾ ਕਿ ਤੁਹਾਡੇ ਉੱਪਰ ਪਾਰਟੀ ਦੇ ਉੱਪਰ ਇਲਜ਼ਾਮ ਲੱਗਦੇ ਨੇ ਜਦੋਂ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਲਾਈਵ ਹੁੰਦੇ ਨੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਨੂੰ ਵੋਟ ਨਾ ਦਿਓ ਹੋਰ ਕਿਸੇ ਮਰਜ਼ੀ ਪਾਰਟੀ ਨੂੰ ਵੋਟ ਦੇ ਦਿਓ। ਦੇਖੋ ਜਿਹੜੇ ਸਿੱਧੂ ਜੀ ਜਿਹਨਾਂ ਦੀ ਡੈਥ ਹੋਈ ਆ ਅਸੀਂ ਉਹਨਾਂ ਨੂੰ ਸਦਭਾਵਨਾ ਕਰਦੇ ਹਾਂ ਸਾਨੂੰ ਵੀ ਦੁੱਖ ਆ ਉਹਨਾਂ ਦਾ ਪਰ ਤੁਸੀਂ ਇਹ ਦੇਖੋ ਅੱਜ ਤੱਕ ਜਿੰਨੇ ਵੀ ਕਤਲ ਹੋਏ ਆ ਉਹ ਕਦੀ ਫੜੇ ਗਏ ਬੰਦੇ ਪਰ ਜਦੋਂ ਸਿੱਧੂ ਮੂਸੇਵਾਲਾ ਜੀ ਦਾ ਜਿਹਨੇ ਜਿਸ ਬੰਦੇ ਨੇ ਕਤਲ ਕੀਤਾ ਜਾਂ ਤੇ ਉਹ ਮਰ ਚੁੱਕੇ ਆ ਜਾਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ। ਇਹ ਤਾਂ ਦੇਖੋ ਇੱਕ ਦੂਸਰੀਆਂ ਸਰਕਾਰਾਂ ਇੱਕ ਅਲੱਗ ਰੂਪ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਪਰ ਲੋਕੀ ਆਮ ਆਦਮੀ ਪਾਰਟੀ ਲੋਕ ਬਹੁਤ ਸਮਝਦਾਰ ਹੈ ਉਹ ਹਰ ਚੀਜ਼ ਨੂੰ ਸਮਝਦੇ ਆ ਲੋਕੀ ਹੁਣ ਕੰਮਾਂ ਨੂੰ ਵੋਟ ਦਿੰਦੇ ਆ ਨਾ ਕਿ ਕਿਸੇ ਖਾਸ ਉਹਦੇ ਨੂੰ ਕਰਕੇ ਵੋਟ ਨਹੀਂ ਦਿੰਦੇ ਕੰਮਾਂ ਨੂੰ ਵੋਟ ਦਿੰਦੇ ਆ। ਭਗਵੰਤ ਸਿੰਘ ਮਾਨ ਜੀ ਨੇ ਜੋ ਪਿਛਲੇ 13 ਮਹੀਨਿਆਂ 'ਚ ਜੋ ਕੰਮ ਕੀਤੇ ਆ ਲੋਕਾਂ ਨੇ ਉਹਨਾਂ ਨੂੰ ਮੋਹਰ ਲਗਾਈ ਹੈ। ਮੈਂ ਜਲੰਧਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਰਮਨ ਜੀ ਜੇ ਗੱਲ ਕਰੀਏ ਪੰਜਾਬ ਦੇ ਹਾਲਾਤਾਂ ਦੀ ਪੰਜਾਬ ਦੇ ਹਾਲਾਤ ਦਿਨ ਪ੍ਰਤੀ ਦਿਨ ਵਿਗੜਦੇ ਨਜ਼ਰ ਆ ਰਹੇ ਨੇ ਪੰਜਾਬ ਦੇ ਵਿੱਚ NSA ਨੌਜਵਾਨਾਂ ਦੇ ਉੱਪਰ ਲੱਗ ਜਾਣਾ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਤੱਕ ਭੇਜ ਦਿੱਤਾ ਜਾਣਾ ਵਿਰੋਧੀ ਪਾਰਟੀਆਂ ਇਹ ਕਹਿੰਦੀਆਂ ਨੇ ਕਿ ਕੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਰੱਖਣ ਦੇ ਲਈ ਜਗ੍ਹਾ ਨਹੀਂ ਸੀ ਬਚੀ ਜਿਹੜਾ ਕਿ ਉਹਨਾਂ ਨੂੰ ਡਿਬਰੂਗੜ੍ਹ ਤੱਕ ਭੇਜਣਾ ਪੈ ਗਿਆ। ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਆ ਵੀ ਇਹ ਵਿਰੋਧ को कोई मुद्दा नहीं हैगा मुद्दे ने साडे नाल गल करन विकास दी साडे नाल गल करन ਗੱਲਬਾਤ ਕੀਤੀ ਜਾ ਸਕੇ ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੁਸੀਂ ਤਸਵੀਰਾਂ ਦੇ ਜ਼ਰੀਏ ਦੇਖ ਸਕਦੇ ਹੋ। ਤੁਸੀਂ ਸਵੇਰ ਤੋਂ ਇੱਥੇ ਕੀ ਲੱਗਦਾ ਜਿਹੜਾ ਮਾਹੌਲ ਆ ਜਲੰਧਰ ਦਾ ਜਿਹੜੇ ਵਰਕੋ ਇੱਧਰ ਕਾਫੀ ਢੋਲ ਵਜਾ ਰਹੇ ਨੇ ਭੰਗੜੇ ਪਾ ਰਹੇ ਨੇ ਬਹੁਤ ਵਧੀਆ ਲੱਗ ਰਿਹਾ
ਤਾਂ ਇਹ ਤਸਵੀਰਾਂ ਨੇ ਕੈਮਰਾਮੈਨ ਆ ਜਿਹੜੇ ਕਿ ਜਗਬਾਣੀ ਤੋਂ ਨੇ, ਇਹਨਾਂ ਨੇ ਕਾਫੀ ਜਿਹੜੀ ਮਿਹਨਤ ਕੀਤੀ ਆ, ਇਹਨਾਂ ਨੇ ਕਾਫੀ ਸ਼ਿੱਦਤ ਦੇ ਨਾਲ ਲੱਗੇ ਹੋਏ ਨੇ। मिल जाएगा, हमारे बिजली का खर्चा कम हो जाएगा, हमें बुजुर्गों का इलाज फ्री हो जाएगा। लोगों को ये मुद्दे चाहिए। शायद आने वाले दिनों में वो जो भटके हुए लोग हैं वो भी शायद अपनी जो है लाइन या अपना एजेंडा चेंज करें कि हमें ये एक दूसरे पर कीचड़ फेंकने वाली राजनीति की बजाय हमें विकास की। ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਹਾਂ ਕੁਝ ਹੀ ਸਮੇਂ ਦੇ ਵਿੱਚ। ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਹਾਂ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਤਾਜ ਆ ਉਹ ਟਿਕ ਜਾਣਾ। ਵਰਕਰਾਂ ਦੇ ਵੱਲੋਂ ਜਿਵੇਂ ਕਿਹਾ ਗਿਆ ਕਿ ਐਲਾਨ ਹੀ ਬਾਕੀ ਆ, ਸਾਰਾ ਕੁਝ ਹੋ ਚੁੱਕਿਆ। ਸੋ ਇਹ ਤਸਵੀਰ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਵਕਤ ਦੀਆਂ ਤਸਵੀਰਾਂ ਨੇ ਉਹ ਹੁਣ ਦੇਖਣਾ। ਸੋ ਇਹ ਤਸਵੀਰਾਂ
ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਤ ਦਾ ਸਿਰਾ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਸਿਰ ਤੇ ਟਿਕਿਆ ਹੈਗਾ। ਤਸਵੀਰਾਂ ਦੇ ਜ਼ਰੀਏ ਦੇਖੋਗੇ चालू हो गया है, फैक्ट्रियों का लगने का, जमीनें खरीद ली गई हैं, नारियल फोड़ दिया गया। ਤਾਂ ਜਿਹੜੀ ਅਸੀਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਤਸਵੀਰ ਦੇ ਜ਼ਰੀਏ ਹੀ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਿ ਬਾਹਰ ਆਉਣਗੇ। ਇੱਥੇ ਹੀ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਤੋਂ ਜਿਹੜਾ ਕਿ ਸੁਸ਼ੀਲ ਕੁਮਾਰ ਰਿੰਕੂ ਜੀ ਹੋਰੇ ਬਾਹਰ ਆਉਣਗੇ ਤੇ ਉਹਨਾਂ ਦੇ ਵੱਲੋਂ ਜਿਹੜੀ ਕਿ ਗੱਲਬਾਤ ਆ ਉਹ ਮੀਡੀਆ ਨੂੰ ਐਡਰੈਸ ਕੀਤਾ ਜਾਊਗਾ, ਗੱਲਬਾਤ ਕੀਤੀ ਜਾਣੀ ਹੈ।
2.5% ਵੋਟ ਪਿਆ ਸੀ ਔਰ ਹੁਣ 34% ਵੱਡਾ ਦੇਖੋ ਇਸ ਸਾਰੀ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਜਿਹੜਾ ਕੋਰ ਮੈਸੇਜ ਜਿਹੜਾ ਦੋਵੇਂ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੀ ਜੋੜੀ ਜਿਹੜਾ ਮੈਸੇਜ ਦੇਣ ਦੇ ਵਿੱਚ ਕਾਮਯਾਬ ਹੋਈ ਹੈ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਵੀ ਕਿ ਅਸੀਂ ਕੰਮ ਵਾਲੀ ਪੋਲਿਟਿਕਸ ਕੀਤੀ ਹੈ, ਕੰਮ ਕੀਤਾ ਹੈ, ਕੰਮ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗਿਆ ਔਰ ਲੋਕਾਂ ਨੇ ਸਾਡੇ ਕੰਮ ਨੂੰ ਪਸੰਦ ਕੀਤਾ ਹੈ। ਜਿਹੜੇ ਕੰਮ ਅਸੀਂ ਕੀਤੇ ਭਾਵੇਂ ਉਹ ਪੰਜਾਬ ਦੇ ਵਿੱਚ ਕੀਤੇ ਆ ਭਾਵੇਂ ਦਿੱਲੀ ਵਿੱਚ ਕੀਤੇ ਹੋਣ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ 1 ਸਾਲ ਹੋ ਗਿਆ ਸੀਗਾ ਸਰਕਾਰ ਨੂੰ, 1 ਸਾਲ ਤੋਂ ਬਾਅਦ ਇਹ ਸਰਕਾਰ ਦੇ ਲਈ ਪ੍ਰੋਪਰ ਟੈਸਟਿੰਗ ਸੀਗੀ ਕਿ 1 ਸਾਲ ਦੇ ਕੰਮ ਤੁਹਾਡੇ ਸਵੀਕਾਰ ਹੁੰਦੇ ਨੇ ਜਾਂ ਨਹੀਂ ਹੁੰਦੇ। ਔਰ ਇਹ ਖਾਸ ਗੱਲ ਸੀਗੀ ਕਿ ਜਿਹੜਾ ਕੈਂਪੇਨ ਵੀ ਚੱਲਿਆ, ਜਦੋਂ ਕੈਂਪੇਨ ਦੇ ਵਿੱਚ ਸੀਐਮ ਖੁਦ ਜਾ ਰਹੇ ਸੀਗੇ, ਹਾਲਾਂਕਿ ਪੂਰਾ ਅਮਲਾ ਲੱਗਿਆ ਹੋਇਆ ਸੀਗਾ ਔਰ ਉਸ ਸਭ ਦੇ ਵਿਚਾਲੇ ਸੀਐਮ ਜਦੋਂ ਜਾ ਕੇ ਲੋਕਾਂ ਦੇ ਸਾਹਮਣੇ ਆਪਣੀ ਗੱਲ ਰੱਖਦੇ ਸੀ ਤਾਂ ਲੋਕਾਂ ਨੂੰ ਸਵਾਲ ਪੁੱਛਦੇ ਸੀ, ਤੁਹਾਡਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਨਹੀਂ ਆ ਰਿਹਾ, ਤੁਹਾਨੂੰ ਮੁਹੱਲਾ ਕਲੀਨਿਕ ਇੱਥੇ ਮਿਲ ਰਹੇ ਨੇੜੇ ਤੇੜੇ ਨਹੀਂ ਮਿਲ ਰਹੇ, ਬੱਚਿਆਂ ਦੇ ਸਕੂਲ ਦੇ ਲਈ ਅਸੀਂ ਇਹ ਪਲੈਨਿੰਗ ਕਰ ਰਹੇ ਹਾਂ, ਇਹ ਬਦਲਾਅ ਹੋਣੇ ਸ਼ੁਰੂ ਹੋਏ ਜਾਂ ਨਹੀਂ ਹੋਏ, ਨੌਜਵਾਨਾਂ ਨੂੰ ਨੌਕਰੀਆਂ ਅਸੀਂ ਐਲਾਨੀਆਂ ਨਹੀਂ ਦੇ ਦਿੱਤੀਆਂ ਨੇ, ਤੁਹਾਡੇ ਆਲੇ ਦੁਆਲੇ ਨੌਕਰੀਆਂ ਮਿਲੀਆਂ ਕਿ ਨਹੀਂ ਮਿਲੀਆਂ। ਸੋ ਇਹ ਚੀਜ਼ ਇਸ ਤਰ੍ਹਾਂ ਦੀ ਸੀਗੀ ਜਿਹੜੀ ਲੋਕਾਂ ਨੂੰ ਸ਼ਾਇਦ ਕਿਤੇ ਨਾ ਕਿਤੇ ਡਾਇਰੈਕਟ ਕਨੈਕਟ ਕਰ ਰਹੀ ਸੀਗੀ ਔਰ ਉਹ ਕਨੈਕਟ ਕਰਦੀ ਹੋਈ ਚੀਜ਼ ਅਜੇ ਰਿਜ਼ਲਟ ਜਿਹੜਾ ਆ ਰਿਹਾ 34.05% ਵੋਟ ਸ਼ੇਅਰ ਲੈਣਾ 2.5% ਤੋਂ ਔਰ 34.05% ਤੱਕ ਆਣਾ ਬਹੁਤ ਲੰਮੀ ਲੜਾਈ ਹੁੰਦੀ ਹੈ ਉਸ ਦੇ ਵਿੱਚੋਂ ਕਾਮਯਾਬ ਰਹੀ ਆਮ ਆਦਮੀ ਪਾਰਟੀ। ਇਮਤਿਹਾਨ ਤਾਂ ਸੀ ਗਗਨ, ਇਹ ਤਾਂ ਮੰਨਣਾ ਪਏਗਾ, ਇਮਤਿਹਾਨ ਵੱਡਾ ਸੀ ਕਿਉਂਕਿ ਜਲੰਧਰ ਦੇ ਵਿੱਚ ਕਾਂਗਰਸ ਦਾ ਗੜ ਰਹੀ ਹੈ ਔਰ ਇਸ ਦਾ ਉਦਾਹਰਨ ਖੁਦ ਕੇਜਰੀਵਾਲ ਨੇ ਵੀ ਦਿੱਤਾ ਕਿ ਦੇਖੋ ਅਸੀਂ ਕਿਸ ਤਰੀਕੇ ਦੇ ਨਾਲ 2022 ਚ ਇੱਕ ਵੇਵ ਚੱਲੀ, ਇੱਕ ਲਹਿਰ ਚੱਲੀ, ਉਸ ਦੇ ਵਿੱਚ ਵੱਡੀ ਜਿੱਤ ਹਾਸਲ ਹੋਈ, 92 ਸੀਟਾਂ ਆਈਆਂ ਪਰ ਜਲੰਧਰ ਦੇ ਵਿੱਚ 9 ਚੋਂ 5 ਸੀਟਾਂ ਸੀ ਫਿਰ ਵੀ ਹਾਰ ਗਏ। ਤਾਂ ਇਸ ਵਾਰ ਉਹ 7 ਸੀਟਾਂ ਜਿੱਤਣ ਚ ਕਾਮਯਾਬ ਹੋਏ ਨੇ। ਜੇਕਰ ਵੋਟ ਦਾ ਉਹਨਾਂ ਨੇ ਹਿਸਾਬ ਲਾਇਆ ਸਿਰਫ 2 ਥਾਈ ਜਿਹੜੇ ਵਿਧਾਨ ਸਭਾ ਹਲਕੇ ਚ ਉੱਥੇ ਆਮ ਆਦਮੀ ਪਾਰਟੀ ਦੀ ਵੋਟਿੰਗ ਡਾਊਨ ਹੈ ਕਾਂਗਰਸ ਦੇ ਨਾਲੋਂ, ਪਰ ਬਾਕੀ 7 ਵਿਧਾਨ ਸਭਾ ਹਲਕੇ ਉਹਨਾਂ ਨੇ ਜਿੱਤੇ ਨੇ, ਯਾਨੀ ਕਿ ਇਸ ਤਰੀਕੇ ਦੇ ਨਾਲ ਉਹਨਾਂ ਦਾ ਲੋਕਾਂ ਨੂੰ ਕੰਮ ਪਸੰਦ ਆਇਆ ਹੈ ਆਮ ਆਦਮੀ ਪਾਰਟੀ ਦਾ। ਇਹ ਉਹਨਾਂ ਨੇ ਅੰਕੜੇ ਦੇ ਜ਼ਰੀਏ ਵੀ ਦੱਸਿਆ ਪੂਰਾ। ਦੇਖੋ ਜਲੰਧਰ ਦੀ ਫਾਈਟ ਨੂੰ ਟਫ ਸਮਝਣਾ ਹੋਵੇ ਤਾਂ ਇਸ ਦੇ ਕਈ ਸਾਰੇ ਫੈਕਟਰ ਨੇ। ਇੱਕ ਫੈਕਟਰ ਤੁਸੀਂ ਗਿਣਾਇਆ ਕਿ ਕਾਂਗਰਸ ਦਾ ਗੜ ਰਹੀ ਹੈ, ਇਹ ਫੈਕਟ ਹੈ, ਕਾਂਗਰਸ ਲਗਾਤਾਰ ਜਿੱਤਦੀ ਆ ਰਹੀ ਸੀਗੀ ਪਰ ਬਾਕੀ ਧਿਰਾਂ ਕਿੱਥੇ ਸਟੈਂਡ ਕਰਦੀਆਂ ਸੀਗੀਆਂ। ਜਲੰਧਰ ਵਿੱਚ ਦਲਿਤ ਭਾਈਚਾਰੇ ਦੀ ਗਿਣਤੀ ਬਹੁਤ ਵੱਡੀ ਗਿਣਤੀ ਹੈਗੀ ਹੈ। ਦਲਿਤ ਭਾਈਚਾਰੇ ਨੂੰ ਟਾਰਗੇਟ ਕਰਨ ਦੇ ਲਈ ਅਕਾਲੀ ਦਲ ਨੇ ਬੀਐਸਪੀ ਨਾਲ ਗੱਠਜੋੜ ਕੀਤਾ, ਬੀਐਸਪੀ ਦੇ ਨਾਲ ਇੱਕ ਵੋਟ ਸ਼ੇਅਰ ਜਾਂਦਾ ਹੈ, ਇੱਕ ਵੋਟ ਬੈਂਕ ਉੱਥੇ ਦਾ ਜਾਂਦਾ ਹੈ, ਇਹ ਮੰਨਿਆ ਜਾਂਦਾ ਹੈ। ਸੋ ਉਹ ਵੋਟ ਸ਼ੇਅਰ ਜਿਹੜਾ ਹੈਗਾ ਉਹ ਬੀਐਸਪੀ ਨੂੰ ਮਿਲਿਆ ਔਰ ਉਹ ਕਿਤੇ ਨਾ ਕਿਤੇ ਉਹ ਅੰਕੜਿਆਂ ਵਿੱਚ ਵੀ ਨਜ਼ਰ ਆ ਰਿਹਾ, ਅੰਕੜਿਆਂ ਵਿੱਚ ਵੀ ਨਜ਼ਰ ਆਉਂਦਾ ਹੈ। ਦੂਜੀ ਸਭ ਤੋਂ ਅਹਿਮ ਗੱਲ ਹਿੰਦੂ ਵੋਟ ਬੈਂਕ ਹੈਗਾ, ਬੀਜੇਪੀ ਦੀ ਜਿਹੜੀ ਵੋਟ ਬੈਂਕ ਜਿਹੜਾ ਬੀਜੇਪੀ ਨੂੰ ਵੋਟ ਮਿਲ ਰਹੀ ਹੈ ਲਗਭਗ ਤਕਰੀਬਨ 1,34,000 ਤੋਂ ਵੱਧ ਵੋਟਾਂ ਬੀਜੇਪੀ ਦੇ ਖਾਤੇ ਵਿੱਚ ਜੇਕਰ ਜਾ ਰਹੀਆਂ ਨੇ। ਇਹ ਵੋਟਾਂ ਇੰਦਰ ਇਕਬਾਲ ਸਿੰਘ ਅਟਵਾਲ ਨੂੰ ਇਕੱਲੇ ਆਪਣੇ ਦਮ ਤੇ ਨਹੀਂ ਮਿਲੀਆਂ, ਇਸ ਦੇ ਵਿੱਚ ਪਾਰਟੀ ਵੋਟ ਬੈਂਕ ਹੈਗਾ, ਕਡਰ ਵੋਟ ਹੈਗਾ ਪਾਰਟੀ ਦਾ। ਸੋ ਉਹ ਕਿਤੇ ਨਾ ਕਿਤੇ ਇੱਕ ਮੈਟਰ ਕਰਦਾ ਔਰ ਇਸੇ ਇਲਾਕੇ ਤੋਂ ਇੱਕ ਕੇਂਦਰੀ ਮੰਤਰੀ ਵੀ ਨੇ, ਇਸੇ ਇਲਾਕੇ ਤੋਂ ਬੀਜੇਪੀ ਦੇ ਵੱਡੇ ਆਗੂ ਵੀ ਰਹੇ ਨੇ। ਸੋ ਅਜਿਹੇ ਵਿੱਚ ਆਮ ਆਦਮੀ ਪਾਰਟੀ ਲਈ ਉਹ 2.5% ਤੋਂ ਲੈ ਕੇ 34% ਤੱਕ ਦਾ ਸਫ਼ਰ ਤੈਅ ਕਰਨਾ ਸੌਖਾ ਨਹੀਂ ਸੀ, ਪਰ ਇਹ ਜ਼ਰੂਰ ਹੈ ਕਿ ਤੈਅ ਕੀਤਾ ਗਿਆ ਔਰ 34% ਵੋਟਾਂ 3 ਲੱਖ ਤੋਂ ਵਧੇਰੇ ਵੋਟਾਂ ਸੁਸ਼ੀਲ ਰਿੰਕੂ ਨੂੰ ਮਿਲੀਆਂ ਨੇ। ਇੱਕ ਹੋਰ ਅਹਿਮ ਫੈਕਟਰ ਹੈਗਾ ਗੁਰਜੋਤ, ਇਸ ਦੇ ਵਿੱਚ ਅਸੀਂ ਪਹਿਲਾਂ ਵੀ ਸ਼ਾਇਦ ਗੱਲ ਕੀਤੀ ਹੈ ਕਿ ਇੱਕ ਇਮੇਜ ਜਿਹੜੀ ਹੁੰਦੀ ਹੈ ਕੈਂਡੀਡੇਟ ਦੀ ਇਮੇਜ ਕੀ ਹੈ। ਬਿਲਕੁਲ ਸੁਸ਼ੀਲ ਰਿੰਕੂ ਦੀ ਇਮੇਜ ਜਿਹੜੀ ਆਮ ਆਦਮੀ ਪਾਰਟੀ ਦੀ ਇੱਕ ਟੈਗਲਾਈਨ ਹੈਗੀ ਹੈ ਕਿ ਕਾਮਨ ਮੈਨ ਵਾਲੀ, ਕਿ ਉਹ ਕਾਮਨ ਮੈਨ ਵਾਲੀ ਇਮੇਜ ਸੁਸ਼ੀਲ ਰਿੰਕੂ ਦੀ ਹੈਗੀ ਹੈ ਜਾਂ ਨਹੀਂ ਹੈਗੀ, ਇਹ ਵੀ ਸਵਾਲ ਸੀ ਔਰ ਉਹ ਸਵਾਲ ਜਿਹੜਾ ਹੈਗਾ ਉਸ ਦਾ ਜਵਾਬ ਜਲੰਧਰ ਦੇ ਲੋਕਾਂ ਨੇ ਦਿੱਤਾ ਕਿ ਹਾਂ ਸਾਨੂੰ ਆਪਣੇ ਵਰਗਾ ਹੀ ਲੱਗਦਾ ਹੈ ਇਹ ਸ਼ਖਸ ਔਰ ਇਸ ਕਰਕੇ ਇਸ ਨੂੰ ਅਸੀਂ ਤਰਜੀਹ ਦੇ ਰਹੇ ਹਾਂ। ਬਿਲਕੁਲ ਇਸ ਦੇ ਵਿੱਚ ਇਹ ਵੀ ਅਹਿਮ ਪੁਆਇੰਟ ਹੈ ਜਿਸ ਦਾ ਜ਼ਿਕਰ ਵੀ ਕੀਤਾ ਹੈ ਭਗਵੰਤ ਮਾਨ ਵੀ ਜ਼ਿਕਰ ਕਰ ਰਹੇ ਨੇ, ਕੇਜਰੀਵਾਲ ਵੀ ਜ਼ਿਕਰ ਕਰ ਰਹੇ ਸੀ ਕਿ ਸਾਡਾ ਕੋਈ ਵੋਟ ਬੈਂਕ ਨਹੀਂ ਹੈ। ਅਜੇ ਤੱਕ ਸਾਨੂੰ ਇਹ ਨਹੀਂ ਪਤਾ ਕਿ ਸਾਡਾ ਵੋਟ ਬੈਂਕ ਕੀ ਹੈ, ਸਾਨੂੰ ਕਿਹਨੇ ਵੋਟ ਦੇ ਦੇਣੀ ਸਾਨੂੰ ਖੁਦ ਨਹੀਂ ਪਤਾ। ਮਤਲਬ ਇਹ ਬੜੀ ਅਹਿਮ ਹੈ, ਇਹ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਵੋਟ ਪਈ ਹੈ, ਬਹੁਤ ਵੱਡੀ ਲੀਡ ਦੇ ਨਾਲ ਇਸ ਵੇਲੇ ਜਿੱਤ ਹਾਸਲ ਕਰ ਰਹੇ ਨੇ। 3,02,097 ਵੋਟਾਂ ਬਹੁਤ ਵੋਟਾਂ ਨੇ। ਤਾਂ ਉਹਨਾਂ ਦਾ ਕਹਿਣਾ ਕਿ ਸਾਨੂੰ ਨਹੀਂ ਪਤਾ ਕਿ ਕਿਹੜੀ ਪਾਰਟੀ ਦਾ ਵੋਟ ਡਾਇਵਰਟ ਹੋ ਕੇ ਸਾਨੂੰ ਪੈ ਰਿਹਾ ਹੈ ਜਾਂ ਕਿਹੜਾ ਤਬਕਾ ਸਾਡੇ ਨਾਲ ਹੈ, ਇਹ ਅਸੀਂ ਖੁਦ ਨਹੀਂ ਜਾਣਦੇ। ਪਰ ਇਸ ਦੇ ਨਾਲ ਹੀ ਫਿਰ ਇੱਕ ਹੋਰ ਚੈਲੰਜ ਵੀ ਸ਼ੁਰੂ ਹੁੰਦਾ ਹੈ। ਇਸ ਦੇ ਨਾਲ ਇੱਕ ਚੈਲੰਜ ਇਹ ਸ਼ੁਰੂ ਹੁੰਦਾ ਹੈ ਕਿ ਠੀਕ ਹੈ ਤੁਸੀਂ ਇੱਕ ਜ਼ਿਮਨੀ ਚੋਣ ਜਿੱਤੀ ਹੈ, 2024 ਦੇ ਵਿੱਚ ਪਾਰਲੀਮਾਨੀ ਚੋਣਾਂ ਹੋਣਗੀਆਂ, 2024